ਧਨ ਨਾਨਕ ਤੇਰੀ ਵੱਡੀ ਕਮਾਈ, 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 ਧਨ ਨਾਨਕ ਤੇਰੀ ਵੱਡੀ ਕਮਾਈ। ਵੱਡੀ ਕਮਾਈ ਤੇਰੀ ਵੱਡੀ ਕਮਾਈ, ਵੱਡੀ ਕਮਾਈ ਤੇਰੀ ਵੱਡੀ ਕਮਾਈ। ਹਾਂਜੀ ਜੀ, ਸਾਡੇ ਚੈਨਲ ਦਾ ਜਿਹੜਾ ਹੈੱਡ ਆਫਿਸ ਹੈ, ਜਿੱਦਾਂ ਤੁਸੀਂ ਜਾਣਦੇ ਹੋ ਕਿ ਉਹ ਬ੍ਰਿਸਬੇਨ ਦੇ ਵਿੱਚ ਹੀ ਹੈਗਾ, ਅਤੇ ਬ੍ਰਿਸਬੇਨ ਦੇ ਜਿਹੜੇ ਪ੍ਰਾਹੁਣੇ ਹੈਗੇ ਨੇ ਉਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਪਾਕਿਸਤਾਨ ਦੀ ਧਰਤੀ ਦੇ ਵਿੱਚ ਫਰੂਕਾਬਾਦ 'ਚ ਸੱਚਾ ਸੌਦਾ 'ਚ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਬਹੁਤ ਵਧੀਆ ਜੀ। ਕੀ ਨਾਂ ਹੈ ਤੁਹਾਡਾ? ਮੇਰਾ ਨਾਮ ਹਰਜੀਤ ਸਿੰਘ ਜੀ। ਅੱਛਾ, ਜਿੱਦਾਂ ਕਿ ਮੈਨੂੰ ਦੱਸਿਆ ਕਿ ਬ੍ਰਿਸਬੇਨ ਦੇ ਵਿੱਚ ਜਿਹੜੇ ਆ ਉਹ ਸਾਡੇ ਪ੍ਰਾਹੁਣੇ ਨੇ, ਸਾਡਾ ਆਫਿਸ ਵੀ ਉੱਥੇ ਹੀ ਹੈ। ਹਾਂਜੀ ਅਤੇ ਪਾਕਿਸਤਾਨ ਤੁਸੀਂ ਪਹਿਲੀ ਵਾਰੀ ਆਏ ਹੋ? ਹਾਂਜੀ, ਮੈਂ ਪਹਿਲੀ ਵਾਰੀ ਆਇਆ। ਪਹਿਲੀ ਵਾਰੀ ਪਾਕਿਸਤਾਨ ਆਏ ਹੋ? ਤੁਸੀਂ ਵੀ? ਮੈਂ ਦੂਸਰੀ ਵਾਰੀ ਆਏ ਹੋ? ਅੱਛਾ, ਪਹਿਲੀ ਵਾਰੀ ਤੁਸੀਂ ਪਾਕਿਸਤਾਨ ਆਏ ਹੋ, ਇਹ ਦੱਸੋ ਕਿ ਇੱਥੇ ਆਉਂਦੇ ਹੀ ਜਿਹੜਾ ਸਾਨੂੰ ਸਭ ਤੋਂ ਪਹਿਲੀ ਜਿਹੜੀ ਫੀਲਿੰਗ ਆਈ ਹੈ ਕਿ ਯਾਰ ਇਹ ਪਾਕਿਸਤਾਨ ਦੀ ਅੱਛੀ ਚੀਜ਼ ਹੈ? ਫੀਲਿੰਗ ਇਹ ਆ ਕਿ ਆਪਣੇ ਦੇਸ਼ ਵਰਗੀ ਫੀਲਿੰਗ ਹੀ ਆਈ ਹੈ। ਕੋਈ ਇੱਥੇ ਉਪਰਾਪਨ ਨਹੀਂ ਲੱਗਿਆ। ਆਸਟ੍ਰੇਲੀਆ ਵਰਗੀ? ਆਸਟ੍ਰੇਲੀਆ ਵੀ ਕਹਿ ਸਕਦੇ ਹੋ, ਪਰ ਆਪਣਾ ਹੀ ਦੇਸ਼ ਆ, ਆਪਣੇ ਹੀ ਲੋਕ ਨੇ, ਅਤੇ ਬੜੀ ਵਧੀਆ ਫੀਲਿੰਗ ਆਈ ਹੈ। ਬਹੁਤ ਵਧੀਆ ਸਵਾਗਤ ਕੀਤਾ। ਪਹਿਲੀ ਫਸਟ ਐਂਟਰੈਂਸ 'ਤੇ ਹੀ ਬਹੁਤ ਵੈਲਕਮ, ਹਾਰਡਲੀ ਵੈਲਕਮ ਕੀਤਾ ਉਹਨਾਂ ਨੇ, ਅਤੇ ਬਹੁਤ ਵਧੀਆ ਫੀਲਿੰਗ ਆਈ ਸੀ। ਅੱਛਾ, ਥੋੜ੍ਹਾ ਮੈਨੂੰ ਤੁਸੀਂ ਆਪਣੇ ਬਾਰੇ 'ਚ ਦੱਸੋ ਕਿ ਤੁਸੀਂ ਉੱਥੇ ਕੀ ਕਰਦੇ ਹੋ ਬ੍ਰਿਸਬੇਨ 'ਚ, ਅਤੇ ਕਿੰਨੇ ਅਰਸਾ ਹੋ ਗਿਆ ਤੁਹਾਨੂੰ ਉੱਥੇ ਗਏ, ਸ਼ਿਫਟ ਹੋਏ? ਮੈਨੂੰ ਇੰਡੀਆ ਤੋਂ ਆਸਟ੍ਰੇਲੀਆ ਗਏ ਨੂੰ 14 ਕੁ ਸਾਲ ਹੋ ਗਏ ਆ, ਅਤੇ ਮੈਂ ਉੱਥੇ ਐਜ਼ ਅ ਟਰੱਕ ਡਰਾਈਵਰ ਜੋਬ ਕਰਦਾ ਹਾਂ। ਅਤੇ ਬਾਕੀ ਮੇਰੀ ਫੈਮਿਲੀ, ਪੇਰੈਂਟਸ ਇਨ ਇੰਡੀਆ ਹੀ ਨੇ, ਅਤੇ ਮੇਰੇ ਬੱਚੇ ਅਤੇ ਮੇਰੀ ਵਾਈਫ ਆਸਟ੍ਰੇਲੀਆ ਵਿੱਚ। ਅੱਛਾ, ਗੁਰਪੁਰਬ ਦੇ ਤੁਸੀਂ ਅਕਸਰ ਚੀਜ਼ਾਂ ਦੇਖੀਆਂ ਹੋਈਆਂ ਟੀ ਵੀ 'ਤੇ ਜਾਂ ਚੈਨਲਸ 'ਤੇ ਮੁਖਤਲਿਫ ਤਕਰੀਬਨ, ਕੀ ਐਕਸਾਈਟਮੈਂਟ ਹੈ ਕਿ ਯਾਰ ਉਹ ਹੋਣ ਜਾ ਰਿਹਾ ਹੈ? ਕਿ ਉਸ ਤੋਂ ਬਾਅਦ ਜਿੱਦਾਂ ਸਾਨੂੰ ਅਸੀਂ ਜੇ ਜਾਈਏ ਮੱਕਾ ਜਾਂ ਮਦੀਨਾ, ਅਤੇ ਸਾਨੂੰ ਉਹ ਐਕਸਾਈਟਮੈਂਟ ਹੁੰਦੀ ਕਿ ਯਾਰ ਉਸ ਤਰ੍ਹਾਂ ਤੁਹਾਡੇ ਲਈ ਤਾਂ ਇਹ ਜਿਹੜੀ ਸਥਾਨ ਹੈਗਾ ਹੈ, ਜਿਹੜੀ ਇਹ ਧਰਤੀ ਹੈਗੀ ਹੈ, ਉਹ ਬਿਲਕੁਲ ਇਸ ਤਰੀਕੇ ਦੀ ਫਿਲਮ, ਕਿ ਉਸ ਤੋਂ ਸ਼ਾਇਦ ਤੁਸੀਂ ਜ਼ਿਆਦਾ ਹੀ ਕਰਦੇ ਹੋ, ਅਤੇ ਉਹ ਫਿਰ ਤੁਹਾਨੂੰ ਉਹ ਜਿਹੜੀ ਫੀਲਿੰਗ ਜਾਂ ਐਕਸਾਈਟਮੈਂਟ ਉਹ ਕੀ, ਉਹਨੂੰ ਲਫ਼ਜ਼ਾਂ 'ਚ ਕਿਵੇਂ ਬਿਆਨ ਕਰੋ? ਫੀਲਿੰਗ ਤਾਂ ਬੋਲ ਕੇ ਨਹੀਂ ਦੱਸੀ ਜਾ ਸਕਦੀ, ਪਰ ਇਹ ਆ ਕਿ ਪੂਰੇ ਆਲ ਓਵਰ ਵਰਲਡ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਨੇ, ਅਸੀਂ ਰੋਜ਼ ਹੀ ਅਰਦਾਸ ਕਰਦੇ ਹਾਂ ਕਿ ਨਨਕਾਣਾ ਸਾਹਿਬ ਦੇ ਦਰਸ਼ਨ ਦਿਦਾਰੇ, ਅਤੇ ਜਿਹੜੇ ਵੀ ਗੁਰਦੁਆਰੇ ਇੱਧਰ ਰਹਿ ਗਏ ਨੇ ਉਹਨਾਂ ਦੇ ਦਰਸ਼ਨ ਦਿਦਾਰੇ ਬਖਸ਼ੋ। ਅਤੇ ਅਸੀਂ ਲੱਕੀ ਹਾਂ ਕਿ ਵਾਹਿਗੁਰੂ ਨੇ ਸਾਨੂੰ ਮੌਕਾ ਦਿੱਤਾ ਵਾ, ਅਤੇ ਦਰਸ਼ਨ ਕਰਨ ਆਏ ਹਾਂ। ਅਤੇ ਗੁਰਪੁਰਬ ਤਾਂ ਅਸੀਂ ਪਿੱਛੇ ਇੰਡੀਆ 'ਚ ਵੀ ਆਸਟ੍ਰੇਲੀਆ 'ਚ ਵੀ ਮਨਾਈਦੇ ਆ, ਪਰ ਫਸਟ ਟਾਈਮ ਗੁਰੂ ਨਾਨਕ ਦੇਵ ਜੀ ਜਿੱਥੇ ਸਿੱਖੀ ਦੀ ਜੜ ਲੱਗੀ ਆ, ਉੱਥੇ ਮਨਾਉਣ ਵਾਸਤੇ ਪਹਿਲੀ ਵਾਰੀ ਆਏ ਹਾਂ, ਅਤੇ ਵੱਖਰਾ ਹੀ ਇੱਕ ਐਕਸਾਈਟਮੈਂਟ ਆ। ਸੱਚਾ ਸੌਦਾ ਜੀ ਬਾਰੇ ਤੁਸੀਂ ਜਾਣਦੇ ਹੋਵੋਗੇ ਕਿ ਜਿਹੜੀ ਤਾਰੀਖ ਦੀ ਹਿਸਟਰੀ ਜਿਹੜੀ ਹੈ, ਬਾਬੇ ਹੋਰਾਂ ਨੇ ਜਦੋਂ ਜਿਹੜਾ ਲੰਗਰ ਹੈਗਾ ਉਹਦਾ ਇੱਕ ਨੀਂਹ ਰੱਖੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਬਿਨਾਂ ਕਿਸੇ ਨਸਲ ਤੋਂ, ਬਿਨਾਂ ਕਿਸੇ ਰੰਗ ਤੋਂ ਸਾਰੇ ਲੋਕਾਂ ਵਾਸਤੇ ਜਿਹੜਾ ਲੰਗਰ ਦਾ ਇੱਕ ਇਜਰਾ ਕੀਤਾ ਸੀ, ਉਹਦੇ ਬਾਰੇ 'ਚ ਤੁਹਾਡੇ ਕੀ ਖਿਆਲ ਆ? ਬੜੀ ਵਧੀਆ। ਉਹ ਸਟਿਲ ਜਦੋਂ ਤੋਂ ਬਾਬੇ ਨਾਨਕ ਨੇ ਉਹ 20 ਰੁਪਏ ਦਾ ਲੰਗਰ ਸ਼ੁਰੂ ਕੀਤਾ, ਉਹ ਅੱਜ ਤੱਕ ਚੱਲ ਰਿਹਾ, ਅਤੇ ਉਹ 20 ਰੁਪਏ ਨਹੀਂ ਮੁੱਕਣ ਡੇ ਅਜੇ, ਅਤੇ ਉਹਦਾ ਵਿਆਜ ਹੀ ਚੱਲੀ ਜਾ ਰਿਹਾ ਬਸ। ਅਜੇ ਉਹ 20 ਮੂਲ 'ਤੇ ਅਜੇ ਅਸੀਂ ਛੇੜਿਆ ਹੀ ਨਹੀਂਗਾ। ਸਾਰੇ ਵਰਲਡ 'ਚ ਜਿੱਥੇ ਵੀ ਤੁਸੀਂ ਦੇਖ ਲਓ, ਕੁਦਰਤੀ ਆਫਤ ਕੋਈ ਆਉਂਦੀ ਆ, ਕਿਤੇ ਸੈਲਾਬ ਆਉਂਦਾ, ਕੋਈ ਅਰਥਕੁਏਕ, ਕੁਛ ਵੀ ਵਾਟਐਵਰ, ਹਰ ਥਾਂ 'ਤੇ ਸਿੱਖ ਉਹ ਬਾਬੇ ਨਾਨਕ ਦਾ ਲੰਗਰ ਲੈ ਕੇ ਪਹੁੰਚ ਜਾਂਦੇ ਆ, ਅਤੇ ਅਜੇ ਵੀ ਚੱਲ ਰਿਹਾ ਉਹ ਸਾਰਾ ਕੁਝ ਜਿਹੜਾ ਬਾਬੇ ਨਾਨਕ ਨੇ ਨਹੀਂ ਰੱਖੀ ਸੀ। ਸਟਿਲ ਅਸੀਂ ਉਹਨੂੰ ਅੱਗੇ ਵਧਾ ਰਹੇ ਹਾਂ। ਕੀ ਕੋਈ ਮੈਸੇਜ, ਕੋਈ ਪੈਗਾਮ ਜਿਹੜੇ ਤੁਹਾਨੂੰ ਦੇਖ ਰਹੇ ਨੇ ਤੁਹਾਡੇ ਭਾਈ ਉੱਥੇ ਨੇ ਆਸਟ੍ਰੇਲੀਆ 'ਚ? ਪੈਗਾਮ ਇਹੀ ਆ ਕਿ ਜ਼ਰੂਰ ਆਓ ਇੱਕ ਵਾਰੀ ਆਪਣੀ ਲਾਈਫ ਦੇ ਵਿੱਚ। ਮੈਂ ਵੀ ਫਸਟ ਟਾਈਮ ਆਇਆ ਹਾਂ, ਅਤੇ ਇੱਕ ਐਕਸਾਈਟਮੈਂਟ ਸੀਗੀ ਕਿ ਪਤਾ ਨਹੀਂ ਕਿੱਦਾਂ ਦਾ ਉੱਥੇ ਜਾ ਕੇ ਹੋਏਗਾ, ਬਟ ਇੱਕ ਡਿਫਰੈਂਟ ਕਾਈਂਡ ਆਫ ਫੀਲਿੰਗ ਆ ਇੱਥੇ। ਅਤੇ ਜ਼ਰੂਰ ਜੇ ਟਾਈਮ ਕੱਢੋ, ਕੰਮ ਕਾਰ ਤਾਂ ਸਾਰੀ ਉਮਰ ਹੀ ਅਸੀਂ ਕਰਨੇ ਆ, ਪਰ ਇੱਕ ਵਾਰੀ ਟਾਈਮ ਜ਼ਰੂਰ ਕੱਢੋ, ਜ਼ਰੂਰ ਆ ਕੇ ਇੱਥੇ ਜਿੱਥੇ ਬਾਬੇ ਨਾਨਕ ਨੇ ਜਨਮ ਲਿਆ, ਜਿੱਥੋਂ ਸਾਡੇ ਸਿੱਖੀ ਦੀ ਨੀਂਹ ਰੱਖੀ ਗਈ ਆ, ਇੱਕ ਵਾਰੀ ਆ ਕੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਰ ਕੋਈ।
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ। ਅਸੀਂ ਸੱਚਾ ਸੌਦਾ ਮੌਜੂਦ ਹਾਂ। ਸਾਡੇ ਨਾਲ ਜਿਹੜੇ ਹੈਗੇ ਨੇ ਸੰਗਤਾਂ ਜਿਹੜੀਆਂ ਆਸਟ੍ਰੇਲੀਆ 'ਚੋਂ ਆਈਆਂ ਨੇ, ਉਸ ਤੋਂ ਬਾਅਦ ਦੂਸਰੀਆਂ ਵਿਦੇਸ਼ਾਂ ਕੰਟਰੀਆਂ 'ਚੋਂ ਆਈਆਂ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰਾ ਜੀ, ਕੀ ਹਾਲ ਚਾਲ ਨੇ? ਬਿਲਕੁਲ ਠੀਕ, ਤੁਸੀਂ ਸੁਣਾਓ? ਬਸ ਬਿਲਕੁਲ ਠੀਕ ਹੈ ਜੀ। ਤੁਸੀਂ ਜੀ ਕੀ ਨਾਮ ਹੈ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਹਰਦੀਪ ਵਿਰਕ ਜੀ। ਮੈਂ ਕੇਨਸ ਤੋਂ ਆਸਟ੍ਰੇਲੀਆ ਤੋਂ ਆਇਆ ਜੀ। ਅੱਛਾ, ਤੁਸੀਂ? ਮੈਂ ਸਿਡਨੀ ਤੋਂ ਆਇਆ ਜੀ। ਮੇਰਾ ਨਾਮ ਮਨੂਰ ਸਿੰਘ ਹੈ ਅੱਛਾ, ਤੇ ਮੈਂ ਦੂਜੀ ਵਾਰੀ ਆਇਆ ਇੱਥੇ ਆਪਣੇ ਨਨਕਾਣਾ ਸਾਹਿਬ ਗੁਰੂਆਂ ਦੇ ਦਰਸ਼ਨ ਕਰਨ ਦੇ ਲਈ। ਮਨ ਦੇ ਵਿੱਚ ਸੀਗਾ ਤੇ ਫਿਰ ਦੂਸਰੀ ਵਾਰੀ ਰਮਨ ਭਾਜੀ ਹੁਣਾਂ ਨੇ ਵੀ ਇਹਨਾਂ ਦਾ ਪ੍ਰੋਗਰਾਮ ਦੇਖ ਕੇ ਸਾਨੂੰ ਦੂਜੀ ਵਾਰੀ ਆਉਣ ਨੂੰ ਮਨ ਕੀਤਾ। ਅੱਛਾ ਅੱਛਾ ਸਰ, ਸਭ ਤੋਂ ਪਹਿਲਾਂ ਤੇ ਕੀ ਵਜ੍ਹਾ ਹੈ ਕਿ ਪਾਕਿਸਤਾਨ ਦੀ ਗੱਲ ਹੋਵੇ ਜਾਂ ਇੰਡੀਆ ਦੀ ਗੱਲ ਹੋਵੇ ਤੇ ਸਾਨੂੰ ਜਿਹੜਾ ਉਹ ਦੋ ਰਵਾਇਤੀ ਹਰੀਫ ਇੱਦਾਂ ਦੇ ਲਫ਼ਜ਼ਾਂ ਦੇ ਨਾਲ, ਦੋ ਦੁਸ਼ਮਣ ਦੇਸ਼ ਇੱਦਾਂ ਦੇ ਲਫ਼ਜ਼ਾਂ ਦੇ ਨਾਲ, ਉਹ ਖੇਡ ਦਾ ਮੈਦਾਨ ਹੋਵੇ, ਉਹ ਕੋਈ ਵੀ ਮੈਦਾਨ ਹੋਵੇ, ਉਹ ਸਾਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕੀਤਾ ਜਾਂਦਾ? ਤੁਸੀਂ ਕੀ ਸਮਝਦੇ ਹੋ? ਤੁਹਾਡੇ ਬਾਰੇ ਕੀ ਵਿਚਾਰ ਨੇ? ਵੀਰ ਜੀ, ਜਦੋਂ ਸਿਆਸਤਾਂ ਇਨਸਾਨ ਉੱਤੇ ਭਾਰੀ ਹੋ ਜਾਣ ਨਾ ਔਰ ਲੋਕ ਸਿਰਫ ਆਪਣੇ ਫਾਇਦੇ ਨੁਕਸਾਨਾਂ ਵਾਸਤੇ ਦੇਖਣ, ਉਦੋਂ ਇਹ ਇਲਾਕੇ ਜਿਹੜੀ ਵੰਡ ਹੋਈ ਸੀ ਨਾ, ਇਹ ਹਿੰਦੁਸਤਾਨ ਤੇ ਪਾਕਿਸਤਾਨ ਦੀ ਨਹੀਂ ਹੋਈ ਸੀ, ਇਹ ਪੰਜਾਬ ਵੰਡਿਆ ਗਿਆ ਸੀਗਾ। ਇਹ ਇੱਕ ਤਹਿਜ਼ੀਬ ਵੰਡੀ ਗਈ ਸੀਗੀ, ਪੰਜਾਬੀਅਤ ਵੰਡੀ ਗਈ ਸੀਗੀ। ਸੋ ਇਹ ਸਿਆਸਤਾਂ ਦੀ ਭੇਟ ਅੱਗੇ ਵੀ ਚੜ੍ਹਦਾ ਆਇਆ ਔਰ ਹੁਣ ਵੀ ਇਹ ਸਿਆਸਤਾਂ ਦੀ ਭੇਟ ਚੜ੍ਹ। ਔਰ ਸਫ਼ਰ ਕੌਣ ਕਰ ਰਹੇ ਨੇ, ਇਹਦੇ ਵਿੱਚ ਨੁਕਸਾਨ ਕਿਹਨਾਂ ਦਾ ਆ? ਆਮ ਆਵਾਮ ਦਾ, ਜਿਹੜੀ ਇੱਕ ਦੂਜੇ ਨੂੰ ਸ਼ਿੱਦਤ ਤੋਂ ਮੁਹੱਬਤ ਕਰਦੇ ਨੇ, ਉਹ ਇੱਕ ਦੂਜੇ ਤੋਂ ਸਫ਼ਰ ਕਰ ਰਹੇ ਨੇ। ਸੋ ਇਸ ਜਿਹੜੀਆਂ ਸੌੜੀਆਂ ਸਿਆਸਤਾਂ ਹੈ ਨਾ, ਜਿੱਦਾਂ ਅਮਰਤਾ ਪ੍ਰੀਤਮ ਨੇ ਕਿਹਾ ਸੀ ਨਾ ਕਿ ਦੇਸ਼ ਨੂੰ ਵੰਡ ਲਿਆ, ਇਹ ਵਾਕਈ ਵੰਡ ਲਿਆ ਸੀਗਾ। ਇੱਕ ਰੋਈ ਸੀ ਤੀ ਪੰਜਾਬ ਦੀ, ਜੇ ਲਿਖ ਲਿਖ ਪਾਏ ਬਹਿਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਕਹਿਣ। ਅੱਜ ਵਾਰਿਸ ਸ਼ਾਹ ਨੇੜੇ ਹੀ ਆ, ਜੜਿਆਲਾ ਸ਼ੇਰ ਖਾਂ ਨੇੜੇ ਹੀ ਆ, ਇੱਥੋਂ ਵਾਰਿਸ ਸ਼ਾਹ ਦੀ ਕਬਰ, ਔਰ ਉਹਦੇ ਕੋਲ ਸਾਡੇ ਸਤਿਗੁਰਾਂ ਦਾ ਇਹ ਦਰ ਸੱਚਾ ਸੌਦਾ। ਕੀ ਕਹਿ ਸਕਦੇ ਹਾਂ? ਅਫਸੋਸ ਹੀ ਕਰ ਸਕਦੇ ਹਾਂ ਕਿ ਜੋ ਵਰਤਾਰਾ ਹੋਇਆ ਬਹੁਤ ਅਫਸੋਸਜਨਕ ਹੋ ਗਿਆ, ਉਹ ਵੰਡ ਹੋ ਗਈ ਹੈ, ਠੀਕ ਹੈ। ਹੁਣ ਅਸੀਂ ਉੱਤੋਂ ਮੂੰਹ ਨਹੀਂ ਮੋੜ ਸਕਦੇ। ਉਸ ਵੰਡ ਦੇ ਵਿੱਚ ਨੁਕਸਾਨ ਵੀ ਬਹੁਤ ਹੋਇਆ। ਵੀਰ ਜੀ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਆਮ ਬੰਦੇ ਦੇ ਵਿੱਚ ਮੁਹੱਬਤ ਇੱਕ ਦੂਜੇ ਨਾਲ ਹੋਣ ਦੇ ਬਾਵਜੂਦ ਵੀ ਇਹ ਜਿਹੜੇ ਡਾਇਲੋਗ ਵਾ, ਜਾਂ ਇਹ ਬਰਫ਼ ਕਿਉਂ ਨਹੀਂ ਪਿਘਲ ਰਹੀ? ਪ੍ਰੋਬਲਮ ਸਿਰਫ ਸਿਆਸਤ ਦੀ ਹੈ। ਆਮ ਲੋਕ, ਅਸੀਂ ਆਸਟ੍ਰੇਲੀਆ ਵਰਗੇ ਮੁਲਕ ਵਿੱਚ ਰਹਿੰਦੇ ਹਾਂ ਔਰ ਅਸੀਂ ਕਦੀ ਵੀ ਆਪਣੇ ਆਪ ਨੂੰ ਉਹ ਪਾਕਿਸਤਾਨੀ ਆ, ਅਸੀਂ ਹਿੰਦੁਸਤਾਨੀ ਆ, ਕਦੀ ਵੀ ਇੱਦਾਂ ਰਿਪਰੈਜ਼ੈਂਟ ਨਹੀਂ ਕੀਤਾ। ਅਸੀਂ ਪੰਜਾਬੀ ਹਾਂ, ਹਮੇਸ਼ਾ ਇਕੱਠੇ ਖੜਦੇ ਰਹੇ ਹਾਂ। ਪਰ ਜਿੰਨਾ ਚਿਰ ਇਹ ਸਾਡੇ ਲੀਡਰ ਜਾਂ ਸਾਡੀਆਂ ਸਿਆਸਤਾਂ ਇਹ ਭੈੜਾਪਨ ਇਹ ਖਤਮ ਨਹੀਂ ਕਰਦੀਆਂ ਨਾ, ਉਨਾ ਚਿਰ ਮੇਰਾ ਖਿਆਲ ਨਹੀਂ ਅਮਨ ਬਹਾਲ ਹੋਊਗਾ। ਲੋਕ ਪਹਿਲਾਂ ਵੀ ਨਹੀਂ ਲੜ ਕੇ ਰਾਜੀ ਸੀਗੇ, ਲੋਕ ਹੁਣ ਵੀ ਨਹੀਂ ਲੜ ਕੇ ਰਾਜੀ। ਸਾਡੀਆਂ ਤਾਂ ਆਪਸ ਵਿੱਚ ਇੰਨੀਆਂ ਸਮੱਸਿਆਵਾਂ ਆ, ਲੋਕਾਂ ਦੀ ਆਪਣੀਆਂ ਸਮੱਸਿਆਵਾਂ, ਲੋਕਾਂ ਨੂੰ ਇਸ ਚੀਜ਼ ਤੋਂ ਵਿਹਲ ਹੀ ਨਹੀਂ ਮਿਲਦਾ। ਪਰ ਇਹ ਸਿਆਸਤਦਾਨ ਜਿਹੜੇ ਇਹਨਾਂ ਨੇ ਆਪਣੀ ਸਿਆਸਤਾਂ ਚਮਕਾਉਣ ਦੀ ਖਾਤਰ ਨਾ ਬੜੀਆਂ ਵੰਡੀਆਂ ਪਾਤੀਆਂ। ਜਿੰਨਾ ਚਿਰ ਇਹ ਨਹੀਂ ਸੰਭਲਦੇ, ਉਹਨਾਂ ਚਿਰ ਸੰਭਲਣਾ ਬਹੁਤ ਮੁਸ਼ਕਿਲ ਹੋ। ਦੁਨੀਆ 'ਚ ਇੱਕ ਨਵਾਂ ਕਨਸੈਪਟ ਜਿਹੜਾ ਬਾਰਡਰ ਫ੍ਰੀ ਦੁਨੀਆ ਦਾ ਕਨਸੈਪਟ ਆ ਰਿਹਾ ਕਿ ਬਾਰਡਰ ਫ੍ਰੀ ਦੁਨੀਆ ਹੋਣੀ ਚਾਹੀਦੀ ਸੀ। ਹੁਣ ਬਹੁਤ ਚੰਗਾ ਪਿੰਕ ਸਾਲਟ ਜਿਹੜਾ ਹੈਗਾ ਪਾਕਿਸਤਾਨ 'ਚ ਬਣਦਾ ਹੈਗਾ, ਇੰਡੀਆ 'ਚ ਨਹੀਂ ਬਣਦਾ, ਠੀਕ ਹੈ। ਉਹ ਉੱਥੋਂ ਬਣਦਾ ਹੈ, ਬਣ ਕੇ ਦੁਬਈ ਜਾਂਦਾ ਹੈ, ਦੁਬਈ 'ਚ ਪੈਕ ਹੋ ਕੇ ਫਿਰ ਇੰਡੀਆ ਆਉਂਦਾ ਹੈ। ਉਹ ਥਰਡ ਕੰਟਰੀ ਜਿਹੜੀ ਹੁੰਦੀ ਹੈ ਉਹਦਾ ਫਾਇਦਾ ਲੈਂਦੀ ਹੈ। ਇੰਡੀਆ ਦੀ ਪ੍ਰੋਡਕਟ ਵੀ ਘੁੰਮ ਕੇ ਦੁਬਈ ਥਾਣੀ ਸਾਡੇ ਕੋਲ ਆਉਂਦੀ ਹੈ, ਅਸੀਂ ਉਹ ਵੀ ਯੂਜ਼ ਕਰੀਦੀ ਹੈਗੀ ਹੈ। ਐਂਡ ਕੰਜ਼ਿਊਮਰ ਮਰਦਾ ਹੈਗਾ, ਜਿਹੜਾ ਮੈਂ ਚੀਜ਼ ਖਰੀਦ ਰਿਹਾ ਵਾਂ ਉਹ ਅਸੀਂ ਮਰਦੇ ਹੈਗੇ ਐਂਡ, ਠੀਕ ਹੈ। ਜਨੂਬੀ ਕੋਰੀਆ, ਸ਼ਮਾਲੀ ਕੋਰੀਆ ਦਾ ਜਿਹੜੇ ਸਖਤ ਦੁਸ਼ਮਣ ਸੀ, ਉਹਨਾਂ ਨੇ ਹੱਥ ਮਿਲਾ ਕੇ ਨਹੀਂ ਯਾਰ ਅਸੀਂ ਆਮ ਲੋਕ ਹੈ ਉਹ ਕਰਨੀ ਹੈਗੀ ਆ। ਤੁਹਾਡੇ ਜਿਹੜੇ ਬਾਬੇ ਹੁਣਾਂ ਦੇ ਦਰਬਾਰ ਨੇ ਜਾਂ ਪੰਜਾਬੀਆਂ ਦੇ ਦਰਬਾਰ ਉਹ ਸਾਡੇ ਕੋਲ ਨੇ ਇੱਥੇ ਪਾਕਿਸਤਾਨ 'ਚ ਹੈ। ਸਾਡੀ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਉਹ ਇੰਡੀਆ। ਅਤੇ ਇਹ ਕੀ ਤੁਸੀਂ ਨਹੀਂ ਸਮਝਦੇ ਕਿ ਸਾਨੂੰ ਕਿਸੇ ਤਰੀਕੇ ਨਾਲ ਆਮ ਲੋਕਾਂ ਦੀ ਮਦਦ ਲਈ, ਆਮ ਲੋਕਾਂ ਦੀਆਂ ਜ਼ਿੰਦਗੀਆਂ ਆਸਾਨ ਕਰਨ ਲਈ ਹੱਥ ਵੀ ਮਿਲਾਉਣਾ ਪੈਣਾ ਵਾ ਤੇ ਗਲੇ ਵੀ ਲੱਗਣਾ ਪੈਣਾ? ਬਿਲਕੁਲ। ਦੇਖੋ, ਅਗਰ ਪੂਰਬੀ ਜਰਮਨੀ ਤੇ ਪੱਛਮੀ ਜਰਮਨੀ ਇੱਕ ਹੋ ਸਕਦਾ, ਚਲੋ ਇੱਕ ਹੋਣ ਦੀ ਬਜਾਏ ਤਾਂ ਛੱਡੋ, ਅਗਰ ਯੂਰਪ ਸਾਰਾ ਇੱਕ ਆਪਣਾ ਬਾਰਡਰ ਖੋਲ੍ਹ ਕੇ ਇੱਕ ਦੂਜੇ ਦੇ ਦੇਸ਼ਾਂ ਨੂੰ ਮਦਦ ਕਰ ਸਕਦਾ ਤੇ ਸਾਡਾ ਤਾਂ ਖਿੱਤਾ ਹੀ ਇੱਕੋ ਆ। ਸਾਡੀ ਕਿਹੜਾ ਸਾਂਝ ਕੋਈ ਹੁਣ ਦੀ ਆ, ਬਰਿਆਂ ਦੀ ਸਾਂਝ ਵਾ। ਕਿਸੇ ਅੱਜ ਬਜ਼ੁਰਗ ਨੂੰ ਪੁੱਛ ਕੇ ਦੇਖੋ, ਸਾਡੇ ਨਾਲ ਕਈ ਬਜ਼ੁਰਗ ਆ, ਯਕੀਨ ਕਰਿਓ ਮੈਂ ਕਈ ਦੀ ਅੱਖਾਂ ਗਿੱਲੀਆਂ ਦੇਖੀਆਂ, ਕਿਉਂਕਿ ਉਹਨਾਂ ਨੇ ਸੁਣਿਆ। ਅਸੀਂ ਛੋਟੇ ਹੁੰਦੇ ਸੁਣਦੇ ਰਹੇ, ਸਾਡਾ ਪਿੰਡ ਬੂਰਾ ਡੱਲਾ ਹੁੰਦਾ ਸੀ ਪਾਕਿਸਤਾਨ ਦੇ ਕੋਲ, ਅਸੀਂ ਸੁਣਦੇ ਰਹੇ ਹਾਂ ਕਿ ਪਾਕਿਸਤਾਨ 'ਚ ਇੱਦਾਂ ਹੁੰਦਾ ਸੀ। ਅੱਜ ਵੀ ਕਈ ਇੱਦਾਂ ਦੇ ਬਜ਼ੁਰਗ ਹੈਗੇ ਆ ਜਿਹੜੇ ਅਜੇ ਤੱਕ ਨਹੀਂ ਯਕੀਨ ਕਰ ਪਾਉਂਦੇ ਕਿ ਦੇਸ਼ ਵੰਡਿਆ ਗਿਆ। ਉਹ ਕਹਿੰਦੇ ਨਾ ਅਸੀਂ ਪਾਕਿਸਤਾਨ ਨੂੰ ਆਏ, ਬੜੇ ਚਾਅ ਦੇ ਨਾਲ ਦੱਸਦੇ ਹਾਂ।
ਜਦੋਂ ਅਸੀਂ ਇੱਥੇ ਆਈਦਾ ਤਾਂ ਸਾਨੂੰ ਕਦੀ ਮਹਿਸੂਸ ਥੋੜ੍ਹਾ ਹੋਇਆ ਕਿ ਅਸੀਂ ਪਾਕਿਸਤਾਨ ਆਏ ਹਾਂ। ਸਾਨੂੰ ਇੱਦਾਂ ਲੱਗਦਾ ਕਿ ਅਸੀਂ ਆਪਣੇ ਵਤਨ ਘੁੰਮ ਰਹੇ ਹਾਂ, ਅਸੀਂ ਆਪਣੇ ਲੋਕਾਂ ਦੇ ਵਿੱਚ ਆਪਣੇ ਭਾਈਚਾਰਕ ਸਾਂਝ ਨੂੰ ਨਿਭਾ ਰਹੇ ਹਾਂ। ਇੱਦਾਂ ਲੱਗਦਾ ਕਿ ਜਿੱਦਾਂ ਅਸੀਂ ਸਦੀਆਂ ਤੋਂ ਇੱਕ ਦੂਜੇ ਨਾਲ ਜਾਣਦੇ ਹਾਂ, ਇਕੱਠੇ ਖੇਲੇ ਆ, ਇਕੱਠੇ ਜੰਮੇ ਆ। ਇੱਦਾਂ ਦਾ ਮਹਿਸੂਸ ਹੁੰਦਾ ਕਿ ਮੈਂ ਤਕਰੀਬਨ 20-21 ਵਾਰ ਇੱਥੇ ਆ ਚੁੱਕਾ, ਠੀਕ ਹੈ ਜੀ, ਔਰ ਬੇਖੌਫ ਹੋ ਕੇ ਘੁੰਮੀ ਦਾ। ਪਰ ਇੱਥੇ ਮੈਂ ਇੱਕ ਜ਼ਰੂਰ ਥੋੜ੍ਹੀ ਸ਼ਿਕਾਇਤ ਕਰੂੰਗਾ ਤੁਹਾਡੀ ਮੀਡੀਆ, ਤੁਹਾਡਾ ਮੀਡੀਆ ਨਾ ਸੱਚ ਨਹੀਂ ਦਿਖਾਉਂਦਾ। ਸਹੀ ਹੈ। ਪਾਕਿਸਤਾਨ ਕੀ ਆ, ਇੱਥੇ ਕਿੱਦਾਂ ਦੇ ਲੋਕ ਆ, ਕਿੰਨੀ ਮੁਹੱਬਤ ਵਾਲੇ ਆ, ਦਿਖਾਓ ਤਾਂ। ਕਮੀਆਂ ਕਿਹੜੇ ਦੇਸ਼ਾਂ ਵਿੱਚ ਨਹੀਂ ਹੁੰਦੀਆਂ, ਕਮੀਆਂ ਤੋਂ ਫਰੀ ਆ। ਤੁਸੀਂ ਆਪਣੀਆਂ ਇਕੱਲੀਆਂ ਕਮੀਆਂ ਨੂੰ ਹੀ ਉਜਾਗਰ, ਠੀਕ ਹੈ ਆਪਣੀਆਂ ਕਮੀਆਂ ਬਾਰੇ ਪਤਾ ਹੋਣਾ ਚਾਹੀਦਾ, ਪਰ ਆਪਣੇ ਖੂਬੀਆਂ ਵੀ ਦੱਸੋ, ਆਪਣੇ ਗੁਣ ਵੀ ਦੱਸੋ, ਜਿਹੜੇ ਸੇ ਲੋਕਾਂ ਵਿੱਚ ਮੁਹੱਬਤ ਵਾ, ਪਿਆਰ ਵਾ, ਸਤਿਕਾਰ ਵਾ, ਉਹਨਾਂ ਬਾਰੇ ਵੀ ਦੱਸੋ ਨਾ। ਐਵੇਂ ਮਾੜਾ ਮਾੜਾ ਨਾ ਦਿਖਾਓ। ਅਸੀਂ ਜਦੋਂ ਪਹਿਲੀ ਵਾਰ ਆਏ ਨਾ ਤੇ ਸਾਨੂੰ ਲੋਕਾਂ ਨੇ ਕਿਹਾ ਵੀ ਇੱਥੇ ਨਾ ਜਾਇਓ, ਇੱਥੇ ਤਾਂ ਬਈ ਬੜਾ ਡਰ ਦਾ ਵਪਾਰ ਵਾ। ਤੁਹਾਨੂੰ ਪਤਾ ਮੀਡੀਆ, ਵੈਸਟਰਨ ਮੀਡੀਆ, ਅਖਬਾਰਾਂ ਕਿੱਦਾਂ ਭਰੀਆਂ ਪਈਆਂ ਸੀਗੀਆਂ। ਅਸੀਂ ਲਾਹੌਰ ਗਏ ਤਾਂ ਬੜੀ ਹੈਰਾਨੀ ਹੋਈ ਕਿ ਸਵੇਰ ਨੂੰ 11 ਵਜੇ ਬਾਜ਼ਾਰ ਖੁੱਲ੍ਹ ਕੇ ਰਾਤ ਨੂੰ 12-1 ਵਜੇ ਤੱਕ ਬਾਜ਼ਾਰ ਖੁੱਲ੍ਹਦਾ। ਅਸੀਂ ਤਾਂ ਲੱਭਦੇ ਰਹੇ ਕਿੱਥੇ ਕੋ ਬੰਦੇ ਫਿਰਦੇ ਜਿਹੜੇ ਟਰੈਵਲ ਦਿੰਦੇ ਆ, ਤਾਂ ਲੱਭਦੇ ਰਹੇ, ਸਾਨੂੰ ਤਾਂ ਕਿਤੇ ਲੱਭੇ ਹੀ ਨਹੀਂ। ਸਾਨੂੰ ਤਾਂ ਉਹ ਲੱਭੇ ਆ ਜਿਹੜੇ ਬਾਂਹ ਫੜ ਕੇ ਕਹਿੰਦੇ ਸੀ ਵੀਰਾ ਜੀ ਘਰ ਆਓ, ਚਾਹ ਪੀ ਕੇ ਜਾਇਓ। ਸਾਨੂੰ ਤਾਂ ਲੱਭੇ ਇੱਥੋਂ ਪਿਆਰ ਮੁਹੱਬਤ ਬਹੁਤ ਵਾ। ਨਾਲੇ ਸਾਡੇ ਬਾਬੇ ਨਾਨਕ ਦੀ ਇਹ ਧਰਤੀ ਆ, ਕਿਉਂਕਿ ਬਾਬੇ ਨਾਨਕ ਦਾ ਉਪਦੇਸ਼ ਹੀ ਆ ਕਿ ਮਾਨਸ ਕੀ ਜਾਤ ਏਕੇ ਪਹਿਚਾਨ ਬੋ। ਸਾਰੀ ਉਸ ਪਰਮਾਤਮਾ ਦੀ ਖਲਕਤ ਵਾ ਜਿਹਦੇ ਵਿੱਚ ਕੋਈ ਬੈਰੀ ਨਹੀਂ, ਕੋਈ ਸਾਡਾ ਦੁਸ਼ਮਣ ਨਹੀਂ। ਸਾਨੂੰ ਤਾਂ ਬੜੀ ਖੁਸ਼ੀ ਆ ਮਿੱਤਰਾ। ਸਾਨੂੰ ਤਾਂ ਇੱਦਾਂ ਅਸੀਂ ਆਪਣੇ ਘਰ ਵਿੱਚ ਬੈਠ ਕੇ ਅਸੀਂ ਆਪਣੇ ਬਾਬਲ ਦੇ ਵਿਹੜੇ ਵਿੱਚ ਆ ਕੇ ਚੰਗਿਆਰੀਆਂ ਮਾਰਦੇ। ਇੱਕ ਪੈਗਾਮ, ਸਟਰੋਂਗ ਜਿਹਾ ਮੈਸੇਜ ਜਿਹੜਾ ਬਾਕੀ ਜਿਹੜੀਆਂ ਸੀਰੀਅਸ ਗੁਫ਼ਤਗੂ ਕਰਨ ਦਾ ਮਕਸਦ ਹੀ ਇਹ ਹੈਗਾ ਸੀ ਕਿ ਸਾਡੇ ਜਿਹੜੇ ਉੱਧਰ ਦੇ ਲੋਕ ਹੈਗੇ ਨੇ ਉਹਨਾਂ ਦੇ ਵਿਚਾਰ ਤੇ ਸਾਡੇ ਵਿਚਾਰ ਜਿਹੜੇ ਹੈਗੇ ਉਹ ਮਿਲਦੇ ਹੈਗੇ ਤੇ ਸਾਨੂੰ ਮਿਲਣਾ ਵੀ ਚਾਹੀਦਾ ਹੈਗਾ, ਤੇ ਸੀਰੀਅਸ ਗੁਫ਼ਤਗੂ ਕਰਨ ਦਾ ਇਹੀ ਮਕਸਦ ਸੀ। ਬਾਕੀ ਅਸੀਂ ਜਿਹੜਾ ਉਹ ਪੁੱਛਣਾ ਕਿ ਇੱਥੇ ਆ ਕੇ ਕਿਵੇਂ ਦਾ ਲੱਗ, ਤੁਸੀਂ ਆਪਣੀ ਗੁਫ਼ਤਗੂ 'ਚ ਦੱਸ ਦਿੱਤਾ। ਪੈਗਾਮ ਕੀ ਕਰੋਗੇ, ਮੈਸੇਜ ਕੀ ਰਿਕਾਰਡ ਕਰੋਗੇ? ਦੇਖੋ ਮੈਂ ਇੱਕ ਗੱਲ ਕਹਿਣਾ ਕਿ ਜੇ ਅਸੀਂ ਕਿਸੇ ਚੀਜ਼ ਨੂੰ ਸਦੀਆਂ ਤੋਂ, ਕਈ ਵਰ੍ਹਿਆਂ ਤੋਂ ਗਲਤ ਕਰਦੇ ਆ ਰਹੇ ਹਾਂ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਨੂੰ ਜਾਰੀ ਰੱਖੀਏ। ਜੇਕਰ ਸਾਨੂੰ ਕੁਝ ਸਿਆਸਤਦਾਨਾਂ ਨੇ ਗੁੰਮਰਾਹ ਕੀਤਾ ਵੀ ਇੱਥੇ ਇੱਦਾਂ ਨਹੀਂ ਇੱਦਾਂ ਆ, ਮੌਕਾ ਆ ਅਸੀਂ ਸਾਰੇ ਇਕੱਠੇ ਹੋਈਏ। ਕਿਉਂਕਿ ਨਬੀ, ਵਲੀ, ਪੀਰ, ਔਲੀਏ, ਗੁਰੂ, ਪੈਗੰਬਰ ਇਹ ਸਭ ਦੇ ਸਾਂਝੇ ਹੁੰਦੇ ਆ। ਕਦੀ ਪਰਿੰਦਿਆਂ ਨੂੰ ਤੇ ਹਵਾਵਾਂ ਨੂੰ ਵੰਡ ਕੇ ਦਿਖਾ ਲਿਓ। ਜੇ ਉਹਦੀ ਕਾਇਨਾਤ ਜਿਹੜੀ ਆ ਦਰਖਤ ਵਾ, ਇਹ ਦਰਖਤ ਕਿਸੇ ਧਰਮ ਦਾ ਨਹੀਂ। ਸੋ ਮਿੱਤਰ ਪਿਆਰਿਓ, ਗੱਲ ਇਹੀ ਆ, ਇਹਨਾਂ ਸੌੜੀਆਂ ਰਾਜਨੀਤੀਆਂ ਤੋਂ ਉੱਪਰ ਉੱਠੋ ਔਰ ਗੁਰੂ ਨਾਨਕ ਦੇ ਫਲਸਫੇ ਦੇ ਨਾਲ ਸਾਨੂੰ ਸਾਰਿਆਂ ਨੂੰ ਜੋੜਨਾ ਚਾਹੀਦਾ। ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ, ਕਿਸੇ ਦੀ ਗੱਲ ਨਾ ਸੁਣੋ, ਆ ਕੇ ਦੇਖੋ, ਆ ਕੇ ਦੇਖੋ ਤੇ ਫਿਰ ਦੇਖੋ ਕਿ ਮੁਹੱਬਤ ਕਿਹਨੂੰ ਕਹਿੰਦੀ ਹੈ। ਦੇਖੋ ਚੰਗੇ ਮਾੜੇ ਹਰ ਪਾਸੇ ਹੁੰਦੇ ਆ, ਠੀਕ ਹੈ ਜੀ। ਚੰਗਿਆਂ ਦੇ ਗੁਰੂ ਸਾਹਿਬ ਨੇ ਵੀ ਕਿਹਾ ਕਿ ਗੁਣਾ ਕਾ ਹੋਵੇ ਵਾਸਲਾ, ਕੱਢ ਬਾਸ ਲੀਜੇ, ਗੁਣਾਂ ਦੇ ਨਾਲ ਸਾਂਝ ਪਾਓ। ਐਬ ਤਾਂ ਆਪਣੇ ਵਿੱਚ ਬਹੁਤ ਹੁੰਦੇ ਆ, ਐਬਾਂ ਨੂੰ ਕੀ ਦੇਖਣਾ। ਸੋ ਮੈਂ ਸਾਰੇ ਦੇਸ਼ ਵਿਦੇਸ਼ਾਂ ਦੀ ਜਿੰਨੀ ਵੀ ਸੰਗਤ ਆ ਉਹਨੂੰ ਇਹ ਪੈਗਾਮ ਦਿੰਦਾ ਵੀ ਮਿੱਤਰੋ, ਬੇਖੌਫ ਹੋ ਕੇ ਆਓ, ਕੋਈ ਡਰ ਡੁੱਕਰ ਨਹੀਂ। ਇੱਥੇ ਤੁਹਾਡੇ ਆਪਣੇ ਆ, ਆਪਣੇ ਪਿਆਰੇ ਆ, ਔਰ ਬਹੁਤ ਵਧੀਆ ਸਿਕਿਉਰਿਟੀ ਦਾ ਸਿਸਟਮ ਆ। ਔਰ ਇੰਨਾ ਕੁ ਜਿਹੜੇ ਗੁਰਦੁਆਰੇ ਦੇ ਮੁਲਾਜ਼ਮ ਵੀ ਆ ਜਾਂ ਜਿਹੜੇ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਮੁਲਾਜ਼ਮ ਵੀ ਆ। ਦੇਖੋ ਤੁਸੀਂ ਹੁਣ ਸਿੱਖੀ ਨਾਲ ਸੰਬੰਧਿਤ ਨਹੀਂ, ਪਰ ਫਿਰ ਵੀ ਤੁਸੀਂ ਪੂਰੇ ਰੀਤੀ ਰਿਵਾਜਾਂ ਅਨੁਸਾਰ ਸਿਰ ਢੱਕ ਕੇ ਨੰਗੇ ਪੈਰੀਂ ਉਹਨੂੰ ਸਜਦਾ ਕਰ ਰਹੇ ਹੋ, ਉੱਥੇ ਖੜ੍ਹੇ ਹੋ, ਇੱਕ ਦੂਜੇ ਰਿਸਪੈਕਟ ਕਰ ਰਹੇ ਹੋ। ਸੋ ਇਹੀ ਪਾਕਿਸਤਾਨ ਦੀ ਖੂਬਸੂਰਤੀ ਆ। ਆਓ, ਦਿਲ ਖੋਲ੍ਹ ਕੇ ਆਓ। ਜਿਹੜੀ ਮੀਡੀਆ ਜਾਂ ਜਿਹੜੇ ਵਿਕਾਊ ਮੀਡੀਆ ਕਹਿ ਸਕਦਾ ਆ, ਯਕੀਨ ਨਾ ਕਰੋ ਉਹਨਾਂ 'ਤੇ। ਅਸੀਂ ਆਸਟ੍ਰੇਲੀਅਨ ਵਾਂ, ਅਸੀਂ ਕੋਈ ਕਿਸੇ ਤੋਂ ਲੈਣਾ ਨਹੀਂ, ਪਰ ਇੱਕ ਬਾਬੇ ਨਾਨਕ ਦੇ ਦਰ 'ਤੇ ਆ ਕੇ ਕਹਿੰਦੇ ਆ, ਬੜਾ ਸਕੂਨ ਮਿਲਦਾ ਔਰ ਬਹੁਤ ਹੀ ਮੁਹੱਬਤ ਵਾਲੇ ਲੋਕ ਆ। ਰੱਜ ਰੱਜ ਕੇ ਆਓ। ਮੈਨੂੰ ਤਾਂ ਇੱਕ ਹੀ ਵਾਰ ਹੋ ਗਿਆ ਆਉਂਦੇ ਨੂੰ, ਅਸੀਂ ਤਾਂ ਸਮਝ ਲਓ 6 ਮਹੀਨੇ ਬਾਅਦ ਫਿਰ ਆਉਣਾ ਹੀ ਆਉਣਾ ਆ। ਤੁਸੀਂ ਤਾਂ ਪਾਕਿਸਤਾਨੀ, ਪਾਕਿਸਤਾਨ ਮੇਰਾ ਘਰ ਵਾ ਆਪਣਾ। ਮੈਂ ਤਾਂ ਕਿਹਾ ਸੀ ਕਿ ਸਾਨੂੰ ਇੱਥੇ ਘਰ ਹੀ ਲੈ ਲੈਂਦੇ ਆ, ਨੈਸ਼ਨੈਲਿਟੀ ਲੈ ਕੇ ਘਰ ਹੀ ਲੈ ਲੈਂਦੇ ਆ। ਇਹ ਤਾਂ ਆਪਣੇ ਘਰ ਵਰਗਾ ਜਾਪਦਾ। ਬਹੁਤ ਸ਼ੁਕਰੀਆ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਬਾਕੀ ਜਿੰਨੇ ਵੀ ਆਪਣੇ ਇੰਡਸ ਟੀਵੀ ਜਿੰਨੇ ਵੀ ਬਈ ਇੰਡਸ ਟੀਵੀ, ਥੈਂਕ ਯੂ ਵੈਰੀ ਮੱਚ ਕਿ ਤੁਸੀਂ ਕੋਈ ਵੀ ਕੰਮ ਹੋਵੇ, ਕਿਤੇ ਵੀ ਕਿਸੇ ਤਰ੍ਹਾਂ ਦੀ ਪੱਤਰਕਾਰਤਾ ਹੋਵੇ, ਤੁਸੀਂ ਨਿਰਪੱਖ ਹੋ ਕੇ
ਬਹੁਤ ਹੀ ਸਾਫ਼ ਤੇ ਸੱਚੀ ਸੁੱਚੀ ਕਰਦੇ ਹੋ। ਇਹ ਬਹੁਤ ਵੱਡੀ ਗੱਲ ਵਾ ਕਿ ਜਿੱਦਾਂ ਸਾਨੂੰ ਪਤਾ ਨਾ ਕਿ ਅੱਜ ਦੇ ਜ਼ਮਾਨੇ ਵਿੱਚ ਜੇ ਸੱਚ ਬੋਲੇਗਾ ਤੇ ਫਾਂਸੀ ਲੱਗਣ ਨੂੰ ਤਿਆਰ ਹੈ। ਔਰ ਤੁਸੀਂ ਜਿਹੜੀ ਇਹ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ ਨਾ ਵੀ ਸੱਚ ਦਿਖਾਣਾ, ਸੱਚ ਬੋਲਣਾ ਤੇ ਸੱਚ ਸੁਣਨਾ, ਇਹਦੇ ਵਾਸਤੇ ਜਿੰਨੇ ਵੀ ਇੰਡਸਟਰੀ ਦਾ ਸਟਾਫ ਵਾ ਵਧਾਈ ਦਾ ਪਾਤਰ ਵਾ। ਬਾਬੇ ਨਾਨਕ ਮੂਹਰੇ ਇਹੀ ਅਰਦਾਸ ਵਾ ਕਿ ਤੁਹਾਨੂੰ ਸਾਰੇ ਸਟਾਫ ਨੂੰ, ਸਾਰੇ ਤੁਹਾਡੇ ਜਿੰਨੇ ਵੀ ਵਰਕਰ ਵਾ, ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ। ਐਦਾਂ ਹੀ ਗੁਰੂ ਨਾਨਕ ਦੇ ਦਰਦ ਘਰ ਦਾ ਸੱਚ ਦਾ ਹੋਕਾ ਦੁਨੀਆ ਨੂੰ ਦਿਖਾਉਂਦੇ ਰਹੋ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਤੁੰਗ ਜਗ ਜਾਣਨ ਮਿਟੀ ਤੁੰਗ ਜਗ ਜਾਣਨ ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਜਿੱਥੇ ਬਾਬਾ ਪਸਰੇ, ਪੂਜਾ ਸੰਸਥਾਪਨ ਸੋਆ। ਜਿੱਥੇ ਬਾਬਾ ਪਸਰੇ, ਪੂਜਾ ਸੰਸਥਾਪਨ ਸੋਆ। ਪੂਜਾ ਸੰਸਥਾਪਨ ਸੋਆ। ਸਿੱਧ ਆਸਣ ਸਭ ਜਗਤ ਦੇ, ਨਾਨਕ ਆਦ ਮਤੇ ਜੇ ਕੋਆ। ਨਾਨਕ ਆਦ ਮਤੇ ਜੇ ਕੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਹਾਂਜੀ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ ਤੇ ਅਸੀਂ ਇਸ ਵੇਲੇ ਫਰੂਕਾਬਾਦ ਸੱਚੇ ਸੌਦੇ ਮੌਜੂਦ ਹਾਂ ਤੇ ਸਾਡੇ ਨਾਲ ਗੁਰਪੁਰਬ ਦੀ ਤਕਰੀਬਾਤ ਵਾਸਤੇ ਇਹ ਮੁਖਤਲਿਫ ਵਿਦੇਸ਼ਾਂ ਵਿੱਚੋਂ ਸਾਡੇ ਜਿਹੜੇ ਇਹ ਸਿੱਖ ਭਾਈ ਜੇ ਉਹ ਇੱਥੇ ਪਹੁੰਚੇ ਹੋਏ ਨੇ। ਅਸੀਂ ਤੁਹਾਨੂੰ ਦੱਸਿਆ ਸੀ ਕਿ ਗੁਰਪੁਰਬ ਤੇ ਨਾ ਸਿਰਫ ਇੰਡੀਆ ਤੋਂ ਬਲਕਿ ਪੂਰੇ ਪਾਕਿਸਤਾਨ ਤੋਂ ਜਿਹੜੀਆਂ ਹੈਗੀਆਂ ਉਹ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਆਉਂਦੀਆਂ ਨੇ ਤੇ ਆ ਕੇ ਇੱਥੇ ਮੱਥਾ ਟੇਕਦੀਆਂ ਨੇ ਤੇ ਪਾਕਿਸਤਾਨ ਦੇ ਲੋਕਾਂ ਨਾਲ ਮਿਲਦੇ ਜੁਲਦੇ ਨੇ ਤੇ ਇੰਝ ਹੀ ਲੱਗਦਾ ਹੈ ਕਿ ਜਨਾਬ ਸਾਡੇ ਜਿਹੜੇ ਲੋਕ ਹੈਗੇ ਨੇ ਜਿੰਨੇ ਵੀ ਉਹ ਅਸੀਂ ਸਾਂਝੇ ਹਾਂ, ਸਾਡਾ ਕਲਚਰ ਜਿਹੜਾ ਹੈਗਾ ਉਹ ਸਾਂਝਾ ਹੈ। ਹੁਣ ਸਾਡੇ ਨਾਲ ਭਾਈ ਮੌਜੂਦ ਹੈ, ਇਸ ਨੂੰ ਪੁੱਛਦੇ ਹਾਂ ਕਿੱਥੋਂ ਆਏ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਕਿਹੜੀ ਥਾਂ ਤੋਂ ਆਏ ਹੋ ਤੇ ਕਦੋਂ ਆਏ ਹੋ? ਅਸੀਂ ਜੀ ਆਸਟ੍ਰੇਲੀਆ ਸਿਡਨੀ ਤੋਂ ਆਏ ਹਾਂ ਜੀ ਤੇ ਕੱਲ 3 ਤਰੀਕ ਨੂੰ ਵਾਹਗਾ ਬਾਰਡਰ ਅਟਾਰੀ ਤੋਂ ਕ੍ਰਾਸ ਕਰਕੇ ਕੱਲ ਸ਼ਾਮ ਨੂੰ ਨਨਕਾਣਾ ਸਾਹਿਬ ਜਨਮ ਸਥਾਨ ਪਹੁੰਚੇ ਸਨ। ਤੇ ਸਿਡਨੀ 'ਚ ਤੁਸੀਂ ਕੀ ਕਰਦੇ ਹੋ ਤੇ ਸਿਡਨੀ ਕਦੋਂ ਤੁਸੀਂ ਗਏ ਹੋ? 13 ਸਾਲ ਪਹਿਲਾਂ ਜੀ 2009 ਦੇ ਵਿੱਚ ਸਿਡਨੀ ਗਏ ਸੀਗੇ ਤੇ ਵੱਖ-ਵੱਖ ਕੰਮ ਕੀਤੇ, ਫੈਕਟਰੀ ਜੌਬ ਕੀਤੀ, ਟੈਕਸੀ ਚਲਾਈ, ਬੱਸ ਚਲਾ ਰਹੇ ਹਾਂ ਜੀ ਹੁਣ ਪਰਮਾਨੈਂਟ ਜੌਬ ਤੇ ਨਾਲ ਹੀ ਕਰੈਕਸ਼ਨਲ ਸਰਵਿਸ ਜੇਲ੍ਹ ਦੇ ਵਿੱਚ ਕੈਜੂਅਲ ਕੰਮ ਕਰ ਰਹੇ ਹਾਂ ਜੀ। ਅੱਛਾ ਅੱਛਾ ਅੱਛਾ, ਤੁਹਾਡਾ ਨਾਮ ਕੀ ਹੈ ਜੀ? ਪਵਿੱਤਰ ਸਿੰਘ ਬੋਪਾਰਾਏ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਤੁਸੀਂ ਕਿੰਨੀ ਵਾਰੀ ਆਏ ਹੋ? ਪਹਿਲੀ ਵਾਰ ਆਇਆ ਜੀ। ਅੱਛਾ, ਪਹਿਲੀ ਵਾਰੀ। ਫਿਰ ਤਾਂ ਤੁਹਾਡੇ ਕੋਲ ਬਸ ਇਹ ਪੁੱਛਣਾ ਬਣਦਾ ਹੈ ਕਿ ਕਿਵੇਂ ਦਾ ਲੱਗਾ ਹੈ ਪਾਕਿਸਤਾਨ? ਹਾਂਜੀ, ਬਹੁਤ ਹੀ ਵਧੀਆ ਲੱਗਿਆ ਜੀ ਤੇ ਕਿਉਂਕਿ ਮੇਰੇ ਨਾਨੀ ਜੀ ਪਾਕਿਸਤਾਨ ਸਾਈਡ ਤੋਂ ਸਨ ਤੇ ਹਮੇਸ਼ਾ ਦਿਲ ਦੇ ਵਿੱਚ ਚਾਹਨਾ ਸੀਗੀ ਕਿ ਆਪਣੇ
ਪੂਰਬਿਆਂ ਦਾ ਜਗ੍ਹਾ ਦੇਖੀ ਜਾਵੇ, ਦਿਲ ਵਿੱਚ ਖਿੱਚ ਸੀ। ਸਾਖੀਆਂ ਸੁਣੀਆਂ ਹਨ ਗੁਰੂ ਸਾਹਿਬਾਂ ਦੀਆਂ, ਜਿਵੇਂ ਅੱਜ ਆਪਾਂ ਚੂੜਖਾਨਾ ਵਿਖੇ ਉਸ ਵਣ ਦੇ ਥੱਲੇ ਆਪਾਂ ਖੜ੍ਹੇ ਹਾਂ ਜਿੱਥੇ ਸੱਚਾ ਸੌਦਾ ਲੰਗਰ ਛਕਾਇਆ ਗੁਰੂ ਨਾਨਕ ਦੇਵ ਜੀ ਨੇ। ਤਾਂ ਫਿਰ ਉਹ ਸਰਗੁਣ ਸਰੂਪ ਦੇ ਵਿੱਚ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋ ਰਹੇ ਆ ਜੀ ਅੱਜ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਦੇ ਵਿੱਚ ਅਕਸਰ ਇਹ ਤਾਸੁਰ ਦਿੱਤਾ ਜਾਂਦਾ ਹੈਗਾ ਕਿ ਪਾਕਿਸਤਾਨ ਜਿਹੜਾ ਹੈਗਾ ਉਹ ਜਨਾਬ ਇੱਥੇ ਬਹੁਤ ਜ਼ਿਆਦਾ ਮਸਲੇ ਮਸਾਇਲ ਨੇ, ਇੱਥੇ ਦੇ ਪਾਕਿਸਤਾਨ ਆ ਕੇ ਲੋਕਾਂ ਨੂੰ ਅਕਸਰ ਕਹਿੰਦੇ ਸਾਨੂੰ ਪ੍ਰੋਬਲਮ ਵੀ ਹੈਗੀ ਆ, ਡੇਂਜਰ ਮੁਲਕ ਹੈ ਇਹ ਉਹ, ਕੋਈ ਇਵੇਂ ਦੀ ਫੀਲਿੰਗ ਆਈ ਤੁਹਾਨੂੰ? ਨਹੀਂ ਜੀ, ਹਜੇ ਤੱਕ ਕੁਛ ਇਹੋ ਜਿਹਾ ਮਹਿਸੂਸ ਨਹੀਂ ਹੋਇਆ, ਬਲਕਿ ਸਾਰੇ ਹੀ ਜਿਵੇਂ ਉੱਧਰ ਦੇ ਪੰਜਾਬ ਦੇ ਪਿੰਡ ਹਨ ਉਸੇ ਤਰ੍ਹਾਂ ਹੀ ਮਹਿਸੂਸ ਹੋ ਰਿਹਾ ਹੈ, ਕਿਉਂਕਿ ਮੈਂ ਡਿਪਲੋਮਾ ਆਪਣਾ ਫਾਜ਼ਿਲਕਾ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਕੀਤਾ ਪੰਜਾਬ ਤੋਂ, ਤੇ ਉਧਰ ਵੀ ਬਾਰਡਰ ਬੈਲਟ ਤੇ ਸਾਰੇ ਇਸੇ ਤਰ੍ਹਾਂ ਦੇ ਹੀ ਮਾਹੌਲ, ਇਸੇ ਤਰ੍ਹਾਂ ਦਾ ਹੀ ਕਲਚਰ ਤੇ ਇਸੇ ਤਰ੍ਹਾਂ ਦੀ ਲੋਕ ਹਨ। ਹਾਂਜੀ, ਕੋਈ ਸਭ ਤੋਂ ਵਧੀਆ ਸ਼ੈ ਜਿਹੜੀ ਤੁਹਾਨੂੰ ਇੱਥੇ ਲੱਗੀ ਹੋਵੇ ਹਾਲੇ ਤੱਕ, ਹੁਣ ਤੱਕ? ਇੱਕ ਦਿਨ ਹੋਇਆ ਹਾਲੇ ਤੁਹਾਨੂੰ? ਹਾਂਜੀ ਹੈ, ਇੱਕ ਦਿਨ ਹੋਇਆ, ਪਰ ਇੱਥੋਂ ਦਾ ਜੀ ਇੱਕ ਅਲੱਗ ਜਿਹੀ ਖੁਸ਼ਬੂ ਆਉਂਦੀ ਹੈ ਜੀ ਮਿੱਟੀ 'ਚੋਂ, ਉਹ ਮੈਨੂੰ ਮਹਿਸੂਸ ਹੋ ਰਹੀ ਹੈ ਜੀ ਕੱਲ੍ਹ ਤੋਂ, ਕਿ ਅਲੱਗ ਉਹਦਾ ਹੀ ਇੱਕ ਅਲੱਗ ਸਵਾਦ ਆ ਰਿਹਾ ਉਹਦਾ ਹਵਾ ਦੇ ਵਿੱਚੋਂ, ਉਹ ਮਤਲਬ ਦੇਖੀ ਨਹੀਂ ਜਾ ਸਕਦੀ ਪਰ ਮਹਿਸੂਸ ਹੋ ਰਹੀ ਹੈ ਜੀ। ਹਾਂਜੀ। ਤੇ ਜੇ ਤੁਸੀਂ ਜਾਓਗੇ ਵਾਪਸ ਆਸਟ੍ਰੇਲੀਆ ਜਾ ਕੇ, ਤੇ ਉੱਥੇ ਫਿਰ ਕੀ ਵਿਚਾਰ ਤੁਹਾਡੇ ਹੋਣਗੇ? ਤੁਸੀਂ ਉਹਨਾਂ ਨੂੰ ਕੀ ਕਹੋਗੇ ਜਾ ਕੇ ਕਿ ਯਾਰ ਪਾਕਿਸਤਾਨ ਦੇ ਵਿੱਚ ਜਿਹੜਾ ਨਾ ਇਹ ਸ਼ੈਵਾਂ ਜਿਹੜੀਆਂ ਹੈਗੀਆਂ ਉਹ ਇੱਥੇ ਨਹੀਂ? ਹਾਂਜੀ, ਕਿਉਂਕਿ ਜਿਵੇਂ ਅੱਜ ਰਮਨ ਭਾਈ ਸਾਹਿਬ ਨੇ ਦੱਸਿਆ ਕਿ ਇਹ ਸਪੈਸ਼ਲੀ ਇਹ ਸਥਾਨ ਸੱਚਾ ਸੌਦਾ 1947 ਤੋਂ ਬਾਅਦ 1993 ਵਿੱਚ ਸ਼ੁਰੂ ਹੋਇਆ ਹੈ ਦੁਬਾਰਾ ਤੇ ਆਪਣੇ ਕੋ ਸਾਰਿਆਂ ਕੋ ਇੱਕ ਗੋਲਡਨ ਅਪਰਚੁਨਿਟੀ, ਇੱਕ ਮੌਕਾ ਸਪੈਸ਼ਲੀ ਵਿਦੇਸ਼ ਵਿੱਚ ਰਹਿੰਦੇ ਪ੍ਰਵਾਸੀ ਸਿੱਖਾਂ ਲਈ ਕਿ ਇਸ ਸਥਾਨ ਦੇ ਦਰਸ਼ਨ ਕਰੋ, ਸੇਵਾ ਸੰਭਾਲ ਦੇ ਵਿੱਚ ਦਾਨ ਕਰੋ ਤੇ ਸਰਗੁਣ ਸਰੂਪ ਦੇ ਵਿੱਚ ਜਿਹੜੀਆਂ ਆਪਾਂ ਸਾਖੀਆਂ ਸੁਣੀਆਂ ਹਨ ਉਹਨੂੰ ਸਰਗੁਣ ਸਰੂਪ ਦੇ ਦਰਸ਼ਨ ਕਰਕੇ ਆਪਣੇ ਬੱਚਿਆਂ ਨੂੰ ਕਲਚਰ ਨਾਲ ਜੋੜੋ, ਸਿੱਖੀ ਨਾਲ ਜੋੜੋ ਤੇ ਉਸ ਸਥਾਨਾਂ ਨੂੰ ਦਿਖਾਓ। ਹਾਂਜੀ, ਬਹੁਤ ਸ਼ੁਕਰੀਆ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ। ਗਾਵੋ ਸੁਣੋ ਪੜੋ ਨਿਤ ਪਾਈ, ਗਾਵੋ ਸੁਣੋ ਪੜੋ ਨਿਤ ਪਾਈ, ਗਾਵੋ ਸੁਣੋ ਪੜੋ ਨਿਤ ਪਾਈ, ਗਾਵੋ ਸੁਣੋ ਪੜੋ ਨਿਤ ਪਾਈ। ਪ੍ਰਭ ਬਾਣੀ ਸ਼ਬਦ ਸੁਭਾ ਕੇ ਗਾਵੋ ਸੁਣੋ ਪੜੋ ਨਿਤ ਪਾਈ। ਜੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ। ਤੁਸੀਂ ਵੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ। ਨਾਜ਼ਰੀਨ, ਅਸੀਂ ਇਸ ਵੇਲੇ ਸੱਚਾ ਸੌਦਾ ਮੌਜੂਦ ਹਾਂ ਤੇ ਆਸਟ੍ਰੇਲੀਆ ਤੋਂ ਆਈ ਸੰਗਤ ਜਿਹੜੀ ਹੈ ਉਹਨਾਂ ਦੇ ਨਾਲ ਕੁਝ ਪ੍ਰਾਹੁਣੇ ਜਿਹੜੇ ਸਾਡੇ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਕੋਈ ਮਜ਼ੇਦਾਰ ਜੀਆਂ ਗੱਲਾਂ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਪਾਕਿਸਤਾਨ ਆ ਕੇ ਕਿਵੇਂ ਦਾ ਲੱਗ ਰਿਹਾ ਤੇ ਉਹਨਾਂ ਦੇ ਕੁਝ ਉਹਨਾਂ ਦੀ ਜ਼ਿੰਦਗੀ ਦੇ ਬਾਰੇ 'ਚ, ਉਹਨਾਂ ਦੀ ਲਾਈਫ ਐਕਸਪੀਰੀਐਂਸਿਸ ਜਿਹੜੇ ਹੈਗੇ ਵੀ ਤੁਹਾਡੇ ਨਾਲ ਸ਼ੇਅਰ ਕਰਦੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ? ਕੀ ਹਾਲ ਚਾਲ? ਠੀਕ ਹੈ। ਸਾਡਾ ਨਾਮ ਕੀ ਹੈ ਤੁਹਾਡਾ? ਨਾਮ ਹੈਗਾ ਚਰਨ ਸੰਧੂ। ਚਰਨ ਸੰਧੂ। ਤੁਸੀਂ ਇਹ ਕਿੱਥੋਂ ਆਏ ਹੋ ਆਸਟ੍ਰੇਲੀਆ ਤੋਂ ਤੇ ਕੀ ਕਰਦੇ ਹੋ? ਅਸੀਂ ਮੈਲਬਨ ਤੋਂ ਆਏ ਹਾਂ। ਅਸੀਂ ਉੱਥੇ ਨਰਸਿੰਗ ਕਰਦੇ ਹਾਂ ਤੇ 10ਵੇਂ ਮਹੀਨੇ 'ਚ ਮੈਂ ਰਿਟਾਇਰਮੈਂਟ ਲਿਆ। ਤੇ ਰਿਟਾਇਰਡ ਹੋ ਗਏ ਹੋ? ਹੁਣੇ ਹੋਇਆ ਰਿਟਾਇਰ। 35 ਸਾਲ ਕੰਮ ਕੀਤਾ ਸਾਰੇ ਹਸਪਤਾਲਾਂ 'ਚ, ਰਾਇਲ ਚਿਲਡਰਨਸ, ਰਾਇਲ ਵੂਮਨਸ ਤੇ ਬਲੱਡ ਬੈਂਕ ਜਿੱਥੇ ਡੋਨੇਟ ਕਰਦੇ ਲਓ ਉੱਥੇ ਵੀ ਕੰਮ ਕੀਤਾ 4 ਸਾਲ। ਮੇਰਾ ਬ੍ਰਦਰ 1976 ਗਿਆ ਸੀਗਾ ਆਸਟ੍ਰੇਲੀਆ ਪੜ੍ਹਨ ਵਾਸਤੇ। ਫਿਰ ਉਸ ਤੋਂ ਬਾਅਦ ਅਸੀਂ ਪਹਿਲਾਂ ਮੈਂ ਗਈ, ਫਿਰ ਮੇਰੀ ਵੱਡੀ ਭੈਣ ਆਈ ਤੇ ਫਿਰ ਮੇਰੀ ਛੋਟੀ ਭੈਣ ਉੱਥੇ PhD ਕਰਨ ਆਈ ਸੀ ਤੇ ਉਹ ਵੀ ਉੱਥੇ ਰਹਿੰਦੇ। ਸਾਡੀ ਮਾਤਾ ਜੀ ਵੀ ਰਹਿੰਦੇ ਆ ਮੈਲਬਨ 'ਚ। ਉਹਨਾਂ ਦੀ ਏਜ ਹੈਗੀ 85 ਇਅਰਸ ਤੇ ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਕਿੰਨੀ ਵਾਰੀ ਆਏ ਹੋ? ਇਹ ਪਹਿਲੀ ਵਾਰ ਆਏ। ਅੱਛਾ, ਪਹਿਲੀ ਵਾਰ ਆਏ ਤੇ ਕੱਲ ਜਦੋਂ ਉਹ ਜਿਹੜੇ ਹਾਈਵੇ ਵੇਖੇ ਜਿੱਥੋਂ ਸਾਨੂੰ ਵਾਗਾ ਬਾਰਡਰ ਤੋਂ ਪਿਕ ਕੀਤਾ, ਹੈਰਾਨ ਹੋ ਗਏ ਕਿੰਨੇ ਸੋਹਣੇ। ਸੋ ਬਹੁਤ ਫਰਕ ਆ ਉਹਦੇ ਨਾਲੋਂ, ਪਰ ਇਹਨਾਂ ਦਾ ਐਟਮੋਸਫੀਅਰ ਵਾਸ ਵੈਰੀ ਨਾਈਸ। ਵੀ ਵਾਸ ਸੋ ਹੈਪੀ ਦੈਟ ਵੀ ਕੇਮ ਟੂ ਪਾਕਿਸਤਾਨ। ਇਟ ਵਾਸ ਅ ਜੋਏ। ਜਦੋਂ ਅਸੀਂ ਨਨਕਾਣਾ ਸਾਹਿਬ ਪਹਿਲਾਂ ਗਏ, ਉਹ ਗੁਰਦੁਆਰੇ ਦੇ, ਅਸੀਂ ਆਖਿਆ ਵਾਹਿਗੁਰੂ ਨੇ ਸਾਨੂੰ ਇੱਥੇ ਪਹੁੰਚਾਤਾ।
ਆਨੰਦ ਕਰੋ ਮਿਲ ਸੁੰਦਰ ਨਾਰੀ ਆਨੰਦ ਕਰੋ ਮਿਲ ਸੁੰਦਰ ਨਾਰੀ ਆਨੰਦ ਕਰੋ ਮਿਲ ਆਨੰਦ ਕਰੋ ਮਿਲ ਆਨੰਦ ਕਰੋ ਮਿਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਆਨੰਦ ਕਰੋ ਮਿਲ ਸੁੰਦਰ ਨਾਰੀ ਆਨੰਦ ਕਰੋ ਮਿਲ ਸੁੰਦਰ ਨਾਰੀ ਆਨੰਦ ਕਰੋ ਮਿਲ ਸਤ ਪਾਏ ਗੁਰ ਸਤ ਗੁਰ ਪੂਰੇ ਸਤ ਪਾਈ ਗੁਰ ਸਤ ਗੁਰ ਪੂਰੇ ਸਤ ਪਾਏ ਗੁਰ ਸਤ ਗੁਰ ਪੂਰੇ ਸਤ ਪਾਈ ਗੁਰ ਸਤ ਗੁਰ ਪੂਰੇ ਸੁਖ ਉਪਜੈ ਬਾਜੇ ਸੁਖ ਉਪਜੈ ਬਾਜੇ ਹਨ ਹੱਥ ਦੂਰੇ ਆਨੰਦ ਕਰੋ ਮਿਲ ਸੁੰਦਰ ਨਾਰੀ ਆਨੰਦ ਕਰੋ ਮਿਲ ਸੁੰਦਰ ਨਾਰੀ ਆਨੰਦ ਕਰੋ ਮਿਲ ਆਨੰਦ ਕਰੋ ਮਿਲ ਆਨੰਦ ਕਰੋ ਮਿਲ ਸੁੰਦਰ ਨਾਰੀ ਤਾਪ ਪਾਪ ਸੰਤਾਪ ਵਿਨਾਸ਼ੇ ਤਾਪ ਪਾਪ ਸੰਤਾਪ ਵਿਨਾਸ਼ੇ ਤਾਪ ਸੰਤਾਪ ਹਰ ਸਿਮਰਤ ਕਿਲ ਵਿਖ ਸਭ ਨਾਸ਼ੇ ਤਾਪ ਪਾਪ ਸੰਤਾਪ ਵਿਨਾਸ਼ੇ ਤਾਪ ਪਾਪ ਸੰਤਾਪ ਵਿਨਾਸ਼ੇ ਹਰ ਸਿਮਰਤ ਕਿਲ ਵਿਖ ਸਭ ਨਾਸ਼ੇ
ਤੇਰੇ ਨਾਮ ਨੋ ਹਵਾਰੇ ਹਵਾਰ ਨੇ ਹਵਾਰੇ ਹਵਾਰ ਨੇ ਗੁਰਬਾਣੀ ਤੇਰੇ ਨਾਮ ਨੋ ਗੁਰਬਾਣੀ ਤੇਰੇ ਨਾਮ ਨੋ ਹਵਾਰੇ ਹਵਾਰ ਨੇ ਹਵਾਰੇ ਹਵਾਰ ਨੇ ਗੁਰਬਾਣੀ ਤੇਰੇ ਨਾਮ ਨੋ ਗੁਰਬਾਣੀ ਤੇਰੇ ਨਾਮ ਨੋ ਤੇਰਾ ਤਨ ਪਾਇਆ ਸੁਰਗ ਪਛ ਕਾਲ ਜੀਓ ਤੇਰਾ ਤਨ ਪਾਇਆ ਸੁਰਗ ਪਛ ਕਾਲ ਜੀਓ ਹਮਾਰੇ ਹਵਾਰ ਨੇ ਹਵਾਰੀ ਹਵਾਰ ਨੇ ਗੁਰਬਾਣੀ ਤੇਰੇ ਨਾਮ ਨੋ ਗੁਰਬਾਣੀ ਤੇਰੇ ਨਾਮ ਨੋ ਹਵਾਰੇ ਹਵਾਰ ਨੇ ਹਵਾਰੀ ਹਵਾਰ ਨੇ ਹਵਾਰੀ ਹਵਾਰ ਨੇ ਗੁਰਬਾਣੀ ਤੇਰੇ ਨਾਮ ਨੋ ਗੁਰਬਾਣੀ ਤੇਰੇ ਨਾਮ ਨੋ ਤੁਧ ਸੰਸਾਰ ਪਾਇਆ ਸਿਰ ਸਿਰ ਕੰਦੇ ਤੁਧ ਸੰਸਾਰ ਤੁਧ ਸੰਸਾਰ ਸਿਰ ਸਿਰ ਤੰਤੇ ਲਾਇਆ ਤੁਧ ਸੰਸਾਰ ਉਪਾਇਆ ਸਿਰ ਸਿਰ ਤੰਤੇ ਲਾਇਆ ਵੇਖੇ ਕੀਤਾ ਆਪਣਾ ਕਰ ਕੁਦਰਤ ਪਾਸਾ ਠਾਰਿਓ ਵੇਖੇ ਕੀਤਾ ਆਪਣਾ ਕਰ ਕੁਦਰਤ ਪਾਸਾ ਠਾਰਿਓ
ਨਾ ਨਾ ਜਾਣਾ ਤੇਰੇ ਨਾਮ ਬਿਨਾ ਨਾਨਕ ਸਾਰ ਨਾ ਜਾਣਾ ਤੇਰੇ ਨਾਨਕ ਸਾਰ ਨਾ ਪ੍ਰੇਮ ਪਟੋਰਾ ਧਨ ਨਾਨਕ ਤੇਰੀ ਵੱਡੀ ਕਮਾਈ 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 ਵੱਡੀ ਕਮਾਈ ਤੇਰੀ ਵੱਡੀ ਕਮਾਈ ਵੱਡੀ ਕਮਾਈ ਤੇਰੀ ਵੱਡੀ ਕਮਾਈ ਹਾਂਜੀ ਜੀ, ਸਾਡੇ ਚੈਨਲ ਦਾ ਜਿਹੜਾ ਹੈੱਡ ਆਫਿਸ ਹੈ, ਜਿੱਦਾਂ ਤੁਸੀਂ ਜਾਣਦੇ ਹੋ ਕਿ ਉਹ ਬ੍ਰਿਸਬੇਨ ਦੇ ਵਿੱਚ ਹੀ ਹੈਗਾ ਤੇ ਬ੍ਰਿਸਬੇਨ ਦੇ ਜਿਹੜੇ ਪ੍ਰਾਹੁਣੇ ਹੈਗੇ ਨੇ ਉਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਪਾਕਿਸਤਾਨ ਦੀ ਧਰਤੀ ਦੇ ਵਿੱਚ ਫਰੂਕਾਬਾਦ 'ਚ ਸੱਚਾ ਸੌਦਾ 'ਚ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਬਹੁਤ ਵਧੀਆ ਜੀ। ਕੀ ਨਾਂ ਹੈ ਤੁਹਾਡਾ? ਮੇਰਾ ਨਾਮ ਹਰਜੀਤ ਸਿੰਘ ਜੀ। ਅੱਛਾ, ਜਿੱਦਾਂ ਕਿ ਮੈਨੂੰ ਦੱਸਿਆ ਕਿ ਬ੍ਰਿਸਬੇਨ ਦੇ ਵਿੱਚ ਜਿਹੜੇ ਆ ਉਹ ਸਾਡੇ ਪ੍ਰਾਹੁਣੇ ਨੇ, ਸਾਡਾ ਆਫਿਸ ਵੀ ਉੱਥੇ ਹੀ ਹੈ ਹਾਂਜੀ। ਤੇ ਪਾਕਿਸਤਾਨ ਤੁਸੀਂ ਪਹਿਲੀ ਵਾਰੀ ਆਏ ਹੋ? ਹਾਂਜੀ, ਮੈਂ ਪਹਿਲੀ ਵਾਰੀ ਹਾਂ। ਪਹਿਲੀ ਵਾਰੀ ਪਾਕਿਸਤਾਨ ਆਏ ਹੋ? ਤੁਸੀਂ ਵੀ? ਮੈਂ ਦੂਸਰੀ ਵਾਰੀ ਆਏ ਹੋ? ਅੱਛਾ, ਪਹਿਲੀ ਵਾਰੀ ਤੁਸੀਂ ਪਾਕਿਸਤਾਨ ਆਏ ਹੋ, ਇਹ ਦੱਸੋ ਕਿ ਇੱਥੇ ਆਂਦੇ ਹੀ ਜਿਹੜਾ ਸਾਨੂੰ ਸਭ ਤੋਂ ਪਹਿਲੀ ਜਿਹੜੀ ਫੀਲਿੰਗ ਆਈ ਹੈ ਕਿ ਯਾਰ ਇਹ ਪਾਕਿਸਤਾਨ ਦੀ ਅੱਛੀ ਚੀਜ਼ ਹੈ? ਫੀਲਿੰਗ ਇਹ ਆ ਕਿ ਆਪਣੇ ਦੇਸ਼ ਵਰਗੀ ਫੀਲਿੰਗ ਹੀ ਆਈ ਹੈ। ਕੋਈ ਇੱਥੇ ਉਪਰਾਪਨ ਨਹੀਂ ਲੱਗਿਆ। ਆਸਟ੍ਰੇਲੀਆ ਵਰਗੀ? ਆਸਟ੍ਰੇਲੀਆ ਵੀ ਕਹਿ ਸਕਦੇ ਹੋ, ਪਰ ਆਪਣਾ ਹੀ ਦੇਸ਼ ਆ, ਆਪਣੇ ਹੀ ਲੋਕ ਨੇ ਤੇ ਬੜੀ ਵਧੀਆ ਫੀਲਿੰਗ ਆਈ ਹੈ। ਬਹੁਤ ਵਧੀਆ ਸਵਾਗਤ ਕੀਤਾ। ਪਹਿਲੀ ਫਸਟ ਐਂਟਰੈਂਸ ਤੇ ਬਹੁਤ ਵੈਲਕਮ, ਹਾਰਡਲੀ ਵੈਲਕਮ ਕੀਤਾ ਉਹਨਾਂ ਨੇ ਤੇ ਬਹੁਤ ਵਧੀਆ ਫੀਲਿੰਗ ਆਈ ਸੀ। ਅੱਛਾ, ਥੋੜਾ ਮੈਨੂੰ ਤੁਸੀਂ ਆਪਣੇ ਬਾਰੇ ਜੀ ਦੱਸੋ ਕਿ ਤੁਸੀਂ ਉੱਥੇ ਕੀ ਕਰਦੇ ਹੋ ਬ੍ਰਿਸਬੇਨ 'ਚ ਤੇ ਕਿੰਨੇ ਅਰਸਾ ਹੋ ਗਿਆ ਤੁਹਾਨੂੰ ਉੱਥੇ ਗਏ, ਸ਼ਿਫਟ ਹੋਏ? ਮੈਨੂੰ ਇੰਡੀਆ ਤੋਂ ਆਸਟ੍ਰੇਲੀਆ ਗਏ ਨੂੰ 14 ਕੁ ਸਾਲ ਹੋ ਗਏ ਆ ਤੇ ਮੈਂ ਉੱਥੇ ਐਜ਼ ਅ ਟਰੱਕ ਡਰਾਈਵਰ ਜੌਬ ਕਰਦਾ ਹਾਂ ਤੇ ਬਾਕੀ ਮੇਰੀ ਫੈਮਿਲੀ ਪੇਰੈਂਟਸ ਇਨ ਇੰਡੀਆ ਹੀ ਨੇ ਤੇ ਮੇਰੇ ਬੱਚੇ ਤੇ ਮੇਰੀ ਵਾਈਫ ਆਸਟ੍ਰੇਲੀਆ ਵਿੱਚ। ਅੱਛਾ, ਗੁਰਪੁਰਬ ਦੇ ਤੁਸੀਂ ਅਕਸਰ ਚੀਜ਼ਾਂ ਦੇਖੀਆਂ ਹੋਣਗੀਆਂ ਟੀਵੀ ਤੇ ਜਾਂ ਚੈਨਲਸ ਤੇ ਮੁxtਲਿਫ ਤਕਰੀਬਨ, ਕੀ ਐਕਸਾਈਟਮੈਂਟ ਹੈ ਕਿ ਯਾਰ ਉਹ ਹੋਣ ਜਾ ਰਿਹਾ ਹੈ ਕਿ ਉਸ ਤੋਂ ਬਾਅਦ ਜਿੱਦਾਂ ਸਾਨੂੰ ਅਸੀਂ ਜੇ ਜਾਈਏ ਮੱਕਾ ਜਾਂ ਮਦੀਨਾ ਤੇ ਸਾਨੂੰ ਐਕਸਾਈਟਮੈਂਟ ਹੁੰਦੀ ਕਿ ਯਾਰ ਉਸ ਤਰ੍ਹਾਂ ਤੁਹਾਡੇ ਲਈ ਤੇ ਇਹ ਜਿਹੜੀ ਸਥਾਨ ਹੈਗਾ ਹੈ, ਜਿਹੜੀ ਇਹ ਧਰਤੀ ਹੈਗੀ ਹੈ, ਉਹ ਬਿਲਕੁਲ ਇਸ ਤਰੀਕੇ ਦੀ ਫੀਲਿੰਗ ਕਿ ਉਸ ਤੋਂ ਸ਼ਾਇਦ ਤੁਸੀਂ ਜ਼ਿਆਦਾ ਹੀ ਕਰਦੇ ਹੋ ਤੇ ਉਹ ਫਿਰ ਤੁਹਾਨੂੰ ਉਹਦੀ ਫੀਲਿੰਗ ਜਾਂ ਐਕਸਾਈਟਮੈਂਟ ਉਹ ਕੀ, ਉਹਨੂੰ ਲਫ਼ਜ਼ਾਂ 'ਚ ਕਿਵੇਂ ਬਿਆਨ ਕਰੋ? ਫੀਲਿੰਗ ਤਾਂ ਬੋਲ ਕੇ ਨਹੀਂ ਦੱਸੀ ਜਾ ਸਕਦੀ, ਪਰ ਇਹ ਆ ਕਿ ਪੂਰੇ ਆਲ ਓਵਰ ਵਰਲਡ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਨੇ ਅਸੀਂ ਰੋਜ਼ ਹੀ ਅਰਦਾਸ ਕਰਦੇ ਹਾਂ ਕਿ ਨਨਕਾਣਾ ਸਾਹਿਬ ਦੇ ਦਰਸ਼ਨ ਦਿਦਾਰੇ ਤੇ ਜਿਹੜੇ ਵੀ ਗੁਰਦੁਆਰੇ ਇੱਧਰ ਰਹਿ ਗਏ ਨੇ ਉਹਨਾਂ ਦੇ ਦਰਸ਼ਨ ਦਿਦਾਰੇ ਬਖਸ਼ੋ
ਤੇ ਅਸੀਂ ਲੱਕੀ ਹਾਂ ਕਿ ਵਾਹਿਗੁਰੂ ਨੇ ਸਾਨੂੰ ਮੌਕਾ ਦਿੱਤਾ ਵਾ ਤੇ ਦਰਸ਼ਨ ਕਰਨ ਆਏ ਆ। ਤੇ ਗੁਰੂ ਗੁਰਪੁਰਬ ਤਾਂ ਅਸੀਂ ਪਿੱਛੇ ਇੰਡੀਆ 'ਚ ਵੀ ਆਸਟ੍ਰੇਲੀਆ 'ਚ ਵੀ ਮਨਾਈਦੇ ਆ, ਪਰ ਫਸਟ ਟਾਈਮ ਗੁਰੂ ਨਾਨਕ ਦੇਵ ਜੀ ਜਿੱਥੇ ਸਿੱਖੀ ਦੀ ਜੜ ਲੱਗੀ ਆ ਉੱਥੇ ਮਨਾਉਣ ਵਾਸਤੇ ਪਹਿਲੀ ਵਾਰੀ ਆਏ ਆ, ਤੇ ਵੱਖਰਾ ਹੀ ਇੱਕ ਐਕਸਾਈਟਮੈਂਟ ਆ। ਸੱਚਾ ਸੌਦਾ ਜੀ ਬਾਰੇ ਤੁਸੀਂ ਜਾਣਦੇ ਹੋਵੋਗੇ ਕਿ ਜਿਹੜੀ ਤਾਰੀਖ ਦੀ ਹਿਸਟਰੀ ਜਿਹੜੀ ਹੈ, ਬਾਬੇ ਹੋਰਾਂ ਨੇ ਜਦੋਂ ਜਿਹੜਾ ਲੰਗਰ ਹੈਗਾ ਉਹਦਾ ਇੱਕ ਨੀਂਹ ਰੱਖੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਬਿਨਾਂ ਕਿਸੇ ਨਸਲ ਤੋਂ ਬਿਨਾਂ ਕਿਸੇ ਰੰਗ ਤੋਂ ਸਾਰੇ ਲੋਕਾਂ ਵਾਸਤੇ ਜਿਹੜਾ ਲੰਗਰ ਦਾ ਇੱਕ ਇਜਰਾ ਕੀਤਾ ਸੀ, ਉਹਦੇ ਬਾਰੇ 'ਚ ਤੁਹਾਡੇ ਕੀ ਖਿਆਲਾਤ ਨੇ? ਬੜੀ ਵਧੀਆ। ਉਹ ਸਟਿਲ ਜਦੋਂ ਤੋਂ ਬਾਬੇ ਨਾਨਕ ਨੇ ਉਹ 20 ਰੁਪਏ ਦਾ ਲੰਗਰ ਸ਼ੁਰੂ ਕੀਤਾ ਉਹ ਅੱਜ ਤੱਕ ਚੱਲ ਰਿਹਾ, ਤੇ ਉਹ 20 ਰੁਪਏ ਨਹੀਂ ਮੁੱਕਣ ਡੇ ਅਜੇ, ਤੇ ਉਹਦਾ ਵਿਆਜ ਹੀ ਚੱਲੀ ਜਾ ਰਿਹਾ ਬਸ। ਅਜੇ ਉਹ 20 ਮੂਲ ਤੇ ਅਜੇ ਅਸੀਂ ਛੇੜਿਆ ਹੀ ਨਹੀਂਗਾ। ਸਾਰੇ ਵਰਲਡ 'ਚ ਜਿੱਥੇ ਵੀ ਤੁਸੀਂ ਦੇਖ ਲਓ, ਕੁਦਰਤੀ ਆਫਤ ਕੋਈ ਆਉਂਦੀ ਆ, ਕਿਤੇ ਸੈਲਾਬ ਆਉਂਦਾ, ਕੋਈ ਅਰਥਕੁਏਕ, ਕੁਛ ਵੀ ਵਾਟਐਵਰ, ਹਰ ਥਾਂ ਤੇ ਸਿੱਖ ਉਹ ਬਾਬੇ ਨਾਨਕ ਦਾ ਲੰਗਰ ਲੈ ਕੇ ਪਹੁੰਚ ਜਾਂਦੇ ਆ। ਤੇ ਅਜੇ ਵੀ ਚੱਲ ਰਿਹਾ ਉਹ ਸਾਰਾ ਕੁਝ ਜਿਹੜਾ ਬਾਬੇ ਨਾਨਕ ਨੇ ਨਹੀਂ ਰੱਖੀ ਸੀ, ਸਟਿਲ ਅਸੀਂ ਉਹਨੂੰ ਅੱਗੇ ਵਧਾ ਰਹੇ ਹਾਂ। ਕੀ ਮੈਸੇਜ, ਕੋਈ ਪੈਗਾਮ ਜਿਹੜੇ ਤੁਹਾਨੂੰ ਦੇਖ ਰਹੇ ਨੇ ਤੁਹਾਡੇ ਭਾਈ ਉੱਥੇ ਨੇ ਆਸਟ੍ਰੇਲੀਆ 'ਚ? ਪੈਗਾਮ ਇਹੀ ਆ ਕਿ ਜ਼ਰੂਰ ਆਓ ਇੱਕ ਵਾਰੀ ਆਪਣੀ ਲਾਈਫ ਦੇ ਵਿੱਚ। ਮੈਂ ਵੀ ਫਸਟ ਟਾਈਮ ਆਇਆ ਹਾਂ, ਤੇ ਇੱਕ ਐਕਸਾਈਟਮੈਂਟ ਸੀਗੀ ਕਿ ਪਤਾ ਨਹੀਂ ਕਿੱਦਾਂ ਦਾ ਉੱਥੇ ਜਾ ਕੇ ਹੋਏਗਾ, ਬਟ ਇੱਕ ਡਿਫਰੈਂਟ ਕਾਈਂਡ ਆਫ ਫੀਲਿੰਗ ਆ ਇੱਥੇ। ਤੇ ਜ਼ਰੂਰ ਜੇ ਟਾਈਮ ਕੱਢੋ, ਕੰਮ ਕਾਰ ਤਾਂ ਸਾਰੀ ਉਮਰ ਹੀ ਅਸੀਂ ਕਰਨੇ ਆ, ਪਰ ਇੱਕ ਵਾਰੀ ਟਾਈਮ ਜ਼ਰੂਰ ਕੱਢੋ, ਜ਼ਰੂਰ ਆ ਕੇ ਇੱਥੇ ਜਿੱਥੇ ਬਾਬੇ ਨਾਨਕ ਨੇ ਜਨਮ ਲਿਆ, ਜਿੱਥੋਂ ਸਾਡੇ ਸਿੱਖੀ ਦੀ ਨੀਂਹ ਰੱਖੀ ਗਈ ਆ, ਇੱਕ ਵਾਰੀ ਆ ਕੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਰ ਇੱਕ ਨੂੰ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈ। ਅਸੀਂ ਸੱਚਾ ਸੌਦਾ ਮੌਜੂਦ ਹਾਂ। ਸਾਡੇ ਨਾਲ ਜਿਹੜੇ ਹੈਗੇ ਨੇ ਸੰਗਤਾਂ ਜਿਹੜੀਆਂ ਆਸਟ੍ਰੇਲੀਆ 'ਚੋਂ ਆਈਆਂ ਨੇ, ਉਸ ਤੋਂ ਬਾਅਦ ਦੂਸਰੀਆਂ ਵਿਦੇਸ਼ਾਂ ਕੰਟਰੀਆਂ 'ਚੋਂ ਆਈਆਂ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰਾ ਜੀ, ਕੀ ਹਾਲ ਚਾਲ ਨੇ? ਬਿਲਕੁਲ ਠੀਕ, ਤੁਸੀਂ ਸੁਣਾਓ? ਬਸ ਬਿਲਕੁਲ ਠੀਕ ਹੈ ਜੀ। ਤੁਸੀਂ ਜੀ ਕੀ ਨਾਮ ਹੈ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਹਰਦੀਪ ਵਿਰਕ ਜੀ, ਮੈਂ ਕੇਨਸ ਤੋਂ ਆਸਟ੍ਰੇਲੀਆ ਤੋਂ ਆਇਆ ਜੀ। ਅੱਛਾ, ਤੁਸੀਂ? ਮੈਂ ਸਿਡਨੀ ਤੋਂ ਆਇਆ ਜੀ, ਮੇਰਾ ਨਾਮ ਮਨੂਰ ਸਿੰਘ ਹੈ। ਅੱਛਾ, ਤੇ ਮੈਂ ਦੂਜੀ ਵਾਰੀ ਆਇਆ ਇੱਥੇ ਆਪਣੇ ਨਨਕਾਣਾ ਸਾਹਿਬ ਗੁਰੂਆਂ ਦੇ ਦਰਸ਼ਨ ਕਰਨ ਦੇ ਲਈ। ਮਨ ਦੇ ਵਿੱਚ ਸੀਗਾ, ਤੇ ਫਿਰ ਦੂਸਰੀ ਵਾਰੀ ਰਮਨ ਭਾਜੀ ਹੁਣਾਂ ਨੇ ਵੀ ਇਹਨਾਂ ਦਾ ਪ੍ਰੋਗਰਾਮ ਦੇਖ ਕੇ ਸਾਨੂੰ ਦੂਜੀ ਵਾਰੀ ਆਉਣ ਨੂੰ ਮਨ ਕੀਤਾ। ਅੱਛਾ ਸਰ, ਸਭ ਤੋਂ ਪਹਿਲਾਂ ਤੇ ਕੀ ਵਜ੍ਹਾ ਹੈ ਕਿ ਪਾਕਿਸਤਾਨ ਦੀ ਗੱਲ ਹੋਵੇ ਜਾਂ ਇੰਡੀਆ ਦੀ ਗੱਲ ਹੋਵੇ, ਤੇ ਸਾਨੂੰ ਜਿਹੜਾ ਉਹ ਦੋ ਰਵਾਇਤੀ ਹਰੀਫ ਇੱਦਾਂ ਦੇ ਲਫ਼ਜ਼ਾਂ ਦੇ ਨਾਲ, ਦੋ ਦੁਸ਼ਮਣ ਦੇਸ਼ ਇੱਦਾਂ ਦੇ ਲਫ਼ਜ਼ਾਂ ਦੇ ਨਾਲ, ਉਹ ਖੇਡ ਦਾ ਮੈਦਾਨ ਹੋਵੇ, ਉਹ ਕੋਈ ਵੀ ਮੈਦਾਨ ਹੋਵੇ, ਉਹ ਸਾਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕੀਤਾ ਜਾਂਦਾ? ਤੁਸੀਂ ਕੀ ਸਮਝਦੇ ਹੋ, ਤੁਹਾਡੇ ਦੇ ਬਾਰੇ ਕੀ ਵਿਚਾਰ ਨੇ? ਵੀਰ ਜੀ, ਜਦੋਂ ਸਿਆਸਤਾਂ ਇਨਸਾਨ ਉੱਤੇ ਭਾਰੀ ਹੋ ਜਾਣ ਨਾ, ਔਰ ਲੋਕ ਸਿਰਫ ਆਪਣੇ ਫਾਇਦੇ ਨੁਕਸਾਨਾਂ ਵਾਸਤੇ ਦੇਖਣ, ਉਦੋਂ ਇਹ ਇਲਾਕੇ ਜਿਹੜੀ ਵੰਡ ਹੋਈ ਸੀ ਨਾ, ਇਹ ਹਿੰਦੁਸਤਾਨ ਤੇ ਪਾਕਿਸਤਾਨ ਦੀ ਨਹੀਂ ਹੋਈ ਸੀ, ਇਹ ਪੰਜਾਬ ਵੰਡਿਆ ਗਿਆ ਸੀਗਾ। ਇਹ ਇੱਕ ਤਹਿਜ਼ੀਬ ਵੰਡੀ ਗਈ ਸੀਗੀ, ਪੰਜਾਬੀਅਤ ਵੰਡੀ ਗਈ ਸੀਗੀ। ਸੋ ਇਹ ਸਿਆਸਤਾਂ ਦੀ ਭੇਟ ਅੱਗੇ ਵੀ ਚੜ੍ਹਦਾ ਆਇਆ, ਔਰ ਹੁਣ ਵੀ ਇਹ ਸਿਆਸਤਾਂ ਦੀ ਭੇਟ ਚੜ੍ਹ। ਔਰ ਸਫ਼ਰ ਕੌਣ ਕਰ ਰਹੇ ਨੇ, ਇਹਦੇ ਵਿੱਚ ਨੁਕਸਾਨ ਕਿਹਨਾਂ ਦਾ ਆ? ਆਮ ਆਵਾਮ ਦਾ, ਜਿਹੜੀ ਇੱਕ ਦੂਜੇ ਨੂੰ ਸ਼ਿੱਦਤ ਤੋਂ ਮੁਹੱਬਤ ਕਰਦੇ ਨੇ, ਉਹ ਇੱਕ ਦੂਜੇ ਤੋਂ ਸਫ਼ਰ ਕਰ ਰਹੇ ਨੇ। ਸੋ ਇਸ ਜਿਹੜੀਆਂ ਸੌੜੀਆਂ ਸਿਆਸਤਾਂ ਹੈ ਨਾ, ਜਿੱਦਾਂ ਅਮਰਤਾ ਪ੍ਰੀਤਮ ਨੇ ਕਿਹਾ ਸੀ ਨਾ ਕਿ ਦੇਸ਼ ਨੂੰ ਵੰਡ ਲਿਆ, ਇਹ ਵਾਕਈ ਵੰਡ ਲਿਆ ਸੀਗਾ। ਇੱਕ ਰੋਈ ਸੀ ਤੀ ਪੰਜਾਬ ਦੀ, ਜੇ ਲਿਖ ਲਿਖ ਪਾਏ ਬਹਿਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਕਹਿਣ। ਅੱਜ ਵਾਰਿਸ ਸ਼ਾਹ ਨੇੜੇ ਹੀ ਆ, ਜੜਿਆਲਾ ਸ਼ੇਰ ਖਾਂ ਨੇੜੇ ਹੀ, ਇੱਥੋਂ ਵਾਰਿਸ ਸ਼ਾਹ ਦੀ ਕਬਰ, ਔਰ ਉਹਦੇ ਕੋਲ ਸਾਡੇ ਸਤਿਗੁਰਾਂ ਦਾ ਇਹ ਦਰ ਸੱਚਾ ਸੌਦਾ। ਕੀ ਕਹਿ ਸਕਦੇ ਹਾਂ? ਅਫਸੋਸ ਹੀ ਕਰ ਸਕਦੇ ਹਾਂ ਕਿ ਜੋ ਵਰਤਾਰਾ ਹੋਇਆ ਬਹੁਤ ਅਫਸੋਸਜਨਕ ਹੋ ਗਿਆ, ਉਹ ਵੰਡ ਹੋ ਗਈ ਹੈ, ਠੀਕ ਹੈ। ਹੁਣ ਅਸੀਂ ਉੱਤੋਂ ਮੂੰਹ ਨਹੀਂ ਮੋੜ ਸਕਦੇ। ਉਸ ਵੰਡ ਦੇ ਵਿੱਚ ਨੁਕਸਾਨ ਵੀ ਬਹੁਤ ਹੋਇਆ। ਵੀਰ ਜੀ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਆਮ ਬੰਦੇ ਦੇ ਵਿੱਚ ਮੁਹੱਬਤ ਇੱਕ ਦੂਜੇ ਨਾਲ ਹੋਣ ਦੇ ਬਾਵਜੂਦ ਵੀ ਇਹ ਜਿਹੜੇ ਡਾਇਲੋਗ ਵਾ, ਜਾਂ ਇਹ ਬਰਫ਼ ਕਿਉਂ ਨਹੀਂ ਪਿਘਲ ਰਹੀ? ਪ੍ਰੋਬਲਮ ਸਿਰਫ ਸਿਆਸਤ ਦੀ ਹੈ। ਆਮ ਲੋਕ, ਅਸੀਂ ਆਸਟ੍ਰੇਲੀਆ ਵਰਗੇ ਮੁਲਕ ਵਿੱਚ ਰਹਿੰਦੇ ਹਾਂ,
ਔਰ ਅਸੀਂ ਕਦੀ ਵੀ ਆਪਣੇ ਆਪ ਨੂੰ ਉਹ ਪਾਕਿਸਤਾਨੀ ਆ, ਅਸੀਂ ਹਿੰਦੁਸਤਾਨੀ ਆ, ਕਦੀ ਵੀ ਇੱਦਾਂ ਰਿਪਰੈਜ਼ੈਂਟ ਨਹੀਂ ਕੀਤਾ। ਅਸੀਂ ਪੰਜਾਬੀ ਆ, ਹਮੇਸ਼ਾ ਇਕੱਠੇ ਖੜਦੇ ਰਹੇ ਆ। ਪਰ ਜਿੰਨਾ ਚਿਰ ਇਹ ਸਾਡੇ ਲੀਡਰ ਜਾਂ ਸਾਡੀਆਂ ਸਿਆਸਤਾਂ ਇਹ ਭੈੜਾਪਨ ਇਹ ਖਤਮ ਨਹੀਂ ਕਰਦੀਆਂ ਨਾ, ਉਨਾ ਚਿਰ ਮੇਰਾ ਖਿਆਲ ਨਹੀਂ ਅਮਨ ਬਹਾਲ ਹੋਊਗਾ। ਲੋਕ ਪਹਿਲਾਂ ਵੀ ਨਹੀਂ ਲੜ ਕੇ ਰਾਜੀ ਸੀਗੇ, ਲੋਕ ਹੁਣ ਵੀ ਨਹੀਂ ਲੜ ਕੇ ਰਾਜੀ। ਸਾਡੀਆਂ ਤਾਂ ਆਪਸ ਵਿੱਚ ਇੰਨੀਆਂ ਸਮੱਸਿਆਵਾਂ ਆ, ਲੋਕਾਂ ਦੀ ਆਪਣੀਆਂ ਸਮੱਸਿਆਵਾਂ, ਲੋਕਾਂ ਨੂੰ ਇਸ ਚੀਜ਼ ਤੋਂ ਵਿਹਲ ਹੀ ਨਹੀਂ ਮਿਲਦਾ। ਪਰ ਇਹ ਸਿਆਸਤਦਾਨ ਜਿਹੜੇ ਇਹਨਾਂ ਨੇ ਆਪਣੀ ਸਿਆਸਤਾਂ ਚਮਕਾਉਣ ਦੀ ਖਾਤਰ ਨਾ ਬੜੀਆਂ ਵੰਡੀਆਂ ਪਾਤੀਆਂ। ਜਿੰਨਾ ਚਿਰ ਇਹ ਨਹੀਂ ਸੰਭਲਦੇ ਉਹਨਾਂ ਚਿਰ ਸੰਭਲਣਾ ਬਹੁਤ ਮੁਸ਼ਕਲ ਹੋ। ਦੁਨੀਆ 'ਚ ਇੱਕ ਨਵਾਂ ਕਨਸੈਪਟ ਜਿਹੜਾ ਬਾਰਡਰ ਫ੍ਰੀ ਦੁਨੀਆ ਦਾ ਕਨਸੈਪਟ ਆ ਰਿਹਾ ਕਿ ਬਾਰਡਰ ਫ੍ਰੀ ਦੁਨੀਆ ਹੋਣੀ ਚਾਹੀਦੀ। ਹੁਣ ਬਹੁਤ ਚੰਗਾ ਪਿੰਕ ਸਾਲਟ ਜਿਹੜਾ ਹੈਗਾ ਪਾਕਿਸਤਾਨ 'ਚ ਬਣਦਾ ਹੈਗਾ, ਇੰਡੀਆ 'ਚ ਨਹੀਂ ਬਣਦਾ। ਠੀਕ ਹੈ, ਉਹ ਉੱਥੋਂ ਬਣਦਾ ਹੈ, ਬਣ ਕੇ ਦੁਬਈ ਜਾਂਦਾ ਹੈ, ਦੁਬਈ 'ਚ ਪੈਕ ਹੋ ਕੇ ਫਿਰ ਇੰਡੀਆ ਆਉਂਦਾ ਹੈ। ਉਹ ਥਰਡ ਕੰਟਰੀ ਜਿਹੜੀ ਹੁੰਦੀ ਹੈ ਉਹਦਾ ਫਾਇਦਾ ਲੈਂਦੀ ਹੈ। ਇੰਡੀਆ ਦੀ ਪ੍ਰੋਡਕਟ ਵੀ ਘੁੰਮ ਕੇ ਦੁਬਈ ਥਾਣੀ ਸਾਡੇ ਕੋਲ ਆਉਂਦੀ ਹੈ, ਅਸੀਂ ਉਹ ਵੀ ਯੂਜ਼ ਕਰੀਦੀ ਹੈਗੀ ਹੈ। ਐਂਡ ਕੰਜ਼ਿਊਮਰ ਮਰਦਾ ਹੈਗਾ, ਜਿਹੜਾ ਮੈਂ ਚੀਜ਼ ਖਰੀਦ ਰਿਹਾ ਵਾਂ ਉਹ ਅਸੀਂ ਮਰਦੇ ਹੈਗੇ। ਠੀਕ ਹੈ, ਜਨੂਬੀ ਕੋਰੀਆ, ਸ਼ਮਾਲੀ ਕੋਰੀਆ ਦੇ ਜਿਹੜੇ ਸਖਤ ਦੁਸ਼ਮਣ ਸੀ ਉਹਨਾਂ ਨੇ ਹੱਥ ਮਿਲਾ ਕੇ ਨਹੀਂ ਯਾਰ ਅਸੀਂ ਆਮ ਲੋਕ ਹੈ ਉਹ ਕਰਨੀ ਹੈਗੀ ਆ। ਤੁਹਾਡੇ ਜਿਹੜੇ ਬਾਬੇ ਹੁਣਾਂ ਦੇ ਦਰਬਾਰ ਨੇ ਜਾਂ ਪੰਜਾਬੀਆਂ ਦੇ ਦਰਬਾਰ ਉਹ ਸਾਡੇ ਕੋਲ ਨੇ ਇੱਥੇ ਪਾਕਿਸਤਾਨ 'ਚ ਹੈ। ਸਾਡੀ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਉਹ ਇੰਡੀਆ। ਅਤੇ ਇਹ ਕੀ ਤੁਸੀਂ ਨਹੀਂ ਸਮਝਦੇ ਕਿ ਸਾਨੂੰ ਕਿਸੇ ਤਰੀਕੇ ਨਾਲ ਆਮ ਲੋਕਾਂ ਦੀ ਮਦਦ ਲਈ, ਆਮ ਲੋਕਾਂ ਦੀਆਂ ਜ਼ਿੰਦਗੀਆਂ ਆਸਾਨ ਕਰਨ ਲਈ ਹੱਥ ਵੀ ਮਿਲਾਉਣਾ ਪੈਣਾ ਵਾ ਤੇ ਗਲੇ ਵੀ ਲੱਗਣਾ ਪੈਣਾ? ਬਿਲਕੁਲ, ਦੇਖੋ ਅਗਰ ਪੂਰਬੀ ਜਰਮਨੀ ਤੇ ਪੱਛਮੀ ਜਰਮਨੀ ਇੱਕ ਹੋ ਸਕਦਾ, ਚਲੋ ਇੱਕ ਹੋਣ ਦੀ ਬਜਾਏ ਤਾਂ ਛੱਡੋ, ਅਗਰ ਯੂਰਪ ਸਾਰਾ ਇੱਕ ਆਪਣਾ ਬਾਰਡਰ ਖੋਲ੍ਹ ਕੇ ਇੱਕ ਦੂਜੇ ਦੇ ਦੇਸ਼ਾਂ ਨੂੰ ਮਦਦ ਕਰ ਸਕਦਾ ਤੇ ਸਾਡਾ ਤਾਂ ਖਿੱਤਾ ਹੀ ਇੱਕੋ ਆ। ਸਾਡੀ ਕਿਹੜਾ ਸਾਂਝ ਕੋਈ ਹੁਣ ਦੀ ਆ, ਬਰਿਆਂ ਦੀ ਸਾਂਝ ਵਾ। ਕਿਸੇ ਅੱਜ ਬਜ਼ੁਰਗ ਨੂੰ ਪੁੱਛ ਕੇ ਦੇਖੋ, ਸਾਡੇ ਨਾਲ ਕਈ ਬਜ਼ੁਰਗ ਆ, ਯਕੀਨ ਕਰਿਓ ਮੈਂ ਕਈ ਦੀ ਅੱਖਾਂ ਗਿੱਲੀਆਂ ਦੇਖੀਆਂ, ਕਿਉਂਕਿ ਉਹਨਾਂ ਨੇ ਸੁਣਿਆ। ਅਸੀਂ ਛੋਟੇ ਹੁੰਦੇ ਸੁਣਦੇ ਰਹੇ, ਸਾਡਾ ਪਿੰਡ ਬੂਰਾ ਡੱਲਾ ਹੁੰਦਾ ਸੀ ਪਾਕਿਸਤਾਨ ਦੇ ਕੋਲ, ਅਸੀਂ ਸੁਣਦੇ ਰਹੇ ਹਾਂ ਕਿ ਪਾਕਿਸਤਾਨ 'ਚ ਇੱਦਾਂ ਹੁੰਦਾ ਸੀ। ਅੱਜ ਵੀ ਕਈ ਇੱਦਾਂ ਦੇ ਬਜ਼ੁਰਗ ਹੈਗੇ ਆ ਜਿਹੜੇ ਅਜੇ ਤੱਕ ਨਹੀਂ ਯਕੀਨ ਕਰ ਪਾਉਂਦੇ ਕਿ ਦੇਸ਼ ਵੰਡਿਆ ਗਿਆ। ਉਹ ਕਹਿੰਦੇ ਨਾ ਅਸੀਂ ਪਾਕਿਸਤਾਨ ਨੂੰ ਆਏ, ਬੜੇ ਚਾਅ ਦੇ ਨਾਲ ਦੱਸਦੇ ਆ। ਜਦੋਂ ਅਸੀਂ ਇੱਥੇ ਆਈਦਾ ਤਾਂ ਸਾਨੂੰ ਕਦੀ ਮਹਿਸੂਸ ਥੋੜ੍ਹਾ ਹੋਇਆ ਕਿ ਅਸੀਂ ਪਾਕਿਸਤਾਨ ਆਏ ਹਾਂ। ਸਾਨੂੰ ਇੱਦਾਂ ਲੱਗਦਾ ਕਿ ਅਸੀਂ ਆਪਣੇ ਵਤਨ ਘੁੰਮ ਰਹੇ ਹਾਂ, ਅਸੀਂ ਆਪਣੇ ਲੋਕਾਂ ਦੇ ਵਿੱਚ ਆਪਣੇ ਭਾਈਚਾਰਕ ਸਾਂਝ ਨੂੰ ਨਿਭਾ ਰਹੇ ਹਾਂ। ਇੱਦਾਂ ਲੱਗਦਾ ਕਿ ਜਿੱਦਾਂ ਅਸੀਂ ਸਦੀਆਂ ਤੋਂ ਇੱਕ ਦੂਜੇ ਨਾਲ ਜਾਣਦੇ ਹਾਂ, ਇਕੱਠੇ ਖੇਲੇ ਆ, ਇਕੱਠੇ ਜੰਮੇ ਆ। ਇੱਦਾਂ ਦਾ ਮਹਿਸੂਸ ਹੁੰਦਾ ਕਿ ਮੈਂ ਤਕਰੀਬਨ 20-21 ਵਾਰ ਇੱਥੇ ਆ ਚੁੱਕਾ। ਠੀਕ ਹੈ ਜੀ, ਔਰ ਬੇਖੌਫ ਹੋ ਕੇ ਘੁੰਮੀ ਦਾ। ਪਰ ਇੱਥੇ ਮੈਂ ਇੱਕ ਜ਼ਰੂਰ ਥੋੜ੍ਹੀ ਸ਼ਿਕਾਇਤ ਕਰੂੰਗਾ ਤੁਹਾਡੇ ਮੀਡੀਆ, ਤੁਹਾਡਾ ਮੀਡੀਆ ਨਾ ਸੱਚ ਨਹੀਂ ਦਿਖਾਉਂਦਾ। ਸਹੀ ਹੈ। ਪਾਕਿਸਤਾਨ ਕੀ ਆ, ਇੱਥੇ ਕਿੱਦਾਂ ਦੇ ਲੋਕ ਆ, ਕਿੰਨੀ ਮੁਹੱਬਤ ਵਾਲੇ ਆ, ਦਿਖਾਓ ਤਾਂ। ਕਮੀਆਂ ਕਿਹੜੇ ਦੇਸ਼ਾਂ ਵਿੱਚ ਨਹੀਂ ਹੁੰਦੀਆਂ, ਕਮੀਆਂ ਤੋਂ ਫਰੀ ਆ। ਤੁਸੀਂ ਆਪਣੀਆਂ ਇਕੱਲੀਆਂ ਕਮੀਆਂ ਨੂੰ ਹੀ ਉਜਾਗਰ, ਠੀਕ ਹੈ ਆਪਣੀਆਂ ਕਮੀਆਂ ਬਾਰੇ ਪਤਾ ਹੋਣਾ ਚਾਹੀਦਾ, ਪਰ ਆਪਣੇ ਖੂਬੀਆਂ ਵੀ ਦੱਸੋ, ਆਪਣੇ ਗੁਣ ਵੀ ਦੱਸੋ। ਜਿਹੜੇ ਸੇ ਲੋਕਾਂ ਵਿੱਚ ਮੁਹੱਬਤ ਵਾ, ਪਿਆਰ ਵਾ, ਸਤਿਕਾਰ ਵਾ, ਉਹਨਾਂ ਬਾਰੇ ਵੀ ਦੱਸੋ ਨਾ। ਐਵੇਂ ਮਾੜਾ ਨਾ ਦਿਖਾਓ। ਅਸੀਂ ਜਦੋਂ ਪਹਿਲੀ ਵਾਰ ਆਏ ਨਾ ਤੇ ਸਾਨੂੰ ਲੋਕਾਂ ਨੇ ਕਿਹਾ ਵੀ ਇੱਥੇ ਨਾ ਜਾਇਓ, ਇੱਥੇ ਤਾਂ ਬਈ ਬੜਾ ਡਰ ਦਾ ਵਪਾਰ ਵਾ। ਤੁਹਾਨੂੰ ਪਤਾ ਮੀਡੀਆ, ਵੈਸਟਰਨ ਮੀਡੀਆ, ਅਖਬਾਰਾਂ ਕਿੱਦਾਂ ਭਰੀਆਂ ਪਈਆਂ ਸੀਗੀਆਂ। ਅਸੀਂ ਲਾਹੌਰ ਗਏ ਤਾਂ ਬੜੀ ਹੈਰਾਨੀ ਹੋਈ ਕਿ ਸਵੇਰ ਨੂੰ 11 ਵਜੇ ਬਾਜ਼ਾਰ ਖੁੱਲ੍ਹ ਕੇ ਰਾਤ ਨੂੰ 12-1 ਵਜੇ ਤੱਕ ਬਾਜ਼ਾਰ ਖੁੱਲ੍ਹਦਾ। ਅਸੀਂ ਤਾਂ ਲੱਭਦੇ ਰਹੇ ਕਿੱਥੇ ਕੋ ਬੰਦੇ ਫਿਰਦੇ ਜਿਹੜੇ ਟਰੈਵਲ ਦਿੰਦੇ ਆ, ਤਾਂ ਲੱਭਦੇ ਰਹੇ, ਸਾਨੂੰ ਤਾਂ ਕਿਤੇ ਲੱਭੇ ਹੀ ਨਹੀਂ। ਸਾਨੂੰ ਤਾਂ ਉਹ ਲੱਭੇ ਆ ਜਿਹੜੇ ਬਾਂਹ ਫੜ ਕੇ ਕਹਿੰਦੇ ਸੀ ਵੀਰਾ ਜੀ ਘਰ ਆਓ, ਚਾਹ ਪੀ ਕੇ ਜਾਇਓ। ਸਾਨੂੰ ਤਾਂ ਲੱਭੇ ਇੱਥੋਂ ਪਿਆਰ ਮੁਹੱਬਤ ਬਹੁਤ ਵਾ। ਨਾਲੇ ਸਾਡੇ ਬਾਬੇ ਨਾਨਕ ਦੀ ਧਰਤੀ ਆ, ਕਿਉਂਕਿ ਬਾਬੇ ਨਾਨਕ ਦਾ ਉਪਦੇਸ਼ ਹੀ ਆ ਕਿ ਮਾਨਸ ਕੀ ਜਾਤ ਏਕੇ ਪਹਿਚਾਨ ਬੋ। ਸਾਰੀ ਉਸ ਪਰਮਾਤਮਾ ਦੀ ਖਲਕਤ ਵਾ ਜਿਹਦੇ ਵਿੱਚ ਕੋਈ ਬੈਰੀ ਨਹੀਂ, ਕੋਈ ਸਾਡਾ ਦੁਸ਼ਮਣ ਨਹੀਂ। ਸਾਨੂੰ ਤਾਂ ਬੜੀ ਖੁਸ਼ੀ ਆ। ਇਸ ਤਰ੍ਹਾਂ ਸਾਨੂੰ ਤਾਂ ਇੱਦਾਂ ਅਸੀਂ ਆਪਣੇ ਘਰ ਵਿੱਚ ਬੈਠ ਕੇ ਅਸੀਂ ਆਪਣੇ ਬਾਬਲ ਦੇ ਵਿਹੜੇ ਵਿੱਚ ਆ ਕੇ ਚੰਗਿਆਰੀਆਂ ਮਾਰਦੇ। ਇੱਕ ਪੈਗਾਮ, ਸਟਰੋਂਗ ਜਿਹਾ ਮੈਸੇਜ ਜਿਹੜਾ ਬਾਕੀ ਜਿਹੜੀਆਂ ਸੀਰੀਅਸ ਗੁਫ਼ਤਗੂ ਕਰਨ ਦਾ ਮਕਸਦ ਹੀ ਇਹ ਹੈਗਾ ਸੀ ਕਿ ਸਾਡੇ ਜਿਹੜੇ ਉੱਧਰ ਦੇ ਲੋਕ ਹੈਗੇ ਨੇ ਉਹਨਾਂ ਦੇ ਵਿਚਾਰ ਤੇ ਸਾਡੇ ਵਿਚਾਰ ਜਿਹੜੇ ਹੈਗੇ ਉਹ ਮਿਲਦੇ ਹੈਗੇ, ਸਾਨੂੰ ਮਿਲਣਾ ਵੀ ਚਾਹੀਦਾ ਹੈਗਾ। ਅਤੇ ਸੀਰੀਅਸ ਗੁਫ਼ਤਗੂ ਕਰਨ ਦਾ ਇਹੀ ਮਕਸਦ ਸੀ। ਬਾਕੀ ਅਸੀਂ ਜਿਹੜਾ ਉਹ ਪੁੱਛਣਾ ਕਿ ਇੱਥੇ ਆ ਕੇ ਕਿਵੇਂ ਦਾ ਲੱਗ, ਤੁਸੀਂ ਆਪਣੀ ਗੁਫ਼ਤਗੂ 'ਚ ਦੱਸ ਦਿੱਤਾ। ਪੈਗਾਮ ਕੀ ਕਰੋਗੇ, ਮੈਸੇਜ ਕੀ ਰਿਕਾਰਡ ਕਰੋਗੇ? ਦੇਖੋ ਮੈਂ ਇੱਕ ਗੱਲ ਕਹਿਣਾ ਕਿ ਜੇ ਅਸੀਂ ਕਿਸੇ ਚੀਜ਼ ਨੂੰ ਸਦੀਆਂ ਤੋਂ, ਕਈ ਵਰ੍ਹਿਆਂ ਤੋਂ ਗਲਤ ਕਰਦੇ ਆ ਰਹੇ ਹਾਂ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਨੂੰ ਜਾਰੀ ਰੱਖੀਏ। ਜੇਕਰ ਸਾਨੂੰ ਕੁਝ ਸਿਆਸਤਦਾਨਾਂ ਨੇ ਗੁੰਮਰਾਹ ਕੀਤਾ ਵੀ ਇੱਥੇ ਇੱਦਾਂ ਨਹੀਂ ਇੱਦਾਂ ਆ, ਮੌਕਾ ਆ ਅਸੀਂ ਸਾਰੇ ਇਕੱਠੇ ਹੋਈਏ। ਕਿਉਂਕਿ ਨਬੀ, ਵਲੀ, ਪੀਰ, ਔਲੀਏ, ਗੁਰੂ, ਪੈਗੰਬਰ ਇਹ ਸਭ ਦੇ ਸਾਂਝੇ ਹੁੰਦੇ ਆ।
ਕਦੀ ਪਰਿੰਦਿਆਂ ਨੂੰ ਤੇ ਹਵਾਵਾਂ ਨੂੰ ਵੰਡ ਕੇ ਦਿਖਾ ਲਿਓ। ਵਾਹ ਵਾਹ। ਜੇ ਉਹਦੀ ਕਾਇਨਾਤ ਜਿਹੜੀ ਆ ਦਰਖਤ ਵਾ, ਇਹ ਦਰਖਤ ਕਿਸੇ ਧਰਮ ਦਾ ਨਹੀਂ। ਸੋ ਮਿੱਤਰ ਪਿਆਰਿਓ, ਗੱਲ ਇਹੀ ਆ, ਇਹਨਾਂ ਸੌੜੀਆਂ ਰਾਜਨੀਤੀਆਂ ਤੋਂ ਉੱਪਰ ਉੱਠੋ ਔਰ ਗੁਰੂ ਨਾਨਕ ਦੇ ਫਲਸਫੇ ਦੇ ਨਾਲ ਸਾਨੂੰ ਸਾਰਿਆਂ ਨੂੰ ਜੋੜਨਾ ਚਾਹੀਦਾ। ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ, ਕਿਸੇ ਦੀ ਗੱਲ ਨਾ ਸੁਣੋ, ਆ ਕੇ ਦੇਖੋ, ਆ ਕੇ ਦੇਖੋ ਤੇ ਫਿਰ ਦੇਖੋ ਕਿ ਮੁਹੱਬਤ ਕਿਹਨੂੰ ਕਹਿੰਦੀ ਹੈ। ਪਰ ਦੇਖੋ, ਚੰਗੇ ਮਾੜੇ ਹਰ ਪਾਸੇ ਹੁੰਦੇ ਆ, ਠੀਕ ਹੈ ਜੀ। ਚੰਗਿਆਂ ਦੇ ਗੁਰੂ ਸਾਹਿਬ ਨੇ ਵੀ ਕਿਹਾ ਕਿ ਗੁਣਾ ਕਾ ਹੋਵੇ ਵਾਸਲਾ ਕੱਢ ਬਾਸ ਲੀਜੇ, ਗੁਣਾ ਦੇ ਨਾਲ ਸਾਂਝ ਪਾਓ। ਐਬ ਤਾਂ ਆਪਣੇ ਵਿੱਚ ਬਹੁਤ ਹੁੰਦੇ ਆ, ਐਬਾਂ ਨੂੰ ਕੀ ਦੇਖਣਾ। ਸੋ ਮੈਂ ਸਾਰੇ ਦੇਸ਼ ਵਿਦੇਸ਼ਾਂ ਦੀ ਜਿੰਨੀ ਵੀ ਸੰਗਤ ਆ ਉਹਨੂੰ ਇਹ ਪੈਗਾਮ ਦਿੰਦਾ ਵੀ ਮਿੱਤਰੋ, ਬੇਖੌਫ ਹੋ ਕੇ ਆਓ, ਕੋਈ ਡਰ ਡੁੱਕਰ ਨਹੀਂ ਇੱਥੇ। ਤੁਹਾਡੇ ਆਪਣੇ ਆ, ਆਪਣੇ ਪਿਆਰੇ ਆ ਔਰ ਬਹੁਤ ਵਧੀਆ ਸਿਕਿਉਰਿਟੀ ਦਾ ਸਿਸਟਮ ਆ। ਔਰ ਇੰਨਾ ਕੁ ਜਿਹੜੇ ਗੁਰਦੁਆਰੇ ਦੇ ਮੁਲਾਜ਼ਮ ਵੀ ਆ ਜਾਂ ਜਿਹੜੇ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਮੁਲਾਜ਼ਮ ਵੀ ਆ, ਦੇਖੋ ਤੁਸੀਂ ਹੁਣ ਸਿੱਖੀ ਨਾਲ ਸੰਬੰਧਿਤ ਨਹੀਂ, ਪਰ ਫਿਰ ਵੀ ਤੁਸੀਂ ਪੂਰੇ ਰੀਤੀ ਰਿਵਾਜਾਂ ਅਨੁਸਾਰ ਸਿਰ ਢੱਕ ਕੇ ਨੰਗੇ ਪੈਰੀਂ ਉਹਨੂੰ ਸਜਦਾ ਕਰ ਰਹੇ ਹੋ, ਉੱਥੇ ਖੜੇ ਹੋ, ਇੱਕ ਦੂਜੇ ਰਿਸਪੈਕਟ ਕਰ ਰਹੇ ਹੋ। ਸੋ ਇਹੀ ਪਾਕਿਸਤਾਨ ਦੀ ਖੂਬਸੂਰਤੀ ਆ। ਆਓ, ਦਿਲ ਖੋਲ ਕੇ ਆਓ। ਜਿਹੜੀ ਮੀਡੀਆ ਜਾਂ ਜਿਹੜੇ ਵਿਕਾਊ ਮੀਡੀਆ ਕਹਿ ਸਕਦਾ ਆ, ਯਕੀਨ ਨਾ ਕਰੋ ਉਹਨਾਂ ਤੇ। ਅਸੀਂ ਆਸਟ੍ਰੇਲੀਅਨ ਵਾਂ, ਅਸੀਂ ਕੋਈ ਕਿਸੇ ਤੋਂ ਲੈਣਾ ਨਹੀਂ, ਪਰ ਇੱਕ ਬਾਬੇ ਨਾਨਕ ਦੇ ਦਰ ਤੇ ਆ ਕੇ ਕਹਿੰਦੇ ਆ, ਬੜਾ ਸਕੂਨ ਮਿਲਦਾ ਔਰ ਬਹੁਤ ਹੀ ਮੁਹੱਬਤ ਵਾਲੇ ਲੋਕ ਆ। ਰੱਜ ਰੱਜ ਕੇ ਆਓ। ਮੈਨੂੰ ਤਾਂ ਇੱਕ ਹੀ ਵਾਰ ਹੋ ਗਿਆ ਆਉਂਦੇ ਨੂੰ, ਅਸੀਂ ਤਾਂ ਸਮਝ ਲਓ 6 ਮਹੀਨੇ ਬਾਅਦ ਫਿਰ ਆਉਣਾ ਹੀ ਆਉਣਾ ਆ। ਤੁਸੀਂ ਤਾਂ ਪਾਕਿਸਤਾਨੀ। ਪਾਕਿਸਤਾਨ ਮੇਰਾ ਘਰ ਵਾ ਆਪਣਾ। ਮੈਂ ਤਾਂ ਕਿਹਾ ਸੀ ਕਿ ਸਾਨੂੰ ਇੱਥੇ ਘਰ ਹੀ ਲੈ ਲੈਂਦੇ ਆ, ਨੈਸ਼ਨੈਲਿਟੀ ਲੈ ਕੇ ਘਰ ਹੀ ਲੈ ਲੈਂਦੇ ਆ। ਇਹ ਤਾਂ ਆਪਣੇ ਘਰ ਵਰਗਾ ਜਾਪਦਾ। ਬਹੁਤ ਸ਼ੁਕਰੀਆ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਬਾਕੀ ਜਿੰਨੇ ਵੀ ਆਪਣੇ ਇੰਡਸਟਰੀ ਦੇ ਜਿੰਨੇ ਵੀ ਬਈ ਇੰਡਸਟਰੀ ਵੀ ਥੈਂਕ ਯੂ ਵੈਰੀ ਮੱਚ ਕਿ ਤੁਸੀਂ ਕੋਈ ਵੀ ਕੰਮ ਹੋਵੇ, ਕਿਤੇ ਵੀ ਕਿਸੇ ਤਰ੍ਹਾਂ ਦੀ ਪੱਤਰਕਾਰਤਾ ਹੋਵੇ, ਤੁਸੀਂ ਨਿਰਪੱਖ ਹੋ ਕੇ ਬਹੁਤ ਹੀ ਸਾਫ਼ ਤੇ ਸੱਚੀ ਸੁੱਚੀ ਕਰਦੇ ਹੋ। ਇਹ ਬਹੁਤ ਵੱਡੀ ਗੱਲ ਵਾ ਕਿ ਜਿੱਦਾਂ ਸਾਨੂੰ ਪਤਾ ਨਾ ਕਿ ਅੱਜ ਦੇ ਜ਼ਮਾਨੇ ਵਿੱਚ ਜੇ ਸੱਚ ਬੋਲੇਗਾ ਤੇ ਫਾਂਸੀ ਲੱਗਣ ਨੂੰ ਤਿਆਰ ਹੈ। ਔਰ ਤੁਸੀਂ ਜਿਹੜੀ ਇਹ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ ਨਾ, ਵੀ ਸੱਚ ਦਿਖਾਣਾ, ਸੱਚ ਬੋਲਣਾ ਤੇ ਸੱਚ ਸੁਣਨਾ, ਇਹਦੇ ਵਾਸਤੇ ਜਿੰਨੇ ਵੀ ਇੰਡਸਟਰੀ ਦਾ ਸਟਾਫ ਵਾ ਵਧਾਈ ਦਾ ਪਾਤਰ ਵਾ। ਬਾਬੇ ਨਾਨਕ ਮੂਹਰੇ ਇਹੀ ਅਰਦਾਸ ਵਾ ਕਿ ਤੁਹਾਨੂੰ ਸਾਰੇ ਸਟਾਫ ਨੂੰ, ਸਾਰੇ ਤੁਹਾਡੇ ਜਿੰਨੇ ਵੀ ਵਰਕਰ ਆ, ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ। ਐਦਾਂ ਹੀ ਗੁਰੂ ਨਾਨਕ ਦੇ ਦਰਦ ਘਰ ਦਾ ਸੱਚ ਦਾ ਹੋਕਾ ਦੁਨੀਆ ਨੂੰ ਦਿਖਾਉਂਦੇ ਰਹੋ।
ਹਾਂਜੀ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ ਤੇ ਅਸੀਂ ਇਸ ਵੇਲੇ ਫਰੂਕਾਬਾਦ ਸੱਚੇ ਸੌਦੇ ਮੌਜੂਦ ਹਾਂ ਤੇ ਸਾਡੇ ਨਾਲ ਗੁਰਪੁਰਬ ਦੀ ਤਕਰੀਬਾਤ ਵਾਸਤੇ ਮੁਖਤਲਿਫ ਵਿਦੇਸ਼ਾਂ ਵਿੱਚੋਂ ਸਾਡੇ ਜਿਹੜੇ ਇਹ ਸਿੱਖ ਭਾਈ ਜੇ ਉਹ ਇੱਥੇ ਪਹੁੰਚੇ ਹੋਏ ਨੇ। ਅਸੀਂ ਤੁਹਾਨੂੰ ਦੱਸਿਆ ਸੀ ਕਿ ਗੁਰਪੁਰਬ ਤੇ ਨਾ ਸਿਰਫ ਇੰਡੀਆ ਤੋਂ ਬਲਕਿ ਪੂਰੇ ਪਾਕਿਸਤਾਨ ਤੋਂ ਜਿਹੜੀਆਂ ਹੈਗੀਆਂ ਉਹ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਆਉਂਦੀਆਂ ਨੇ ਤੇ ਆ ਕੇ ਇੱਥੇ ਮੱਥਾ ਟੇਕਦੀਆਂ ਨੇ ਤੇ ਪਾਕਿਸਤਾਨ ਦੇ ਲੋਕਾਂ ਨਾਲ ਮਿਲਦੇ ਜੁਲਦੇ ਨੇ ਤੇ ਇੰਝ ਹੀ ਲੱਗਦਾ ਹੈ ਕਿ ਜਨਾਬ ਸਾਡੇ ਜਿਹੜੇ ਲੋਕ ਹੈਗੇ ਨੇ ਜਿੰਨੇ ਵੀ ਉਹ ਅਸੀਂ ਸਾਂਝੇ ਹਾਂ, ਸਾਡਾ ਕਲਚਰ ਜਿਹੜਾ ਹੈਗਾ ਉਹ ਸਾਂਝਾ ਹੈ। ਹੁਣ ਸਾਡੇ ਨਾਲ ਭਾਈ ਮੌਜੂਦ ਹੈ, ਇਸ ਨੂੰ ਪੁੱਛਦੇ ਹਾਂ ਕਿੱਥੋਂ ਆਏ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਕਿਹੜੀ ਥਾਂ ਤੋਂ ਆਏ ਹੋ ਤੇ ਕਦੋਂ ਆਏ ਹੋ? ਅਸੀਂ ਜੀ ਆਸਟ੍ਰੇਲੀਆ ਸਿਡਨੀ ਤੋਂ ਆਏ ਹਾਂ ਜੀ ਤੇ ਕੱਲ 3 ਤਰੀਕ ਨੂੰ ਵਾਹਗਾ ਬਾਰਡਰ ਅਟਾਰੀ ਤੋਂ ਕ੍ਰਾਸ ਕਰਕੇ ਕੱਲ ਸ਼ਾਮ ਨੂੰ ਨਨਕਾਣਾ ਸਾਹਿਬ ਜਨਮ ਸਥਾਨ ਪਹੁੰਚੇ ਸਨ। ਤੇ ਸਿਡਨੀ 'ਚ ਤੁਸੀਂ ਕੀ ਕਰਦੇ ਹੋ ਤੇ ਸਿਡਨੀ ਕਦੋਂ ਤੁਸੀਂ ਗਏ ਹੋ? 13 ਸਾਲ ਪਹਿਲਾਂ ਜੀ 2009 ਦੇ ਵਿੱਚ ਸਿਡਨੀ ਗਏ ਸੀਗੇ ਤੇ ਵੱਖ-ਵੱਖ ਕੰਮ ਕੀਤੇ, ਫੈਕਟਰੀ ਜੌਬ ਕੀਤੀ, ਟੈਕਸੀ ਚਲਾਈ, ਬੱਸ ਚਲਾ ਰਹੇ ਹਾਂ ਜੀ ਹੁਣ ਪਰਮਾਨੈਂਟ ਜੌਬ ਤੇ ਨਾਲ ਹੀ ਕਰੈਕਸ਼ਨਲ ਸਰਵਿਸ ਜੇਲ੍ਹ ਦੇ ਵਿੱਚ ਕੈਜੂਅਲ ਕੰਮ ਕਰ ਰਹੇ ਹਾਂ ਜੀ। ਅੱਛਾ। ਤੁਹਾਡਾ ਨਾਮ ਕੀ ਹੈ ਜੀ? ਪਵਿੱਤਰ ਸਿੰਘ ਬੋਪਾਰਾਏ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਤੁਸੀਂ ਕਿੰਨੀ ਵਾਰੀ ਆਏ ਹੋ? ਪਹਿਲੀ ਵਾਰ ਆਏ ਹਾਂ ਜੀ। ਅੱਛਾ, ਪਹਿਲੀ ਵਾਰੀ। ਫਿਰ ਤਾਂ ਤੁਹਾਡੇ ਕੋਲ ਇਹ ਪੁੱਛਣਾ ਬਣਦਾ ਹੈ ਕਿ ਕਿਵੇਂ ਦਾ ਲੱਗਾ ਹੈ ਪਾਕਿਸਤਾਨ? ਹਾਂਜੀ, ਬਹੁਤ ਹੀ ਵਧੀਆ ਲੱਗਿਆ ਜੀ ਤੇ ਕਿਉਂਕਿ ਮੇਰੇ ਨਾਨੀ ਜੀ ਪਾਕਿਸਤਾਨ ਸਾਈਡ ਤੋਂ ਸਨ ਤੇ ਹਮੇਸ਼ਾ ਦਿਲ ਦੇ ਵਿੱਚ ਚਾਹਨਾ ਸੀਗੀ ਕਿ ਆਪਣੇ ਪੂਰਬਿਆਂ ਦਾ ਜਗ੍ਹਾ ਦੇਖੀ ਜਾਵੇ। ਦਿਲ ਵਿੱਚ ਖਿੱਚ ਸੀ, ਸਾਖੀਆਂ ਸੁਣੀਆਂ ਹਨ ਗੁਰੂ ਸਾਹਿਬਾਂ ਦੀਆਂ, ਜਿਵੇਂ ਅੱਜ ਆਪਾਂ ਚੂੜਖਾਨਾ ਵਿਖੇ ਉਸ ਵਣ ਦੇ ਥੱਲੇ ਆਪਾਂ ਖੜ੍ਹੇ ਹਾਂ ਜਿੱਥੇ ਸੱਚਾ ਸੌਦਾ ਲੰਗਰ ਛਕਾਇਆ ਗੁਰੂ ਨਾਨਕ ਦੇਵ ਜੀ ਨੇ, ਤਾਂ ਫਿਰ ਉਹ ਸਰਗੁਣ ਸਰੂਪ ਦੇ ਵਿੱਚ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋ ਰਹੇ ਹਾਂ ਜੀ ਅੱਜ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਦੇ ਵਿੱਚ ਅਕਸਰ ਇਹ ਤਾਸੁਰ ਦਿੱਤਾ ਜਾਂਦਾ ਹੈਗਾ ਕਿ ਪਾਕਿਸਤਾਨ ਜਿਹੜਾ ਹੈਗਾ ਉਹ ਜਨਾਬ ਇੱਥੇ ਬਹੁਤ ਜ਼ਿਆਦਾ ਮਸਲੇ ਮਸਾਇਲ ਨੇ, ਇੱਥੇ ਦੇ ਪਾਕਿਸਤਾਨ ਆ ਕੇ ਲੋਕਾਂ ਨੂੰ ਅਕਸਰ ਕਹਿੰਦੇ ਸਾਨੂੰ ਪ੍ਰੋਬਲਮ ਵੀ ਹੈਗੀ ਆ, ਡੇਂਜਰ ਮੁਲਕ ਹੈ ਇਹ ਉਹ, ਕੋਈ ਇਵੇਂ ਦੀ ਫੀਲਿੰਗ ਆਈ ਤੁਹਾਨੂੰ? ਨਹੀਂ ਜੀ, ਹਜੇ ਤੱਕ ਕੁਛ ਇਹੋ ਜਿਹਾ ਮਹਿਸੂਸ ਨਹੀਂ ਹੋਇਆ, ਬਲਕਿ ਸਾਰੇ ਹੀ ਜਿਵੇਂ ਉੱਧਰ ਦੇ ਪੰਜਾਬ ਦੇ ਪਿੰਡ ਹਨ ਉਸੇ ਤਰ੍ਹਾਂ ਹੀ ਮਹਿਸੂਸ ਹੋ ਰਿਹਾ ਹੈ ਕਿਉਂਕਿ ਮੈਂ ਡਿਪਲੋਮਾ ਆਪਣਾ ਫਾਜ਼ਿਲਕਾ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਕੀਤਾ ਪੰਜਾਬ ਤੋਂ ਤੇ ਉਧਰ ਵੀ ਬਾਰਡਰ ਬੈਲਟ ਤੇ ਸਾਰੇ ਇਸੇ ਤਰ੍ਹਾਂ ਦੇ ਹੀ ਮਾਹੌਲ, ਇਸੇ ਤਰ੍ਹਾਂ ਦਾ ਹੀ ਕਲਚਰ ਤੇ ਇਸੇ ਤਰ੍ਹਾਂ ਦੇ ਲੋਕ ਹਨ। ਹਾਂਜੀ, ਕੋਈ ਸਭ ਤੋਂ ਵਧੀਆ ਸ਼ੈ ਜਿਹੜੀ ਤੁਹਾਨੂੰ ਇੱਥੇ ਲੱਗੀ ਹੋਵੇ ਹਾਲੇ ਤੱਕ, ਹੁਣ ਤੱਕ? ਇੱਕ ਦਿਨ ਹੋਇਆ ਹਾਲੇ ਤੁਹਾਨੂੰ? ਹਾਂਜੀ, ਹੈ ਇੱਕ ਦਿਨ ਹੋਇਆ, ਪਰ ਇੱਥੋਂ ਦਾ ਜੀ ਇੱਕ ਅਲੱਗ ਜਿਹੀ ਖੁਸ਼ਬੂ ਆਉਂਦੀ ਹੈ ਜੀ ਮਿੱਟੀ 'ਚੋਂ, ਉਹ ਮੈਨੂੰ ਮਹਿਸੂਸ ਹੋ ਰਹੀ ਹੈ ਜੀ ਕੱਲ੍ਹ ਤੋਂ ਕਿ ਅਲੱਗ ਉਹਦਾ ਹੀ ਇੱਕ ਅਲੱਗ ਸਵਾਦ ਆ ਰਿਹਾ ਉਹਦਾ ਹਵਾ ਦੇ ਵਿੱਚੋਂ, ਉਹ ਮਤਲਬ ਦੇਖੀ ਨਹੀਂ ਜਾ ਸਕਦੀ ਪਰ ਮਹਿਸੂਸ ਹੋ ਰਹੀ ਹੈ ਜੀ। ਹਾਂਜੀ, ਤੇ ਜੇ ਤੁਸੀਂ ਜਾਓਗੇ ਵਾਪਸ ਆਸਟ੍ਰੇਲੀਆ ਜਾ ਕੇ ਤੇ ਉੱਥੇ ਫਿਰ ਕੀ ਵਿਚਾਰ ਤੁਹਾਡੇ ਹੋਣਗੇ? ਤੁਸੀਂ ਉਹਨਾਂ ਨੂੰ ਕੀ ਕਹੋਗੇ ਜਾ ਕੇ ਕਿ ਯਾਰ ਪਾਕਿਸਤਾਨ ਦੇ ਵਿੱਚ ਜਿਹੜਾ ਨਾ ਇਹ ਸ਼ੈਵਾਂ ਜਿਹੜੀਆਂ ਹੈਗੀਆਂ ਉਹ ਇੱਥੇ ਨਹੀਂ? ਹਾਂਜੀ, ਕਿਉਂਕਿ ਜਿਵੇਂ ਅੱਜ ਰਮਨ ਭਾਈ ਸਾਹਿਬ ਨੇ ਦੱਸਿਆ ਕਿ ਇਹ ਸਪੈਸ਼ਲੀ ਇਹ ਸਥਾਨ ਸੱਚਾ ਸੌਦਾ 1947 ਤੋਂ ਬਾਅਦ 1993 ਵਿੱਚ ਸ਼ੁਰੂ ਹੋਇਆ ਹੈ ਦੁਬਾਰਾ ਤੇ ਆਪਣੇ ਕੋ ਸਾਰਿਆਂ ਕੋ ਇੱਕ ਗੋਲਡਨ ਅਪਰਚੂਨਿਟੀ, ਇੱਕ ਮੌਕਾ ਸਪੈਸ਼ਲੀ ਵਿਦੇਸ਼ ਵਿੱਚ ਰਹਿੰਦੇ ਪ੍ਰਵਾਸੀ ਸਿੱਖਾਂ ਲਈ ਕਿ ਇਸ ਸਥਾਨ ਦੇ ਦਰਸ਼ਨ ਕਰੋ, ਸੇਵਾ ਸੰਭਾਲ ਦੇ ਵਿੱਚ ਦਾਨ ਕਰੋ ਤੇ ਸਰਗੁਣ ਸਰੂਪ ਦੇ ਵਿੱਚ ਜਿਹੜੀਆਂ ਆਪਾਂ ਸਾਖੀਆਂ ਸੁਣੀਆਂ ਹਨ ਉਹਨੂੰ ਸਰਗੁਣ ਸਰੂਪ ਦੇ ਦਰਸ਼ਨ ਕਰਕੇ ਆਪਣੇ ਬੱਚਿਆਂ ਨੂੰ ਕਲਚਰ ਨਾਲ ਜੋੜੋ, ਸਿੱਖੀ ਨਾਲ ਜੋੜੋ ਤੇ ਉਸ ਅਸਥਾਨਾਂ ਨੂੰ ਦਿਖਾਓ। ਹਾਂਜੀ, ਬਹੁਤ ਸ਼ੁਕਰੀਆ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ। ਜੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ। ਤੁਸੀਂ ਵੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ। ਨਾਜ਼ਰੀਨ, ਅਸੀਂ ਇਸ ਵੇਲੇ ਸੱਚਾ ਸੌਦਾ ਮੌਜੂਦ ਹਾਂ ਤੇ ਆਸਟ੍ਰੇਲੀਆ ਤੋਂ ਆਈ ਸੰਗਤ ਜਿਹੜੀ ਹੈ ਉਹਨਾਂ ਦੇ ਨਾਲ ਕੁਝ ਪ੍ਰਾਹੁਣੇ ਜਿਹੜੇ ਸਾਡੇ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ
ਕੋਈ ਮਜ਼ੇਦਾਰ ਜੀਆਂ ਗੱਲਾਂ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਪਾਕਿਸਤਾਨ ਆ ਕੇ ਕਿਵੇਂ ਦਾ ਲੱਗ ਰਿਹਾ ਤੇ ਉਹਨਾਂ ਦੇ ਕੁਝ ਉਹਨਾਂ ਦੀ ਜ਼ਿੰਦਗੀ ਦੇ ਬਾਰੇ 'ਚ ਉਹਨਾਂ ਦੀ ਲਾਈਫ ਐਕਸਪੀਰੀਐਂਸਿਸ ਜਿਹੜੇ ਹੈਗੇ ਵੀ ਤੁਹਾਡੇ ਨਾਲ ਸ਼ੇਅਰ ਕਰਦੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ? ਕੀ ਹਾਲ ਚਾਲ? ਠੀਕ ਹੈ। ਸਾਡਾ ਨਾਮ ਕੀ ਹੈ ਤੁਹਾਡਾ? ਨਾਮ ਹੈਗਾ ਚਰਨ ਸੰਧੂ। ਚਰਨ ਸੰਧੂ। ਤੁਸੀਂ ਇਹ ਕਿੱਥੋਂ ਆਏ ਹੋ ਆਸਟ੍ਰੇਲੀਆ ਤੋਂ ਤੇ ਕੀ ਕਰਦੇ ਹੋ? ਅਸੀਂ ਮੈਲਬਨ ਤੋਂ ਆਏ ਹਾਂ। ਅਸੀਂ ਉੱਥੇ ਨਰਸਿੰਗ ਕਰਦੇ ਹਾਂ ਤੇ 10ਵੇਂ ਮਹੀਨੇ 'ਚ ਮੈਂ ਰਿਟਾਇਰਮੈਂਟ ਲਿਆ। ਤੇ ਰਿਟਾਇਰਡ ਹੋ ਗਏ ਹੋ? ਹੁਣੇ ਹੋਇਆ ਰਿਟਾਇਰ। 35 ਸਾਲ ਕੰਮ ਕੀਤਾ ਸਾਰੇ ਹਸਪਤਾਲਾਂ 'ਚ, ਰਾਇਲ ਚਿਲਡਰਨਸ, ਰਾਇਲ ਵੂਮਨਸ ਤੇ ਬਲੱਡ ਬੈਂਕ ਜਿੱਥੇ ਡੋਨੇਟ ਕਰਦੇ ਲਓ ਉੱਥੇ ਵੀ ਕੰਮ ਕੀਤਾ 4 ਸਾਲ। ਮੇਰਾ ਬ੍ਰਦਰ 1976 ਗਿਆ ਸੀਗਾ ਆਸਟ੍ਰੇਲੀਆ ਪੜ੍ਹਨ ਵਾਸਤੇ। ਫਿਰ ਉਸ ਤੋਂ ਬਾਅਦ ਅਸੀਂ ਪਹਿਲਾਂ ਮੈਂ ਗਈ, ਫਿਰ ਮੇਰੀ ਵੱਡੀ ਭੈਣ ਆਈ ਤੇ ਫਿਰ ਮੇਰੀ ਛੋਟੀ ਭੈਣ ਉੱਥੇ PhD ਕਰਨ ਆਈ ਸੀ ਤੇ ਉਹ ਵੀ ਉੱਥੇ ਰਹਿੰਦੇ। ਸਾਡੀ ਮਾਤਾ ਜੀ ਵੀ ਰਹਿੰਦੇ ਆ ਮੈਲਬਨ 'ਚ। ਉਹਨਾਂ ਦੀ ਏਜ ਹੈਗੀ ਹੈ 85 ਇਅਰਸ ਤੇ ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਕਿੰਨੀ ਵਾਰੀ ਆਏ ਹੋ? ਇਹ ਪਹਿਲੀ ਵਾਰ ਆਏ। ਅੱਛਾ। ਪਹਿਲੀ ਵਾਰ ਆਏ ਤੇ ਕੱਲ ਜਦੋਂ ਉਹ ਜਿਹੜੇ ਹਾਈਵੇ ਵੇਖੇ ਜਿੱਥੋਂ ਸਾਨੂੰ ਵਾਗਾ ਬਾਰਡਰ ਤੋਂ ਪਿਕ ਕੀਤਾ, ਹੈਰਾਨ ਹੋ ਗਏ ਕਿੰਨੇ ਸੋਹਣੇ। ਸੋ ਬਹੁਤ ਫਰਕ ਆ ਉਹਦੇ ਨਾਲੋਂ, ਪਰ ਇਹਨਾਂ ਦਾ ਐਟਮੋਸਫੀਅਰ ਵਾਸ ਵੈਰੀ ਨਾਈਸ। ਵੀ ਵਾਸ ਸੋ ਹੈਪੀ ਦੈਟ ਵੀ ਕੇਮ ਟੂ ਪਾਕਿਸਤਾਨ। ਇਟ ਵਾਸ ਅ ਜੋਏ। ਜਦੋਂ ਅਸੀਂ ਨਨਕਾਣਾ ਸਾਹਿਬ ਪਹਿਲਾਂ ਗਏ ਉਹ ਗੁਰਦੁਆਰੇ ਦੇ, ਅਸੀਂ ਆਖਿਆ ਵਾਹਿਗੁਰੂ ਨੇ ਸਾਨੂੰ ਇੱਥੇ ਪਹੁੰਚਾਤਾ। ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ ਆਨੰਦ ਕਰੋ ਮੇਲ ਸੁੰਦਰ ਨਾਰੀ, ਆਨੰਦ ਕਰੋ ਮੇਲ ਸੁੰਦਰ ਨਾਰੀ, ਆਨੰਦ ਕਰੋ ਮੇਲ, ਆਨੰਦ ਕਰੋ ਮੇਲ, ਆਨੰਦ ਕਰੋ ਮੇਲ ਸੁੰਦਰ ਨਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ,
ਗੁਰੂ ਨਾਨਕ ਮੇਰੇ ਬੈਠ ਸਵਾਰੇ ਗੁਰੂ ਨਾਨਕ ਮੇਰੀ ਬੈਠ ਸਵਾਰੇ ਗੁਰੂ ਨਾਨਕ ਮੇਰੇ ਗੁਰੂ ਨਾਨਕ ਮੇਰੇ ਗੁਰੂ ਨਾਨਕ ਮੇਰੀ ਬੈਠ ਸਵਾਰੇ ਆਨੰਦ ਕਰੋ ਮੇਰੇ ਸੁੰਦਰ ਨਾਰੀ ਆਨੰਦ ਕਰੋ ਮੇਰੇ ਸੁੰਦਰ ਨਾਰੀ ਆਨੰਦ ਕਰੋ ਮੇਰੇ ਆਨੰਦ ਕਰੋ ਮੇਰੇ ਆਨੰਦ ਕਰੋ ਮੇਰੇ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੇ ਗੁਰਬਾਣੀ ਤੇਰੇ ਨਾਮ ਨੂੰ ਗੁਰਬਾਣੀ ਤੇਰੇ ਨਾਮ ਨੂੰ ਹਮਾਰੇ
ਤੁਧ ਸੰਸਾਰ ਉਪਾਇਆ ਸਿਰ ਸਿਰ ਨਾ ਨਾ ਜਾਣਾ ਤੇਰੇ ਨਾਨਕ ਸਾਰ ਨਾ ਜਾਣਾ ਤੇਰੇ ਨਾਨਕ ਸਾਰ ਨਾ ਪ੍ਰੇਮ ਪਟੋਰਾ
ਹਾਂਜੀ ਜੀ, ਸਾਡੇ ਚੈਨਲ ਦਾ ਜਿਹੜਾ ਹੈੱਡ ਆਫਿਸ ਹੈ, ਜਿੱਦਾਂ ਤੁਸੀਂ ਜਾਣਦੇ ਹੋ ਕਿ ਉਹ ਬ੍ਰਿਸਬੇਨ ਦੇ ਵਿੱਚ ਹੀ ਹੈਗਾ, ਤੇ ਬ੍ਰਿਸਬੇਨ ਦੇ ਜਿਹੜੇ ਪ੍ਰਾਹੁਣੇ ਹੈਗੇ ਨੇ ਉਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਪਾਕਿਸਤਾਨ ਦੀ ਧਰਤੀ ਦੇ ਵਿੱਚ ਫਰੂਕਾਬਾਦ 'ਚ ਸੱਚਾ ਸੌਦਾ 'ਚ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਬਹੁਤ ਵਧੀਆ ਜੀ। ਕੀ ਨਾਂ ਹੈ ਤੁਹਾਡਾ? ਮੇਰਾ ਨਾਮ ਹਰਜੀਤ ਸਿੰਘ ਜੀ। ਅੱਛਾ, ਜਿੱਦਾਂ ਕਿ ਮੈਨੂੰ ਦੱਸਿਆ ਕਿ ਬ੍ਰਿਸਬੇਨ ਦੇ ਵਿੱਚ ਜਿਹੜੇ ਆ ਉਹ ਸਾਡੇ ਪ੍ਰਾਹੁਣੇ ਨੇ, ਸਾਡਾ ਆਫਿਸ ਵੀ ਉੱਥੇ ਹੀ ਹੈ। ਹਾਂਜੀ। ਤੇ ਪਾਕਿਸਤਾਨ ਤੁਸੀਂ ਪਹਿਲੀ ਵਾਰੀ ਆਏ ਹੋ? ਹਾਂਜੀ, ਮੈਂ ਪਹਿਲੀ ਵਾਰੀ ਆਇਆ ਜੀ। ਪਹਿਲੀ ਵਾਰੀ ਪਾਕਿਸਤਾਨ ਆਏ ਹੋ? ਤੁਸੀਂ ਵੀ? ਮੈਂ ਦੂਸਰੀ ਵਾਰੀ ਆਏ। ਅੱਛਾ, ਪਹਿਲੀ ਵਾਰੀ ਤੁਸੀਂ ਪਾਕਿਸਤਾਨ ਆਏ ਹੋ, ਇਹ ਦੱਸੋ ਕਿ ਇੱਥੇ ਆਂਦੇ ਹੀ ਜਿਹੜਾ ਸਾਨੂੰ ਸਭ ਤੋਂ ਪਹਿਲੀ ਜਿਹੜੀ ਫੀਲਿੰਗ ਆਈ ਹੈ ਕਿ ਯਾਰ ਇਹ ਪਾਕਿਸਤਾਨ ਦੀ ਅੱਛੀ ਚੀਜ਼ ਹੈ? ਫੀਲਿੰਗ ਇਹ ਆ ਕਿ ਆਪਣੇ ਦੇਸ਼ ਵਰਗੀ ਫੀਲਿੰਗ ਹੀ ਆਈ ਹੈ। ਕੋਈ ਇੱਥੇ ਉਪਰਾਪਨ ਨਹੀਂ ਲੱਗਿਆ। ਆਸਟ੍ਰੇਲੀਆ ਵਰਗੀ? ਆਸਟ੍ਰੇਲੀਆ ਵੀ ਕਹਿ ਸਕਦੇ ਹੋ, ਪਰ ਆਪਣਾ ਹੀ ਦੇਸ਼ ਆ, ਆਪਣੇ ਹੀ ਲੋਕ ਨੇ, ਤੇ ਬੜੀ ਵਧੀਆ ਫੀਲਿੰਗ ਆਈ ਹੈ। ਬਹੁਤ ਵਧੀਆ ਸਵਾਗਤ ਕੀਤਾ। ਪਹਿਲੀ ਫਸਟ ਐਂਟਰੈਂਸ 'ਤੇ ਹੀ ਬਹੁਤ ਵੈਲਕਮ, ਹਾਰਡਲੀ ਵੈਲਕਮ ਕੀਤਾ ਉਹਨਾਂ ਨੇ, ਤੇ ਬਹੁਤ ਵਧੀਆ ਫੀਲਿੰਗ ਆਈ ਸੀ। ਅੱਛਾ, ਥੋੜ੍ਹਾ ਮੈਨੂੰ ਤੁਸੀਂ ਆਪਣੇ ਬਾਰੇ 'ਚ ਦੱਸੋ ਕਿ ਤੁਸੀਂ ਉੱਥੇ ਕੀ ਕਰਦੇ ਹੋ ਬ੍ਰਿਸਬੇਨ 'ਚ, ਤੇ ਕਿੰਨੇ ਅਰਸਾ ਹੋ ਗਿਆ ਤੁਹਾਨੂੰ ਉੱਥੇ ਗਏ, ਸ਼ਿਫਟ ਹੋਏ? ਮੈਨੂੰ ਇੰਡੀਆ ਤੋਂ ਆਸਟ੍ਰੇਲੀਆ ਗਏ ਨੂੰ 14 ਕੁ ਸਾਲ ਹੋ ਗਏ ਆ, ਤੇ ਮੈਂ ਉੱਥੇ ਐਜ਼ ਅ ਟਰੱਕ ਡਰਾਈਵਰ ਜੌਬ ਕਰਦਾ ਹਾਂ। ਤੇ ਬਾਕੀ ਮੇਰੀ ਫੈਮਿਲੀ, ਪੇਰੈਂਟਸ ਇਨ ਇੰਡੀਆ ਹੀ ਨੇ, ਤੇ ਮੇਰੇ ਬੱਚੇ ਤੇ ਮੇਰੀ ਵਾਈਫ ਆਸਟ੍ਰੇਲੀਆ ਵਿੱਚ। ਅੱਛਾ, ਗੁਰਪੁਰਬ ਦੇ ਤੁਸੀਂ ਅਕਸਰ ਚੀਜ਼ਾਂ ਦੇਖੀਆਂ ਹੋਣਗੀਆਂ ਟੀਵੀ ਤੇ ਜਾਂ ਚੈਨਲਸ 'ਤੇ, ਮੁਖਤਲਿਫ ਤਕਰੀਬਨ ਕੀ ਐਕਸਾਈਟਮੈਂਟ ਹੈ ਕਿ ਯਾਰ ਉਹ ਹੋਣ ਜਾ ਰਿਹਾ ਹੈ, ਕਿ ਉਸ ਤੋਂ ਬਾਅਦ ਜਿੱਦਾਂ ਸਾਨੂੰ ਅਸੀਂ ਜੇ ਜਾਈਏ ਮੱਕਾ ਜਾਂ ਮਦੀਨਾ ਤੇ ਸਾਨੂੰ ਉਹ ਐਕਸਾਈਟਮੈਂਟ ਹੁੰਦੀ ਕਿ ਯਾਰ ਉਸ ਤਰ੍ਹਾਂ ਤੁਹਾਡੇ ਲਈ ਤੇ ਇਹ ਜਿਹੜੀ ਸਥਾਨ ਹੈਗਾ ਹੈ, ਜਿਹੜੀ ਇਹ ਧਰਤੀ ਹੈਗੀ ਹੈ, ਉਹ ਬਿਲਕੁਲ ਇਸ ਤਰੀਕੇ ਦੀ ਫਿਲਮ, ਕਿ ਉਸ ਤੋਂ ਸ਼ਾਇਦ ਤੁਸੀਂ ਜ਼ਿਆਦਾ ਹੀ ਕਰਦੇ ਹੋ, ਤੇ ਉਹ ਫਿਰ ਤੁਹਾਨੂੰ ਉਹ ਜਿਹੜੀ ਫੀਲਿੰਗ ਜਾਂ ਐਕਸਾਈਟਮੈਂਟ ਉਹ ਕੀ ਹੈ, ਉਹਨੂੰ ਲਫ਼ਜ਼ਾਂ 'ਚ ਕਿਵੇਂ ਬਿਆਨ ਕਰੋ? ਫੀਲਿੰਗ ਤਾਂ ਬੋਲ ਕੇ ਨਹੀਂ ਦੱਸੀ ਜਾ ਸਕਦੀ, ਪਰ ਇਹ ਆ ਕਿ ਪੂਰੇ ਆਲ ਓਵਰ ਵਰਲਡ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਨੇ, ਅਸੀਂ ਰੋਜ਼ ਹੀ ਅਰਦਾਸ ਕਰਦੇ ਹਾਂ ਕਿ ਨਨਕਾਣਾ ਸਾਹਿਬ ਦੇ ਦਰਸ਼ਨ ਦਿਦਾਰੇ, ਤੇ ਜਿਹੜੇ ਵੀ ਗੁਰਦੁਆਰੇ ਇੱਧਰ ਰਹਿ ਗਏ ਨੇ ਉਹਨਾਂ ਦੇ ਦਰਸ਼ਨ ਦਿਦਾਰੇ ਬਖਸ਼ੋ। ਤੇ ਅਸੀਂ ਲੱਕੀ ਹਾਂ ਕਿ ਵਾਹਿਗੁਰੂ ਨੇ ਸਾਨੂੰ ਮੌਕਾ ਦਿੱਤਾ ਵਾ, ਤੇ ਦਰਸ਼ਨ ਕਰਨ ਆਏ ਹਾਂ। ਤੇ ਗੁਰਪੁਰਬ ਤਾਂ ਅਸੀਂ ਪਿੱਛੇ ਇੰਡੀਆ 'ਚ ਵੀ ਆਸਟ੍ਰੇਲੀਆ 'ਚ ਵੀ ਮਨਾਈਦੇ ਆ, ਪਰ ਫਸਟ ਟਾਈਮ ਗੁਰੂ ਨਾਨਕ ਦੇਵ ਜੀ ਜਿੱਥੇ ਸਿੱਖੀ ਦੀ ਜੜ ਲੱਗੀ ਆ, ਉੱਥੇ ਮਨਾਉਣ ਵਾਸਤੇ ਪਹਿਲੀ ਵਾਰੀ ਆਏ ਹਾਂ, ਤੇ ਵੱਖਰਾ ਹੀ ਇੱਕ ਐਕਸਾਈਟਮੈਂਟ ਆ। ਸੱਚਾ ਸੌਦਾ ਦੇ ਬਾਰੇ ਤੁਸੀਂ ਜਾਣਦੇ ਹੋਵੋਗੇ ਕਿ ਜਿਹੜੀ ਤਾਰੀਖ ਦੀ ਹਿਸਟਰੀ ਜਿਹੜੀ ਹੈ, ਬਾਬੇ ਹੋਰਾਂ ਨੇ ਜਦੋਂ ਜਿਹੜਾ ਲੰਗਰ ਹੈਗਾ ਉਹਦਾ ਇੱਕ ਨੀਂਹ ਰੱਖੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਬਿਨਾਂ ਕਿਸੇ ਨਸਲ ਤੋਂ, ਬਿਨਾਂ ਕਿਸੇ ਰੰਗ ਤੋਂ ਸਾਰੇ ਲੋਕਾਂ ਵਾਸਤੇ ਜਿਹੜਾ ਲੰਗਰ ਦਾ ਇੱਕ ਇਜਰਾ ਕੀਤਾ ਸੀ, ਉਹਦੇ ਬਾਰੇ 'ਚ ਤੁਹਾਡੇ ਕੀ ਖਿਆਲ ਆ? ਬੜੀ ਵਧੀਆ। ਉਹ ਸਟਿਲ ਜਦੋਂ ਤੋਂ ਬਾਬੇ ਨਾਨਕ ਨੇ ਉਹ 20 ਰੁਪਏ ਦਾ ਲੰਗਰ ਸ਼ੁਰੂ ਕੀਤਾ, ਉਹ ਅੱਜ ਤੱਕ ਚੱਲ ਰਿਹਾ, ਤੇ ਉਹ 20 ਰੁਪਏ ਨਹੀਂ ਮੁੱਕਣ ਡੇ ਅਜੇ, ਤੇ ਉਹਦਾ ਵਿਆਜ ਹੀ ਚੱਲੀ ਜਾ ਰਿਹਾ ਬਸ। ਅਜੇ ਉਹ 20 ਮੂਲ ਤੇ ਅਜੇ ਅਸੀਂ ਛੇੜਿਆ ਹੀ ਨਹੀਂਗਾ। ਸਾਰੇ ਵਰਲਡ 'ਚ ਜਿੱਥੇ ਵੀ ਤੁਸੀਂ ਦੇਖ ਲਓ, ਕੁਦਰਤੀ ਆਫਤ ਕੋਈ ਆਉਂਦੀ ਆ, ਕਿਤੇ ਸੈਲਾਬ ਆਉਂਦਾ, ਕੋਈ ਅਰਥਕੁਏਕ, ਕੁਛ ਵੀ ਵਾਟਐਵਰ, ਹਰ ਥਾਂ 'ਤੇ ਸਿੱਖ ਉਹ ਬਾਬੇ ਨਾਨਕ ਦਾ ਲੰਗਰ ਲੈ ਕੇ ਪਹੁੰਚ ਜਾਂਦੇ ਆ, ਤੇ ਅਜੇ ਵੀ ਚੱਲ ਰਿਹਾ ਉਹ ਸਾਰਾ ਕੁਝ ਜਿਹੜਾ ਬਾਬੇ ਨਾਨਕ ਨੇ ਨਹੀਂ ਰੱਖੀ ਸੀ। ਸਟਿਲ ਅਸੀਂ ਉਹਨੂੰ ਅੱਗੇ ਵਧਾ ਰਹੇ ਹਾਂ। ਕੀ ਮੈਸੇਜ, ਕੋਈ ਪੈਗਾਮ ਜਿਹੜੇ ਤੁਹਾਨੂੰ ਦੇਖ ਰਹੇ ਨੇ ਤੁਹਾਡੇ ਭਾਈ ਉੱਥੇ ਨੇ ਆਸਟ੍ਰੇਲੀਆ 'ਚ? ਪੈਗਾਮ ਇਹੀ ਆ ਕਿ ਜ਼ਰੂਰ ਆਓ ਇੱਕ ਵਾਰੀ ਆਪਣੀ ਲਾਈਫ ਦੇ ਵਿੱਚ। ਮੈਂ ਵੀ ਫਸਟ ਟਾਈਮ ਆਇਆ ਹਾਂ, ਤੇ ਇੱਕ ਐਕਸਾਈਟਮੈਂਟ ਸੀਗੀ ਕਿ ਪਤਾ ਨਹੀਂ ਕਿੱਦਾਂ ਦਾ ਉੱਥੇ ਜਾ ਕੇ ਹੋਏਗਾ, ਬਟ ਇੱਕ ਡਿਫਰੈਂਟ ਕਾਈਂਡ ਆਫ ਫੀਲਿੰਗ ਆ ਇੱਥੇ। ਤੇ ਜ਼ਰੂਰ ਜੇ ਟਾਈਮ ਕੱਢੋ, ਕੰਮ ਕਾਰ ਤਾਂ ਸਾਰੀ ਉਮਰ ਹੀ ਅਸੀਂ ਕਰਨੇ ਆ, ਪਰ ਇੱਕ ਵਾਰੀ ਟਾਈਮ ਜ਼ਰੂਰ ਕੱਢੋ, ਜ਼ਰੂਰ ਆ ਕੇ ਇੱਥੇ ਜਿੱਥੇ ਬਾਬੇ ਨਾਨਕ ਨੇ ਜਨਮ ਲਿਆ, ਜਿੱਥੋਂ ਸਾਡੇ ਸਿੱਖੀ ਦੀ ਨੀਂਹ ਰੱਖੀ ਗਈ ਆ, ਇੱਕ ਵਾਰੀ ਆ ਕੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਰ ਕੋਈ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ। ਅਸੀਂ ਸੱਚਾ ਸੌਦਾ ਮੌਜੂਦ ਹਾਂ। ਸਾਡੇ ਨਾਲ ਜਿਹੜੇ ਹੈਗੇ ਨੇ ਸੰਗਤਾਂ ਜਿਹੜੀਆਂ ਆਸਟ੍ਰੇਲੀਆ 'ਚੋਂ ਆਈਆਂ ਨੇ, ਉਸ ਤੋਂ ਬਾਅਦ ਦੂਸਰੀਆਂ ਵਿਦੇਸ਼ਾਂ ਕੰਟਰੀਆਂ 'ਚੋਂ ਆਈਆਂ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰਾ ਜੀ, ਕੀ ਹਾਲ ਚਾਲ ਹੈ? ਬਿਲਕੁਲ ਠੀਕ, ਤੁਸੀਂ ਸੁਣਾਓ? ਬਸ ਬਿਲਕੁਲ ਠੀਕ ਹੈ ਜੀ। ਤੁਸੀਂ ਜੀ, ਕੀ ਨਾਮ ਹੈ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਹਰਦੀਪ ਵਿਰਕ ਜੀ, ਮੈਂ ਕੇਨਸ ਤੋਂ ਆਸਟ੍ਰੇਲੀਆ ਤੋਂ ਆਇਆ ਜੀ। ਅੱਛਾ, ਤੁਸੀਂ? ਮੈਂ ਸਿਡਨੀ ਤੋਂ ਆਇਆ ਜੀ, ਮੇਰਾ ਨਾਮ ਮਨੂਰ ਸਿੰਘ ਹੈ। ਅੱਛਾ, ਤੇ ਮੈਂ ਦੂਜੀ ਵਾਰੀ ਆਇਆ ਇੱਥੇ ਆਪਣੇ ਨਨਕਾਣਾ ਸਾਹਿਬ ਗੁਰੂਆਂ ਦੇ ਦਰਸ਼ਨ ਕਰਨ ਦੇ ਲਈ। ਮਨ ਦੇ ਵਿੱਚ ਸੀਗਾ, ਤੇ
ਫਿਰ ਦੂਸਰੀ ਵਾਰੀ ਰਮਨ ਭਾਜੀ ਹੁਣਾਂ ਨੇ ਵੀ ਇਹਨਾਂ ਦਾ ਪ੍ਰੋਗਰਾਮ ਦੇਖ ਕੇ ਸਾਨੂੰ ਦੂਜੀ ਵਾਰੀ ਆਉਣ ਨੂੰ ਮਨ ਕੀਤਾ। ਅੱਛਾ ਸਰ, ਸਭ ਤੋਂ ਪਹਿਲਾਂ ਤੇ ਕੀ ਵਜ੍ਹਾ ਹੈ ਕਿ ਪਾਕਿਸਤਾਨ ਦੀ ਗੱਲ ਹੋਵੇ ਜਾਂ ਇੰਡੀਆ ਦੀ ਗੱਲ ਹੋਵੇ ਤੇ ਸਾਨੂੰ ਜਿਹੜਾ ਉਹ ਦੋ ਰਵਾਇਤੀ ਹਰੀਫ ਇਦਾਂ ਦੇ ਲਫ਼ਜ਼ਾਂ ਦੇ ਨਾਲ, ਦੋ ਦੁਸ਼ਮਣ ਦੇਸ਼ ਇਦਾਂ ਦੇ ਲਫ਼ਜ਼ਾਂ ਦੇ ਨਾਲ, ਉਹ ਖੇਡ ਦਾ ਮੈਦਾਨ ਹੋਵੇ, ਉਹ ਕੋਈ ਵੀ ਮੈਦਾਨ ਹੋਵੇ, ਉਹ ਸਾਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕੀਤਾ ਜਾਂਦਾ। ਤੁਸੀਂ ਕੀ ਸਮਝਦੇ ਹੋ, ਤੁਹਾਡੇ ਬਾਰੇ ਕੀ ਵਿਚਾਰ ਨੇ? ਵੀਰ ਜੀ, ਜਦੋਂ ਸਿਆਸਤਾਂ ਇਨਸਾਨ ਉੱਤੇ ਭਾਰੀ ਹੋ ਜਾਣ ਨਾ ਔਰ ਲੋਕ ਸਿਰਫ ਆਪਣੇ ਫਾਇਦੇ ਨੁਕਸਾਨਾਂ ਵਾਸਤੇ ਦੇਖਣ, ਉਦੋਂ ਇਹ ਇਲਾਕੇ ਜਿਹੜੀ ਵੰਡ ਹੋਈ ਸੀ ਨਾ, ਇਹ ਹਿੰਦੁਸਤਾਨ ਤੇ ਪਾਕਿਸਤਾਨ ਦੀ ਨਹੀਂ ਹੋਈ ਸੀ, ਇਹ ਪੰਜਾਬ ਵੰਡਿਆ ਗਿਆ ਸੀਗਾ। ਇਹ ਇੱਕ ਤਹਿਜ਼ੀਬ ਵੰਡੀ ਗਈ ਸੀਗੀ, ਪੰਜਾਬੀਅਤ ਵੰਡੀ ਗਈ ਸੀਗੀ। ਸੋ ਇਹ ਸਿਆਸਤਾਂ ਦੀ ਭੇਟ ਅੱਗੇ ਵੀ ਚੜ੍ਹਦਾ ਆਇਆ ਔਰ ਹੁਣ ਵੀ ਇਹ ਸਿਆਸਤਾਂ ਦੀ ਭੇਟ ਚੜ੍ਹ। ਔਰ ਸਫ਼ਰ ਕੌਣ ਕਰ ਰਹੇ ਨੇ, ਇਹਦੇ ਵਿੱਚ ਨੁਕਸਾਨ ਕਿਹਨਾਂ ਦਾ ਆ? ਆਮ ਆਵਾਮ ਦਾ, ਜਿਹੜੀ ਇੱਕ ਦੂਜੇ ਨੂੰ ਸ਼ਿੱਦਤ ਤੋਂ ਮੁਹੱਬਤ ਕਰਦੇ ਨੇ, ਉਹ ਇੱਕ ਦੂਜੇ ਤੋਂ ਸਫ਼ਰ ਕਰ ਰਹੇ ਨੇ। ਸੋ ਇਸ ਜਿਹੜੀਆਂ ਸੌੜੀਆਂ ਸਿਆਸਤਾਂ ਹੈ ਨਾ, ਜਿੱਦਾਂ ਅਮਰਤਾ ਪ੍ਰੀਤਮ ਨੇ ਕਿਹਾ ਸੀ ਨਾ ਕਿ ਦੇਸ਼ ਨੂੰ ਵੰਡ ਲਿਆ, ਇਹ ਵਾਕਈ ਵੰਡ ਲਿਆ ਸੀਗਾ। ਇੱਕ ਰੋਈ ਸੀ ਤੀ ਪੰਜਾਬ ਦੀ, ਜੇ ਲਿਖ ਲਿਖ ਪਾਏ ਬਹਿਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਕਹਿਣ। ਅੱਜ ਵਾਰਿਸ ਸ਼ਾਹ ਨੇੜੇ ਹੀ ਆ, ਜੜਿਆਲਾ ਸ਼ੇਰ ਖਾਂ ਨੇੜੇ ਹੀ ਆ, ਇੱਥੋਂ ਵਾਰਿਸ ਸ਼ਾਹ ਦੀ ਕਬਰ, ਔਰ ਉਹਦੇ ਕੋਲ ਸਾਡੇ ਸਤਿਗੁਰਾਂ ਦਾ ਇਹ ਦਰ ਸੱਚਾ ਸੌਦਾ। ਕੀ ਕਹਿ ਸਕਦੇ ਹਾਂ, ਅਫਸੋਸ ਹੀ ਕਰ ਸਕਦੇ ਹਾਂ ਕਿ ਜੋ ਵਰਤਾਰਾ ਹੋਇਆ ਬਹੁਤ ਅਫਸੋਸਜਨਕ ਹੋ ਗਿਆ, ਉਹ ਵੰਡ ਹੋ ਗਈ ਹੈ, ਠੀਕ ਹੈ। ਹੁਣ ਅਸੀਂ ਉਹ ਤੋਂ ਮੂੰਹ ਨਹੀਂ ਮੋੜ ਸਕਦੇ। ਉਸ ਵੰਡ ਦੇ ਵਿੱਚ ਨੁਕਸਾਨ ਵੀ ਬਹੁਤ ਹੋਇਆ। ਵੀਰ ਜੀ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਆਮ ਬੰਦੇ ਦੇ ਵਿੱਚ ਮੁਹੱਬਤ ਇੱਕ ਦੂਜੇ ਨਾਲ ਹੋਣ ਦੇ ਬਾਵਜੂਦ ਵੀ ਇਹ ਜਿਹੜੇ ਡਾਇਲੋਗ ਵਾ ਜਾਂ ਇਹ ਬਰਫ਼ ਕਿਉਂ ਨਹੀਂ ਪਿਘਲ ਰਹੀ। ਪ੍ਰੋਬਲਮ ਸਿਰਫ ਸਿਆਸਤ ਦੀ ਹੈ। ਆਮ ਲੋਕ, ਅਸੀਂ ਆਸਟ੍ਰੇਲੀਆ ਵਰਗੇ ਮੁਲਕ ਵਿੱਚ ਰਹਿੰਦੇ ਹਾਂ ਔਰ ਅਸੀਂ ਕਦੀ ਵੀ ਆਪਣੇ ਆਪ ਨੂੰ ਉਹ ਪਾਕਿਸਤਾਨੀ ਆ, ਅਸੀਂ ਹਿੰਦੁਸਤਾਨੀ ਆ, ਕਦੀ ਵੀ ਇੱਦਾਂ ਰਿਪਰੈਜ਼ੈਂਟ ਨਹੀਂ ਕੀਤਾ। ਅਸੀਂ ਪੰਜਾਬੀ ਹਾਂ, ਹਮੇਸ਼ਾ ਇਕੱਠੇ ਖੜਦੇ ਰਹੇ ਹਾਂ। ਪਰ ਜਿੰਨਾ ਚਿਰ ਇਹ ਸਾਡੇ ਲੀਡਰ ਜਾਂ ਸਾਡੀਆਂ ਸਿਆਸਤਾਂ ਇਹ ਭੈੜਾਪਨ ਇਹ ਖਤਮ ਨਹੀਂ ਕਰਦੀਆਂ ਨਾ, ਉਨਾ ਚਿਰ ਮੇਰਾ ਖਿਆਲ ਨਹੀਂ ਅਮਨ ਬਹਾਲ ਹੋਊਗਾ। ਲੋਕ ਪਹਿਲਾਂ ਵੀ ਨਹੀਂ ਲੜ ਕੇ ਰਾਜੀ ਸੀਗੇ, ਲੋਕ ਹੁਣ ਵੀ ਨਹੀਂ ਲੜ ਕੇ ਰਾਜੀ। ਸਾਡੀਆਂ ਤਾਂ ਆਪਸ ਵਿੱਚ ਇੰਨੀਆਂ ਸਮੱਸਿਆਵਾਂ ਆ, ਲੋਕਾਂ ਦੀ ਆਪਣੀਆਂ ਸਮੱਸਿਆਵਾਂ, ਲੋਕਾਂ ਨੂੰ ਇਸ ਚੀਜ਼ ਤੋਂ ਵਿਹਲ ਹੀ ਨਹੀਂ ਮਿਲਦਾ। ਪਰ ਇਹ ਸਿਆਸਤਦਾਨ ਜਿਹੜੇ ਇਹਨਾਂ ਨੇ ਆਪਣੀ ਸਿਆਸਤਾਂ ਚਮਕਾਉਣ ਦੀ ਖਾਤਰ ਨਾ ਬੜੀਆਂ ਵੰਡੀਆਂ ਪਾਤੀਆਂ। ਜਿੰਨਾ ਚਿਰ ਇਹ ਨਹੀਂ ਸੰਭਲਦੇ ਉਹਨਾਂ ਚਿਰ ਸੰਭਲਣਾ ਬਹੁਤ ਮੁਸ਼ਕਲ ਹੋ। ਦੁਨੀਆ 'ਚ ਇੱਕ ਨਵਾਂ ਕਨਸੈਪਟ ਜਿਹੜਾ ਬਾਰਡਰ ਫ੍ਰੀ ਦੁਨੀਆ ਦਾ ਕਨਸੈਪਟ ਆ ਰਿਹਾ ਕਿ ਬਾਰਡਰ ਫ੍ਰੀ ਦੁਨੀਆ ਹੋਣੀ ਚਾਹੀਦੀ। ਹੁਣ ਬਹੁਤ ਚੰਗਾ ਪਿੰਕ ਸਾਲਟ ਜਿਹੜਾ ਹੈਗਾ ਪਾਕਿਸਤਾਨ 'ਚ ਬਣਦਾ ਹੈਗਾ, ਇੰਡੀਆ 'ਚ ਨਹੀਂ ਬਣਦਾ, ਠੀਕ ਹੈ। ਉਹ ਉੱਥੋਂ ਬਣਦਾ ਹੈ, ਬਣ ਕੇ ਦੁਬਈ ਜਾਂਦਾ ਹੈ, ਦੁਬਈ 'ਚ ਪੈਕ ਹੋ ਕੇ ਫਿਰ ਇੰਡੀਆ ਜਾਂਦਾ ਹੈ। ਉਹ ਥਰਡ ਕੰਟਰੀ ਜਿਹੜੀ ਹੁੰਦੀ ਹੈ ਉਹਦਾ ਫਾਇਦਾ ਲੈਂਦੀ ਹੈ। ਇੰਡੀਆ ਦੀ ਪ੍ਰੋਡਕਟ ਵੀ ਘੁੰਮ ਕੇ ਦੁਬਈ ਥਾਣੀ ਸਾਡੇ ਕੋਲ ਆਉਂਦੀ ਹੈ, ਅਸੀਂ ਉਹ ਵੀ ਯੂਜ਼ ਕਰੀਦੀ ਹੈਗੀ। ਐਂਡ ਕੰਜ਼ਿਊਮਰ ਮਰਦਾ ਹੈਗਾ, ਜਿਹੜਾ ਮੈਂ ਚੀਜ਼ ਖਰੀਦ ਰਿਹਾ ਵਾਂ ਉਹ ਅਸੀਂ ਮਰਦੇ ਹੈਗੇ ਐਂਡ, ਠੀਕ ਹੈ। ਜਨੂਬੀ ਕੋਰੀਆ, ਸ਼ਮਾਲੀ ਕੋਰੀਆ ਦਾ ਜਿਹੜੇ ਸਖਤ ਦੁਸ਼ਮਣ ਸੀ ਉਹਨਾਂ ਨੇ ਹੱਥ ਮਿਲਾ ਕੇ ਨਹੀਂ ਯਾਰ ਅਸੀਂ ਆਮ ਲੋਕ ਉਹ ਕਰਨੀ ਹੈਗੀ ਆ। ਤੁਹਾਡੇ ਜਿਹੜੇ ਬਾਬੇ ਹੁਣਾਂ ਦੇ ਦਰਬਾਰ ਨੇ ਜਾਂ ਪੰਜਾਬੀਆਂ ਦੇ ਦਰਬਾਰ ਉਹ ਸਾਡੇ ਕੋਲ ਨੇ ਇੱਥੇ ਪਾਕਿਸਤਾਨ 'ਚ ਹੈ। ਸਾਡੇ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਉਹ ਇੰਡੀਆ। ਅਤੇ ਇਹ ਕੀ ਤੁਸੀਂ ਨਹੀਂ ਸਮਝਦੇ ਕਿ ਸਾਨੂੰ ਕਿਸੇ ਤਰੀਕੇ ਨਾਲ ਆਮ ਲੋਕਾਂ ਦੀ ਮਦਦ ਲਈ, ਆਮ ਲੋਕਾਂ ਦੀਆਂ ਜ਼ਿੰਦਗੀਆਂ ਆਸਾਨ ਕਰਨ ਲਈ ਹੱਥ ਵੀ ਮਿਲਾਉਣਾ ਪੈਣਾ ਵਾ ਤੇ ਗਲੇ ਵੀ ਲੱਗਣਾ ਪੈਣਾ? ਬਿਲਕੁਲ। ਦੇਖੋ, ਅਗਰ ਪੂਰਬੀ ਜਰਮਨੀ ਤੇ ਪੱਛਮੀ ਜਰਮਨੀ ਇੱਕ ਹੋ ਸਕਦਾ, ਚਲੋ ਇੱਕ ਹੋਣ ਦੀ ਬਜਾਏ ਤਾਂ ਛੱਡੋ, ਅਗਰ ਯੂਰਪ ਸਾਰਾ ਇੱਕ ਆਪਣਾ ਬਾਰਡਰ ਖੋਲ੍ਹ ਕੇ ਇੱਕ ਦੂਜੇ ਦੇ ਦੇਸ਼ਾਂ ਨੂੰ ਮਦਦ ਕਰ ਸਕਦਾ ਤੇ ਸਾਡਾ ਤਾਂ ਖਿੱਤਾ ਹੀ ਇੱਕੋ ਆ। ਸਾਡੀ ਕਿਹੜਾ ਸਾਂਝ ਕੋਈ ਹੁਣ ਦੀ ਆ, ਬਰਿਆਂ ਦੀ ਸਾਂਝ ਵਾ। ਕਿਸੇ ਅੱਜ ਬਜ਼ੁਰਗ ਨੂੰ ਪੁੱਛ ਕੇ ਦੇਖੋ, ਸਾਡੇ ਨਾਲ ਕਈ ਬਜ਼ੁਰਗ ਆ, ਯਕੀਨ ਕਰਿਓ ਮੈਂ ਕਈਆਂ ਦੀ ਅੱਖਾਂ ਗਿੱਲੀਆਂ ਦੇਖੀਆਂ, ਕਿਉਂਕਿ ਉਹਨਾਂ ਨੇ ਸੁਣਿਆ। ਅਸੀਂ ਛੋਟੇ ਹੁੰਦੇ ਸੁਣਦੇ ਰਹੇ, ਸਾਡਾ ਪਿੰਡ ਬੂਰਾ ਡੱਲਾ ਹੁੰਦਾ ਸੀ ਪਾਕਿਸਤਾਨ ਦੇ ਕੋਲ, ਅਸੀਂ ਸੁਣਦੇ ਰਹੇ ਹਾਂ ਕਿ ਪਾਕਿਸਤਾਨ 'ਚ ਇੱਦਾਂ ਹੁੰਦਾ ਸੀ। ਅੱਜ ਵੀ ਕਈ ਇੱਦਾਂ ਦੇ ਬਜ਼ੁਰਗ ਹੈਗੇ ਆ ਜਿਹੜੇ ਅਜੇ ਤੱਕ ਨਹੀਂ ਯਕੀਨ ਕਰ ਪਾਉਂਦੇ ਕਿ ਦੇਸ਼ ਵੰਡਿਆ ਗਿਆ। ਉਹ ਕਹਿੰਦੇ ਨਾ ਅਸੀਂ ਪਾਕਿਸਤਾਨ ਨੂੰ ਆਏ, ਬੜੇ ਚਾਅ ਦੇ ਨਾਲ ਦੱਸਦੇ ਹਾਂ। ਜਦੋਂ ਅਸੀਂ ਇੱਥੇ ਆਈਦਾ ਤਾਂ ਸਾਨੂੰ ਕਦੀ ਮਹਿਸੂਸ ਥੋੜ੍ਹਾ ਹੋਇਆ ਕਿ ਅਸੀਂ ਪਾਕਿਸਤਾਨ ਆਏ ਹਾਂ। ਸਾਨੂੰ ਇੱਦਾਂ ਲੱਗਦਾ ਕਿ ਅਸੀਂ ਆਪਣੇ ਵਤਨ ਘੁੰਮ ਰਹੇ ਹਾਂ, ਅਸੀਂ ਆਪਣੇ ਲੋਕਾਂ ਦੇ ਵਿੱਚ ਆਪਣੇ ਭਾਈਚਾਰਕ ਸਾਂਝ ਨੂੰ ਨਿਭਾ ਰਹੇ ਹਾਂ। ਇੱਦਾਂ ਲੱਗਦਾ ਕਿ ਜਿੱਦਾਂ ਅਸੀਂ ਸਦੀਆਂ ਤੋਂ ਇੱਕ ਦੂਜੇ ਨਾਲ ਜਾਣਦੇ ਹਾਂ, ਇਕੱਠੇ ਖੇਲੇ ਆ, ਇਕੱਠੇ ਜੰਮੇ ਆ। ਇੱਦਾਂ ਦਾ ਮਹਿਸੂਸ ਹੁੰਦਾ ਕਿ ਮੈਂ ਤਕਰੀਬਨ 20-21 ਵਾਰ ਇੱਥੇ ਆ ਚੁੱਕਾ, ਠੀਕ ਹੈ ਜੀ, ਔਰ ਬੇਖੌਫ ਹੋ ਕੇ ਘੁੰਮੀ ਦਾ। ਪਰ ਇੱਥੇ ਮੈਂ ਇੱਕ ਜ਼ਰੂਰ ਥੋੜ੍ਹੀ ਸ਼ਿਕਾਇਤ ਕਰੂੰਗਾ ਤੁਹਾਡੀ ਮੀਡੀਆ, ਤੁਹਾਡਾ ਮੀਡੀਆ ਨਾ ਸੱਚ ਨਹੀਂ ਦਿਖਾਉਂਦਾ। ਸਹੀ ਹੈ।
ਪਾਕਿਸਤਾਨ ਕੀ ਆ, ਇੱਥੇ ਕਿੱਦਾਂ ਦੇ ਲੋਕ ਆ, ਕਿੰਨੀ ਮੁਹੱਬਤ ਵਾਲੇ ਆ, ਦਿਖਾਓ ਤਾਂ। ਕਮੀਆਂ ਕਿਹੜੇ ਦੇਸ਼ਾਂ ਵਿੱਚ ਨਹੀਂ ਹੁੰਦੀਆਂ, ਕਮੀਆਂ ਤੋਂ ਫਰੀ ਆ। ਤੁਸੀਂ ਆਪਣੀਆਂ ਇਕੱਲੀਆਂ ਕਮੀਆਂ ਨੂੰ ਹੀ ਉਜਾਗਰ, ਠੀਕ ਹੈ ਆਪਣੀਆਂ ਕਮੀਆਂ ਬਾਰੇ ਪਤਾ ਹੋਣਾ ਚਾਹੀਦਾ, ਪਰ ਆਪਣੇ ਖੂਬੀਆਂ ਵੀ ਦੱਸੋ, ਆਪਣੇ ਗੁਣ ਵੀ ਦੱਸੋ, ਜਿਹੜੇ ਸੇ ਲੋਕਾਂ ਵਿੱਚ ਮੁਹੱਬਤ ਵਾ, ਪਿਆਰ ਵਾ, ਸਤਿਕਾਰ ਵਾ, ਉਹਨਾਂ ਬਾਰੇ ਵੀ ਦੱਸੋ ਨਾ। ਐਵੇਂ ਮਾੜਾ ਮਾੜਾ ਨਾ ਦਿਖਾਓ। ਅਸੀਂ ਜਦੋਂ ਪਹਿਲੀ ਵਾਰ ਆਏ ਨਾ ਤੇ ਸਾਨੂੰ ਲੋਕਾਂ ਨੇ ਕਿਹਾ ਵੀ ਇੱਥੇ ਨਾ ਜਾਇਓ, ਇੱਥੇ ਤਾਂ ਬਈ ਬੜਾ ਡਰ ਦਾ ਵਪਾਰ ਵਾ। ਤੁਹਾਨੂੰ ਪਤਾ ਮੀਡੀਆ, ਵੈਸਟਰਨ ਮੀਡੀਆ, ਅਖਬਾਰਾਂ ਕਿੱਦਾਂ ਭਰੀਆਂ ਪਈਆਂ ਸੀਗੀਆਂ। ਅਸੀਂ ਲਾਹੌਰ ਗਏ ਤਾਂ ਬੜੀ ਹੈਰਾਨੀ ਹੋਈ ਕਿ ਸਵੇਰ ਨੂੰ 11 ਵਜੇ ਬਾਜ਼ਾਰ ਖੁੱਲ੍ਹ ਕੇ ਰਾਤ ਨੂੰ 12-1 ਵਜੇ ਤੱਕ ਬਾਜ਼ਾਰ ਖੁੱਲ੍ਹਦਾ। ਅਸੀਂ ਤਾਂ ਲੱਭਦੇ ਰਹੇ ਕਿੱਥੇ ਕੋ ਬੰਦੇ ਫਿਰਦੇ ਜਿਹੜੇ ਟਰੈਵਲ ਦਿੰਦੇ ਆ, ਤਾਂ ਲੱਭਦੇ ਰਹੇ, ਸਾਨੂੰ ਤਾਂ ਕਿਤੇ ਲੱਭੇ ਹੀ ਨਹੀਂ। ਸਾਨੂੰ ਤਾਂ ਉਹ ਲੱਭੇ ਆ ਜਿਹੜੇ ਬਾਂਹ ਫੜ ਕੇ ਕਹਿੰਦੇ ਸੀ ਵੀਰਾ ਜੀ ਘਰ ਆਓ, ਚਾਹ ਪੀ ਕੇ ਜਾਇਓ। ਸਾਨੂੰ ਤਾਂ ਲੱਭੇ ਇੱਥੋਂ ਪਿਆਰ ਮੁਹੱਬਤ ਬਹੁਤ ਵਾ। ਨਾਲੇ ਸਾਡੇ ਬਾਬੇ ਨਾਨਕ ਦੀ ਇਹ ਧਰਤੀ ਆ, ਕਿਉਂਕਿ ਬਾਬੇ ਨਾਨਕ ਦਾ ਉਪਦੇਸ਼ ਹੀ ਆ ਕਿ ਮਾਨਸ ਕੀ ਜਾਤ ਏਕੇ ਪਹਿਚਾਨ ਬੋ। ਸਾਰੀ ਉਸ ਪਰਮਾਤਮਾ ਦੀ ਖਲਕਤ ਵਾ ਜਿਹਦੇ ਵਿੱਚ ਕੋਈ ਬੈਰੀ ਨਹੀਂ, ਕੋਈ ਸਾਡਾ ਦੁਸ਼ਮਣ ਨਹੀਂ। ਸਾਨੂੰ ਤਾਂ ਬੜੀ ਖੁਸ਼ੀ ਆ ਮਿੱਤਰਾ। ਸਾਨੂੰ ਤਾਂ ਇੱਦਾਂ ਅਸੀਂ ਆਪਣੇ ਘਰ ਵਿੱਚ ਬੈਠ ਕੇ ਅਸੀਂ ਆਪਣੇ ਬਾਬਲ ਦੇ ਵਿਹੜੇ ਵਿੱਚ ਆ ਕੇ ਚੰਗਿਆਰੀਆਂ ਮਾਰਦੇ। ਇੱਕ ਪੈਗਾਮ ਸਟਰੋਂਗ ਜਿਹਾ ਮੈਸੇਜ ਜਿਹੜਾ ਬਾਕੀ ਜਿਹੜੀਆਂ ਸੀਰੀਅਸ ਗੁਫ਼ਤਗੂ ਕਰਨ ਦਾ ਮਕਸਦ ਹੀ ਇਹ ਹੈਗਾ ਸੀ ਕਿ ਸਾਡੇ ਜਿਹੜੇ ਉੱਧਰ ਦੇ ਲੋਕ ਹੈਗੇ ਨੇ ਉਹਨਾਂ ਦੇ ਵਿਚਾਰ ਤੇ ਸਾਡੇ ਵਿਚਾਰ ਜਿਹੜੇ ਹੈਗੇ ਉਹ ਮਿਲਦੇ ਹੈਗੇ, ਸਾਨੂੰ ਮਿਲਣਾ ਵੀ ਚਾਹੀਦਾ ਹੈਗਾ ਤੇ ਸੀਰੀਅਸ ਗੁਫ਼ਤਗੂ ਕਰਨ ਦਾ ਇਹੀ ਮਕਸਦ ਸੀ। ਬਾਕੀ ਅਸੀਂ ਜਿਹੜਾ ਉਹ ਪੁੱਛਣਾ ਕਿ ਇੱਥੇ ਆ ਕੇ ਕਿਵੇਂ ਦਾ ਲੱਗ, ਤੁਸੀਂ ਆਪਣੀ ਗੁਫ਼ਤਗੂ 'ਚ ਦੱਸ ਦਿੱਤਾ। ਪੈਗਾਮ ਕੀ ਕਰੋਗੇ, ਮੈਸੇਜ ਕੀ ਰਿਕਾਰਡ ਕਰੋਗੇ? ਦੇਖੋ ਮੈਂ ਇੱਕ ਗੱਲ ਕਹਿਣਾ ਕਿ ਜੇ ਅਸੀਂ ਕਿਸੇ ਚੀਜ਼ ਨੂੰ ਸਦੀਆਂ ਤੋਂ, ਵਰ੍ਹਿਆਂ ਤੋਂ ਗਲਤ ਕਰਦੇ ਆ ਰਹੇ ਹਾਂ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਨੂੰ ਜਾਰੀ ਰੱਖੀਏ। ਜੇਕਰ ਸਾਨੂੰ ਕੁਛ ਸਿਆਸਤਦਾਨਾਂ ਨੇ ਗੁੰਮਰਾਹ ਕੀਤਾ ਵੀ ਇੱਥੇ ਇੱਦਾਂ ਨਹੀਂ ਇੱਦਾਂ ਆ, ਮੌਕਾ ਆ ਅਸੀਂ ਸਾਰੇ ਇਕੱਠੇ ਹੋਈਏ। ਕਿਉਂਕਿ ਨਬੀ, ਵਲੀ, ਪੀਰ, ਔਲੀਏ, ਗੁਰੂ, ਪੈਗੰਬਰ ਇਹ ਸਭ ਦੇ ਸਾਂਝੇ ਹੁੰਦੇ ਆ। ਕਦੀ ਪਰਿੰਦਿਆਂ ਨੂੰ ਤੇ ਹਵਾਵਾਂ ਨੂੰ ਵੰਡ ਕੇ ਦਿਖਾ ਲਿਓ। ਜੇ ਉਹਦੀ ਕਾਇਨਾਤ ਜਿਹੜੀ ਆ ਦਰਖਤ ਵਾ, ਇਹ ਦਰਖਤ ਕਿਸੇ ਧਰਮ ਦਾ ਨਹੀਂ। ਸੋ ਮਿੱਤਰ ਪਿਆਰਿਓ, ਗੱਲ ਇਹੀ ਆ, ਇਹਨਾਂ ਸੌੜੀਆਂ ਰਾਜਨੀਤੀਆਂ ਤੋਂ ਉੱਪਰ ਉੱਠੋ ਔਰ ਗੁਰੂ ਨਾਨਕ ਦੇ ਫਲਸਫੇ ਦੇ ਨਾਲ ਸਾਨੂੰ ਸਾਰਿਆਂ ਨੂੰ ਜੋੜਨਾ ਚਾਹੀਦਾ। ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ, ਕਿਸੇ ਦੀ ਗੱਲ ਨਾ ਸੁਣੋ, ਆ ਕੇ ਦੇਖੋ, ਆ ਕੇ ਦੇਖੋ ਤੇ ਫਿਰ ਦੇਖੋ ਕਿ ਮੁਹੱਬਤ ਕਿਹਨੂੰ ਕਹਿੰਦੀ ਹੈ। ਪਰ ਦੇਖੋ ਚੰਗੇ ਮਾੜੇ ਹਰ ਪਾਸੇ ਹੁੰਦੇ ਆ, ਠੀਕ ਹੈ ਜੀ। ਚੰਗਿਆਂ ਦੇ ਗੁਰੂ ਸਾਹਿਬ ਨੇ ਵੀ ਕਿਹਾ ਕਿ ਗੁਣਾ ਕਾ ਹੋਵੇ ਵਾਸਲਾ, ਕੱਢ ਬਾਸ ਲੀਜੇ, ਗੁਣਾ ਦੇ ਨਾਲ ਸਾਂਝ ਪਾਓ। ਐਬ ਤਾਂ ਆਪਣੇ ਵਿੱਚ ਬਹੁਤ ਹੁੰਦੇ ਆ, ਐਬਾਂ ਨੂੰ ਕੀ ਦੇਖਣਾ। ਸੋ ਮੈਂ ਸਾਰੇ ਦੇਸ਼ ਵਿਦੇਸ਼ਾਂ ਦੀ ਜਿੰਨੀ ਵੀ ਸੰਗਤ ਆ ਉਹਨੂੰ ਇਹ ਪੈਗਾਮ ਦਿੰਦਾ ਵੀ ਮਿੱਤਰੋ, ਬੇਖੌਫ ਹੋ ਕੇ ਆਓ, ਕੋਈ ਡਰ ਡੁੱਕਰ ਨਹੀਂ। ਇੱਥੇ ਤੁਹਾਡੇ ਆਪਣੇ ਆ, ਆਪਣੇ ਪਿਆਰੇ ਆ ਔਰ ਬਹੁਤ ਵਧੀਆ ਸਿਕਿਉਰਿਟੀ ਦਾ ਸਿਸਟਮ ਆ। ਔਰ ਇੰਨਾ ਕੁ ਜਿਹੜੇ ਗੁਰਦੁਆਰੇ ਦੇ ਮੁਲਾਜ਼ਮ ਵੀ ਆ ਜਾਂ ਜਿਹੜੇ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਮੁਲਾਜ਼ਮ ਵੀ ਆ, ਦੇਖੋ ਤੁਸੀਂ ਹੁਣ ਸਿੱਖੀ ਨਾਲ ਸੰਬੰਧਿਤ ਨਹੀਂ, ਪਰ ਫਿਰ ਵੀ ਤੁਸੀਂ ਪੂਰੇ ਰੀਤੀ ਰਿਵਾਜਾਂ ਅਨੁਸਾਰ ਸਿਰ ਢੱਕ ਕੇ ਨੰਗੇ ਪੈਰੀਂ ਉਹਨੂੰ ਸਜਦਾ ਕਰ ਰਹੇ ਹੋ, ਉੱਥੇ ਖੜੇ ਹੋ, ਇੱਕ ਦੂਜੇ ਰਿਸਪੈਕਟ ਕਰ ਰਹੇ ਹੋ। ਸੋ ਇਹੀ ਪਾਕਿਸਤਾਨ ਦੀ ਖੂਬਸੂਰਤੀ ਆ। ਆਓ, ਦਿਲ ਖੋਲ੍ਹ ਕੇ ਆਓ। ਜਿਹੜੀ ਮੀਡੀਆ ਜਾਂ ਜਿਹੜੇ ਵਿਕਾਊ ਮੀਡੀਆ ਕਹਿ ਸਕਦਾ ਆ, ਯਕੀਨ ਨਾ ਕਰੋ ਉਹਨਾਂ 'ਤੇ। ਅਸੀਂ ਆਸਟ੍ਰੇਲੀਅਨ ਵਾਂ, ਅਸੀਂ ਕੋਈ ਕਿਸੇ ਤੋਂ ਲੈਣਾ ਨਹੀਂ, ਪਰ ਇੱਕ ਬਾਬੇ ਨਾਨਕ ਦੇ ਦਰ 'ਤੇ ਆ ਕੇ ਕਹਿੰਦੇ ਆ, ਬੜਾ ਸਕੂਨ ਮਿਲਦਾ ਔਰ ਬਹੁਤ ਹੀ ਮੁਹੱਬਤ ਵਾਲੇ ਲੋਕ ਆ। ਰੱਜ ਰੱਜ ਕੇ ਆਓ। ਮੈਨੂੰ ਤਾਂ ਇੱਕ ਹੀ ਵਾਰ ਹੋ ਗਿਆ ਆਉਂਦੇ ਨੂੰ, ਅਸੀਂ ਤਾਂ ਸਮਝ ਲਓ 6 ਮਹੀਨੇ ਬਾਅਦ ਫਿਰ ਆਉਣਾ ਹੀ ਆਉਣਾ ਆ। ਤੁਸੀਂ ਤਾਂ ਪਾਕਿਸਤਾਨੀ, ਪਾਕਿਸਤਾਨ ਮੇਰਾ ਘਰ ਵਾ ਆਪਣਾ। ਮੈਂ ਤਾਂ ਕਿਹਾ ਸੀ ਕਿ ਸਾਨੂੰ ਇੱਥੇ ਘਰ ਹੀ ਲੈ ਲੈਂਦੇ ਆ, ਨੈਸ਼ਨੈਲਿਟੀ ਲੈ ਕੇ ਘਰ ਹੀ ਲੈ ਲੈਂਦੇ ਆ। ਇਹ ਤਾਂ ਆਪਣੇ ਘਰ ਵਰਗਾ ਜਾਪਦਾ। ਬਹੁਤ ਸ਼ੁਕਰੀਆ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਬਾਕੀ ਜਿੰਨੇ ਵੀ ਆਪਣੇ ਇੰਡਸ ਟੀਵੀ ਦੇ ਜਿੰਨੇ ਵੀ ਬਈ ਇੰਡਸ ਟੀਵੀ, ਥੈਂਕ ਯੂ ਵੈਰੀ ਮੱਚ ਕਿ ਤੁਸੀਂ ਕੋਈ ਵੀ ਕੰਮ ਹੋਵੇ, ਕਿਤੇ ਵੀ ਕਿਸੇ ਤਰ੍ਹਾਂ ਦੀ ਪੱਤਰਕਾਰਤਾ ਹੋਵੇ, ਤੁਸੀਂ ਨਿਰਪੱਖ ਹੋ ਕੇ ਬਹੁਤ ਹੀ ਸਾਫ਼ ਤੇ ਸੱਚੀ ਸੁੱਚੀ ਕਰਦੇ ਹੋ। ਇਹ ਬਹੁਤ ਵੱਡੀ ਗੱਲ ਵਾ ਕਿ ਜਿੱਦਾਂ ਸਾਨੂੰ ਪਤਾ ਨਾ ਕਿ ਅੱਜ ਦੇ ਜ਼ਮਾਨੇ ਵਿੱਚ ਜੇ ਸੱਚ ਬੋਲੇਗਾ ਤੇ ਫਾਂਸੀ ਲੱਗਣ ਨੂੰ ਤਿਆਰ ਹੈ। ਔਰ ਤੁਸੀਂ ਜਿਹੜੀ ਇਹ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ ਨਾ, ਵੀ ਸੱਚ ਦਿਖਾਣਾ, ਸੱਚ ਬੋਲਣਾ ਤੇ ਸੱਚ ਸੁਣਨਾ, ਇਹਦੇ ਵਾਸਤੇ ਜਿੰਨੇ ਵੀ ਇੰਡਸ ਟੀਵੀ ਦਾ ਸਟਾਫ ਵਾ ਵਧਾਈ ਦਾ ਪਾਤਰ ਵਾ। ਬਾਬੇ ਨਾਨਕ ਮੂਹਰੇ ਇਹੀ ਅਰਦਾਸ ਵਾ ਕਿ ਤੁਹਾਨੂੰ ਸਾਰੇ ਸਟਾਫ ਨੂੰ, ਸਾਰੇ ਤੁਹਾਡੇ ਜਿੰਨੇ ਵੀ ਵਰਕਰ ਆ, ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ। ਇੱਦਾਂ ਹੀ ਗੁਰੂ ਨਾਨਕ ਦੇ ਦਰਦ ਘਰ ਦਾ ਸੱਚ ਦਾ ਹੋਕਾ ਦੁਨੀਆ ਨੂੰ ਦਿਖਾਉਂਦੇ ਰਹੋ। ਸਤਿਗੁਰੂ ਨਾਨਕ
ਹਾਂਜੀ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ ਤੇ ਅਸੀਂ ਇਸ ਵੇਲੇ ਫਰੂਕਾਬਾਦ ਸੱਚੇ ਸੌਦੇ ਮੌਜੂਦ ਹਾਂ ਤੇ ਸਾਡੇ ਨਾਲ ਗੁਰਪੁਰਬ ਦੀ ਤਕਰੀਬਾਤ ਵਾਸਤੇ ਮੁਖਤਲਿਫ ਵਿਦੇਸ਼ਾਂ ਵਿੱਚੋਂ ਸਾਡੇ ਜਿਹੜੇ ਇਹ ਸਿੱਖ ਭਾਈ ਜੇ ਉਹ ਇੱਥੇ ਪਹੁੰਚੇ ਹੋਏ ਨੇ। ਅਸੀਂ ਤੁਹਾਨੂੰ ਦੱਸਿਆ ਸੀ ਕਿ ਗੁਰਪੁਰਬ ਤੇ ਨਾ ਸਿਰਫ ਇੰਡੀਆ ਤੋਂ ਬਲਕਿ ਪੂਰੇ ਪਾਕਿਸਤਾਨ ਤੋਂ ਜਿਹੜੀਆਂ ਹੈਗੀਆਂ ਉਹ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਆਉਂਦੀਆਂ ਨੇ ਤੇ ਆ ਕੇ ਇੱਥੇ ਮੱਥਾ ਟੇਕਦੀਆਂ ਨੇ ਤੇ ਪਾਕਿਸਤਾਨ ਦੇ ਲੋਕਾਂ ਨਾਲ ਮਿਲਦੇ ਜੁਲਦੇ ਨੇ ਤੇ ਇੰਝ ਹੀ ਲੱਗਦਾ ਹੈ ਕਿ ਜਨਾਬ ਸਾਡੇ ਜਿਹੜੇ ਲੋਕ ਹੈਗੇ ਨੇ ਜਿੰਨੇ ਵੀ ਉਹ ਅਸੀਂ ਸਾਂਝੇ ਹਾਂ, ਸਾਡਾ ਕਲਚਰ ਜਿਹੜਾ ਹੈਗਾ ਉਹ ਸਾਂਝਾ ਹੈ। ਹੁਣ ਸਾਡੇ ਨਾਲ ਭਾਈ ਮੌਜੂਦ ਹੈ, ਇਸ ਨੂੰ ਪੁੱਛਦੇ ਹਾਂ ਕਿੱਥੋਂ ਆਏ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਕਿਹੜੀ ਥਾਂ ਤੋਂ ਆਏ ਹੋ ਤੇ ਕਦੋਂ ਆਏ ਹੋ? ਅਸੀਂ ਜੀ ਆਸਟ੍ਰੇਲੀਆ ਸਿਡਨੀ ਤੋਂ ਆਏ ਹਾਂ ਜੀ ਤੇ ਕੱਲ 3 ਤਰੀਕ ਨੂੰ ਵਾਹਗਾ ਬਾਰਡਰ ਅਟਾਰੀ ਤੋਂ ਕ੍ਰਾਸ ਕਰਕੇ ਕੱਲ ਸ਼ਾਮ ਨੂੰ ਨਨਕਾਣਾ ਸਾਹਿਬ ਜਨਮ ਸਥਾਨ ਪਹੁੰਚੇ ਸਨ। ਤੇ ਸਿਡਨੀ 'ਚ ਤੁਸੀਂ ਕੀ ਕਰਦੇ ਹੋ ਤੇ ਸਿਡਨੀ ਕਦੋਂ ਤੁਸੀਂ ਗਏ ਹੋ? 13 ਸਾਲ ਪਹਿਲਾਂ ਜੀ 2009 ਦੇ ਵਿੱਚ ਸਿਡਨੀ ਗਏ ਸੀਗੇ ਤੇ ਵੱਖ-ਵੱਖ ਕੰਮ ਕੀਤੇ, ਫੈਕਟਰੀ ਜੌਬ ਕੀਤੀ, ਟੈਕਸੀ ਚਲਾਈ, ਬੱਸ ਚਲਾ ਰਹੇ ਹਾਂ ਜੀ ਹੁਣ ਪਰਮਾਨੈਂਟ ਜੌਬ ਤੇ ਨਾਲ ਹੀ ਕਰੈਕਸ਼ਨਲ ਸਰਵਿਸ ਜੇਲ੍ਹ ਦੇ ਵਿੱਚ ਕੈਜੂਅਲ ਕੰਮ ਕਰ ਰਹੇ ਹਾਂ ਜੀ। ਅੱਛਾ। ਤੁਹਾਡਾ ਨਾਮ ਕੀ ਹੈ ਜੀ? ਪਵਿੱਤਰ ਸਿੰਘ ਬੋਪਾਰਾਏ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਤੁਸੀਂ ਕਿੰਨੀ ਵਾਰੀ ਆਏ ਹੋ? ਪਹਿਲੀ ਵਾਰ ਆਏ ਹਾਂ ਜੀ। ਅੱਛਾ, ਪਹਿਲੀ ਵਾਰੀ। ਫਿਰ ਤਾਂ ਤੁਹਾਡੇ ਕੋਲ ਇਹ ਪੁੱਛਣਾ ਬਣਦਾ ਹੈ ਕਿ ਕਿਵੇਂ ਦਾ ਲੱਗਾ ਹੈ ਪਾਕਿਸਤਾਨ? ਹਾਂਜੀ, ਬਹੁਤ ਹੀ ਵਧੀਆ ਲੱਗਿਆ ਜੀ ਤੇ ਕਿਉਂਕਿ ਮੇਰੇ ਨਾਨੀ ਜੀ ਪਾਕਿਸਤਾਨ ਸਾਈਡ ਤੋਂ ਸਨ ਤੇ ਹਮੇਸ਼ਾ ਦਿਲ ਦੇ ਵਿੱਚ ਚਾਹਨਾ ਸੀਗੀ ਕਿ ਆਪਣੇ ਪੂਰਬਿਆਂ ਦਾ ਜਗ੍ਹਾ ਦੇਖੀ ਜਾਵੇ। ਦਿਲ ਵਿੱਚ ਖਿੱਚ ਸੀ, ਸਾਖੀਆਂ ਸੁਣੀਆਂ ਹਨ ਗੁਰੂ ਸਾਹਿਬਾਂ ਦੀਆਂ, ਜਿਵੇਂ ਅੱਜ ਆਪਾਂ ਚੂੜਖਾਨਾ ਵਿਖੇ ਉਸ ਵਣ ਦੇ ਥੱਲੇ ਆਪਾਂ ਖੜ੍ਹੇ ਹਾਂ ਜਿੱਥੇ ਸੱਚਾ ਸੌਦਾ ਲੰਗਰ ਛਕਾਇਆ ਗੁਰੂ ਨਾਨਕ ਦੇਵ ਜੀ ਨੇ, ਤਾਂ ਫਿਰ ਉਹ ਸਰਗੁਣ ਸਰੂਪ ਦੇ ਵਿੱਚ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋ ਰਹੇ ਹਾਂ ਜੀ ਅੱਜ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਦੇ ਵਿੱਚ ਅਕਸਰ ਇਹ ਤਾਸੁਰ ਦਿੱਤਾ ਜਾਂਦਾ ਹੈਗਾ ਕਿ ਪਾਕਿਸਤਾਨ ਜਿਹੜਾ ਹੈਗਾ ਉਹ ਜਨਾਬ ਇੱਥੇ ਬਹੁਤ ਜ਼ਿਆਦਾ ਮਸਲੇ ਮਸਾਇਲ ਨੇ, ਇੱਥੇ ਦੇ ਪਾਕਿਸਤਾਨ ਆ ਕੇ ਲੋਕਾਂ ਨੂੰ ਅਕਸਰ ਕਹਿੰਦੇ ਸਾਨੂੰ ਪ੍ਰੋਬਲਮ ਵੀ ਹੈਗੀ ਆ, ਡੇਂਜਰ ਮੁਲਕ ਹੈ ਇਹ ਉਹ, ਕੋਈ ਇਵੇਂ ਦੀ ਫੀਲਿੰਗ ਆਈ ਤੁਹਾਨੂੰ? ਨਹੀਂ ਜੀ, ਹਜੇ ਤੱਕ ਕੁਛ ਇਹੋ ਜਿਹਾ ਮਹਿਸੂਸ ਨਹੀਂ ਹੋਇਆ, ਬਲਕਿ ਸਾਰੇ ਹੀ ਜਿਵੇਂ ਉੱਧਰ ਦੇ ਪੰਜਾਬ ਦੇ ਪਿੰਡ ਹਨ ਉਸੇ ਤਰ੍ਹਾਂ ਹੀ ਮਹਿਸੂਸ ਹੋ ਰਿਹਾ ਹੈ ਕਿਉਂਕਿ ਮੈਂ ਡਿਪਲੋਮਾ ਆਪਣਾ ਫਾਜ਼ਿਲਕਾ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਕੀਤਾ ਪੰਜਾਬ ਤੋਂ ਤੇ ਉਧਰ ਵੀ ਬਾਰਡਰ ਬੈਲਟ ਤੇ ਸਾਰੇ ਇਸੇ ਤਰ੍ਹਾਂ ਦੇ ਹੀ ਮਾਹੌਲ, ਇਸੇ ਤਰ੍ਹਾਂ ਦਾ ਹੀ ਕਲਚਰ ਤੇ ਇਸੇ ਤਰ੍ਹਾਂ ਦੇ ਲੋਕ ਹਨ। ਹਾਂਜੀ, ਕੋਈ ਸਭ ਤੋਂ ਵਧੀਆ ਸ਼ੈ ਜਿਹੜੀ ਤੁਹਾਨੂੰ ਇੱਥੇ ਲੱਗੀ ਹੋਵੇ ਹਾਲੇ ਤੱਕ, ਹੁਣ ਤੱਕ? ਇੱਕ ਦਿਨ ਹੋਇਆ ਹਾਲੇ ਤੁਹਾਨੂੰ? ਹਾਂਜੀ, ਹੈ ਇੱਕ ਦਿਨ ਹੋਇਆ, ਪਰ ਇੱਥੋਂ ਦਾ ਜੀ ਇੱਕ ਅਲੱਗ ਜਿਹੀ ਖੁਸ਼ਬੂ ਆਉਂਦੀ ਹੈ ਜੀ ਮਿੱਟੀ 'ਚੋਂ, ਉਹ ਮੈਨੂੰ ਮਹਿਸੂਸ ਹੋ ਰਹੀ ਹੈ ਜੀ ਕੱਲ੍ਹ ਤੋਂ ਕਿ ਅਲੱਗ ਉਹਦਾ ਹੀ ਇੱਕ ਅਲੱਗ ਸਵਾਦ ਆ ਰਿਹਾ ਉਹਦਾ ਹਵਾ ਦੇ ਵਿੱਚੋਂ, ਉਹ ਮਤਲਬ ਦੇਖੀ ਨਹੀਂ ਜਾ ਸਕਦੀ ਪਰ ਮਹਿਸੂਸ ਹੋ ਰਹੀ ਹੈ ਜੀ। ਹਾਂਜੀ, ਤੇ ਜੇ ਤੁਸੀਂ ਜਾਓਗੇ ਵਾਪਸ ਆਸਟ੍ਰੇਲੀਆ ਜਾ ਕੇ ਤੇ ਉੱਥੇ ਫਿਰ ਕੀ ਵਿਚਾਰ ਤੁਹਾਡੇ ਹੋਣਗੇ? ਤੁਸੀਂ ਉਹਨਾਂ ਨੂੰ ਕੀ ਕਹੋਗੇ ਜਾ ਕੇ ਕਿ ਯਾਰ ਪਾਕਿਸਤਾਨ ਦੇ ਵਿੱਚ ਜਿਹੜਾ ਨਾ ਇਹ ਸ਼ੈਵਾਂ ਜਿਹੜੀਆਂ ਹੈਗੀਆਂ ਉਹ ਇੱਥੇ ਨਹੀਂ? ਹਾਂਜੀ, ਕਿਉਂਕਿ ਜਿਵੇਂ ਅੱਜ ਰਮਨ ਭਾਈ ਸਾਹਿਬ ਨੇ ਦੱਸਿਆ ਕਿ ਇਹ ਸਪੈਸ਼ਲੀ ਇਹ ਸਥਾਨ ਸੱਚਾ ਸੌਦਾ 1947 ਤੋਂ ਬਾਅਦ 1993 ਵਿੱਚ ਸ਼ੁਰੂ ਹੋਇਆ ਹੈ ਦੁਬਾਰਾ ਤੇ ਆਪਣੇ ਕੋਲ ਸਾਰਿਆਂ ਕੋਲ ਇੱਕ ਗੋਲਡਨ ਅਪਰਚੁਨਿਟੀ, ਇੱਕ ਮੌਕਾ ਸਪੈਸ਼ਲੀ ਵਿਦੇਸ਼ ਵਿੱਚ ਰਹਿੰਦੇ ਪ੍ਰਵਾਸੀ ਸਿੱਖਾਂ ਲਈ ਕਿ ਇਸ ਸਥਾਨ ਦੇ ਦਰਸ਼ਨ ਕਰੋ, ਸੇਵਾ ਸੰਭਾਲ ਦੇ ਵਿੱਚ ਦਾਨ ਕਰੋ ਤੇ ਸਰਗੁਣ ਸਰੂਪ ਦੇ ਵਿੱਚ ਜਿਹੜੀਆਂ ਆਪਾਂ ਸਾਖੀਆਂ ਸੁਣੀਆਂ ਹਨ ਉਹਨੂੰ ਸਰਗੁਣ ਸਰੂਪ ਦੇ ਦਰਸ਼ਨ ਕਰਕੇ ਆਪਣੇ ਬੱਚਿਆਂ ਨੂੰ ਕਲਚਰ ਨਾਲ ਜੋੜੋ, ਸਿੱਖੀ ਨਾਲ ਜੋੜੋ ਤੇ ਉਸ ਸਥਾਨਾਂ ਨੂੰ ਦਿਖਾਓ। ਹਾਂਜੀ, ਬਹੁਤ ਸ਼ੁਕਰੀਆ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ। ਜੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ। ਤੁਸੀਂ ਵੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ। ਨਾਜ਼ਰੀਨ, ਅਸੀਂ ਇਸ ਵੇਲੇ ਸੱਚਾ ਸੌਦਾ ਮੌਜੂਦ ਹਾਂ ਤੇ ਆਸਟ੍ਰੇਲੀਆ ਤੋਂ ਆਈ ਸੰਗਤ ਜਿਹੜੀ ਹੈ ਉਹਨਾਂ ਦੇ ਨਾਲ ਕੁਝ ਪ੍ਰਾਹੁਣੇ ਜਿਹੜੇ ਸਾਡੇ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਕੋਈ ਮਜ਼ੇਦਾਰ ਜੀਆਂ ਗੱਲਾਂ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਪਾਕਿਸਤਾਨ ਆ ਕੇ
ਕਿਵੇਂ ਦਾ ਲੱਗ ਰਿਹਾ ਤੇ ਉਹਨਾਂ ਦੇ ਕੁਝ ਉਹਨਾਂ ਦੀ ਜ਼ਿੰਦਗੀ ਦੇ ਬਾਰੇ 'ਚ ਉਹਨਾਂ ਦੀ ਲਾਈਫ ਐਕਸਪੀਰੀਐਂਸਿਸ ਜਿਹੜੇ ਹੈਗੇ ਵੀ ਤੁਹਾਡੇ ਨਾਲ ਸ਼ੇਅਰ ਕਰਦੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ? ਕੀ ਹਾਲ ਚਾਲ? ਠੀਕ ਹੈ। ਸਾਡਾ ਨਾਮ ਕੀ ਹੈ ਤੁਹਾਡਾ? ਨਾਮ ਹੈਗਾ ਚਰਨ ਸੰਧੂ। ਚਰਨ ਸੰਧੂ। ਤੁਸੀਂ ਇਹ ਕਿੱਥੋਂ ਆਏ ਹੋ ਆਸਟ੍ਰੇਲੀਆ ਤੋਂ ਤੇ ਕੀ ਕਰਦੇ ਹੋ? ਅਸੀਂ ਮੈਲਬਨ ਤੋਂ ਆਏ ਹਾਂ। ਅਸੀਂ ਉੱਥੇ ਨਰਸਿੰਗ ਕਰਦੇ ਹਾਂ ਤੇ 10ਵੇਂ ਮਹੀਨੇ 'ਚ ਮੈਂ ਰਿਟਾਇਰਮੈਂਟ ਲਿਆ। ਤੇ ਰਿਟਾਇਰਡ ਹੋ ਗਏ ਹੋ? ਹੁਣੇ ਹੋਇਆ ਰਿਟਾਇਰ। 35 ਸਾਲ ਕੰਮ ਕੀਤਾ ਸਾਰੇ ਹਸਪਤਾਲਾਂ 'ਚ, ਰਾਇਲ ਚਿਲਡਰਨਸ, ਰਾਇਲ ਵੂਮਨਸ ਤੇ ਬਲੱਡ ਬੈਂਕ ਜਿੱਥੇ ਡੋਨੇਟ ਕਰਦੇ ਲਓ ਉੱਥੇ ਵੀ ਕੰਮ ਕੀਤਾ 4 ਸਾਲ। ਮੇਰਾ ਬ੍ਰਦਰ 1976 ਗਿਆ ਸੀਗਾ ਆਸਟ੍ਰੇਲੀਆ ਪੜ੍ਹਨ ਵਾਸਤੇ। ਫਿਰ ਉਸ ਤੋਂ ਬਾਅਦ ਅਸੀਂ ਪਹਿਲਾਂ ਮੈਂ ਗਈ, ਫਿਰ ਮੇਰੀ ਵੱਡੀ ਭੈਣ ਆਈ ਤੇ ਫਿਰ ਮੇਰੀ ਛੋਟੀ ਭੈਣ ਉੱਥੇ PhD ਕਰਨ ਆਈ ਸੀ ਤੇ ਉਹ ਵੀ ਉੱਥੇ ਰਹਿੰਦੇ। ਸਾਡੀ ਮਾਤਾ ਜੀ ਵੀ ਰਹਿੰਦੇ ਆ ਮੈਲਬਨ 'ਚ। ਉਹਨਾਂ ਦੀ ਏਜ ਹੈਗੀ 85 ਇਅਰਸ ਤੇ ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਕਿੰਨੀ ਵਾਰੀ ਆਏ ਹੋ? ਇਹ ਪਹਿਲੀ ਵਾਰ ਆਏ। ਅੱਛਾ। ਪਹਿਲੀ ਵਾਰ ਆਏ ਤੇ ਕੱਲ ਜਦੋਂ ਉਹ ਜਿਹੜੇ ਹਾਈਵੇ ਵੇਖੇ ਜਿੱਥੋਂ ਸਾਨੂੰ ਵਾਗਾ ਬਾਰਡਰ ਤੋਂ ਪਿਕ ਕੀਤਾ, ਹੈਰਾਨ ਹੋ ਗਏ ਕਿੰਨੇ ਸੋਹਣੇ। ਸੋ ਬਹੁਤ ਫਰਕ ਆ ਉਹਦੇ ਨਾਲੋਂ, ਪਰ ਇਹਨਾਂ ਦਾ ਐਟਮੋਸਫੀਅਰ ਵਾਸ ਵੈਰੀ ਨਾਈਸ। ਵੀ ਵਾਸ ਸੋ ਹੈਪੀ ਦੈਟ ਵੀ ਕੇਮ ਟੂ ਪਾਕਿਸਤਾਨ। ਇਟ ਵਾਸ ਅ ਜੋਏ। ਜਦੋਂ ਅਸੀਂ ਨਨਕਾਣਾ ਸਾਹਿਬ ਪਹਿਲਾਂ ਗਏ ਉਹ ਗੁਰਦੁਆਰੇ ਦੇ, ਅਸੀਂ ਆਖਿਆ ਵਾਹਿਗੁਰੂ ਨੇ ਸਾਨੂੰ ਇੱਥੇ ਪਹੁੰਚਾਤਾ। ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ ਆਨੰਦ ਕਰੋ ਮਿਲ ਸੁੰਦਰ ਨਾਰੀ। ਆਨੰਦ ਕਰੋ ਮਿਲ ਸੁੰਦਰ ਨਾਰੀ। ਆਨੰਦ ਕਰੋ ਮਿਲ, ਆਨੰਦ ਕਰੋ ਮਿਲ, ਆਨੰਦ ਕਰੋ ਮਿਲ ਸੁੰਦਰ ਨਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ। ਆਨੰਦ ਕਰੋ ਮਿਲ ਸੁੰਦਰ ਨਾਰੀ। ਆਨੰਦ ਕਰੋ ਮਿਲ ਸੁੰਦਰ ਨਾਰੀ। ਆਨੰਦ ਕਰੋ ਮਿਲ ਸਤ ਪਾਏ ਗੁਰ ਸਤ ਗੁਰ ਪੂਰੇ। ਸਤ ਪਾਈ ਗੁਰ ਸਤ ਗੁਰ ਪੂਰੇ। ਸਤ ਪਾਈ ਗੁਰ ਸਤ ਗੁਰ ਪੂਰੇ। ਸਤ ਪਾਈ ਗੁਰ ਸਤ ਗੁਰ ਪੂਰੇ। ਸੁਖ ਉਪਜੈ ਬਾਜੇ ਅਨਹਦ ਦੂਰੇ। ਸੁਖ ਉਪਜੈ ਬਾਜੇ ਅਨਹਦ ਦੂਰੇ। ਆਨੰਦ ਕਰੋ ਮਿਲ ਸੁੰਦਰ ਨਾਰੀ।
ਕੁਰਬਾਨ ਤੇਰੇ ਨਾਮ ਨੂੰ ਤੁਧ ਸੰਸਾਰ ਪਾਇਆ ਸਿਰ ਸਿਰ ਕੰਦੇ ਤੁਧ ਸੰਸਾਰ ਤੁਧ ਸੰਸਾਰ ਸਿਰ ਸਿਰ ਤੰਦੇ ਲਾਇਆ ਤੁਧ ਸੰਸਾਰ ਉਪਾਇਆ ਸਿਰ ਸਿਰ ਤੰਦੇ ਲਾਇਆ ਵੇਖੇ ਕੀਤਾ ਆਪਣਾ ਕਰ ਕੁਦਰਤ ਪਾਸਾ ਠਾਰਿਓ ਵੇਖੇ ਕੀਤਾ ਆਪਣਾ ਕਰ ਕੁਦਰਤ ਪਾਸਾ ਠਾਰਿਓ ਆਵਾਰੇ ਨਾ ਨਾ ਜਾਣਾ ਤੇਰੇ ਨਾਨਕ ਸਾਰਿਆ ਨਾ ਜਾਣਾ ਤੇਰੇ ਨਾਨਕ ਸਾਰਿਆ ਨਾ ਪ੍ਰੇਮ ਪਟੋਰਾ
ਹਾਂਜੀ ਜੀ, ਸਾਡੇ ਚੈਨਲ ਦਾ ਜਿਹੜਾ ਹੈੱਡ ਆਫਿਸ ਹੈ, ਜਿੱਦਾਂ ਤੁਸੀਂ ਜਾਣਦੇ ਹੋ ਕਿ ਉਹ ਬ੍ਰਿਸਬੇਨ ਦੇ ਵਿੱਚ ਹੀ ਹੈਗਾ, ਤੇ ਬ੍ਰਿਸਬੇਨ ਦੇ ਜਿਹੜੇ ਪ੍ਰਾਹੁਣੇ ਹੈਗੇ ਨੇ ਉਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਪਾਕਿਸਤਾਨ ਦੀ ਧਰਤੀ ਦੇ ਵਿੱਚ ਫਰੂਕਾਬਾਦ 'ਚ ਸੱਚਾ ਸੌਦਾ 'ਚ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਬਹੁਤ ਵਧੀਆ ਜੀ। ਕੀ ਨਾਂ ਹੈ ਤੁਹਾਡਾ? ਮੇਰਾ ਨਾਮ ਹਰਜੀਤ ਸਿੰਘ ਜੀ। ਅੱਛਾ, ਜਿੱਦਾਂ ਕਿ ਮੈਨੂੰ ਦੱਸਿਆ ਕਿ ਬ੍ਰਿਸਬੇਨ ਦੇ ਵਿੱਚ ਜਿਹੜੇ ਆ ਉਹ ਸਾਡੇ ਪ੍ਰਾਹੁਣੇ ਨੇ, ਸਾਡਾ ਆਫਿਸ ਵੀ ਉੱਥੇ ਹੀ ਹੈ। ਹਾਂਜੀ। ਤੇ ਪਾਕਿਸਤਾਨ ਤੁਸੀਂ ਪਹਿਲੀ ਵਾਰੀ ਆਏ ਹੋ? ਹਾਂਜੀ, ਮੈਂ ਪਹਿਲੀ ਵਾਰੀ ਆਇਆ। ਪਹਿਲੀ ਵਾਰੀ ਪਾਕਿਸਤਾਨ ਆਏ ਹੋ? ਤੁਸੀਂ ਵੀ? ਮੈਂ ਦੂਸਰੀ ਵਾਰੀ ਆਏ ਹੋ। ਅੱਛਾ, ਪਹਿਲੀ ਵਾਰੀ ਤੁਸੀਂ ਪਾਕਿਸਤਾਨ ਆਏ ਹੋ, ਇਹ ਦੱਸੋ ਕਿ ਇੱਥੇ ਆਂਦੇ ਹੀ ਜਿਹੜਾ ਸਾਨੂੰ ਸਭ ਤੋਂ ਪਹਿਲੀ ਜਿਹੜੀ ਫੀਲਿੰਗ ਆਈ ਹੈ ਕਿ ਯਾਰ ਇਹ ਪਾਕਿਸਤਾਨ ਦੀ ਅੱਛੀ ਚੀਜ਼ ਹੈ? ਫੀਲਿੰਗ ਇਹ ਆ ਕਿ ਆਪਣੇ ਦੇਸ਼ ਵਰਗੀ ਫੀਲਿੰਗ ਹੀ ਆਈ ਹੈ, ਕੋਈ ਇੱਥੇ ਉਪਰਾਪਨ ਨਹੀਂ ਲੱਗਿਆ। ਆਸਟ੍ਰੇਲੀਆ ਵਰਗੀ? ਆਸਟ੍ਰੇਲੀਆ ਵੀ ਕਹਿ ਸਕਦੇ ਹੋ, ਪਰ ਆਪਣਾ ਹੀ ਦੇਸ਼ ਆ, ਆਪਣੇ ਹੀ ਲੋਕ ਨੇ, ਤੇ ਬੜੀ ਵਧੀਆ ਫੀਲਿੰਗ ਆਈ ਹੈ। ਬਹੁਤ ਵਧੀਆ ਸਵਾਗਤ ਕੀਤਾ, ਪਹਿਲੀ ਫਸਟ ਐਂਟਰੈਂਸ 'ਤੇ ਹੀ ਬਹੁਤ ਵੈਲਕਮ, ਹਾਰਡਲੀ ਵੈਲਕਮ ਕੀਤਾ ਉਹਨਾਂ ਨੇ, ਤੇ ਬਹੁਤ ਵਧੀਆ ਫੀਲਿੰਗ ਆਈ ਸੀ। ਅੱਛਾ, ਥੋੜ੍ਹਾ ਮੈਨੂੰ ਤੁਸੀਂ ਆਪਣੇ ਬਾਰੇ 'ਚ ਦੱਸੋ ਕਿ ਤੁਸੀਂ ਉੱਥੇ ਕੀ ਕਰਦੇ ਹੋ ਬ੍ਰਿਸਬੇਨ 'ਚ, ਤੇ ਕਿੰਨੇ ਅਰਸਾ ਹੋ ਗਿਆ ਤੁਹਾਨੂੰ ਉੱਥੇ ਗਏ, ਸ਼ਿਫਟ ਹੋਏ? ਮੈਨੂੰ ਇੰਡੀਆ ਤੋਂ ਆਸਟ੍ਰੇਲੀਆ ਗਏ ਨੂੰ 14 ਸਾਲ ਹੋ ਗਏ ਆ, ਤੇ ਮੈਂ ਉੱਥੇ ਐਜ਼ ਅ ਟਰੱਕ ਡਰਾਈਵਰ ਜੌਬ ਕਰਦਾ ਹਾਂ, ਤੇ ਬਾਕੀ ਮੇਰੀ ਫੈਮਿਲੀ ਪੇਰੈਂਟਸ ਇਨ ਇੰਡੀਆ ਹੀ ਨੇ, ਤੇ ਮੇਰੇ ਬੱਚੇ ਤੇ ਮੇਰੀ ਵਾਈਫ ਉਹ ਆਸਟ੍ਰੇਲੀਆ ਵਿੱਚ। ਅੱਛਾ, ਗੁਰਪੁਰਬ ਦੇ ਤੁਸੀਂ ਅਕਸਰ ਚੀਜ਼ਾਂ ਦੇਖੀਆਂ ਹੋਣਗੀਆਂ ਟੀਵੀ ਤੇ ਜਾਂ ਚੈਨਲਸ ਤੇ ਮੁxtਲਿਫ ਤਕਰੀਬਨ, ਕੀ ਐਕਸਾਈਟਮੈਂਟ ਹੈ ਕਿ ਯਾਰ ਉਹ ਹੋਣ ਜਾ ਰਿਹਾ ਹੈ ਕਿ ਉਸ ਤੋਂ ਬਾਅਦ ਜਿੱਦਾਂ ਸਾਨੂੰ ਅਸੀਂ ਜੇ ਜਾਈਏ ਮੱਕਾ ਜਾਂ ਮਦੀਨਾ ਤੇ ਸਾਨੂੰ ਐਕਸਾਈਟਮੈਂਟ ਹੁੰਦੀ ਕਿ ਯਾਰ ਉਸ ਤਰ੍ਹਾਂ ਤੁਹਾਡੇ ਲਈ ਤੇ ਇਹ ਜਿਹੜੀ ਸਥਾਨ ਹੈਗਾ ਹੈ, ਜਿਹੜੀ ਇਹ ਧਰਤੀ ਹੈਗੀ ਹੈ, ਉਹ ਬਿਲਕੁਲ ਇਸ ਤਰੀਕੇ ਦੀ ਫੀਲਿੰਗ, ਬਲਕਿ ਉਸ ਤੋਂ ਸ਼ਾਇਦ ਤੁਸੀਂ ਜ਼ਿਆਦਾ ਹੀ ਕਰਦੇ ਹੋ, ਤੇ ਉਹ ਫਿਰ ਤੁਹਾਨੂੰ ਉਹ ਜਿਹੜੀ ਫੀਲਿੰਗ ਜਾਂ ਐਕਸਾਈਟਮੈਂਟ ਉਹ ਕੀ ਹੈ, ਉਹਨੂੰ ਲਫ਼ਜ਼ਾਂ 'ਚ ਕਿਵੇਂ ਬਿਆਨ ਕਰੋ? ਫੀਲਿੰਗ ਤਾਂ ਬੋਲ ਕੇ ਨਹੀਂ ਦੱਸੀ ਜਾ ਸਕਦੀ, ਪਰ ਇਹ ਆ ਕਿ ਪੂਰੇ ਆਲ ਓਵਰ ਵਰਲਡ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਨੇ, ਅਸੀਂ ਰੋਜ਼ ਹੀ ਅਰਦਾਸ ਕਰਦੇ ਹਾਂ ਕਿ ਨਨਕਾਣਾ ਸਾਹਿਬ ਦੇ ਦਰਸ਼ਨ ਦਿਦਾਰੇ, ਤੇ ਜਿਹੜੇ ਵੀ ਗੁਰਦੁਆਰੇ ਇੱਧਰ ਰਹਿ ਗਏ ਨੇ ਉਹਨਾਂ ਦੇ ਦਰਸ਼ਨ ਦਿਦਾਰੇ ਬਖਸ਼ੋ, ਤੇ ਅਸੀਂ ਲੱਕੀ ਹਾਂ ਕਿ ਵਾਹਿਗੁਰੂ ਨੇ ਸਾਨੂੰ ਮੌਕਾ ਦਿੱਤਾ ਵਾ ਤੇ ਦਰਸ਼ਨ ਕਰਨ ਆਏ ਹਾਂ। ਤੇ ਗੁਰਪੁਰਬ ਤਾਂ ਅਸੀਂ ਪਿੱਛੇ ਇੰਡੀਆ 'ਚ ਵੀ ਆਸਟ੍ਰੇਲੀਆ 'ਚ ਵੀ ਮਨਾਈਦੇ ਆ, ਪਰ ਫਸਟ ਟਾਈਮ ਗੁਰੂ ਨਾਨਕ ਦੇਵ ਜੀ ਜਿੱਥੇ ਸਿੱਖੀ ਦੀ ਜੜ ਲੱਗੀ ਆ ਉੱਥੇ ਮਨਾਉਣ ਵਾਸਤੇ ਪਹਿਲੀ ਵਾਰੀ ਆਏ ਹਾਂ, ਤੇ ਵੱਖਰਾ ਹੀ ਇੱਕ ਐਕਸਾਈਟਮੈਂਟ ਆ। ਸੱਚਾ ਸੌਦਾ ਦੇ ਬਾਰੇ ਤੁਸੀਂ ਜਾਣਦੇ ਹੋਵੋਗੇ ਕਿ ਜਿਹੜੀ ਤਾਰੀਖ ਦੀ ਹਿਸਟਰੀ ਜਿਹੜੀ ਹੈ, ਬਾਬੇ ਹੋਰਾਂ ਨੇ ਜਦੋਂ ਜਿਹੜਾ ਲੰਗਰ ਹੈਗਾ ਉਹਦਾ ਇੱਕ ਨੀਂਹ ਰੱਖੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਬਿਲਾ ਕਿਸੇ ਨਸਲ ਤੋਂ, ਬਿਲਾ ਕਿਸੇ ਰੰਗ ਤੋਂ ਸਾਰੇ ਲੋਕਾਂ ਵਾਸਤੇ ਜਿਹੜਾ ਲੰਗਰ ਦਾ ਇੱਕ ਇਜਰਾ ਕੀਤਾ ਸੀ, ਉਹਦੇ ਬਾਰੇ 'ਚ ਤੁਹਾਡੇ ਕੀ ਖਿਆਲ ਆ? ਬੜੀ ਵਧੀਆ। ਉਹ ਸਟਿਲ ਜਦੋਂ ਤੋਂ ਬਾਬੇ ਨਾਨਕ ਨੇ ਉਹ 20 ਰੁਪਏ ਦਾ ਲੰਗਰ ਸ਼ੁਰੂ ਕੀਤਾ, ਉਹ ਅੱਜ ਤੱਕ ਚੱਲ ਰਿਹਾ, ਤੇ ਉਹ 20 ਰੁਪਏ ਨਹੀਂ ਮੁੱਕਣ ਡੇ ਅਜੇ, ਤੇ ਉਹਦਾ ਵਿਆਜ ਹੀ ਚੱਲੀ ਜਾ ਰਿਹਾ ਬਸ, ਅਜੇ ਉਹ 20 ਮੂਲ ਤੇ ਅਜੇ ਅਸੀਂ ਛੇੜਿਆ ਹੀ ਨਹੀਂਗਾ। ਸਾਰੇ ਵਰਲਡ 'ਚ ਜਿੱਥੇ ਵੀ ਤੁਸੀਂ ਦੇਖ ਲਓ, ਕੁਦਰਤੀ ਆਫਤ ਕੋਈ ਆਉਂਦੀ ਆ, ਕਿਤੇ ਸੈਲਾਬ ਆਉਂਦਾ, ਕੋਈ ਅਰਥਕੁਏਕ, ਕੁਛ ਵੀ ਵਾਟਐਵਰ, ਹਰ ਥਾਂ 'ਤੇ ਸਿੱਖ ਉਹ ਬਾਬੇ ਨਾਨਕ ਦਾ ਲੰਗਰ ਲੈ ਕੇ ਪਹੁੰਚ ਜਾਂਦੇ ਆ, ਤੇ ਅਜੇ ਵੀ ਚੱਲ ਰਿਹਾ ਉਹ ਸਾਰਾ ਕੁਝ ਜਿਹੜਾ ਬਾਬੇ ਨਾਨਕ ਨੇ ਨਹੀਂ ਰੱਖੀ ਸੀ, ਸਟਿਲ ਅਸੀਂ ਉਹਨੂੰ ਅੱਗੇ ਵਧਾ ਰਹੇ ਹਾਂ। ਕੀ ਮੈਸੇਜ, ਕੋਈ ਪੈਗਾਮ ਜਿਹੜੇ ਤੁਹਾਨੂੰ ਦੇਖ ਰਹੇ ਨੇ ਤੁਹਾਡੇ ਭਾਈ ਉੱਥੇ ਨੇ ਆਸਟ੍ਰੇਲੀਆ 'ਚ? ਪੈਗਾਮ ਇਹੀ ਆ ਕਿ ਜ਼ਰੂਰ ਆਓ ਇੱਕ ਵਾਰੀ ਆਪਣੀ ਲਾਈਫ ਦੇ ਵਿੱਚ। ਮੈਂ ਵੀ ਫਸਟ ਟਾਈਮ ਆਇਆ ਹਾਂ, ਤੇ ਇੱਕ ਐਕਸਾਈਟਮੈਂਟ ਸੀਗੀ ਕਿ ਪਤਾ ਨਹੀਂ ਕਿੱਦਾਂ ਦਾ ਉੱਥੇ ਜਾ ਕੇ ਹੋਏਗਾ, ਬਟ ਇੱਕ ਡਿਫਰੈਂਟ ਕਾਈਂਡ ਆਫ ਫੀਲਿੰਗ ਆ ਇੱਥੇ, ਤੇ ਜ਼ਰੂਰ ਜੇ ਟਾਈਮ ਕੱਢੋ, ਕੰਮ ਕਾਰ ਤਾਂ ਸਾਰੀ ਉਮਰ ਹੀ ਅਸੀਂ ਕਰਨੇ ਆ, ਪਰ ਇੱਕ ਵਾਰੀ ਟਾਈਮ ਜ਼ਰੂਰ ਕੱਢੋ, ਜ਼ਰੂਰ ਆ ਕੇ ਇੱਥੇ ਜਿੱਥੇ ਬਾਬੇ ਨਾਨਕ ਨੇ ਜਨਮ ਲਿਆ, ਜਿੱਥੋਂ ਸਾਡੇ ਸਿੱਖੀ ਦੀ ਨੀਂਹ ਰੱਖੀ ਗਈ ਆ, ਇੱਕ ਵਾਰੀ ਆ ਕੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਰ ਕੋਈ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ। ਅਸੀਂ ਸੱਚਾ ਸੌਦਾ ਮੌਜੂਦ ਹਾਂ। ਸਾਡੇ ਨਾਲ ਜਿਹੜੇ ਹੈਗੇ ਨੇ ਸੰਗਤਾਂ ਜਿਹੜੀਆਂ ਆਸਟ੍ਰੇਲੀਆ 'ਚੋਂ ਆਈਆਂ ਨੇ, ਉਸ ਤੋਂ ਬਾਅਦ ਦੂਸਰੀਆਂ ਵਿਦੇਸ਼ਾਂ ਕੰਟਰੀਆਂ 'ਚੋਂ ਆਈਆਂ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰਾ ਜੀ, ਕੀ ਹਾਲ ਚਾਲ ਨੇ? ਬਿਲਕੁਲ ਠੀਕ, ਤੁਸੀਂ ਸੁਣਾਓ? ਬਸ ਬਿਲਕੁਲ ਠੀਕ ਹੈ ਜੀ। ਤੁਸੀਂ ਜੀ ਕੀ ਨਾਮ ਹੈ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਹਰਦੀਪ ਵਿਰਕ ਜੀ, ਮੈਂ ਕੇਨਸ ਤੋਂ ਆਸਟ੍ਰੇਲੀਆ ਤੋਂ ਆਇਆ ਜੀ। ਅੱਛਾ, ਤੁਸੀਂ? ਮੈਂ ਸਿਡਨੀ ਤੋਂ ਆਇਆ ਜੀ, ਮੇਰਾ ਨਾਮ ਮਨੂਰ ਸਿੰਘ ਹੈ, ਅੱਛਾ, ਤੇ ਮੈਂ ਦੂਜੀ ਵਾਰੀ ਆਇਆ ਇੱਥੇ ਆਪਣੇ ਨਨਕਾਣਾ ਸਾਹਿਬ ਗੁਰੂਆਂ ਦੇ ਦਰਸ਼ਨ ਕਰਨ ਦੇ ਲਈ। ਮਨ ਦੇ ਵਿੱਚ ਸੀਗਾ, ਤੇ
ਫਿਰ ਦੂਸਰੀ ਵਾਰੀ ਰਮਨ ਭਾਜੀ ਹੁਣਾਂ ਨੇ ਵੀ ਇਹਨਾਂ ਦਾ ਪ੍ਰੋਗਰਾਮ ਦੇਖ ਕੇ ਸਾਨੂੰ ਦੂਜੀ ਵਾਰੀ ਆਉਣ ਨੂੰ ਮਨ ਕੀਤਾ। ਅੱਛਾ ਸਰ, ਸਭ ਤੋਂ ਪਹਿਲਾਂ ਤੇ ਕੀ ਵਜ੍ਹਾ ਹੈ ਕਿ ਪਾਕਿਸਤਾਨ ਦੀ ਗੱਲ ਹੋਵੇ ਜਾਂ ਇੰਡੀਆ ਦੀ ਗੱਲ ਹੋਵੇ ਤੇ ਸਾਨੂੰ ਜਿਹੜਾ ਉਹ ਦੋ ਰਵਾਇਤੀ ਹਰੀਫ ਇਦਾਂ ਦੇ ਲਫ਼ਜ਼ਾਂ ਦੇ ਨਾਲ, ਦੋ ਦੁਸ਼ਮਣ ਦੇਸ਼ ਇਦਾਂ ਦੇ ਲਫ਼ਜ਼ਾਂ ਦੇ ਨਾਲ, ਉਹ ਖੇਡ ਦਾ ਮੈਦਾਨ ਹੋਵੇ, ਉਹ ਕੋਈ ਵੀ ਮੈਦਾਨ ਹੋਵੇ, ਉਹ ਸਾਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕੀਤਾ ਜਾਂਦਾ। ਤੁਸੀਂ ਕੀ ਸਮਝਦੇ ਹੋ, ਤੁਹਾਡੇ ਬਾਰੇ ਕੀ ਵਿਚਾਰ ਨੇ? ਵੀਰ ਜੀ, ਜਦੋਂ ਸਿਆਸਤਾਂ ਇਨਸਾਨ ਉੱਤੇ ਭਾਰੀ ਹੋ ਜਾਣ ਨਾ ਔਰ ਲੋਕ ਸਿਰਫ ਆਪਣੇ ਫਾਇਦੇ ਨੁਕਸਾਨਾਂ ਵਾਸਤੇ ਦੇਖਣ, ਉਦੋਂ ਇਹ ਇਲਾਕੇ ਜਿਹੜੀ ਵੰਡ ਹੋਈ ਸੀ ਨਾ, ਇਹ ਹਿੰਦੁਸਤਾਨ ਤੇ ਪਾਕਿਸਤਾਨ ਦੀ ਨਹੀਂ ਹੋਈ ਸੀ, ਇਹ ਪੰਜਾਬ ਵੰਡਿਆ ਗਿਆ ਸੀਗਾ। ਇਹ ਇੱਕ ਤਹਿਜ਼ੀਬ ਵੰਡੀ ਗਈ ਸੀਗੀ, ਪੰਜਾਬੀਅਤ ਵੰਡੀ ਗਈ ਸੀਗੀ। ਸੋ ਇਹ ਸਿਆਸਤਾਂ ਦੀ ਭੇਟ ਅੱਗੇ ਵੀ ਚੜ੍ਹਦਾ ਆਇਆ ਔਰ ਹੁਣ ਵੀ ਇਹ ਸਿਆਸਤਾਂ ਦੀ ਭੇਟ ਚੜ੍ਹ, ਔਰ ਸਫ਼ਰ ਕੌਣ ਕਰ ਰਹੇ ਨੇ, ਇਹਦੇ ਵਿੱਚ ਨੁਕਸਾਨ ਕਿਹਨਾਂ ਦਾ ਆ? ਆਮ ਆਵਾਮ ਦਾ, ਜਿਹੜੇ ਇੱਕ ਦੂਜੇ ਨੂੰ ਸ਼ਿੱਦਤ ਤੋਂ ਮੁਹੱਬਤ ਕਰਦੇ ਨੇ, ਉਹ ਇੱਕ ਦੂਜੇ ਤੋਂ ਸਫ਼ਰ ਕਰ ਰਹੇ ਨੇ। ਸੋ ਇਸ ਜਿਹੜੀਆਂ ਸੌੜੀਆਂ ਸਿਆਸਤਾਂ ਹੈ ਨਾ, ਜਿੱਦਾਂ ਅੰਮ੍ਰਿਤਾ ਪ੍ਰੀਤਮ ਨੇ ਕਿਹਾ ਸੀ ਨਾ ਕਿ ਦੇਸ਼ ਨੂੰ ਵੰਡ ਲਿਆ, ਇਹ ਵਾਕਈ ਵੰਡ ਲਿਆ ਸੀਗਾ। ਇੱਕ ਰੋਈ ਸੀ ਤੀ ਪੰਜਾਬ ਦੀ ਜੇ ਲਿਖ ਲਿਖ ਪਾਏ ਬਹਿਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਕਹਿਣ। ਅੱਜ ਵਾਰਿਸ ਸ਼ਾਹ ਨੇੜੇ ਹੀ ਆ, ਜੜਿਆਲਾ ਸ਼ੇਰ ਖਾਂ ਨੇੜੇ ਹੀ ਆ, ਇੱਥੋਂ ਵਾਰਿਸ ਸ਼ਾਹ ਦੀ ਕਬਰ, ਔਰ ਉਹਦੇ ਕੋਲ ਸਾਡੇ ਸਤਿਗੁਰਾਂ ਦਾ ਇਹ ਦਰ ਸੱਚਾ ਸੌਦਾ। ਕੀ ਕਹਿ ਸਕਦੇ ਹਾਂ, ਅਫਸੋਸ ਹੀ ਕਰ ਸਕਦੇ ਹਾਂ ਕਿ ਜੋ ਵਰਤਾਰਾ ਹੋਇਆ ਬਹੁਤ ਅਫਸੋਸਜਨਕ ਹੋ ਗਿਆ, ਉਹ ਵੰਡ ਹੋ ਗਈ ਹੈ, ਠੀਕ ਹੈ। ਹੁਣ ਅਸੀਂ ਉਹ ਤੋਂ ਮੂੰਹ ਨਹੀਂ ਮੋੜ ਸਕਦੇ। ਉਸ ਵੰਡ ਦੇ ਵਿੱਚ ਨੁਕਸਾਨ ਵੀ ਬਹੁਤ ਹੋਇਆ। ਵੀਰ ਜੀ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਆਮ ਬੰਦੇ ਦੇ ਵਿੱਚ ਮੁਹੱਬਤ ਇੱਕ ਦੂਜੇ ਨਾਲ ਹੋਣ ਦੇ ਬਾਵਜੂਦ ਵੀ ਇਹ ਜਿਹੜੇ ਡਾਇਲੋਗ ਵਾ ਜਾਂ ਇਹ ਬਰਫ਼ ਕਿਉਂ ਨਹੀਂ ਪਿਘਲ ਰਹੀ। ਪ੍ਰੋਬਲਮ ਸਿਰਫ ਸਿਆਸਤ ਦੀ ਹੈ। ਆਮ ਲੋਕ, ਅਸੀਂ ਆਸਟ੍ਰੇਲੀਆ ਵਰਗੇ ਮੁਲਕ ਵਿੱਚ ਰਹਿੰਦੇ ਹਾਂ ਔਰ ਅਸੀਂ ਕਦੀ ਵੀ ਆਪਣੇ ਆਪ ਨੂੰ ਉਹ ਪਾਕਿਸਤਾਨੀ ਆ, ਅਸੀਂ ਹਿੰਦੁਸਤਾਨੀ ਆ, ਕਦੀ ਵੀ ਇੱਦਾਂ ਰਿਪਰੈਜ਼ੈਂਟ ਨਹੀਂ ਕੀਤਾ। ਅਸੀਂ ਪੰਜਾਬੀ ਹਾਂ, ਹਮੇਸ਼ਾ ਇਕੱਠੇ ਖੜਦੇ ਰਹੇ ਹਾਂ। ਪਰ ਜਿੰਨਾ ਚਿਰ ਇਹ ਸਾਡੇ ਲੀਡਰ ਜਾਂ ਸਾਡੀਆਂ ਸਿਆਸਤਾਂ ਇਹ ਭੈੜਾਪਨ ਇਹ ਖਤਮ ਨਹੀਂ ਕਰਦੀਆਂ ਨਾ, ਉਨਾ ਚਿਰ ਮੇਰਾ ਖਿਆਲ ਨਹੀਂ ਅਮਨ ਬਹਾਲ ਹੋਊਗਾ। ਲੋਕ ਪਹਿਲਾਂ ਵੀ ਨਹੀਂ ਲੜ ਕੇ ਰਾਜੀ ਸੀਗੇ, ਲੋਕ ਹੁਣ ਵੀ ਨਹੀਂ ਲੜ ਕੇ ਰਾਜੀ। ਸਾਡੀਆਂ ਤਾਂ ਆਪਸ ਵਿੱਚ ਇੰਨੀਆਂ ਸਮੱਸਿਆਵਾਂ ਆ, ਲੋਕਾਂ ਦੀ ਆਪਣੀਆਂ ਸਮੱਸਿਆਵਾਂ, ਲੋਕਾਂ ਨੂੰ ਇਸ ਚੀਜ਼ ਤੋਂ ਵਿਹਲ ਹੀ ਨਹੀਂ ਮਿਲਦਾ। ਪਰ ਇਹ ਸਿਆਸਤਦਾਨ ਜਿਹੜੇ ਇਹਨਾਂ ਨੇ ਆਪਣੀ ਸਿਆਸਤਾਂ ਚਮਕਾਉਣ ਦੀ ਖਾਤਰ ਨਾ ਬੜੀਆਂ ਵੰਡੀਆਂ ਪਾਤੀਆਂ। ਜਿੰਨਾ ਚਿਰ ਇਹ ਨਹੀਂ ਸੰਭਲਦੇ ਉਹਨਾਂ ਚਿਰ ਸੰਭਲਣਾ ਬਹੁਤ ਮੁਸ਼ਕਲ ਹੋ। ਦੁਨੀਆ 'ਚ ਇੱਕ ਨਵਾਂ ਕਨਸੈਪਟ ਜਿਹੜਾ ਬਾਰਡਰ ਫ੍ਰੀ ਦੁਨੀਆ ਦਾ ਕਨਸੈਪਟ ਆ ਰਿਹਾ ਕਿ ਬਾਰਡਰ ਫ੍ਰੀ ਦੁਨੀਆ ਹੋਣੀ ਚਾਹੀਦੀ। ਹੁਣ ਬਹੁਤ ਚੰਗਾ ਪਿੰਕ ਸਾਲਟ ਜਿਹੜਾ ਹੈਗਾ ਪਾਕਿਸਤਾਨ 'ਚ ਬਣਦਾ ਹੈਗਾ, ਇੰਡੀਆ 'ਚ ਨਹੀਂ ਬਣਦਾ, ਠੀਕ ਹੈ। ਉਹ ਉੱਥੋਂ ਬਣਦਾ ਹੈ, ਬਣ ਕੇ ਦੁਬਈ ਜਾਂਦਾ ਹੈ, ਦੁਬਈ 'ਚ ਪੈਕ ਹੋ ਕੇ ਫਿਰ ਇੰਡੀਆ ਆਉਂਦਾ ਹੈ। ਉਹ ਥਰਡ ਕੰਟਰੀ ਜਿਹੜੀ ਹੁੰਦੀ ਹੈ ਉਹਦਾ ਫਾਇਦਾ ਲੈਂਦੀ ਹੈ। ਇੰਡੀਆ ਦੀ ਪ੍ਰੋਡਕਟ ਵੀ ਘੁੰਮ ਕੇ ਦੁਬਈ ਥਾਣੀ ਸਾਡੇ ਕੋਲ ਆਉਂਦੀ ਹੈ, ਅਸੀਂ ਉਹ ਵੀ ਯੂਜ਼ ਕਰੀਦੀ ਹੈਗੀ ਹੈ। ਐਂਡ ਕੰਜ਼ਿਊਮਰ ਮਰਦਾ ਹੈਗਾ, ਜਿਹੜਾ ਮੈਂ ਚੀਜ਼ ਖਰੀਦ ਰਿਹਾ ਵਾਂ ਉਹ ਅਸੀਂ ਮਰਦੇ ਹੈਗੇ, ਠੀਕ ਹੈ। ਜਨੂਬੀ ਕੋਰੀਆ, ਸ਼ਮਾਲੀ ਕੋਰੀਆ ਦੇ ਜਿਹੜੇ ਸਖਤ ਦੁਸ਼ਮਣ ਸੀ ਉਹਨਾਂ ਨੇ ਹੱਥ ਮਿਲਾ ਕੇ ਨਹੀਂ ਯਾਰ ਅਸੀਂ ਆਮ ਲੋਕ ਉਹ ਕਰਨੀ ਹੈਗੀ ਆ। ਤੁਹਾਡੇ ਜਿਹੜੇ ਬਾਬੇ ਹੁਣਾਂ ਦੇ ਦਰਬਾਰ ਨੇ ਜਾਂ ਪੰਜਾਬੀਆਂ ਦੇ ਦਰਬਾਰ ਸਾਡੇ ਕੋਲ ਨੇ ਇੱਥੇ ਪਾਕਿਸਤਾਨ 'ਚ ਹੈ। ਸਾਡੀ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਉਹ ਇੰਡੀਆ। ਅਤੇ ਇਹ ਕੀ ਤੁਸੀਂ ਨਹੀਂ ਸਮਝਦੇ ਕਿ ਸਾਨੂੰ ਕਿਸੇ ਤਰੀਕੇ ਨਾਲ ਆਮ ਲੋਕਾਂ ਦੀ ਮਦਦ ਲਈ, ਆਮ ਲੋਕਾਂ ਦੀਆਂ ਜ਼ਿੰਦਗੀਆਂ ਆਸਾਨ ਕਰਨ ਲਈ ਹੱਥ ਵੀ ਮਿਲਾਉਣਾ ਪੈਣਾ ਵਾ ਤੇ ਗਲੇ ਵੀ ਲੱਗਣਾ ਪੈਣਾ? ਬਿਲਕੁਲ। ਦੇਖੋ, ਅਗਰ ਪੂਰਬੀ ਜਰਮਨੀ ਤੇ ਪੱਛਮੀ ਜਰਮਨੀ ਇੱਕ ਹੋ ਸਕਦਾ, ਚਲੋ ਇੱਕ ਹੋਣ ਦੀ ਬਜਾਏ ਤਾਂ ਛੱਡੋ, ਅਗਰ ਯੂਰਪ ਸਾਰਾ ਇੱਕ ਆਪਣਾ ਬਾਰਡਰ ਖੋਲ੍ਹ ਕੇ ਇੱਕ ਦੂਜੇ ਦੇ ਦੇਸ਼ਾਂ ਨੂੰ ਮਦਦ ਕਰ ਸਕਦਾ ਤੇ ਸਾਡਾ ਤਾਂ ਖਿੱਤਾ ਹੀ ਇੱਕੋ ਆ। ਸਾਡੀ ਕਿਹੜਾ ਸਾਂਝ ਕੋਈ ਹੁਣ ਦੀ ਆ, ਬਰਿਆਂ ਦੀ ਸਾਂਝ ਵਾ। ਕਿਸੇ ਅੱਜ ਬਜ਼ੁਰਗ ਨੂੰ ਪੁੱਛ ਕੇ ਦੇਖੋ, ਸਾਡੇ ਨਾਲ ਕਈ ਬਜ਼ੁਰਗ ਆ, ਯਕੀਨ ਕਰਿਓ ਮੈਂ ਕਈ ਦੀ ਅੱਖਾਂ ਗਿੱਲੀਆਂ ਦੇਖੀਆਂ, ਕਿਉਂਕਿ ਉਹਨੇ ਸੁਣਿਆ। ਅਸੀਂ ਛੋਟੇ ਹੁੰਦੇ ਸੁਣਦੇ ਰਹੇ, ਸਾਡਾ ਪਿੰਡ ਬੂਰਾ ਡੱਲਾ ਹੁੰਦਾ ਸੀ ਪਾਕਿਸਤਾਨ ਦੇ ਕੋਲ, ਅਸੀਂ ਸੁਣਦੇ ਰਹੇ ਹਾਂ ਕਿ ਪਾਕਿਸਤਾਨ 'ਚ ਇੱਦਾਂ ਹੁੰਦਾ ਸੀ। ਅੱਜ ਵੀ ਕਈ ਇੱਦਾਂ ਦੇ ਬਜ਼ੁਰਗ ਹੈਗੇ ਆ ਜਿਹੜੇ ਅਜੇ ਤੱਕ ਨਹੀਂ ਯਕੀਨ ਕਰ ਪਾਉਂਦੇ ਕਿ ਦੇਸ਼ ਵੰਡਿਆ ਗਿਆ। ਉਹ ਕਹਿੰਦੇ ਨਾ ਅਸੀਂ ਪਾਕਿਸਤਾਨ ਨੂੰ ਆਏ, ਬੜੇ ਚਾਅ ਦੇ ਨਾਲ ਦੱਸਦੇ ਹਾਂ। ਜਦੋਂ ਅਸੀਂ ਇੱਥੇ ਆਈਦਾ ਤਾਂ ਸਾਨੂੰ ਕਦੀ ਮਹਿਸੂਸ ਥੋੜ੍ਹਾ ਹੋਇਆ ਕਿ ਅਸੀਂ ਪਾਕਿਸਤਾਨ ਆਏ ਹਾਂ। ਸਾਨੂੰ ਇੱਦਾਂ ਲੱਗਦਾ ਕਿ ਅਸੀਂ ਆਪਣੇ ਵਤਨ ਘੁੰਮ ਰਹੇ ਹਾਂ, ਅਸੀਂ ਆਪਣੇ ਲੋਕਾਂ ਦੇ ਵਿੱਚ ਆਪਣੇ ਭਾਈਚਾਰਕ ਸਾਂਝ ਨੂੰ ਨਿਭਾ ਰਹੇ ਹਾਂ। ਇੱਦਾਂ ਲੱਗਦਾ ਕਿ ਜਿੱਦਾਂ ਅਸੀਂ ਸਦੀਆਂ ਤੋਂ ਇੱਕ ਦੂਜੇ ਨਾਲ ਜਾਣਦੇ ਹਾਂ, ਇਕੱਠੇ ਖੇਲੇ ਆ, ਇਕੱਠੇ ਜੰਮੇ ਆ। ਇੱਦਾਂ ਦਾ ਮਹਿਸੂਸ ਹੁੰਦਾ ਕਿ ਮੈਂ ਤਕਰੀਬਨ 20-21 ਵਾਰ ਇੱਥੇ ਆ ਚੁੱਕਾ, ਠੀਕ ਹੈ ਜੀ, ਔਰ ਬੇਖੌਫ ਹੋ ਕੇ ਘੁੰਮੀ ਦਾ। ਪਰ ਇੱਥੇ ਮੈਂ ਇੱਕ ਜ਼ਰੂਰ ਥੋੜ੍ਹੀ ਸ਼ਿਕਾਇਤ ਕਰੂੰਗਾ ਤੁਹਾਡੇ ਮੀਡੀਆ, ਤੁਹਾਡਾ ਮੀਡੀਆ ਨਾ ਸੱਚ ਨਹੀਂ ਦਿਖਾਉਂਦਾ। ਸਹੀ ਹੈ।
ਪਾਕਿਸਤਾਨ ਕੀ ਆ, ਇੱਥੇ ਕਿੱਦਾਂ ਦੇ ਲੋਕ ਆ, ਕਿੰਨੀ ਮੁਹੱਬਤ ਵਾਲੇ ਆ, ਦਿਖਾਓ ਤਾਂ। ਕਮੀਆਂ ਕਿਹੜੇ ਦੇਸ਼ਾਂ ਵਿੱਚ ਨਹੀਂ ਹੁੰਦੀਆਂ, ਕਮੀਆਂ ਤੋਂ ਫਰੀ ਆ। ਤੁਸੀਂ ਆਪਣੀਆਂ ਇਕੱਲੀਆਂ ਕਮੀਆਂ ਨੂੰ ਹੀ ਉਜਾਗਰ, ਠੀਕ ਹੈ ਆਪਣੀਆਂ ਕਮੀਆਂ ਬਾਰੇ ਪਤਾ ਹੋਣਾ ਚਾਹੀਦਾ, ਪਰ ਆਪਣੀਆਂ ਖੂਬੀਆਂ ਵੀ ਦੱਸੋ, ਆਪਣੇ ਗੁਣ ਵੀ ਦੱਸੋ। ਜਿਹੜੇ ਸੇ ਲੋਕਾਂ ਵਿੱਚ ਮੁਹੱਬਤ ਵਾ, ਪਿਆਰ ਵਾ, ਸਤਿਕਾਰ ਵਾ, ਉਹਨਾਂ ਬਾਰੇ ਵੀ ਦੱਸੋ ਨਾ। ਐਵੇਂ ਮਾੜਾ ਮਾੜਾ ਨਾ ਦਿਖਾਓ। ਅਸੀਂ ਜਦੋਂ ਪਹਿਲੀ ਵਾਰ ਆਏ ਨਾ ਤੇ ਸਾਨੂੰ ਲੋਕਾਂ ਨੇ ਕਿਹਾ ਵੀ ਇੱਥੇ ਨਾ ਜਾਇਓ, ਇੱਥੇ ਤਾਂ ਬਈ ਬੜਾ ਡਰ ਦਾ ਵਪਾਰ ਵਾ। ਤੁਹਾਨੂੰ ਪਤਾ ਮੀਡੀਆ, ਵੈਸਟਰਨ ਮੀਡੀਆ, ਅਖਬਾਰਾਂ ਕਿੱਦਾਂ ਭਰੀਆਂ ਪਈਆਂ ਸੀਗੀਆਂ। ਅਸੀਂ ਲਾਹੌਰ ਗਏ ਤਾਂ ਬੜੀ ਹੈਰਾਨੀ ਹੋਈ ਕਿ ਸਵੇਰ ਨੂੰ 11 ਵਜੇ ਬਾਜ਼ਾਰ ਖੁੱਲ੍ਹ ਕੇ ਰਾਤ ਨੂੰ 12-1 ਵਜੇ ਤੱਕ ਬਾਜ਼ਾਰ ਖੁੱਲ੍ਹਦਾ। ਅਸੀਂ ਤਾਂ ਲੱਭਦੇ ਰਹੇ ਕਿੱਥੇ ਕੋ ਬੰਦੇ ਫਿਰਦੇ ਜਿਹੜੇ ਟਰੈਵਲ ਦਿੰਦੇ ਆ, ਤੇ ਲੱਭਦੇ ਰਹੇ, ਸਾਨੂੰ ਤਾਂ ਕਿਤੇ ਲੱਭੇ ਹੀ ਨਹੀਂ। ਸਾਨੂੰ ਤਾਂ ਉਹ ਲੱਭੇ ਆ ਜਿਹੜੇ ਬਾਂਹ ਫੜ ਕੇ ਕਹਿੰਦੇ ਸੀ ਵੀਰਾ ਜੀ ਘਰ ਆਓ, ਚਾਹ ਪੀ ਕੇ ਜਾਇਓ। ਸਾਨੂੰ ਤਾਂ ਲੱਭੇ ਇੱਥੋਂ ਪਿਆਰ ਮੁਹੱਬਤ ਬਹੁਤ ਵਾ। ਨਾਲੇ ਸਾਡੇ ਬਾਬੇ ਨਾਨਕ ਦੀ ਇਹ ਧਰਤੀ ਆ, ਕਿਉਂਕਿ ਬਾਬੇ ਨਾਨਕ ਦਾ ਉਪਦੇਸ਼ ਹੀ ਆ ਕਿ ਮਾਨਸ ਕੀ ਜਾਤ ਏਕੇ ਪਹਿਚਾਨਬੋ। ਸਾਰੀ ਉਸ ਪਰਮਾਤਮਾ ਦੀ ਖਲਕਤ ਵਾ ਜਿਹਦੇ ਵਿੱਚ ਕੋਈ ਬੈਰੀ ਨਹੀਂ, ਕੋਈ ਸਾਡਾ ਦੁਸ਼ਮਣ ਨਹੀਂ। ਸਾਨੂੰ ਤਾਂ ਬੜੀ ਖੁਸ਼ੀ ਆ। ਮਿੱਤਰਾਂ, ਸਾਨੂੰ ਤਾਂ ਇੱਦਾਂ ਅਸੀਂ ਆਪਣੇ ਘਰ ਵਿੱਚ ਬੈਠ ਕੇ ਅਸੀਂ ਆਪਣੇ ਬਾਬਲ ਦੇ ਵਿਹੜੇ ਵਿੱਚ ਆ ਕੇ ਚੰਗਿਆਰੀਆਂ ਮਾਰਦੇ। ਇੱਕ ਪੈਗਾਮ, ਸਟਰੋਂਗ ਜਿਹਾ ਮੈਸੇਜ ਜਿਹੜਾ ਬਾਕੀ ਜਿਹੜੀਆਂ ਸੀਰੀਅਸ ਗੁਫ਼ਤਗੂ ਕਰਨ ਦਾ ਮਕਸਦ ਹੀ ਇਹ ਹੈਗਾ ਸੀ ਕਿ ਸਾਡੇ ਜਿਹੜੇ ਉੱਧਰ ਦੇ ਲੋਕ ਹੈਗੇ ਨੇ ਉਹਨਾਂ ਦੇ ਵਿਚਾਰ ਤੇ ਸਾਡੇ ਵਿਚਾਰ ਜਿਹੜੇ ਹੈਗੇ ਉਹ ਮਿਲਦੇ ਹੈਗੇ, ਸਾਨੂੰ ਮਿਲਣਾ ਵੀ ਚਾਹੀਦਾ ਹੈਗਾ, ਤੇ ਸੀਰੀਅਸ ਗੁਫ਼ਤਗੂ ਕਰਨ ਦਾ ਇਹੀ ਮਕਸਦ ਸੀ। ਬਾਕੀ ਅਸੀਂ ਜਿਹੜਾ ਉਹ ਪੁੱਛਣਾ ਕਿ ਇੱਥੇ ਆ ਕੇ ਕਿਵੇਂ ਦਾ ਲੱਗ, ਤੁਸੀਂ ਆਪਣੀ ਗੁਫ਼ਤਗੂ 'ਚ ਦੱਸ ਦਿੱਤਾ। ਪੈਗਾਮ ਕੀ ਕਰੋਗੇ, ਮੈਸੇਜ ਕੀ ਰਿਕਾਰਡ ਕਰੋਗੇ? ਦੇਖੋ, ਮੈਂ ਇੱਕ ਗੱਲ ਕਹਿਣਾ ਕਿ ਜੇ ਅਸੀਂ ਕਿਸੇ ਚੀਜ਼ ਨੂੰ ਸਦੀਆਂ ਤੋਂ, ਕਈ ਵਰ੍ਹਿਆਂ ਤੋਂ ਗਲਤ ਕਰਦੇ ਆ ਰਹੇ ਹਾਂ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਨੂੰ ਜਾਰੀ ਰੱਖੀਏ। ਜੇਕਰ ਸਾਨੂੰ ਕੁਝ ਸਿਆਸਤਦਾਨਾਂ ਨੇ ਗੁੰਮਰਾਹ ਕੀਤਾ ਵੀ ਇੱਥੇ ਇੱਦਾਂ ਨਹੀਂ ਇੱਦਾਂ ਆ, ਮੌਕਾ ਆ ਅਸੀਂ ਸਾਰੇ ਇਕੱਠੇ ਹੋਈਏ। ਕਿਉਂਕਿ ਨਬੀ, ਵਲੀ, ਪੀਰ, ਔਲੀਏ, ਗੁਰੂ, ਪੈਗੰਬਰ ਇਹ ਸਭ ਦੇ ਸਾਂਝੇ ਹੁੰਦੇ ਆ। ਕਦੀ ਪਰਿੰਦਿਆਂ ਨੂੰ ਤੇ ਹਵਾਵਾਂ ਨੂੰ ਵੰਡ ਕੇ ਦਿਖਾ ਲਿਓ। ਜੇ ਉਹਦੀ ਕਾਇਨਾਤ ਜਿਹੜੀ ਆ ਦਰਖਤ ਵਾ, ਇਹ ਦਰਖਤ ਕਿਸੇ ਧਰਮ ਦਾ ਨਹੀਂ। ਸੋ ਮਿੱਤਰ ਪਿਆਰਿਓ, ਗੱਲ ਇਹੀ ਆ, ਇਹਨਾਂ ਸੌੜੀਆਂ ਰਾਜਨੀਤੀਆਂ ਤੋਂ ਉੱਪਰ ਉੱਠੋ ਔਰ ਗੁਰੂ ਨਾਨਕ ਦੇ ਫਲਸਫੇ ਦੇ ਨਾਲ ਸਾਨੂੰ ਸਾਰਿਆਂ ਨੂੰ ਜੋੜਨਾ ਚਾਹੀਦਾ। ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ, ਕਿਸੇ ਦੀ ਗੱਲ ਨਾ ਸੁਣੋ, ਆ ਕੇ ਦੇਖੋ, ਆ ਕੇ ਦੇਖੋ ਤੇ ਫਿਰ ਦੇਖੋ ਕਿ ਮੁਹੱਬਤ ਕਿਹਨੂੰ ਕਹਿੰਦੀ ਹੈ। ਦੇਖੋ, ਚੰਗੇ ਮਾੜੇ ਹਰ ਪਾਸੇ ਹੁੰਦੇ ਆ, ਠੀਕ ਹੈ ਜੀ। ਚੰਗਿਆਂ ਦੇ ਗੁਰੂ ਸਾਹਿਬ ਨੇ ਵੀ ਕਿਹਾ ਕਿ ਗੁਣਾ ਕਾ ਹੋਵੇ ਵਾਸਲਾ, ਕੱਢ ਬਾਸ ਲੀਜੇ, ਗੁਣਾਂ ਦੇ ਨਾਲ ਸਾਂਝ ਪਾਓ। ਐਬ ਤਾਂ ਆਪਣੇ ਵਿੱਚ ਬਹੁਤ ਹੁੰਦੇ ਆ, ਐਬਾਂ ਨੂੰ ਕੀ ਦੇਖਣਾ। ਸੋ ਮੈਂ ਸਾਰੇ ਦੇਸ਼ ਵਿਦੇਸ਼ਾਂ ਦੀ ਜਿੰਨੀ ਵੀ ਸੰਗਤ ਆ ਉਹਨੂੰ ਇਹ ਪੈਗਾਮ ਦਿੰਦਾ ਵੀ ਮਿੱਤਰੋ, ਬੇਖੌਫ ਹੋ ਕੇ ਆਓ, ਕੋਈ ਡਰ ਡੁੱਕਰ ਨਹੀਂ। ਇੱਥੇ ਤੁਹਾਡੇ ਆਪਣੇ ਆ, ਆਪਣੇ ਪਿਆਰੇ ਆ, ਔਰ ਬਹੁਤ ਵਧੀਆ ਸਿਕਿਉਰਿਟੀ ਦਾ ਸਿਸਟਮ ਆ। ਔਰ ਇੰਨਾ ਕੁ ਜਿਹੜੇ ਗੁਰਦੁਆਰੇ ਦੇ ਮੁਲਾਜ਼ਮ ਵੀ ਆ ਜਾਂ ਜਿਹੜੇ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਮੁਲਾਜ਼ਮ ਵੀ ਆ, ਦੇਖੋ ਤੁਸੀਂ ਹੁਣ ਸਿੱਖੀ ਨਾਲ ਸੰਬੰਧਿਤ ਨਹੀਂ, ਪਰ ਫਿਰ ਵੀ ਤੁਸੀਂ ਪੂਰੇ ਰੀਤੀ ਰਿਵਾਜਾਂ ਅਨੁਸਾਰ ਸਿਰ ਢੱਕ ਕੇ ਨੰਗੇ ਪੈਰੀਂ ਉਹਨੂੰ ਸਜਦਾ ਕਰ ਰਹੇ ਹੋ, ਉੱਥੇ ਖੜ੍ਹੇ ਹੋ, ਇੱਕ ਦੂਜੇ ਰਿਸਪੈਕਟ ਕਰ ਰਹੇ ਹੋ। ਸੋ ਇਹੀ ਪਾਕਿਸਤਾਨ ਦੀ ਖੂਬਸੂਰਤੀ ਆ। ਆਓ, ਦਿਲ ਖੋਲ੍ਹ ਕੇ ਆਓ। ਜਿਹੜੀ ਮੀਡੀਆ ਜਾਂ ਜਿਹੜੇ ਵਿਕਾਊ ਮੀਡੀਆ ਕਹਿ ਸਕਦਾ ਆ, ਯਕੀਨ ਨਾ ਕਰੋ ਉਹਨਾਂ 'ਤੇ। ਅਸੀਂ ਆਸਟ੍ਰੇਲੀਅਨ ਵਾਂ, ਅਸੀਂ ਕੋਈ ਕਿਸੇ ਤੋਂ ਲੈਣਾ ਨਹੀਂ, ਪਰ ਇੱਕ ਬਾਬੇ ਨਾਨਕ ਦੇ ਦਰ 'ਤੇ ਆ ਕੇ ਕਹਿੰਦੇ ਆ, ਬੜਾ ਸਕੂਨ ਮਿਲਦਾ ਔਰ ਬਹੁਤ ਹੀ ਮੁਹੱਬਤ ਵਾਲੇ ਲੋਕ ਆ। ਰੱਜ ਰੱਜ ਕੇ ਆਓ। ਮੈਨੂੰ ਤਾਂ ਇੱਕ ਹੀ ਵਾਰ ਹੋ ਗਿਆ ਆਉਂਦੇ ਨੂੰ, ਅਸੀਂ ਤਾਂ ਸਮਝ ਲਓ 6 ਮਹੀਨੇ ਬਾਅਦ ਫਿਰ ਆਉਣਾ ਹੀ ਆਉਣਾ ਆ। ਤੁਸੀਂ ਤਾਂ ਪਾਕਿਸਤਾਨੀ, ਪਾਕਿਸਤਾਨ ਮੇਰਾ ਘਰ ਵਾ ਆਪਣਾ। ਮੈਂ ਤਾਂ ਕਿਹਾ ਸੀ ਕਿ ਸਾਨੂੰ ਇੱਥੇ ਘਰ ਹੀ ਲੈ ਲੈਂਦੇ, ਨੈਸ਼ਨੈਲਿਟੀ ਲੈ ਕੇ ਘਰ ਹੀ ਲੈ ਲੈਂਦੇ ਆ। ਇਹ ਤਾਂ ਆਪਣੇ ਘਰ ਵਰਗਾ ਜਾਪਦਾ। ਬਹੁਤ ਸ਼ੁਕਰੀਆ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਬਾਕੀ ਜਿੰਨੇ ਵੀ ਆਪਣੇ ਇੰਡਸ ਟੀਵੀ ਦੇ ਜਿੰਨੇ ਵੀ ਬਈ ਇੰਡਸ ਟੀਵੀ, ਥੈਂਕ ਯੂ ਵੈਰੀ ਮੱਚ ਕਿ ਤੁਸੀਂ ਕੋਈ ਵੀ ਕੰਮ ਹੋਵੇ, ਕਿਤੇ ਵੀ ਕਿਸੇ ਤਰ੍ਹਾਂ ਦੀ ਪੱਤਰਕਾਰਤਾ ਹੋਵੇ, ਤੁਸੀਂ ਨਿਰਪੱਖ ਹੋ ਕੇ ਬਹੁਤ ਹੀ ਸਾਫ਼ ਤੇ ਸੱਚੀ ਸੁੱਚੀ ਕਰਦੇ ਹੋ। ਇਹ ਬਹੁਤ ਵੱਡੀ ਗੱਲ ਵਾ ਕਿ ਜਿੱਦਾਂ ਸਾਨੂੰ ਪਤਾ ਨਾ ਕਿ ਅੱਜ ਦੇ ਜ਼ਮਾਨੇ ਵਿੱਚ ਜੇ ਸੱਚ ਬੋਲੇਗਾ ਤੇ ਫਾਂਸੀ ਲੱਗਣ ਨੂੰ ਤਿਆਰ ਹੈ। ਔਰ ਤੁਸੀਂ ਜਿਹੜੀ ਇਹ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ ਨਾ, ਵੀ ਸੱਚ ਦਿਖਾਣਾ, ਸੱਚ ਬੋਲਣਾ ਤੇ ਸੱਚ ਸੁਣਨਾ, ਇਹਦੇ ਵਾਸਤੇ ਜਿੰਨੇ ਵੀ ਇੰਡਸ ਟੀਵੀ ਦਾ ਸਟਾਫ ਵਾ ਵਧਾਈ ਦਾ ਪਾਤਰ ਵਾ। ਬਾਬੇ ਨਾਨਕ ਮੁਰੇ ਇਹੀ ਅਰਦਾਸ ਵਾ ਕਿ ਤੁਹਾਨੂੰ ਸਾਰੇ ਸਟਾਫ ਨੂੰ, ਸਾਰੇ ਤੁਹਾਡੇ ਜਿੰਨੇ ਵੀ ਵਰਕਰ ਵਾ, ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ। ਇੱਦਾਂ ਹੀ ਗੁਰੂ ਨਾਨਕ ਦੇ ਦਰਦ ਘਰ ਦਾ ਸੱਚ ਦਾ ਹੋਕਾ ਦੁਨੀਆ ਨੂੰ ਦਿਖਾਉਂਦੇ ਰਹੋ। ਸਤਿਗੁਰੂ ਨਾਨਕ
ਮਿੱਟੀ ਧੁੰਦ ਜਗ ਜਾਣਨ ਸਤਿਗੁਰ ਨਾਨਕ ਪ੍ਰਗਟਿਆ ਸਤਿਗੁਰ ਨਾਨਕ ਪ੍ਰਗਟਿਆ ਜਿੱਥੇ ਬਾਬਾ ਪਸਰੇ ਪੂਜਾ ਸਥਾਪਨ ਸੋਆ ਜਿੱਥੇ ਬਾਬਾ ਪਸਰੇ ਪੂਜਾ ਸਥਾਪਨ ਸੋਆ ਪੂਜਾ ਸਥਾਪਨ ਸੋਆ ਸਿਧ ਆਸਣ ਸਭ ਜਗਤ ਦੇ ਨਾਨਕ ਆਦ ਮਟੇ ਜੇ ਕੋਆ ਨਾਨਕ ਆਦ ਮਟੇ ਜੇ ਕੋਆ ਸਤਿਗੁਰ ਨਾਨਕ ਪ੍ਰਗਟਿਆ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਹਾਂਜੀ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ ਤੇ ਅਸੀਂ ਇਸ ਵੇਲੇ ਫਰੂਕਾਬਾਦ ਸੱਚੇ ਸੌਦੇ ਮੌਜੂਦ ਹਾਂ ਤੇ ਸਾਡੇ ਨਾਲ ਗੁਰਪੁਰਬ ਦੀ ਤਕਰੀਬਾਤ ਵਾਸਤੇ ਇਹ ਮੁਖਤਲਿਫ ਵਿਦੇਸ਼ਾਂ ਵਿੱਚੋਂ ਸਾਡੇ ਜਿਹੜੇ ਇਹ ਸਿੱਖ ਭਾਈ ਜੇ ਉਹ ਇੱਥੇ ਪਹੁੰਚੇ ਹੋਏ ਨੇ। ਅਸੀਂ ਤੁਹਾਨੂੰ ਦੱਸਿਆ ਸੀ ਕਿ ਗੁਰਪੁਰਬ ਤੇ ਨਾ ਸਿਰਫ ਇੰਡੀਆ ਤੋਂ ਬਲਕਿ ਪੂਰੇ ਪਾਕਿਸਤਾਨ ਤੋਂ ਜਿਹੜੀਆਂ ਹੈਗੀਆਂ ਉਹ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਆਉਂਦੀਆਂ ਨੇ ਤੇ ਆ ਕੇ ਇੱਥੇ ਮੱਥਾ ਟੇਕਦੀਆਂ ਨੇ ਤੇ ਪਾਕਿਸਤਾਨ ਦੇ ਲੋਕਾਂ ਨਾਲ ਮਿਲਦੇ ਜੁਲਦੇ ਨੇ ਤੇ ਇੰਝ ਹੀ ਲੱਗਦਾ ਹੈ ਕਿ ਜਨਾਬ ਸਾਡੇ ਜਿਹੜੇ ਲੋਕ ਹੈਗੇ ਨੇ ਜਿੰਨੇ ਵੀ ਉਹ ਅਸੀਂ ਸਾਂਝੇ ਹਾਂ, ਸਾਡਾ ਕਲਚਰ ਜਿਹੜਾ ਹੈਗਾ ਉਹ ਸਾਂਝਾ ਹੈ। ਹੁਣ ਸਾਡੇ ਨਾਲ ਭਾਈ ਮੌਜੂਦ ਹੈ, ਇਸ ਨੂੰ ਪੁੱਛਦੇ ਹਾਂ ਕਿੱਥੋਂ ਆਏ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਕਿਹੜੀ ਥਾਂ ਤੋਂ ਆਏ ਹੋ ਤੇ ਕਦੋਂ ਆਏ ਹੋ? ਅਸੀਂ ਜੀ ਆਸਟ੍ਰੇਲੀਆ ਸਿਡਨੀ ਤੋਂ ਆਏ ਹਾਂ ਜੀ ਤੇ ਕੱਲ 3 ਤਰੀਕ ਨੂੰ ਵਾਹਗਾ ਬਾਰਡਰ ਅਟਾਰੀ ਤੋਂ ਕ੍ਰਾਸ ਕਰਕੇ ਕੱਲ ਸ਼ਾਮ ਨੂੰ ਨਨਕਾਣਾ ਸਾਹਿਬ ਜਨਮ ਸਥਾਨ ਪਹੁੰਚੇ ਸਨ। ਤੇ ਸਿਡਨੀ 'ਚ ਤੁਸੀਂ ਕੀ ਕਰਦੇ ਹੋ ਤੇ ਸਿਡਨੀ ਕਦੋਂ ਤੁਸੀਂ ਗਏ ਹੋ? 13 ਸਾਲ ਪਹਿਲਾਂ ਜੀ 2009 ਦੇ ਵਿੱਚ ਸਿਡਨੀ ਗਏ ਸੀਗੇ ਤੇ ਵੱਖ-ਵੱਖ ਕੰਮ ਕੀਤੇ, ਫੈਕਟਰੀ ਜੌਬ ਕੀਤੀ, ਟੈਕਸੀ ਚਲਾਈ, ਬੱਸ ਚਲਾ ਰਹੇ ਹਾਂ ਜੀ ਹੁਣ ਪਰਮਾਨੈਂਟ ਜੌਬ ਤੇ ਨਾਲ ਹੀ ਕਰੈਕਸ਼ਨਲ ਸਰਵਿਸ ਜੇਲ੍ਹ ਦੇ ਵਿੱਚ ਕੈਜੂਅਲ ਕੰਮ ਕਰ ਰਹੇ ਹਾਂ ਜੀ। ਅੱਛਾ। ਤੁਹਾਡਾ ਨਾਮ ਕੀ ਹੈ ਜੀ? ਪਵਿੱਤਰ ਸਿੰਘ ਬੋਪਰਾਏ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਤੁਸੀਂ ਕਿੰਨੀ ਵਾਰੀ ਆਏ ਹੋ? ਪਹਿਲੀ ਵਾਰ ਆਏ ਹਾਂ ਜੀ। ਅੱਛਾ, ਪਹਿਲੀ ਵਾਰੀ। ਫਿਰ ਤਾਂ ਤੁਹਾਡੇ ਕੋਲ ਬਸ ਇਹ ਪੁੱਛਣਾ ਬਣਦਾ ਹੈ ਕਿ ਕਿਵੇਂ ਦਾ ਲੱਗਾ ਹੈ ਪਾਕਿਸਤਾਨ? ਹਾਂਜੀ, ਬਹੁਤ ਹੀ ਵਧੀਆ ਲੱਗਿਆ ਜੀ ਤੇ ਕਿਉਂਕਿ ਮੇਰੇ ਨਾਨੀ ਜੀ ਪਾਕਿਸਤਾਨ ਸਾਈਡ ਤੋਂ ਸਨ ਤੇ ਹਮੇਸ਼ਾ ਦਿਲ ਦੇ ਵਿੱਚ ਚਾਹਨਾ ਸੀਗੀ ਕਿ ਆਪਣੇ ਪੂਰਬਿਆਂ ਦਾ ਜਗ੍ਹਾ ਦੇਖੀ ਜਾਵੇ। ਦਿਲ ਵਿੱਚ ਖਿੱਚ ਸੀ, ਸਾਖੀਆਂ ਸੁਣੀਆਂ ਹਨ ਗੁਰੂ ਸਾਹਿਬਾਂ ਦੀਆਂ, ਜਿਵੇਂ ਅੱਜ ਆਪਾਂ ਚੂੜਖਾਨਾ ਵਿਖੇ ਉਸ ਵਣ ਦੇ ਥੱਲੇ ਆਪਾਂ ਖੜ੍ਹੇ ਹਾਂ ਜਿੱਥੇ ਸੱਚਾ ਸੌਦਾ ਲੰਗਰ ਛਕਾਇਆ ਗੁਰੂ ਨਾਨਕ ਦੇਵ ਜੀ ਨੇ। ਤਾਂ ਫਿਰ ਉਹ ਸਰਗੁਣ ਸਰੂਪ ਦੇ ਵਿੱਚ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋ ਰਹੇ ਹਾਂ ਜੀ ਅੱਜ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਦੇ ਵਿੱਚ ਅਕਸਰ ਇਹ ਤਾਸੁਰ ਦਿੱਤਾ ਜਾਂਦਾ ਹੈਗਾ ਕਿ ਪਾਕਿਸਤਾਨ ਜਿਹੜਾ ਹੈਗਾ ਉਹ ਜਨਾਬ ਇੱਥੇ ਬਹੁਤ ਜ਼ਿਆਦਾ ਮਸਲੇ ਮਸਾਇਲ ਨੇ, ਇੱਥੇ ਦੇ ਪਾਕਿਸਤਾਨ ਆ ਕੇ ਲੋਕਾਂ ਨੂੰ ਅਕਸਰ ਕਹਿੰਦੇ ਸਾਨੂੰ ਪ੍ਰੋਬਲਮ ਵੀ ਹੈਗੀ ਆ, ਡੇਂਜਰ ਮੁਲਕ ਹੈ ਇਹ ਉਹ, ਕੋਈ ਇਵੇਂ ਦੀ ਫੀਲਿੰਗ ਆਈ ਤੁਹਾਨੂੰ? ਨਹੀਂ ਜੀ, ਹਜੇ ਤੱਕ ਕੁਛ ਇਹੋ ਜਿਹਾ ਮਹਿਸੂਸ ਨਹੀਂ ਹੋਇਆ, ਬਲਕਿ ਸਾਰੇ ਹੀ ਜਿਵੇਂ ਉੱਧਰ ਦੇ ਪੰਜਾਬ ਦੇ ਪਿੰਡ ਹਨ ਉਸੇ ਤਰ੍ਹਾਂ ਹੀ ਮਹਿਸੂਸ ਹੋ ਰਿਹਾ ਹੈ ਕਿਉਂਕਿ ਮੈਂ ਡਿਪਲੋਮਾ ਆਪਣਾ ਫਾਜ਼ਿਲਕਾ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਕੀਤਾ ਪੰਜਾਬ ਤੋਂ ਤੇ ਉਧਰ ਵੀ ਬਾਰਡਰ ਬੈਲਟ ਤੇ ਸਾਰੇ ਇਸੇ ਤਰ੍ਹਾਂ ਦੇ ਹੀ ਮਾਹੌਲ, ਇਸੇ ਤਰ੍ਹਾਂ ਦਾ ਹੀ ਕਲਚਰ ਤੇ ਇਸੇ ਤਰ੍ਹਾਂ ਦੇ ਲੋਕ ਹਨ। ਹਾਂਜੀ, ਕੋਈ ਸਭ ਤੋਂ ਵਧੀਆ ਸ਼ੈ ਜਿਹੜੀ ਤੁਹਾਨੂੰ ਇੱਥੇ ਲੱਗੀ ਹੋਵੇ ਹਾਲੇ ਤੱਕ, ਹੁਣ ਤੱਕ?
ਇੱਕ ਦਿਨ ਹੋਇਆ ਹਲੇ ਤੁਹਾਨੂੰ? ਹਾਂਜੀ ਹੈ ਤਾਂ ਇੱਕ ਦਿਨ ਹੋਇਆ, ਪਰ ਇੱਥੋਂ ਦਾ ਜੀ ਇੱਕ ਅਲੱਗ ਜਿਹੀ ਖੁਸ਼ਬੂ ਆਉਂਦੀ ਹੈ ਜੀ ਮਿੱਟੀ 'ਚੋਂ, ਉਹ ਮੈਨੂੰ ਮਹਿਸੂਸ ਹੋ ਰਹੀ ਹੈ ਜੀ ਕੱਲ੍ਹ ਤੋਂ, ਕਿ ਅਲੱਗ ਉਹਦਾ ਹੀ ਇੱਕ ਅਲੱਗ ਸਵਾਦ ਆ ਰਿਹਾ ਉਹਦਾ ਹਵਾ ਦੇ ਵਿੱਚੋਂ। ਉਹ ਮਤਲਬ ਦੇਖੀ ਨਹੀਂ ਜਾ ਸਕਦੀ, ਪਰ ਮਹਿਸੂਸ ਹੋ ਰਹੀ ਹੈ ਜੀ। ਹਾਂਜੀ। ਤੇ ਜੇ ਤੁਸੀਂ ਜਾਓਗੇ ਵਾਪਸ ਆਸਟ੍ਰੇਲੀਆ ਜਾ ਕੇ, ਤੇ ਉੱਥੇ ਫਿਰ ਕੀ ਵਿਚਾਰ ਤੁਹਾਡੇ ਹੋਣਗੇ? ਤੁਸੀਂ ਉਹਨਾਂ ਨੂੰ ਕੀ ਕਹੋਗੇ ਜਾ ਕੇ ਕਿ ਯਾਰ ਪਾਕਿਸਤਾਨ ਦੇ ਵਿੱਚ ਜਿਹੜਾ ਨਾ ਇਹ ਸ਼ੈਵਾਂ ਜਿਹੜੀਆਂ ਹੈਗੀਆਂ ਉਹ ਇੱਥੇ ਨਹੀਂ? ਹਾਂਜੀ, ਕਿਉਂਕਿ ਜਿਵੇਂ ਅੱਜ ਰਮਨ ਭਾਈ ਸਾਹਿਬ ਨੇ ਦੱਸਿਆ ਕਿ ਇਹ ਸਪੈਸ਼ਲੀ ਇਹ ਸਥਾਨ ਸੱਚਾ ਸੌਦਾ 1947 ਤੋਂ ਬਾਅਦ 1993 ਵਿੱਚ ਸ਼ੁਰੂ ਹੋਇਆ ਹੈ ਦੁਬਾਰਾ ਤੇ ਆਪਣੇ ਕੋ ਸਾਰਿਆਂ ਕੋ ਇੱਕ ਗੋਲਡਨ ਅਪਰਚੂਨਿਟੀ, ਇੱਕ ਮੌਕਾ ਸਪੈਸ਼ਲੀ ਵਿਦੇਸ਼ ਵਿੱਚ ਰਹਿੰਦੇ ਪ੍ਰਵਾਸੀ ਸਿੱਖਾਂ ਲਈ, ਕਿ ਇਸ ਸਥਾਨ ਦੇ ਦਰਸ਼ਨ ਕਰੋ, ਸੇਵਾ ਸੰਭਾਲ ਦੇ ਵਿੱਚ ਦਾਨ ਕਰੋ, ਤੇ ਸਰਗੁਣ ਸਰੂਪ ਦੇ ਵਿੱਚ ਜਿਹੜੀਆਂ ਆਪਾਂ ਸਾਖੀਆਂ ਸੁਣੀਆਂ ਹਨ ਉਹਨੂੰ ਸਰਗੁਣ ਸਰੂਪ ਦੇ ਦਰਸ਼ਨ ਕਰਕੇ ਆਪਣੇ ਬੱਚਿਆਂ ਨੂੰ ਕਲਚਰ ਨਾਲ ਜੋੜੋ, ਸਿੱਖੀ ਨਾਲ ਜੋੜੋ, ਤੇ ਉਸ ਅਸਥਾਨਾਂ ਨੂੰ ਦਿਖਾਓ। ਹਾਂਜੀ, ਬਹੁਤ ਸ਼ੁਕਰੀਆ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ। ਗਾਵੋ ਸੁਣੋ ਪੜੋ ਨਿਤ ਪਾਈ, ਗਾਵੋ ਸੁਣੋ ਪੜੋ ਨਿਤ ਪਾਈ, ਗਾਵੋ ਸੁਣੋ ਪੜੋ ਨਿਤ ਪਾਈ, ਗਾਵੋ ਸੁਣੋ ਪੜੋ ਨਿਤ ਪਾਈ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਪਾਈ। ਜੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ। ਤੁਸੀਂ ਵੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ। ਨਾਜ਼ਰੀਨ, ਅਸੀਂ ਇਸ ਵੇਲੇ ਸੱਚਾ ਸੌਦਾ ਮੌਜੂਦ ਹਾਂ ਤੇ ਆਸਟ੍ਰੇਲੀਆ ਤੋਂ ਆਈ ਸੰਗਤ ਜਿਹੜੀ ਹੈ ਉਹਨਾਂ ਦੇ ਨਾਲ ਕੁਝ ਪ੍ਰਾਹੁਣੇ ਜਿਹੜੇ ਸਾਡੇ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਕੋਈ ਮਜ਼ੇਦਾਰ ਜੀਆਂ ਗੱਲਾਂ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਪਾਕਿਸਤਾਨ ਆ ਕੇ ਕਿਵੇਂ ਦਾ ਲੱਗ ਰਿਹਾ, ਤੇ ਉਹਨਾਂ ਦੇ ਕੁਝ ਉਹਨਾਂ ਦੀ ਜ਼ਿੰਦਗੀ ਦੇ ਬਾਰੇ 'ਚ, ਉਹਨਾਂ ਦੀ ਲਾਈਫ ਐਕਸਪੀਰੀਐਂਸਿਸ ਜਿਹੜੇ ਹੈਗੇ ਵੀ ਤੁਹਾਡੇ ਨਾਲ ਸ਼ੇਅਰ ਕਰਦੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ? ਕੀ ਹਾਲ ਚਾਲ? ਠੀਕ ਹੈ। ਸਾਡਾ ਨਾਮ ਕੀ ਹੈ ਤੁਹਾਡਾ? ਨਾਮ ਹੈਗਾ ਚਰਨ ਸੰਧੂ। ਚਰਨ ਸੰਧੂ। ਤੁਸੀਂ ਇਹ ਕਿੱਥੋਂ ਆਏ ਹੋ ਆਸਟ੍ਰੇਲੀਆ ਤੋਂ, ਤੇ ਕੀ ਕਰਦੇ ਹੋ? ਅਸੀਂ ਮੈਲਬਨ ਤੋਂ ਆਏ ਹਾਂ। ਅਸੀਂ ਉੱਥੇ ਨਰਸਿੰਗ ਕਰਦੇ ਹਾਂ ਤੇ 10ਵੇਂ ਮਹੀਨੇ 'ਚ ਮੈਂ ਰਿਟਾਇਰਮੈਂਟ ਲਿਆ। ਤੇ ਰਿਟਾਇਰਡ ਹੋ ਗਏ ਹੋ? ਹੁਣੇ ਹੋਇਆ ਰਿਟਾਇਰ। 35 ਸਾਲ ਕੰਮ ਕੀਤਾ ਸਾਰੇ ਹਸਪਤਾਲਾਂ 'ਚ, ਰਾਇਲ ਚਿਲਡਰਨਸ, ਰਾਇਲ ਵੂਮਨਸ ਤੇ ਬਲੱਡ ਬੈਂਕ ਜਿੱਥੇ ਡੋਨੇਟ ਕਰਦੇ ਲਓ, ਉੱਥੇ ਵੀ ਕੰਮ ਕੀਤਾ 4 ਸਾਲ। ਮੇਰਾ ਬ੍ਰਦਰ 1976 ਗਿਆ ਸੀਗਾ ਆਸਟ੍ਰੇਲੀਆ ਪੜ੍ਹਨ ਵਾਸਤੇ। ਫਿਰ ਉਸ ਤੋਂ ਬਾਅਦ ਅਸੀਂ ਪਹਿਲਾਂ ਮੈਂ ਗਈ, ਫਿਰ ਮੇਰੀ ਵੱਡੀ ਭੈਣ ਆਈ, ਤੇ ਫਿਰ ਮੇਰੀ ਛੋਟੀ ਭੈਣ ਉੱਥੇ PhD ਕਰਨ ਆਈ ਸੀ, ਤੇ ਉਹ ਵੀ ਉੱਥੇ ਰਹਿੰਦੇ। ਸਾਡੀ ਮਾਤਾ ਜੀ ਵੀ ਰਹਿੰਦੇ ਆ ਮੈਲਬਨ 'ਚ। ਉਹਨਾਂ ਦੀ ਏਜ ਹੈਗੀ 85 ਇਅਰਸ ਓਲਡ। ਤੇ ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਕਿੰਨੀ ਵਾਰੀ ਆਏ ਹੋ? ਇਹ ਪਹਿਲੀ ਵਾਰ ਆਏ। ਅੱਛਾ, ਪਹਿਲੀ ਵਾਰ ਆਏ। ਤੇ ਕੱਲ ਜਦੋਂ ਉਹ ਜਿਹੜੇ ਹਾਈਵੇ ਵੇਖੇ ਜਿੱਥੋਂ ਸਾਨੂੰ ਵਾਗਾ ਬਾਰਡਰ ਤੋਂ ਪਿਕ ਕੀਤਾ, ਹੈਰਾਨ ਹੋ ਗਏ ਕਿੰਨੇ ਸੋਹਣੇ। ਸੋ ਬਹੁਤ ਫਰਕ ਆ ਉਹਦੇ ਨਾਲੋਂ, ਪਰ ਇਹਨਾਂ ਦਾ ਐਟਮੋਸਫੀਅਰ ਵਾਸ ਵੈਰੀ ਨਾਈਸ। ਵੀ ਵਾਸ ਸੋ ਹੈਪੀ ਦੈਟ ਵੀ ਕੇਮ ਟੂ ਪਾਕਿਸਤਾਨ। ਇਟ ਵਾਸ ਅ ਜੋਏ। ਜਦੋਂ ਅਸੀਂ ਨਨਕਾਣਾ ਸਾਹਿਬ ਪਹਿਲਾਂ ਗਏ, ਉਹ ਗੁਰਦੁਆਰੇ ਦੇ, ਅਸੀਂ ਆਖਿਆ ਵਾਹਿਗੁਰੂ ਨੇ ਸਾਨੂੰ ਇੱਥੇ ਪਹੁੰਚਾਤਾ। ਸ੍ਰੀ ਵਾਹਿਗੁਰੂ। ਸ੍ਰੀ ਵਾਹਿਗੁਰੂ। ਆਨੰਦ ਕਰੋ ਮਿਲ ਸੁੰਦਰ ਨਾਰੀ, ਆਨੰਦ ਕਰੋ ਮਿਲ ਸੁੰਦਰ ਨਾਰੀ, ਆਨੰਦ ਕਰੋ ਮਿਲ, ਆਨੰਦ ਕਰੋ ਮਿਲ, ਆਨੰਦ ਕਰੋ ਮਿਲ ਸੁੰਦਰ ਨਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ, ਸਵਾਰੀ
नानक मेरे बैठ सवारी गुरु नानक मेरी बैठ सवारी आनंद करो मेरे सुंदर नारी आनंद करो मेरे सुंदर नारी आनंद करो मेरे सत पाए गुर सत गुर पूरे सत पाई गुर सत गुर पूरे सत पाए गुर सत गुर पूरे सत पाई गुर सत गुर पूरे सुख उपजे बाजे अनहद दूरे सुख उपजे बाजे अनहद दूरे आनंद करो मेरे सुंदर नारी आनंद करो मेरे सुंदर नारी आनंद करो मेरा आनंद करो मेरा आनंद करो मेरे सुंदर नारी ताप पाप संताप विनाशे ताप पाप संताप विनाशे संताप विनाशे हर सिमरत किल विख सब नाशे ताप पाप संताप विनाशे ताप पाप संताप विनाशे हर सिमरत किल विख सब नाशे हर सिमरत किल विख सब नाशे आनंद करो मेरा आनंद करो मेरा आनंद करो मेरे सुंदर नारी आनंद करो मेरे सुंदर
Paasa
ਨਾ ਜਾਣਾ ਤੇਰੇ ਨਾਨਕ ਸਾਰ ਨਾ ਜਾਣਾ ਤੇਰੇ ਨਾਨਕ ਸਾਰ ਨਾ ਪ੍ਰੇਮ ਪਟੋਰਾ ਧਨ ਨਾਨਕ ਤੇਰੀ ਵੱਡੀ ਕਮਾਈ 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 ਵੱਡੀ ਕਮਾਈ ਤੇਰੀ ਵੱਡੀ ਕਮਾਈ ਵੱਡੀ ਕਮਾਈ ਤੇਰੀ ਵੱਡੀ ਕਮਾਈ ਹਾਂਜੀ ਜੀ, ਸਾਡੇ ਚੈਨਲ ਦਾ ਜਿਹੜਾ ਹੈੱਡ ਆਫਿਸ ਹੈ ਜਿੱਦਾਂ ਤੁਸੀਂ ਜਾਣਦੇ ਹੋ ਕਿ ਉਹ ਬ੍ਰਿਸਬੇਨ ਦੇ ਵਿੱਚ ਹੀ ਹੈਗਾ ਤੇ ਬ੍ਰਿਸਬੇਨ ਦੇ ਜਿਹੜੇ ਪ੍ਰਾਹੁਣੇ ਹੈਗੇ ਨੇ ਉਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਪਾਕਿਸਤਾਨ ਦੀ ਧਰਤੀ ਦੇ ਵਿੱਚ ਫਰੂਕਾਬਾਦ 'ਚ ਸੱਚਾ ਸੌਦਾ 'ਚ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਬਹੁਤ ਵਧੀਆ ਜੀ। ਕੀ ਨਾਂ ਹੈ ਤੁਹਾਡਾ? ਮੇਰਾ ਨਾਮ ਹਰਜੀਤ ਸਿੰਘ ਜੀ। ਅੱਛਾ, ਜਿੱਦਾਂ ਕਿ ਮੈਨੂੰ ਦੱਸਿਆ ਕਿ ਬ੍ਰਿਸਬੇਨ ਦੇ ਵਿੱਚ ਜਿਹੜੇ ਆ ਉਹ ਸਾਡੇ ਪ੍ਰਾਹੁਣੇ ਨੇ, ਸਾਡਾ ਆਫਿਸ ਵੀ ਉੱਥੇ ਹੀ ਹੈ ਹਾਂਜੀ। ਤੇ ਪਾਕਿਸਤਾਨ ਤੁਸੀਂ ਪਹਿਲੀ ਵਾਰੀ ਆਏ ਹੋ? ਹਾਂਜੀ, ਮੈਂ ਪਹਿਲੀ ਵਾਰੀ ਆਇਆ ਜੀ। ਪਹਿਲੀ ਵਾਰੀ ਪਾਕਿਸਤਾਨ ਆਏ ਹੋ? ਤੁਸੀਂ ਵੀ? ਮੈਂ ਦੂਸਰੀ ਵਾਰੀ ਆਏ। ਅੱਛਾ, ਪਹਿਲੀ ਵਾਰੀ ਤੁਸੀਂ ਪਾਕਿਸਤਾਨ ਆਏ ਹੋ, ਇਹ ਦੱਸੋ ਕਿ ਇੱਥੇ ਆਂਦੇ ਹੀ ਜਿਹੜਾ ਸਾਨੂੰ ਸਭ ਤੋਂ ਪਹਿਲੀ ਜਿਹੜੀ ਫੀਲਿੰਗ ਆਈ ਹੈ ਕਿ ਯਾਰ ਇਹ ਪਾਕਿਸਤਾਨ ਦੀ ਅੱਛੀ ਚੀਜ਼ ਹੈ? ਫੀਲਿੰਗ ਇਹ ਆ ਕਿ ਆਪਣੇ ਦੇਸ਼ ਵਰਗੀ ਫੀਲਿੰਗ ਹੀ ਆਈ ਹੈ। ਕੋਈ ਇੱਥੇ ਉਪਰਾਪਨ ਨਹੀਂ ਲੱਗਿਆ। ਆਸਟ੍ਰੇਲੀਆ ਵਰਗੀ? ਆਸਟ੍ਰੇਲੀਆ ਵੀ ਕਹਿ ਸਕਦੇ ਹੋ, ਪਰ ਆਪਣਾ ਹੀ ਦੇਸ਼ ਆ, ਆਪਣੇ ਹੀ ਲੋਕ ਨੇ ਤੇ ਬੜੀ ਵਧੀਆ ਫੀਲਿੰਗ ਆਈ ਹੈ। ਬਹੁਤ ਵਧੀਆ ਸਵਾਗਤ ਕੀਤਾ। ਪਹਿਲੀ ਫਸਟ ਐਂਟਰੈਂਸ ਤੇ ਬਹੁਤ ਵੈਲਕਮ, ਹਾਰਡਲੀ ਵੈਲਕਮ ਕੀਤਾ ਉਹਨਾਂ ਨੇ ਤੇ ਬਹੁਤ ਵਧੀਆ ਫੀਲਿੰਗ ਆਈ ਸੀ। ਅੱਛਾ, ਥੋੜ੍ਹਾ ਮੈਨੂੰ ਤੁਸੀਂ ਆਪਣੇ ਬਾਰੇ 'ਚ ਦੱਸੋ ਕਿ ਤੁਸੀਂ ਉੱਥੇ ਕੀ ਕਰਦੇ ਹੋ ਬ੍ਰਿਸਬੇਨ 'ਚ ਤੇ ਕਿੰਨੇ ਅਰਸਾ ਹੋ ਗਿਆ ਤੁਹਾਨੂੰ ਉੱਥੇ ਗਏ, ਸ਼ਿਫਟ ਹੋਏ? ਮੈਨੂੰ ਇੰਡੀਆ ਤੋਂ ਆਸਟ੍ਰੇਲੀਆ ਗਏ ਨੂੰ 14 ਸਾਲ ਹੋ ਗਏ ਆ ਤੇ ਮੈਂ ਉੱਥੇ ਐਜ਼ ਅ ਟਰੱਕ ਡਰਾਈਵਰ ਜੌਬ ਕਰਦਾ ਤੇ ਬਾਕੀ ਮੇਰੀ ਫੈਮਿਲੀ ਪੇਰੈਂਟਸ ਇਨ ਇੰਡੀਆ ਹੀ ਨੇ ਤੇ ਮੇਰੇ ਬੱਚੇ ਤੇ ਮੇਰੀ ਵਾਈਫ ਉਹ ਆਸਟ੍ਰੇਲੀਆ ਵਿੱਚ। ਅੱਛਾ, ਗੁਰਪੁਰਬ ਦੇ ਤੁਸੀਂ ਅਕਸਰ ਚੀਜ਼ਾਂ ਦੇਖੀਆਂ ਹੋਣਗੀਆਂ ਟੀਵੀ ਤੇ ਜਾਂ ਚੈਨਲਸ ਤੇ ਮੁxtਲਿਫ ਤਕਰੀਬਨ, ਕੀ ਐਕਸਾਈਟਮੈਂਟ ਹੈ ਕਿ ਯਾਰ ਉਹ ਹੋਣ ਜਾ ਰਿਹਾ ਹੈ ਕਿ ਉਸ ਤੋਂ ਬਾਅਦ ਜਿੱਦਾਂ ਸਾਨੂੰ ਅਸੀਂ ਜੇ ਜਾਈਏ ਮੱਕਾ ਜਾਂ ਮਦੀਨਾ ਤੇ ਸਾਨੂੰ ਉਹ ਐਕਸਾਈਟਮੈਂਟ ਹੁੰਦੀ ਕਿ ਯਾਰ ਉਸ ਤਰ੍ਹਾਂ ਤੁਹਾਡੇ ਲਈ ਤੇ ਇਹ ਜਿਹੜੀ ਸਥਾਨ ਹੈਗਾ ਹੈ, ਜਿਹੜੀ ਇਹ ਧਰਤੀ ਹੈਗੀ ਹੈ, ਉਹ ਬਿਲਕੁਲ ਇਸ ਤਰੀਕੇ ਦੀ ਫੀਲਿੰਗ, ਬਲਕਿ ਉਸ ਤੋਂ ਸ਼ਾਇਦ ਤੁਸੀਂ ਜ਼ਿਆਦਾ ਹੀ ਕਰਦੇ ਹੋ ਤੇ ਉਹ ਫਿਰ ਤੁਹਾਨੂੰ ਉਹਦੀ ਫੀਲਿੰਗ ਜਾਂ ਐਕਸਾਈਟਮੈਂਟ ਉਹ ਕੀ ਉਹਨੂੰ ਲਫ਼ਜ਼ਾਂ 'ਚ ਕਿਵੇਂ ਬਿਆਨ ਕਰੋਗੇ? ਫੀਲਿੰਗ ਤਾਂ ਬੋਲ ਕੇ ਨਹੀਂ ਦੱਸੀ ਜਾ ਸਕਦੀ, ਪਰ ਇਹ ਆ ਕਿ ਪੂਰੇ ਆਲ ਓਵਰ ਵਰਲਡ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਨੇ ਅਸੀਂ ਰੋਜ਼ ਹੀ ਅਰਦਾਸ ਕਰਦੇ ਹਾਂ ਕਿ ਨਨਕਾਣਾ ਸਾਹਿਬ ਦੇ ਦਰਸ਼ਨ ਦਿਦਾਰੇ ਤੇ ਜਿਹੜੇ ਵੀ ਗੁਰਦੁਆਰੇ ਇੱਧਰ ਰਹਿ ਗਏ ਨੇ ਉਹਨਾਂ ਦੇ ਦਰਸ਼ਨ ਦਿਦਾਰੇ ਬਖਸ਼ੋ
ਤੇ ਅਸੀਂ ਲੱਕੀ ਹਾਂ ਕਿ ਵਾਹਿਗੁਰੂ ਨੇ ਸਾਨੂੰ ਮੌਕਾ ਦਿੱਤਾ ਵਾ ਤੇ ਦਰਸ਼ਨ ਕਰਨ ਆਏ ਆ। ਤੇ ਗੁਰੂ ਗੁਰਪੁਰਬ ਤਾਂ ਅਸੀਂ ਪਿੱਛੇ ਇੰਡੀਆ 'ਚ ਵੀ ਆਸਟ੍ਰੇਲੀਆ 'ਚ ਵੀ ਮਨਾਈਦੇ ਆ, ਪਰ ਫਸਟ ਟਾਈਮ ਗੁਰੂ ਨਾਨਕ ਦੇਵ ਜੀ ਜਿੱਥੇ ਸਿੱਖੀ ਦੀ ਜੜ ਲੱਗੀ ਆ ਉੱਥੇ ਮਨਾਉਣ ਵਾਸਤੇ ਪਹਿਲੀ ਵਾਰੀ ਆਏ ਆ ਤੇ ਵੱਖਰਾ ਹੀ ਇੱਕ ਐਕਸਾਈਟਮੈਂਟ ਆ। ਸੱਚਾ ਸੌਦਾ ਜੀ ਬਾਰੇ ਤੁਸੀਂ ਜਾਣਦੇ ਹੋਵੋਗੇ ਕਿ ਜਿਹੜੀ ਤਾਰੀਖ ਦੀ ਹਿਸਟਰੀ ਜਿਹੜੀ ਹੈ ਬਾਬੇ ਹੋਰਾਂ ਨੇ ਜਦੋਂ ਜਿਹੜਾ ਲੰਗਰ ਹੈਗਾ ਉਹਦਾ ਇੱਕ ਨੀਂਹ ਰੱਖੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਬਿਨਾਂ ਕਿਸੇ ਨਸਲ ਤੋਂ ਬਿਨਾਂ ਕਿਸੇ ਰੰਗ ਤੋਂ ਸਾਰੇ ਲੋਕਾਂ ਵਾਸਤੇ ਜਿਹੜਾ ਲੰਗਰ ਦਾ ਇੱਕ ਇਜਰਾ ਕੀਤਾ ਸੀ, ਉਹਦੇ ਬਾਰੇ 'ਚ ਤੁਹਾਡੇ ਕੀ ਖਿਆਲਾਤ ਨੇ? ਬੜੀ ਵਧੀਆ। ਉਹ ਸਟਿਲ ਜਦੋਂ ਤੋਂ ਬਾਬੇ ਨਾਨਕ ਨੇ ਉਹ 20 ਰੁਪਏ ਦਾ ਲੰਗਰ ਸ਼ੁਰੂ ਕੀਤਾ ਉਹ ਅੱਜ ਤੱਕ ਚੱਲ ਰਿਹਾ ਤੇ ਉਹ 20 ਰੁਪਏ ਨਹੀਂ ਮੁੱਕਣ ਡੇ ਅਜੇ, ਤੇ ਉਹਦਾ ਵਿਆਜ ਹੀ ਚੱਲੀ ਜਾ ਰਿਹਾ ਬਸ। ਅਜੇ ਉਹ 20 ਮੂਲ ਤੇ ਅਜੇ ਅਸੀਂ ਛੇੜਿਆ ਹੀ ਨਹੀਂਗਾ। ਸਾਰੇ ਵਰਲਡ 'ਚ ਜਿੱਥੇ ਵੀ ਤੁਸੀਂ ਦੇਖ ਲਓ ਕੁਦਰਤੀ ਆਫਤ ਕੋਈ ਆਉਂਦੀ ਆ, ਕਿਤੇ ਸੈਲਾਬ ਆਉਂਦਾ, ਕੋਈ ਅਰਥਕੁਏਕ, ਕੁਛ ਵੀ ਵਾਟਐਵਰ, ਹਰ ਥਾਂ ਤੇ ਸਿੱਖ ਉਹ ਬਾਬੇ ਨਾਨਕ ਦਾ ਲੰਗਰ ਲੈ ਕੇ ਪਹੁੰਚ ਜਾਂਦੇ ਆ। ਤੇ ਅਜੇ ਵੀ ਚੱਲ ਰਿਹਾ ਉਹ ਸਾਰਾ ਕੁਝ ਜਿਹੜਾ ਬਾਬੇ ਨਾਨਕ ਨੇ ਨਹੀਂ ਰੱਖੀ ਸੀ, ਸਟਿਲ ਅਸੀਂ ਉਹਨੂੰ ਅੱਗੇ ਵਧਾ ਰਹੇ ਹਾਂ। ਕੀ ਮੈਸੇਜ, ਕੋਈ ਪੈਗਾਮ ਜਿਹੜੇ ਤੁਹਾਨੂੰ ਦੇਖ ਰਹੇ ਨੇ ਤੁਹਾਡੇ ਭਾਈ ਉੱਥੇ ਨੇ ਆਸਟ੍ਰੇਲੀਆ 'ਚ? ਪੈਗਾਮ ਇਹੀ ਆ ਕਿ ਜ਼ਰੂਰ ਆਓ ਇੱਕ ਵਾਰੀ ਆਪਣੀ ਲਾਈਫ ਦੇ ਵਿੱਚ। ਮੈਂ ਵੀ ਫਸਟ ਟਾਈਮ ਆਇਆ ਹਾਂ ਤੇ ਇੱਕ ਐਕਸਾਈਟਮੈਂਟ ਸੀਗੀ ਕਿ ਪਤਾ ਨਹੀਂ ਕਿੱਦਾਂ ਦਾ ਉੱਥੇ ਜਾ ਕੇ ਹੋਏਗਾ, ਬਟ ਇੱਕ ਡਿਫਰੈਂਟ ਕਾਈਂਡ ਆਫ ਫੀਲਿੰਗ ਆ ਇੱਥੇ। ਤੇ ਜ਼ਰੂਰ ਜੇ ਟਾਈਮ ਕੱਢੋ, ਕੰਮ ਕਾਰ ਤਾਂ ਸਾਰੀ ਉਮਰ ਹੀ ਅਸੀਂ ਕਰਨੇ ਆ, ਪਰ ਇੱਕ ਵਾਰੀ ਟਾਈਮ ਜ਼ਰੂਰ ਕੱਢੋ, ਜ਼ਰੂਰ ਆ ਕੇ ਇੱਥੇ ਜਿੱਥੇ ਬਾਬੇ ਨਾਨਕ ਨੇ ਜਨਮ ਲਿਆ, ਜਿੱਥੋਂ ਸਾਡੇ ਸਿੱਖੀ ਦੀ ਨੀਂਹ ਰੱਖੀ ਗਈ ਆ, ਇੱਕ ਵਾਰੀ ਆ ਕੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਰ ਕੋਈ ਨੂੰ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ। ਅਸੀਂ ਸੱਚਾ ਸੌਦਾ ਮੌਜੂਦ ਹਾਂ। ਸਾਡੇ ਨਾਲ ਜਿਹੜੇ ਹੈਗੇ ਨੇ ਸੰਗਤਾਂ ਜਿਹੜੀਆਂ ਆਸਟ੍ਰੇਲੀਆ 'ਚੋਂ ਆਈਆਂ ਨੇ, ਉਸ ਤੋਂ ਬਾਅਦ ਦੂਸਰੀਆਂ ਵਿਦੇਸ਼ਾਂ ਕੰਟਰੀਆਂ 'ਚੋਂ ਆਈਆਂ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰਾ ਜੀ, ਕੀ ਹਾਲ ਚਾਲ ਨੇ? ਬਿਲਕੁਲ ਠੀਕ, ਤੁਸੀਂ ਸੁਣਾਓ? ਬਸ ਬਿਲਕੁਲ ਠੀਕ ਹੈ ਜੀ। ਤੁਸੀਂ ਜੀ ਕੀ ਨਾਮ ਹੈ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਹਰਦੀਪ ਵਿਰਕ ਜੀ, ਮੈਂ ਕੇਨਸ ਤੋਂ ਆਸਟ੍ਰੇਲੀਆ ਤੋਂ ਆਇਆ ਜੀ। ਅੱਛਾ, ਤੁਸੀਂ? ਮੈਂ ਸਿਡਨੀ ਤੋਂ ਆਇਆ ਜੀ, ਮੇਰਾ ਨਾਮ ਮਨੂਰ ਸਿੰਘ ਹੈ ਅੱਛਾ। ਤੇ ਮੈਂ ਦੂਜੀ ਵਾਰੀ ਆਇਆ ਇੱਥੇ ਆਪਣੇ ਨਨਕਾਣਾ ਸਾਹਿਬ ਗੁਰੂਆਂ ਦੇ ਦਰਸ਼ਨ ਕਰਨ ਦੇ ਲਈ। ਮਨ ਦੇ ਵਿੱਚ ਸੀਗਾ ਤੇ ਫਿਰ ਦੂਸਰੀ ਵਾਰੀ ਰਮਨ ਭਾਜੀ ਹੁਣਾਂ ਨੇ ਵੀ ਇਹਨਾਂ ਦਾ ਪ੍ਰੋਗਰਾਮ ਦੇਖ ਕੇ ਸਾਨੂੰ ਦੂਜੀ ਵਾਰੀ ਆਉਣ ਨੂੰ ਮਨ ਕੀਤਾ। ਅੱਛਾ ਸਰ, ਸਭ ਤੋਂ ਪਹਿਲਾਂ ਤੇ ਕੀ ਵਜ੍ਹਾ ਹੈ ਕਿ ਪਾਕਿਸਤਾਨ ਦੀ ਗੱਲ ਹੋਵੇ ਜਾਂ ਇੰਡੀਆ ਦੀ ਗੱਲ ਹੋਵੇ ਤੇ ਸਾਨੂੰ ਜਿਹੜਾ ਉਹ ਦੋ ਰਵਾਇਤੀ ਹਰੀਫ ਇੱਦਾਂ ਦੇ ਲਫ਼ਜ਼ਾਂ ਦੇ ਨਾਲ, ਦੋ ਦੁਸ਼ਮਣ ਦੇਸ਼ ਇੱਦਾਂ ਦੇ ਲਫ਼ਜ਼ਾਂ ਦੇ ਨਾਲ ਉਹ ਖੇਡ ਦਾ ਮੈਦਾਨ ਹੋਵੇ, ਉਹ ਕੋਈ ਵੀ ਮੈਦਾਨ ਹੋਵੇ, ਉਹ ਸਾਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕੀਤਾ ਜਾਂਦਾ? ਤੁਸੀਂ ਕੀ ਸਮਝਦੇ ਹੋ, ਤੁਹਾਡੇ ਦੇ ਬਾਰੇ ਕੀ ਵਿਚਾਰ ਨੇ? ਵੀਰ ਜੀ, ਜਦੋਂ ਸਿਆਸਤਾਂ ਇਨਸਾਨ ਉੱਤੇ ਭਾਰੀ ਹੋ ਜਾਣ ਨਾ ਔਰ ਲੋਕ ਸਿਰਫ ਆਪਣੇ ਫਾਇਦੇ ਨੁਕਸਾਨਾਂ ਵਾਸਤੇ ਦੇਖਣ, ਉਦੋਂ ਇਹ ਇਲਾਕੇ ਜਿਹੜੀ ਵੰਡ ਹੋਈ ਸੀ ਨਾ, ਇਹ ਹਿੰਦੁਸਤਾਨ ਤੇ ਪਾਕਿਸਤਾਨ ਦੀ ਨਹੀਂ ਹੋਈ ਸੀ, ਇਹ ਪੰਜਾਬ ਵੰਡਿਆ ਗਿਆ ਸੀਗਾ। ਇਹ ਇੱਕ ਤਹਿਜ਼ੀਬ ਵੰਡੀ ਗਈ ਸੀਗੀ, ਪੰਜਾਬੀਅਤ ਵੰਡੀ ਗਈ ਸੀਗੀ। ਸੋ ਇਹ ਸਿਆਸਤਾਂ ਦੀ ਭੇਟ ਅੱਗੇ ਵੀ ਚੜ੍ਹਦਾ ਆਇਆ ਔਰ ਹੁਣ ਵੀ ਇਹ ਸਿਆਸਤਾਂ ਦੀ ਭੇਟ ਚੜ੍ਹ। ਔਰ ਸਫ਼ਰ ਕੌਣ ਕਰ ਰਹੇ ਨੇ ਇਹਦੇ ਵਿੱਚ? ਨੁਕਸਾਨ ਕਿਹਨਾਂ ਦਾ ਆ? ਆਮ ਆਵਾਮ ਦਾ, ਜਿਹੜੀ ਇੱਕ ਦੂਜੇ ਨੂੰ ਸ਼ਿੱਦਤ ਤੋਂ ਮੁਹੱਬਤ ਕਰਦੇ ਨੇ, ਉਹ ਇੱਕ ਦੂਜੇ ਤੋਂ ਸਫ਼ਰ ਕਰ ਰਹੇ ਨੇ। ਸੋ ਇਸ ਜਿਹੜੀਆਂ ਸੌੜੀਆਂ ਸਿਆਸਤਾਂ ਹੈ ਨਾ, ਜਿੱਦਾਂ ਅੰਮ੍ਰਿਤਾ ਪ੍ਰੀਤਮ ਨੇ ਕਿਹਾ ਸੀ ਨਾ ਕਿ ਦੇਸ਼ ਨੂੰ ਵੰਡ ਲਿਆ, ਇਹ ਵਾਕਈ ਵੰਡ ਲਿਆ ਸੀਗਾ। ਇੱਕ ਰੋਈ ਸੀ ਤੀ ਪੰਜਾਬ ਦੀ ਤੇ ਲਿਖ ਲਿਖ ਪਾਏ ਬਹਿਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਆ ਕਹਿਣ। ਅੱਜ ਵਾਰਿਸ ਆ ਨੇੜੇ ਹੀ ਆ, ਜੜਿਆਲਾ ਸ਼ੇਰ ਖਾਂ ਨੇੜੇ ਹੀ ਹੈ, ਇੱਥੋਂ ਵਾਰਿਸ ਸ਼ਾਹ ਦੀ ਕਬਰ, ਔਰ ਉਹਦੇ ਕੋਲ ਸਾਡੇ ਸਤਿਗੁਰਾਂ ਦਾ ਇਹ ਦਰ ਸੱਚਾ ਸੌਦਾ। ਕੀ ਕਹਿ ਸਕਦੇ ਹਾਂ? ਅਫਸੋਸ ਹੀ ਕਰ ਸਕਦੇ ਹਾਂ ਕਿ ਜੋ ਵਰਤਾਰਾ ਹੋਇਆ ਬਹੁਤ ਅਫਸੋਸਜਨਕ ਹੋ ਗਿਆ, ਉਹ ਵੰਡ ਹੋ ਗਈ ਹੈ, ਠੀਕ ਹੈ। ਹੁਣ ਅਸੀਂ ਉਹ ਤੋਂ ਮੂੰਹ ਨਹੀਂ ਮੋੜ ਸਕਦੇ। ਉਸ ਵੰਡ ਦੇ ਵਿੱਚ ਨੁਕਸਾਨ ਵੀ ਬਹੁਤ ਹੋਇਆ। ਵੀਰ ਜੀ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਆਮ ਬੰਦੇ ਦੇ ਵਿੱਚ ਮੁਹੱਬਤ ਇੱਕ ਦੂਜੇ ਨਾਲ ਹੋਣ ਦੇ ਬਾਵਜੂਦ ਵੀ ਇਹ ਜਿਹੜੇ ਡਾਇਲੋਗ ਆ ਜਾਂ ਇਹ ਬਰਫ਼ ਕਿਉਂ ਨਹੀਂ ਪਿਘਲ ਰਹੀ? ਪ੍ਰੋਬਲਮ ਸਿਰਫ ਸਿਆਸਤ ਦੀ ਹੈ। ਆਮ ਲੋਕ, ਅਸੀਂ ਆਸਟ੍ਰੇਲੀਆ ਵਰਗੇ ਮੁਲਕ ਵਿੱਚ ਰਹਿੰਦੇ ਹਾਂ,
ਔਰ ਅਸੀਂ ਕਦੀ ਵੀ ਆਪਣੇ ਆਪ ਨੂੰ ਉਹ ਪਾਕਿਸਤਾਨੀ ਆ, ਅਸੀਂ ਹਿੰਦੁਸਤਾਨੀ ਆ, ਕਦੀ ਵੀ ਇੱਦਾਂ ਰਿਪਰੈਜ਼ੈਂਟ ਨਹੀਂ ਕੀਤਾ। ਅਸੀਂ ਪੰਜਾਬੀ ਆ, ਹਮੇਸ਼ਾ ਇਕੱਠੇ ਖੜਦੇ ਰਹੇ ਆ। ਪਰ ਜਿੰਨਾ ਚਿਰ ਇਹ ਸਾਡੇ ਲੀਡਰ ਜਾਂ ਸਾਡੀਆਂ ਸਿਆਸਤਾਂ ਇਹ ਭੈੜਾਪਨ ਇਹ ਖਤਮ ਨਹੀਂ ਕਰਦੀਆਂ ਨਾ, ਉਨਾ ਚਿਰ ਮੇਰਾ ਖਿਆਲ ਨਹੀਂ ਅਮਨ ਬਹਾਲ ਹੋਊਗਾ। ਲੋਕ ਪਹਿਲਾਂ ਵੀ ਨਹੀਂ ਲੜ ਕੇ ਰਾਜੀ ਸੀਗੇ, ਲੋਕ ਹੁਣ ਵੀ ਨਹੀਂ ਲੜ ਕੇ ਰਾਜੀ। ਸਾਡੀਆਂ ਤਾਂ ਆਪਸ ਵਿੱਚ ਇੰਨੀਆਂ ਸਮੱਸਿਆਵਾਂ ਆ, ਲੋਕਾਂ ਦੀ ਆਪਣੀਆਂ ਸਮੱਸਿਆਵਾਂ, ਲੋਕਾਂ ਨੂੰ ਇਸ ਚੀਜ਼ ਤੋਂ ਵਿਹਲ ਹੀ ਨਹੀਂ ਮਿਲਦਾ। ਪਰ ਇਹ ਸਿਆਸਤਦਾਨ ਜਿਹੜੇ ਇਹਨਾਂ ਨੇ ਆਪਣੀ ਸਿਆਸਤਾਂ ਚਮਕਾਉਣ ਦੀ ਖਾਤਰ ਨਾ ਬੜੀਆਂ ਵੰਡੀਆਂ ਪਾਤੀਆਂ। ਜਿੰਨਾ ਚਿਰ ਇਹ ਨਹੀਂ ਸੰਭਲਦੇ ਉਹਨਾਂ ਚਿਰ ਸੰਭਲਣਾ ਬਹੁਤ ਮੁਸ਼ਕਲ ਹੋ। ਦੁਨੀਆ 'ਚ ਇੱਕ ਨਵਾਂ ਕਨਸੈਪਟ ਜਿਹੜਾ ਬਾਰਡਰ ਫ੍ਰੀ ਦੁਨੀਆ ਦਾ ਕਨਸੈਪਟ ਆ ਰਿਹਾ ਕਿ ਬਾਰਡਰ ਫ੍ਰੀ ਦੁਨੀਆ ਹੋਣੀ ਚਾਹੀਦੀ ਸੀ। ਹੁਣ ਬਹੁਤ ਚੰਗਾ ਪਿੰਕ ਸਾਲਟ ਜਿਹੜਾ ਹੈਗਾ ਉਹ ਪਾਕਿਸਤਾਨ 'ਚ ਬਣਦਾ ਹੈਗਾ, ਇੰਡੀਆ 'ਚ ਨਹੀਂ ਬਣਦਾ, ਠੀਕ ਹੈ। ਉਹ ਉੱਥੋਂ ਬਣਦਾ ਹੈ, ਬਣ ਕੇ ਦੁਬਈ ਜਾਂਦਾ ਹੈ, ਦੁਬਈ 'ਚ ਪੈਕ ਹੋ ਕੇ ਫਿਰ ਇੰਡੀਆ ਆਉਂਦਾ ਹੈ। ਉਹ ਥਰਡ ਕੰਟਰੀ ਜਿਹੜੀ ਹੁੰਦੀ ਹੈ ਉਹਦਾ ਫਾਇਦਾ ਲੈਂਦੀ ਹੈ। ਇੰਡੀਆ ਦੀ ਪ੍ਰੋਡਕਟ ਵੀ ਘੁੰਮ ਕੇ ਦੁਬਈ ਥਾਣੀ ਸਾਡੇ ਕੋਲ ਆਉਂਦੀ ਹੈ, ਅਸੀਂ ਉਹ ਵੀ ਯੂਜ਼ ਕਰੀਦੀ ਹੈਗੀ। ਐਂਡ ਕੰਜ਼ਿਊਮਰ ਮਰਦਾ ਹੈਗਾ, ਜਿਹੜਾ ਮੈਂ ਚੀਜ਼ ਖਰੀਦ ਰਿਹਾ ਵਾਂ ਉਹ ਅਸੀਂ ਮਰਦੇ ਹੈਗੇ ਐਂਡ, ਠੀਕ ਹੈ। ਜਨੂਬੀ ਕੋਰੀਆ, ਸ਼ਮਾਲੀ ਕੋਰੀਆ ਦਾ ਜਿਹੜੇ ਸਖਤ ਦੁਸ਼ਮਣ ਸੀ ਉਹਨਾਂ ਨੇ ਹੱਥ ਮਿਲਾ ਕੇ ਨਹੀਂ ਯਾਰ ਅਸੀਂ ਆਮ ਲੋਕ ਉਹ ਕਰਨੀ ਹੈਗੀ ਆ। ਤੁਹਾਡੇ ਜਿਹੜੇ ਬਾਬੇ ਹੁਣਾਂ ਦੇ ਦਰਬਾਰ ਨੇ ਜਾਂ ਪੰਜਾਬੀਆਂ ਦੇ ਦਰਬਾਰ ਉਹ ਸਾਡੇ ਕੋਲ ਨੇ ਇੱਥੇ ਪਾਕਿਸਤਾਨ 'ਚ ਹੈ। ਸਾਡੇ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਉਹ ਇੰਡੀਆ। ਅਤੇ ਇਹ ਕੀ ਤੁਸੀਂ ਨਹੀਂ ਸਮਝਦੇ ਕਿ ਸਾਨੂੰ ਕਿਸੇ ਤਰੀਕੇ ਨਾਲ ਆਮ ਲੋਕਾਂ ਦੀ ਮਦਦ ਲਈ, ਆਮ ਲੋਕਾਂ ਦੀ ਜ਼ਿੰਦਗੀਆਂ ਆਸਾਨ ਕਰਨ ਲਈ ਹੱਥ ਵੀ ਮਿਲਾਉਣਾ ਪੈਣਾ ਵਾ ਤੇ ਗਲੇ ਵੀ ਲੱਗਣਾ ਪੈਣਾ? ਬਿਲਕੁਲ, ਦੇਖੋ ਅਗਰ ਪੂਰਬੀ ਜਰਮਨੀ ਤੇ ਪੱਛਮੀ ਜਰਮਨੀ ਇੱਕ ਹੋ ਸਕਦਾ, ਚਲੋ ਇੱਕ ਹੋਣ ਦੀ ਬਜਾਏ ਤਾਂ ਛੱਡੋ, ਅਗਰ ਯੂਰਪ ਸਾਰਾ ਇੱਕ ਆਪਣਾ ਬਾਰਡਰ ਖੋਲ੍ਹ ਕੇ ਇੱਕ ਦੂਜੇ ਦੇ ਦੇਸ਼ਾਂ ਨੂੰ ਮਦਦ ਕਰ ਸਕਦਾ ਤੇ ਸਾਡਾ ਤਾਂ ਖਿੱਤਾ ਹੀ ਇੱਕੋ ਆ। ਸਾਡੀ ਕਿਹੜਾ ਸਾਂਝ ਕੋਈ ਹੁਣ ਦੀ ਆ, ਬਰਿਆਂ ਦੀ ਸਾਂਝ ਵਾ। ਕਿਸੇ ਅੱਜ ਬਜ਼ੁਰਗ ਨੂੰ ਪੁੱਛ ਕੇ ਦੇਖੋ, ਸਾਡੇ ਨਾਲ ਕਈ ਬਜ਼ੁਰਗ ਆ, ਯਕੀਨ ਕਰਿਓ ਮੈਂ ਕਈ ਦੀ ਅੱਖਾਂ ਗਿੱਲੀਆਂ ਦੇਖੀਆਂ, ਕਿਉਂਕਿ ਉਹਨਾਂ ਨੇ ਸੁਣਿਆ। ਅਸੀਂ ਛੋਟੇ ਹੁੰਦੇ ਸੁਣਦੇ ਰਹੇ, ਸਾਡਾ ਪਿੰਡ ਬੂਰਾ ਡੱਲਾ ਹੁੰਦਾ ਸੀ ਪਾਕਿਸਤਾਨ ਦੇ ਕੋਲ, ਅਸੀਂ ਸੁਣਦੇ ਰਹੇ ਹਾਂ ਕਿ ਪਾਕਿਸਤਾਨ 'ਚ ਇੱਦਾਂ ਹੁੰਦਾ ਸੀ। ਅੱਜ ਵੀ ਕਈ ਇੱਦਾਂ ਦੇ ਬਜ਼ੁਰਗ ਹੈਗੇ ਆ ਜਿਹੜੇ ਅਜੇ ਤੱਕ ਨਹੀਂ ਯਕੀਨ ਕਰ ਪਾਉਂਦੇ ਕਿ ਦੇਸ਼ ਵੰਡਿਆ ਗਿਆ। ਉਹ ਕਹਿੰਦੇ ਨਾ ਅਸੀਂ ਪਾਕਿਸਤਾਨ ਨੂੰ ਆਏ, ਬੜੇ ਚਾਅ ਦੇ ਨਾਲ ਦੱਸਦੇ ਹਾਂ। ਜਦੋਂ ਅਸੀਂ ਇੱਥੇ ਆਈਦਾ ਤਾਂ ਸਾਨੂੰ ਕਦੀ ਮਹਿਸੂਸ ਥੋੜ੍ਹਾ ਹੋਇਆ ਕਿ ਅਸੀਂ ਪਾਕਿਸਤਾਨ ਆਏ ਹਾਂ। ਸਾਨੂੰ ਇੱਦਾਂ ਲੱਗਦਾ ਕਿ ਅਸੀਂ ਆਪਣੇ ਵਤਨ ਘੁੰਮ ਰਹੇ ਹਾਂ, ਅਸੀਂ ਆਪਣੇ ਲੋਕਾਂ ਦੇ ਵਿੱਚ ਆਪਣੇ ਭਾਈਚਾਰਕ ਸਾਂਝ ਨੂੰ ਨਿਭਾ ਰਹੇ ਹਾਂ। ਇੱਦਾਂ ਲੱਗਦਾ ਕਿ ਜਿੱਦਾਂ ਅਸੀਂ ਸਦੀਆਂ ਤੋਂ ਇੱਕ ਦੂਜੇ ਨਾਲ ਜਾਣਦੇ ਹਾਂ, ਇਕੱਠੇ ਖੇਲੇ ਆ, ਇਕੱਠੇ ਜੰਮੇ ਆ। ਇੱਦਾਂ ਦਾ ਮਹਿਸੂਸ ਹੁੰਦਾ ਕਿ ਮੈਂ ਤਕਰੀਬਨ 20-21 ਵਾਰ ਇੱਥੇ ਆ ਚੁੱਕਾ, ਠੀਕ ਹੈ ਜੀ, ਔਰ ਬੇਖੌਫ ਹੋ ਕੇ ਘੁੰਮੀ ਦਾ। ਪਰ ਇੱਥੇ ਮੈਂ ਇੱਕ ਜ਼ਰੂਰ ਥੋੜ੍ਹੀ ਸ਼ਿਕਾਇਤ ਕਰੂੰਗਾ ਤੁਹਾਡੇ ਮੀਡੀਆ, ਤੁਹਾਡਾ ਮੀਡੀਆ ਨਾ ਸੱਚ ਨਹੀਂ ਦਿਖਾਉਂਦਾ। ਸਹੀ ਹੈ। ਪਾਕਿਸਤਾਨ ਕੀ ਆ, ਇੱਥੇ ਕਿੱਦਾਂ ਦੇ ਲੋਕ ਆ, ਕਿੰਨੀ ਮੁਹੱਬਤ ਵਾਲੇ ਆ, ਦਿਖਾਓ ਤਾਂ। ਕਮੀਆਂ ਕਿਹੜੇ ਦੇਸ਼ਾਂ ਵਿੱਚ ਨਹੀਂ ਹੁੰਦੀਆਂ, ਕਮੀਆਂ ਤੋਂ ਫਰੀ ਆ। ਤੁਸੀਂ ਆਪਣੀਆਂ ਇਕੱਲੀਆਂ ਕਮੀਆਂ ਨੂੰ ਹੀ ਉਜਾਗਰ, ਠੀਕ ਹੈ ਆਪਣੀਆਂ ਕਮੀਆਂ ਬਾਰੇ ਪਤਾ ਹੋਣਾ ਚਾਹੀਦਾ, ਪਰ ਆਪਣੀਆਂ ਖੂਬੀਆਂ ਵੀ ਦੱਸੋ, ਆਪਣੇ ਗੁਣ ਵੀ ਦੱਸੋ। ਜਿਹੜੇ ਸੇ ਲੋਕਾਂ ਵਿੱਚ ਮੁਹੱਬਤ ਵਾ, ਪਿਆਰ ਵਾ, ਸਤਿਕਾਰ ਵਾ, ਉਹਨਾਂ ਬਾਰੇ ਵੀ ਦੱਸੋ ਨਾ। ਐਵੇਂ ਮਾੜਾ ਨਾ ਦਿਖਾਓ। ਅਸੀਂ ਜਦੋਂ ਪਹਿਲੀ ਵਾਰ ਆਏ ਨਾ ਤੇ ਸਾਨੂੰ ਲੋਕਾਂ ਨੇ ਕਿਹਾ ਵੀ ਇੱਥੇ ਨਾ ਜਾਇਓ, ਇੱਥੇ ਤਾਂ ਬਈ ਬੜਾ ਡਰ ਦਾ ਵਪਾਰ ਵਾ। ਤੁਹਾਨੂੰ ਪਤਾ ਮੀਡੀਆ, ਵੈਸਟਰਨ ਮੀਡੀਆ, ਅਖਬਾਰਾਂ ਕਿੱਦਾਂ ਭਰੀਆਂ ਪਈਆਂ ਸੀਗੀਆਂ। ਅਸੀਂ ਲਾਹੌਰ ਗਏ ਤਾਂ ਬੜੀ ਹੈਰਾਨੀ ਹੋਈ ਕਿ ਸਵੇਰ ਨੂੰ 11 ਵਜੇ ਬਾਜ਼ਾਰ ਖੁੱਲ੍ਹ ਕੇ ਰਾਤ ਨੂੰ 12-1 ਵਜੇ ਤੱਕ ਬਾਜ਼ਾਰ ਖੁੱਲ੍ਹਦਾ। ਅਸੀਂ ਤਾਂ ਲੱਭਦੇ ਰਹੇ ਕਿੱਥੇ ਕੋ ਬੰਦੇ ਫਿਰਦੇ ਜਿਹੜੇ ਟਰੈਵਲ ਦਿੰਦੇ ਆ, ਤਾਂ ਲੱਭਦੇ ਰਹੇ, ਸਾਨੂੰ ਤਾਂ ਕਿਤੇ ਲੱਭੇ ਹੀ ਨਹੀਂ। ਸਾਨੂੰ ਤਾਂ ਉਹ ਲੱਭੇ ਆ ਜਿਹੜੇ ਬਾਂਹ ਫੜ ਕੇ ਕਹਿੰਦੇ ਸੀ ਵੀਰਾ ਜੀ ਘਰ ਆਓ ਚਾਹ ਪੀ ਕੇ ਜਾਇਓ। ਸਾਨੂੰ ਤਾਂ ਲੱਭੇ ਇੱਥੋਂ ਪਿਆਰ ਮੁਹੱਬਤ ਬਹੁਤ ਵਾ। ਨਾਲੇ ਸਾਡੇ ਬਾਬੇ ਨਾਨਕ ਦੀ ਇਹ ਧਰਤੀ ਆ, ਕਿਉਂਕਿ ਬਾਬੇ ਨਾਨਕ ਦਾ ਉਪਦੇਸ਼ ਹੀ ਆ ਕਿ ਮਾਨਸ ਕੀ ਜਾਤ ਏਕੇ ਪਹਿਚਾਨ ਬੋ। ਸਾਰੀ ਉਸ ਪਰਮਾਤਮਾ ਦੀ ਖਲਕਤ ਵਾ ਜਿਹਦੇ ਵਿੱਚ ਕੋਈ ਬੈਰੀ ਨਹੀਂ, ਕੋਈ ਸਾਡਾ ਦੁਸ਼ਮਣ ਨਹੀਂ। ਸਾਨੂੰ ਤਾਂ ਬੜੀ ਖੁਸ਼ੀ ਆ। ਮਿੱਤਰਾ ਸਾਨੂੰ ਤਾਂ ਇੱਦਾਂ ਅਸੀਂ ਆਪਣੇ ਘਰ ਵਿੱਚ ਬੈਠ ਕੇ ਅਸੀਂ ਆਪਣੇ ਬਾਬਲ ਦੇ ਵਿਹੜੇ ਵਿੱਚ ਆ ਕੇ ਚੰਗਿਆਰੀਆਂ ਮਾਰਦੇ। ਇੱਕ ਪੈਗਾਮ, ਸਟਰੋਂਗ ਜਿਹਾ ਮੈਸੇਜ ਜਿਹੜਾ ਬਾਕੀ ਜਿਹੜੀਆਂ ਸੀਰੀਅਸ ਗੁਫ਼ਤਗੂ ਕਰਨ ਦਾ ਮਕਸਦ ਹੀ ਇਹ ਹੈਗਾ ਸੀ ਕਿ ਸਾਡੇ ਜਿਹੜੇ ਉੱਧਰ ਦੇ ਲੋਕ ਹੈਗੇ ਨੇ ਉਹਨਾਂ ਦੇ ਵਿਚਾਰ ਤੇ ਸਾਡੇ ਵਿਚਾਰ ਜਿਹੜੇ ਹੈਗੇ ਉਹ ਮਿਲਦੇ ਹੈਗੇ, ਸਾਨੂੰ ਮਿਲਣਾ ਵੀ ਚਾਹੀਦਾ ਹੈਗਾ। ਤੇ ਸੀਰੀਅਸ ਗੁਫ਼ਤਗੂ ਕਰਨ ਦਾ ਇਹੀ ਮਕਸਦ ਸੀ। ਬਾਕੀ ਅਸੀਂ ਜਿਹੜਾ ਉਹ ਪੁੱਛਣਾ ਕਿ ਇੱਥੇ ਆ ਕੇ ਕਿਵੇਂ ਦਾ ਲੱਗ, ਤੁਸੀਂ ਆਪਣੀ ਗੁਫ਼ਤਗੂ 'ਚ ਦੱਸ ਦਿੱਤਾ। ਪੈਗਾਮ ਕੀ ਕਰੋਗੇ, ਮੈਸੇਜ ਕੀ ਰਿਕਾਰਡ ਕਰਾਓਗੇ? ਦੇਖੋ ਮੈਂ ਇੱਕ ਗੱਲ ਕਹਿਣਾ ਕਿ ਜੇ ਅਸੀਂ ਕਿਸੇ ਚੀਜ਼ ਨੂੰ ਸਦੀਆਂ ਤੋਂ, ਕਈ ਵਰ੍ਹਿਆਂ ਤੋਂ ਗਲਤ ਕਰਦੇ ਆ ਰਹੇ ਹਾਂ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਨੂੰ ਜਾਰੀ ਰੱਖੀਏ। ਜੇਕਰ ਸਾਨੂੰ ਕੁਝ ਸਿਆਸਤਦਾਨਾਂ ਨੇ ਗੁੰਮਰਾਹ ਕੀਤਾ ਵੀ ਇੱਥੇ ਇੱਦਾਂ ਨਹੀਂ ਇੱਦਾਂ ਆ, ਮੌਕਾ ਆ ਅਸੀਂ ਸਾਰੇ ਇਕੱਠੇ ਹੋਈਏ। ਕਿਉਂਕਿ ਨਬੀ, ਵਲੀ, ਪੀਰ, ਔਲੀਏ, ਗੁਰੂ, ਪੈਗੰਬਰ
ਇਹ ਸਭ ਦੇ ਸਾਂਝੇ ਹੁੰਦੇ ਆ। ਕਦੀ ਪਰਿੰਦਿਆਂ ਨੂੰ ਤੇ ਹਵਾਵਾਂ ਨੂੰ ਵੰਡ ਕੇ ਦਿਖਾ ਲਿਓ। ਵਾਹ ਵਾਹ। ਜੇ ਉਹਦੀ ਕਾਇਨਾਤ ਜਿਹੜੀ ਆ ਦਰਖਤ ਵਾ, ਇਹ ਦਰਖਤ ਕਿਸੇ ਧਰਮ ਦਾ ਨਹੀਂ। ਸੋ ਮਿੱਤਰ ਪਿਆਰਿਓ, ਗੱਲ ਇਹੀ ਆ, ਇਹਨਾਂ ਸੌੜੀਆਂ ਰਾਜਨੀਤੀਆਂ ਤੋਂ ਉੱਪਰ ਉੱਠੋ ਔਰ ਗੁਰੂ ਨਾਨਕ ਦੇ ਫਲਸਫੇ ਦੇ ਨਾਲ ਸਾਨੂੰ ਸਾਰਿਆਂ ਨੂੰ ਜੋੜਨਾ ਚਾਹੀਦਾ। ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ, ਕਿਸੇ ਦੀ ਗੱਲ ਨਾ ਸੁਣੋ, ਆ ਕੇ ਦੇਖੋ, ਆਹਾ ਆ ਕੇ ਦੇਖੋ ਤੇ ਫਿਰ ਦੇਖੋ ਕਿ ਮੁਹੱਬਤ ਕਿਹਨੂੰ ਕਹਿੰਦੀ ਹੈ। ਦੇਖੋ ਚੰਗੇ ਮਾੜੇ ਹਰ ਪਾਸੇ ਹੁੰਦੇ ਆ, ਠੀਕ ਹੈ ਜੀ। ਚੰਗਿਆਂ ਦੇ ਗੁਰੂ ਸਾਹਿਬ ਨੇ ਵੀ ਕਿਹਾ ਕਿ ਗੁਣਾ ਕਾ ਹੋਵੇ ਵਾਸਲਾ ਕੱਢ ਬਾਸ ਲੀਜੇ, ਗੁਣਾ ਦੇ ਨਾਲ ਸਾਂਝ ਪਾਓ। ਐਬ ਤਾਂ ਆਪਣੇ ਵਿੱਚ ਬਹੁਤ ਹੁੰਦੇ ਆ, ਐਬਾਂ ਨੂੰ ਕੀ ਦੇਖਣਾ। ਸੋ ਮੈਂ ਸਾਰੇ ਦੇਸ਼ ਵਿਦੇਸ਼ਾਂ ਦੀ ਜਿੰਨੀ ਵੀ ਸੰਗਤ ਆ ਉਹਨੂੰ ਇਹ ਪੈਗਾਮ ਦਿੰਦਾ ਵੀ ਮਿੱਤਰੋ, ਬੇਖੌਫ ਹੋ ਕੇ ਆਓ, ਕੋਈ ਡਰ ਡੁੱਕਰ ਨਹੀਂ ਇੱਥੇ। ਤੁਹਾਡੇ ਆਪਣੇ ਆ, ਆਪਣੇ ਪਿਆਰੇ ਆ ਔਰ ਬਹੁਤ ਵਧੀਆ ਸਿਕਿਉਰਿਟੀ ਦਾ ਸਿਸਟਮ ਆ। ਔਰ ਇੰਨਾ ਕੁ ਜਿਹੜੇ ਗੁਰਦੁਆਰੇ ਦੇ ਮੁਲਾਜ਼ਮ ਵੀ ਆ ਜਾਂ ਜਿਹੜੇ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਮੁਲਾਜ਼ਮ ਵੀ ਆ, ਦੇਖੋ ਤੁਸੀਂ ਹੁਣ ਸਿੱਖੀ ਨਾਲ ਸੰਬੰਧਿਤ ਨਹੀਂ, ਪਰ ਫਿਰ ਵੀ ਤੁਸੀਂ ਪੂਰੇ ਰੀਤੀ ਰਿਵਾਜਾਂ ਅਨੁਸਾਰ ਸਿਰ ਢੱਕ ਕੇ ਨੰਗੇ ਪੈਰੀਂ ਉਹਨੂੰ ਸਜਦਾ ਕਰ ਰਹੇ ਹੋ, ਉੱਥੇ ਖੜੇ ਹੋ, ਇੱਕ ਦੂਜੇ ਰਿਸਪੈਕਟ ਕਰ ਰਹੇ ਹੋ। ਸੋ ਇਹੀ ਪਾਕਿਸਤਾਨ ਦੀ ਖੂਬਸੂਰਤੀ ਆ। ਆਓ, ਦਿਲ ਖੋਲ ਕੇ ਆਓ। ਜਿਹੜੀ ਮੀਡੀਆ ਜਾਂ ਜਿਹੜੇ ਵਿਕਾਊ ਮੀਡੀਆ ਕਹਿ ਸਕਦਾ ਆ, ਯਕੀਨ ਨਾ ਕਰੋ ਉਹਨਾਂ ਤੇ। ਅਸੀਂ ਆਸਟ੍ਰੇਲੀਅਨ ਵਾਂ, ਅਸੀਂ ਕੋਈ ਕਿਸੇ ਤੋਂ ਲੈਣਾ ਨਹੀਂ, ਪਰ ਇੱਕ ਬਾਬੇ ਨਾਨਕ ਦੇ ਦਰ ਤੇ ਆ ਕੇ ਕਹਿੰਦੇ ਆ, ਬੜਾ ਸਕੂਨ ਮਿਲਦਾ ਔਰ ਬਹੁਤ ਹੀ ਮੁਹੱਬਤ ਵਾਲੇ ਲੋਕ ਆ। ਰੱਜ ਰੱਜ ਕੇ ਆਓ। ਮੈਨੂੰ ਤਾਂ ਇੱਕ ਹੀ ਵਾਰ ਹੋ ਗਿਆ ਆਉਂਦੇ ਨੂੰ, ਅਸੀਂ ਤਾਂ ਸਮਝ ਲਓ 6 ਮਹੀਨੇ ਬਾਅਦ ਫਿਰ ਆਉਣਾ ਹੀ ਆਉਣਾ ਆ। ਤੁਸੀਂ ਤਾਂ ਪਾਕਿਸਤਾਨੀ। ਪਾਕਿਸਤਾਨ ਮੇਰਾ ਘਰ ਵਾ ਆਪਣਾ। ਮੈਂ ਤਾਂ ਕਿਹਾ ਸੀ ਕਿ ਸਾਨੂੰ ਇੱਥੇ ਘਰ ਹੀ ਲੈ ਲੈਂਦੇ ਆ, ਨੈਸ਼ਨੈਲਿਟੀ ਲੈ ਕੇ ਘਰ ਹੀ ਲੈ ਲੈਂਦੇ ਆ। ਇਹ ਤਾਂ ਆਪਣੇ ਘਰ ਵਰਗਾ ਜਾਪਦਾ। ਬਹੁਤ ਸ਼ੁਕਰੀਆ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਬਾਕੀ ਜਿੰਨੇ ਵੀ ਆਪਣੇ ਇੰਡਸਟਰੀ ਵਿੱਚ ਜਿੰਨੇ ਵੀ ਬਈ ਇੰਡਸਟਰੀ ਵੀ ਥੈਂਕ ਯੂ ਵੈਰੀ ਮੱਚ ਕਿ ਤੁਸੀਂ ਕੋਈ ਵੀ ਕੰਮ ਹੋਵੇ, ਕਿਤੇ ਵੀ ਕਿਸੇ ਤਰ੍ਹਾਂ ਦੀ ਪੱਤਰਕਾਰਤਾ ਹੋਵੇ, ਤੁਸੀਂ ਨਿਰਪੱਖ ਹੋ ਕੇ ਬਹੁਤ ਹੀ ਸਾਫ਼ ਤੇ ਸੱਚੀ ਸੁੱਚੀ ਕਰਦੇ ਹੋ। ਇਹ ਬਹੁਤ ਵੱਡੀ ਗੱਲ ਵਾ ਕਿ ਜਿੱਦਾਂ ਸਾਨੂੰ ਪਤਾ ਨਾ ਕਿ ਅੱਜ ਦੇ ਜ਼ਮਾਨੇ ਵਿੱਚ ਜੇ ਸੱਚ ਬੋਲੇਗਾ ਤੇ ਫਾਂਸੀ ਲੱਗਣ ਨੂੰ ਤਿਆਰ ਹੈ। ਔਰ ਤੁਸੀਂ ਜਿਹੜੀ ਇਹ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ ਨਾ, ਵੀ ਸੱਚ ਦਿਖਾਣਾ, ਸੱਚ ਬੋਲਣਾ ਤੇ ਸੱਚ ਸੁਣਨਾ, ਇਹਦੇ ਵਾਸਤੇ ਜਿੰਨੇ ਵੀ ਇੰਡਸਟਰੀ ਦਾ ਸਟਾਫ ਵਾ ਵਧਾਈ ਦਾ ਪਾਤਰ ਵਾ। ਬਾਬੇ ਨਾਨਕ ਮੁਰੇ ਇਹੀ ਅਰਦਾਸ ਵਾ ਕਿ ਤੁਹਾਨੂੰ ਸਾਰੇ ਸਟਾਫ ਨੂੰ, ਸਾਰੇ ਤੁਹਾਡੇ ਜਿੰਨੇ ਵੀ ਵਰਕਰ ਵਾ, ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ। ਐਦਾਂ ਹੀ ਗੁਰੂ ਨਾਨਕ ਦੇ ਦਰਦ ਘਰ ਦਾ ਸੱਚ ਦਾ ਹੋਕਾ ਦੁਨੀਆ ਨੂੰ ਦਿਖਾਉਂਦੇ ਰਹੋ।
ਹਾਂਜੀ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ ਤੇ ਅਸੀਂ ਇਸ ਵੇਲੇ ਫਰੂਕਾਬਾਦ ਸੱਚੇ ਸੌਦੇ ਮੌਜੂਦ ਹਾਂ ਤੇ ਸਾਡੇ ਨਾਲ ਗੁਰਪੁਰਬ ਦੀ ਤਕਰੀਬਾਤ ਵਾਸਤੇ ਮੁਖਤਲਿਫ ਵਿਦੇਸ਼ਾਂ ਵਿੱਚੋਂ ਸਾਡੇ ਜਿਹੜੇ ਇਹ ਸਿੱਖ ਭਾਈ ਜੇ ਉਹ ਇੱਥੇ ਪਹੁੰਚੇ ਹੋਏ ਨੇ। ਅਸੀਂ ਤੁਹਾਨੂੰ ਦੱਸਿਆ ਸੀ ਕਿ ਗੁਰਪੁਰਬ ਤੇ ਨਾ ਸਿਰਫ ਇੰਡੀਆ ਤੋਂ ਬਲਕਿ ਪੂਰੇ ਪਾਕਿਸਤਾਨ ਤੋਂ ਜਿਹੜੀਆਂ ਹੈਗੀਆਂ ਉਹ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਆਉਂਦੀਆਂ ਨੇ ਤੇ ਆ ਕੇ ਇੱਥੇ ਮੱਥਾ ਟੇਕਦੀਆਂ ਨੇ ਤੇ ਪਾਕਿਸਤਾਨ ਦੇ ਲੋਕਾਂ ਨਾਲ ਮਿਲਦੇ ਜੁਲਦੇ ਨੇ ਤੇ ਇੰਝ ਹੀ ਲੱਗਦਾ ਹੈ ਕਿ ਜਨਾਬ ਸਾਡੇ ਜਿਹੜੇ ਲੋਕ ਹੈਗੇ ਨੇ ਜਿੰਨੇ ਵੀ ਉਹ ਅਸੀਂ ਸਾਂਝੇ ਹਾਂ, ਸਾਡਾ ਕਲਚਰ ਜਿਹੜਾ ਹੈਗਾ ਉਹ ਸਾਂਝਾ ਹੈ। ਹੁਣ ਸਾਡੇ ਨਾਲ ਭਾਈ ਮੌਜੂਦ ਹੈ, ਇਸ ਨੂੰ ਪੁੱਛਦੇ ਹਾਂ ਕਿੱਥੋਂ ਆਏ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਕਿਹੜੀ ਥਾਂ ਤੋਂ ਆਏ ਹੋ ਤੇ ਕਦੋਂ ਆਏ ਹੋ? ਅਸੀਂ ਜੀ ਆਸਟ੍ਰੇਲੀਆ ਸਿਡਨੀ ਤੋਂ ਆਏ ਹਾਂ ਜੀ ਤੇ ਕੱਲ 3 ਤਰੀਕ ਨੂੰ ਵਾਹਗਾ ਬਾਰਡਰ ਅਟਾਰੀ ਤੋਂ ਕ੍ਰਾਸ ਕਰਕੇ ਕੱਲ ਸ਼ਾਮ ਨੂੰ ਨਨਕਾਣਾ ਸਾਹਿਬ ਜਨਮ ਸਥਾਨ ਪਹੁੰਚੇ ਸਨ। ਤੇ ਸਿਡਨੀ 'ਚ ਤੁਸੀਂ ਕੀ ਕਰਦੇ ਹੋ ਤੇ ਸਿਡਨੀ ਕਦੋਂ ਤੁਸੀਂ ਗਏ ਹੋ? 13 ਸਾਲ ਪਹਿਲਾਂ ਜੀ 2009 ਦੇ ਵਿੱਚ ਸਿਡਨੀ ਗਏ ਸੀਗੇ ਤੇ ਵੱਖ-ਵੱਖ ਕੰਮ ਕੀਤੇ, ਫੈਕਟਰੀ ਜੌਬ ਕੀਤੀ, ਟੈਕਸੀ ਚਲਾਈ, ਬੱਸ ਚਲਾ ਰਹੇ ਹਾਂ ਜੀ ਹੁਣ ਪਰਮਾਨੈਂਟ ਜੌਬ ਤੇ ਨਾਲ ਹੀ ਕਰੈਕਸ਼ਨਲ ਸਰਵਿਸ ਜੇਲ੍ਹ ਦੇ ਵਿੱਚ ਕੈਜੂਅਲ ਕੰਮ ਕਰ ਰਹੇ ਹਾਂ ਜੀ। ਅੱਛਾ। ਤੁਹਾਡਾ ਨਾਮ ਕੀ ਹੈ ਜੀ? ਪਵਿੱਤਰ ਸਿੰਘ ਬੋਪਾਰਾਏ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਤੁਸੀਂ ਕਿੰਨੀ ਵਾਰੀ ਆਏ ਹੋ? ਪਹਿਲੀ ਵਾਰ ਆਏ ਹਾਂ ਜੀ। ਅੱਛਾ, ਪਹਿਲੀ ਵਾਰੀ। ਫਿਰ ਤਾਂ ਤੁਹਾਡੇ ਕੋਲ ਇਹ ਪੁੱਛਣਾ ਬਣਦਾ ਹੈ ਕਿ ਕਿਵੇਂ ਦਾ ਲੱਗਾ ਹੈ ਪਾਕਿਸਤਾਨ? ਹਾਂਜੀ, ਬਹੁਤ ਹੀ ਵਧੀਆ ਲੱਗਿਆ ਜੀ ਤੇ ਕਿਉਂਕਿ ਮੇਰੇ ਨਾਨੀ ਜੀ ਪਾਕਿਸਤਾਨ ਸਾਈਡ ਤੋਂ ਸਨ ਤੇ ਹਮੇਸ਼ਾ ਦਿਲ ਦੇ ਵਿੱਚ ਚਾਹਨਾ ਸੀਗੀ ਕਿ ਆਪਣੇ ਪੂਰਬਿਆਂ ਦਾ ਜਗ੍ਹਾ ਦੇਖੀ ਜਾਵੇ। ਦਿਲ ਵਿੱਚ ਖਿੱਚ ਸੀ, ਸਾਖੀਆਂ ਸੁਣੀਆਂ ਹਨ ਗੁਰੂ ਸਾਹਿਬਾਂ ਦੀਆਂ, ਜਿਵੇਂ ਅੱਜ ਆਪਾਂ ਚੂੜਖਾਨਾ ਵਿਖੇ ਉਸ ਵਣ ਦੇ ਥੱਲੇ ਆਪਾਂ ਖੜ੍ਹੇ ਹਾਂ ਜਿੱਥੇ ਸੱਚਾ ਸੌਦਾ ਲੰਗਰ ਛਕਾਇਆ ਗੁਰੂ ਨਾਨਕ ਦੇਵ ਜੀ ਨੇ, ਤਾਂ ਫਿਰ ਉਹ ਸਰਗੁਣ ਸਰੂਪ ਦੇ ਵਿੱਚ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋ ਰਹੇ ਹਾਂ ਜੀ ਅੱਜ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਦੇ ਵਿੱਚ ਅਕਸਰ ਇਹ ਤਾਸੁਰ ਦਿੱਤਾ ਜਾਂਦਾ ਹੈਗਾ ਕਿ ਪਾਕਿਸਤਾਨ ਜਿਹੜਾ ਹੈਗਾ ਉਹ ਜਨਾਬ ਇੱਥੇ ਬਹੁਤ ਜ਼ਿਆਦਾ ਮਸਲੇ ਮਸਾਇਲ ਨੇ, ਇੱਥੇ ਦੇ ਪਾਕਿਸਤਾਨ ਆ ਕੇ ਲੋਕਾਂ ਨੂੰ ਅਕਸਰ ਕਹਿੰਦੇ ਸਾਨੂੰ ਪ੍ਰੋਬਲਮ ਵੀ ਹੈਗੀ ਆ, ਡੇਂਜਰ ਮੁਲਕ ਹੈ ਇਹ ਉਹ, ਕੋਈ ਇਵੇਂ ਦੀ ਫੀਲਿੰਗ ਆਈ ਤੁਹਾਨੂੰ? ਨਹੀਂ ਜੀ, ਹਜੇ ਤੱਕ ਕੁਛ ਇਹੋ ਜਿਹਾ ਮਹਿਸੂਸ ਨਹੀਂ ਹੋਇਆ, ਬਲਕਿ ਸਾਰੇ ਹੀ ਜਿਵੇਂ ਉੱਧਰ ਦੇ ਪੰਜਾਬ ਦੇ ਪਿੰਡ ਹਨ ਉਸੇ ਤਰ੍ਹਾਂ ਹੀ ਮਹਿਸੂਸ ਹੋ ਰਿਹਾ ਹੈ ਕਿਉਂਕਿ ਮੈਂ ਡਿਪਲੋਮਾ ਆਪਣਾ ਫਾਜ਼ਿਲਕਾ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਕੀਤਾ ਪੰਜਾਬ ਤੋਂ ਤੇ ਉਧਰ ਵੀ ਬਾਰਡਰ ਬੈਲਟ ਤੇ ਸਾਰੇ ਇਸੇ ਤਰ੍ਹਾਂ ਦੇ ਹੀ ਮਾਹੌਲ, ਇਸੇ ਤਰ੍ਹਾਂ ਦਾ ਹੀ ਕਲਚਰ ਤੇ ਇਸੇ ਤਰ੍ਹਾਂ ਦੇ ਲੋਕ ਹਨ। ਹਾਂਜੀ, ਕੋਈ ਸਭ ਤੋਂ ਵਧੀਆ ਸ਼ੈ ਜਿਹੜੀ ਤੁਹਾਨੂੰ ਇੱਥੇ ਲੱਗੀ ਹੋਵੇ ਹਾਲੇ ਤੱਕ, ਹੁਣ ਤੱਕ? ਇੱਕ ਦਿਨ ਹੋਇਆ ਹਾਲੇ ਤੁਹਾਨੂੰ? ਹਾਂਜੀ ਹੈ, ਇੱਕ ਦਿਨ ਹੋਇਆ, ਪਰ ਇੱਥੋਂ ਦਾ ਜੀ ਇੱਕ ਅਲੱਗ ਜਿਹੀ ਖੁਸ਼ਬੂ ਆਉਂਦੀ ਹੈ ਜੀ ਮਿੱਟੀ 'ਚੋਂ, ਉਹ ਮੈਨੂੰ ਮਹਿਸੂਸ ਹੋ ਰਹੀ ਹੈ ਜੀ ਕੱਲ੍ਹ ਤੋਂ ਕਿ ਅਲੱਗ ਉਹਦਾ ਹੀ ਇੱਕ ਅਲੱਗ ਸਵਾਦ ਆ ਰਿਹਾ ਉਹਦਾ ਹਵਾ ਦੇ ਵਿੱਚੋਂ, ਉਹ ਮਤਲਬ ਦੇਖੀ ਨਹੀਂ ਜਾ ਸਕਦੀ ਪਰ ਮਹਿਸੂਸ ਹੋ ਰਹੀ ਹੈ ਜੀ। ਹਾਂਜੀ। ਤੇ ਜੇ ਤੁਸੀਂ ਜਾਓਗੇ ਵਾਪਸ ਆਸਟ੍ਰੇਲੀਆ ਜਾ ਕੇ ਤੇ ਉੱਥੇ ਫਿਰ ਕੀ ਵਿਚਾਰ ਤੁਹਾਡੇ ਹੋਣਗੇ? ਤੁਸੀਂ ਉਹਨਾਂ ਨੂੰ ਕੀ ਕਹੋਗੇ ਜਾ ਕੇ ਕਿ ਯਾਰ ਪਾਕਿਸਤਾਨ ਦੇ ਵਿੱਚ ਜਿਹੜਾ ਨਾ ਇਹ ਸ਼ੈਵਾਂ ਜਿਹੜੀਆਂ ਹੈਗੀਆਂ ਉਹ ਇੱਥੇ ਨਹੀਂ? ਹਾਂਜੀ, ਕਿਉਂਕਿ ਜਿਵੇਂ ਅੱਜ ਰਮਨ ਭਾਈ ਸਾਹਿਬ ਨੇ ਦੱਸਿਆ ਕਿ ਇਹ ਸਪੈਸ਼ਲੀ ਇਹ ਸਥਾਨ ਸੱਚਾ ਸੌਦਾ 1947 ਤੋਂ ਬਾਅਦ 1993 ਵਿੱਚ ਸ਼ੁਰੂ ਹੋਇਆ ਹੈ ਦੁਬਾਰਾ ਤੇ ਆਪਣੇ ਕੋਲ ਸਾਰਿਆਂ ਕੋਲ ਇੱਕ ਗੋਲਡਨ ਅਪਰਚੂਨਿਟੀ, ਇੱਕ ਮੌਕਾ ਸਪੈਸ਼ਲੀ ਵਿਦੇਸ਼ ਵਿੱਚ ਰਹਿੰਦੇ ਪ੍ਰਵਾਸੀ ਸਿੱਖਾਂ ਲਈ ਕਿ ਇਸ ਸਥਾਨ ਦੇ ਦਰਸ਼ਨ ਕਰੋ, ਸੇਵਾ ਸੰਭਾਲ ਦੇ ਵਿੱਚ ਦਾਨ ਕਰੋ ਤੇ ਸਰਗੁਣ ਸਰੂਪ ਦੇ ਵਿੱਚ ਜਿਹੜੀਆਂ ਆਪਾਂ ਸਾਖੀਆਂ ਸੁਣੀਆਂ ਹਨ ਉਹਨੂੰ ਸਰਗੁਣ ਸਰੂਪ ਦੇ ਦਰਸ਼ਨ ਕਰਕੇ ਆਪਣੇ ਬੱਚਿਆਂ ਨੂੰ ਕਲਚਰ ਨਾਲ ਜੋੜੋ, ਸਿੱਖੀ ਨਾਲ ਜੋੜੋ ਤੇ ਉਸ ਸਥਾਨਾਂ ਨੂੰ ਦਿਖਾਓ। ਹਾਂਜੀ, ਬਹੁਤ ਸ਼ੁਕਰੀਆ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ। ਜੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ। ਤੁਸੀਂ ਵੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ। ਨਾਜ਼ਰੀਨ, ਅਸੀਂ ਇਸ ਵੇਲੇ ਸੱਚਾ ਸੌਦਾ ਮੌਜੂਦ ਹਾਂ ਤੇ ਆਸਟ੍ਰੇਲੀਆ ਤੋਂ ਆਈ ਸੰਗਤ ਜਿਹੜੀ ਹੈ ਉਹਨਾਂ ਦੇ ਨਾਲ ਕੁਝ ਪ੍ਰਾਹੁਣੇ ਜਿਹੜੇ ਸਾਡੇ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ
ਕੋਈ ਮਜ਼ੇਦਾਰ ਜੀਆਂ ਗੱਲਾਂ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਪਾਕਿਸਤਾਨ ਆ ਕੇ ਕਿਵੇਂ ਦਾ ਲੱਗ ਰਿਹਾ ਤੇ ਉਹਨਾਂ ਦੇ ਕੁਝ ਉਹਨਾਂ ਦੀ ਜ਼ਿੰਦਗੀ ਦੇ ਬਾਰੇ 'ਚ ਉਹਨਾਂ ਦੀ ਲਾਈਫ ਐਕਸਪੀਰੀਐਂਸਿਸ ਜਿਹੜੇ ਹੈਗੇ ਵੀ ਤੁਹਾਡੇ ਨਾਲ ਸ਼ੇਅਰ ਕਰਦੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ? ਕੀ ਹਾਲ ਚਾਲ? ਠੀਕ ਹੈ। ਸਾਡਾ ਨਾਮ ਕੀ ਹੈ ਤੁਹਾਡਾ? ਨਾਮ ਹੈਗਾ ਚਰਨ ਸੰਧੂ। ਚਰਨ ਸੰਧੂ। ਤੁਸੀਂ ਇਹ ਕਿੱਥੋਂ ਆਏ ਹੋ ਆਸਟ੍ਰੇਲੀਆ ਤੋਂ ਤੇ ਕੀ ਕਰਦੇ ਹੋ? ਅਸੀਂ ਮੈਲਬਨ ਤੋਂ ਆਏ ਹਾਂ। ਅਸੀਂ ਉੱਥੇ ਨਰਸਿੰਗ ਕਰਦੇ ਹਾਂ ਤੇ 10ਵੇਂ ਮਹੀਨੇ 'ਚ ਮੈਂ ਰਿਟਾਇਰਮੈਂਟ ਲਿਆ। ਤੇ ਰਿਟਾਇਰਡ ਹੋ ਗਏ ਹੋ? ਹੁਣੇ ਹੋਇਆ ਰਿਟਾਇਰ। 35 ਸਾਲ ਕੰਮ ਕੀਤਾ ਸਾਰੇ ਹਸਪਤਾਲਾਂ 'ਚ, ਰਾਇਲ ਚਿਲਡਰਨਸ, ਰਾਇਲ ਵੂਮਨਸ ਤੇ ਬਲੱਡ ਬੈਂਕ ਜਿੱਥੇ ਡੋਨੇਟ ਕਰਦੇ ਲਓ ਉੱਥੇ ਵੀ ਕੰਮ ਕੀਤਾ 4 ਸਾਲ। ਮੇਰਾ ਬ੍ਰਦਰ 1976 ਗਿਆ ਸੀਗਾ ਆਸਟ੍ਰੇਲੀਆ ਪੜ੍ਹਨ ਵਾਸਤੇ। ਫਿਰ ਉਸ ਤੋਂ ਬਾਅਦ ਅਸੀਂ ਪਹਿਲਾਂ ਮੈਂ ਗਈ, ਫਿਰ ਮੇਰੀ ਵੱਡੀ ਭੈਣ ਆਈ ਤੇ ਫਿਰ ਮੇਰੀ ਛੋਟੀ ਭੈਣ ਉੱਥੇ PhD ਕਰਨ ਆਈ ਸੀ ਤੇ ਉਹ ਵੀ ਉੱਥੇ ਰਹਿੰਦੇ। ਸਾਡੀ ਮਾਤਾ ਜੀ ਵੀ ਰਹਿੰਦੇ ਆ ਮੈਲਬਨ 'ਚ। ਉਹਨਾਂ ਦੀ ਏਜ ਹੈਗੀ 85 ਇਅਰਸ ਤੇ ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਕਿੰਨੀ ਵਾਰੀ ਆਏ ਹੋ? ਇਹ ਪਹਿਲੀ ਵਾਰ ਆਏ। ਅੱਛਾ। ਪਹਿਲੀ ਵਾਰ ਆਏ ਤੇ ਕੱਲ ਜਦੋਂ ਉਹ ਜਿਹੜੇ ਹਾਈਵੇ ਵੇਖੇ ਜਿੱਥੋਂ ਸਾਨੂੰ ਵਾਗਾ ਬਾਰਡਰ ਤੋਂ ਪਿਕ ਕੀਤਾ, ਹੈਰਾਨ ਹੋ ਗਏ ਕਿੰਨੇ ਸੋਹਣੇ। ਸੋ ਬਹੁਤ ਫਰਕ ਆ ਉਹਦੇ ਨਾਲੋਂ, ਪਰ ਇਹਨਾਂ ਦਾ ਐਟਮੋਸਫੀਅਰ ਵਾਸ ਵੈਰੀ ਨਾਈਸ। ਵੀ ਵਾਸ ਸੋ ਹੈਪੀ ਦੈਟ ਵੀ ਕੇਮ ਟੂ ਪਾਕਿਸਤਾਨ। ਇਟ ਵਾਸ ਅ ਜੋਏ। ਜਦੋਂ ਅਸੀਂ ਨਨਕਾਣਾ ਸਾਹਿਬ ਪਹਿਲਾਂ ਗਏ ਉਹ ਗੁਰਦੁਆਰੇ ਦੇ, ਅਸੀਂ ਆਖਿਆ ਵਾਹਿਗੁਰੂ ਨੇ ਸਾਨੂੰ ਇੱਥੇ ਪਹੁੰਚਾਤਾ। ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ ਆਨੰਦ ਕਰੋ ਮਿਲ ਸੁੰਦਰ ਨਾਰੀ। ਆਨੰਦ ਕਰੋ ਮਿਲ ਸੁੰਦਰ ਨਾਰੀ। ਆਨੰਦ ਕਰੋ ਮਿਲ, ਆਨੰਦ ਕਰੋ ਮਿਲ, ਆਨੰਦ ਕਰੋ ਮਿਲ ਸੁੰਦਰ ਨਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ।
ਤੁਧ ਸੰਸਾਰ ਪਾਇਆ ਸਿਰ ਸਿਰ ਕੰਦੇ ਤੁਧ ਸੰਸਾਰ ਤੁਧ ਸੰਸਾਰ ਪਾਇਆ ਸਿਰ ਸਿਰ ਕੰਦੇ ਤੁਧ ਸੰਸਾਰ ਪਾਇਆ ਸਿਰ ਸਿਰ ਕੰਦੇ ਲਾਇਆ ਵੇਖੇ ਕੀਤਾ ਆਪਣਾ ਕਰ ਕੁਦਰਤ ਪਾਸਾ ਠਾਰਿਓ ਵੇਖੇ ਕੀਤਾ ਆਪਣਾ ਕਰ ਕੁਦਰਤ ਪਾਸਾ ਠਾਰਿਓ ਆਵਾਰੇ ਆਵਾਰੇ ਆਵਾਰੀ ਆਵਾਰੇ ਗੁਰਬਾਣ ਤੇਰੇ ਨਾਲੋਂ ਗੁਰਬਾਣ ਤੇਰੇ ਨਾਲੋਂ ਆਵਾਰੇ ਨਾ ਨਾ ਜਾਣਾ ਤੇਰੇ ਨਾਨਕ ਸਾਰ ਨਾ ਜਾਣਾ ਤੇਰੇ ਨਾਨਕ ਸਾਰ ਨਾ ਪ੍ਰੇਮ ਬਟੋਰਾ ਧਨ ਨਾਨਕ ਤੇਰੀ ਵੱਡੀ ਕਮਾਈ ਧਨ ਨਾਨਕ ਤੇ ਵੱਡੀ ਕਮਾਈ ਧਨ ਨਾਨਕ ਤੇ ਵੱਡੀ ਕਮਾਈ ਧਨ ਨਾਨਕ ਤੇਰੀ ਵੱਡੀ ਕਮਾਈ
ਹਾਂਜੀ ਜੀ, ਸਾਡੇ ਚੈਨਲ ਦਾ ਜਿਹੜਾ ਹੈੱਡ ਆਫਿਸ ਹੈ, ਜਿੱਦਾਂ ਤੁਸੀਂ ਜਾਣਦੇ ਹੋ ਕਿ ਉਹ ਬ੍ਰਿਸਬੇਨ ਦੇ ਵਿੱਚ ਹੀ ਹੈਗਾ, ਤੇ ਬ੍ਰਿਸਬੇਨ ਦੇ ਜਿਹੜੇ ਪ੍ਰਾਹੁਣੇ ਹੈਗੇ ਨੇ ਉਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਪਾਕਿਸਤਾਨ ਦੀ ਧਰਤੀ ਦੇ ਵਿੱਚ ਫਰੂਕਾਬਾਦ 'ਚ ਸੱਚਾ ਸੌਦਾ 'ਚ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਬਹੁਤ ਵਧੀਆ ਜੀ। ਕੀ ਨਾਂ ਹੈ ਤੁਹਾਡਾ? ਮੇਰਾ ਨਾਮ ਹਰਜੀਤ ਸਿੰਘ ਜੀ। ਅੱਛਾ, ਜਿੱਦਾਂ ਕਿ ਮੈਨੂੰ ਦੱਸਿਆ ਕਿ ਬ੍ਰਿਸਬੇਨ ਦੇ ਵਿੱਚ ਜਿਹੜੇ ਆ ਉਹ ਸਾਡੇ ਪ੍ਰਾਹੁਣੇ ਨੇ, ਸਾਡਾ ਆਫਿਸ ਵੀ ਉੱਥੇ ਹੀ ਹੈ। ਹਾਂਜੀ। ਤੇ ਪਾਕਿਸਤਾਨ ਤੁਸੀਂ ਪਹਿਲੀ ਵਾਰੀ ਆਏ ਹੋ? ਹਾਂਜੀ, ਮੈਂ ਪਹਿਲੀ ਵਾਰੀ ਆਇਆ। ਪਹਿਲੀ ਵਾਰੀ ਪਾਕਿਸਤਾਨ ਆਏ ਹੋ? ਤੁਸੀਂ ਵੀ? ਮੈਂ ਦੂਸਰੀ ਵਾਰੀ ਆਏ ਹੋ। ਅੱਛਾ, ਪਹਿਲੀ ਵਾਰੀ ਤੁਸੀਂ ਪਾਕਿਸਤਾਨ ਆਏ ਹੋ, ਇਹ ਦੱਸੋ ਕਿ ਇੱਥੇ ਆਂਦੇ ਹੀ ਜਿਹੜਾ ਸਾਨੂੰ ਸਭ ਤੋਂ ਪਹਿਲੀ ਜਿਹੜੀ ਫੀਲਿੰਗ ਆਈ ਹੈ ਕਿ ਯਾਰ ਇਹ ਪਾਕਿਸਤਾਨ ਦੀ ਅੱਛੀ ਚੀਜ਼ ਹੈ? ਫੀਲਿੰਗ ਇਹ ਆ ਕਿ ਆਪਣੇ ਦੇਸ਼ ਵਰਗੀ ਫੀਲਿੰਗ ਹੀ ਆਈ ਹੈ, ਕੋਈ ਇੱਥੇ ਉਪਰਾਪਨ ਨਹੀਂ ਲੱਗਿਆ। ਆਸਟ੍ਰੇਲੀਆ ਵਰਗੀ? ਆਸਟ੍ਰੇਲੀਆ ਵੀ ਕਹਿ ਸਕਦੇ ਹੋ, ਪਰ ਆਪਣਾ ਹੀ ਦੇਸ਼ ਆ, ਆਪਣੇ ਹੀ ਲੋਕ ਨੇ, ਤੇ ਬੜੀ ਵਧੀਆ ਫੀਲਿੰਗ ਆਈ ਹੈ। ਬਹੁਤ ਵਧੀਆ ਸਵਾਗਤ ਕੀਤਾ, ਪਹਿਲੀ ਫਸਟ ਐਂਟਰੈਂਸ 'ਤੇ ਹੀ ਬਹੁਤ ਵੈਲਕਮ, ਹਾਰਡਲੀ ਵੈਲਕਮ ਕੀਤਾ ਉਹਨਾਂ ਨੇ, ਤੇ ਬਹੁਤ ਵਧੀਆ ਫੀਲਿੰਗ ਆਈ ਸੀ। ਅੱਛਾ, ਥੋੜ੍ਹਾ ਮੈਨੂੰ ਤੁਸੀਂ ਆਪਣੇ ਬਾਰੇ 'ਚ ਦੱਸੋ ਕਿ ਤੁਸੀਂ ਉੱਥੇ ਕੀ ਕਰਦੇ ਹੋ ਬ੍ਰਿਸਬੇਨ 'ਚ, ਤੇ ਕਿੰਨੇ ਅਰਸਾ ਹੋ ਗਿਆ ਤੁਹਾਨੂੰ ਉੱਥੇ ਗਏ, ਸ਼ਿਫਟ ਹੋਏ? ਮੈਨੂੰ ਇੰਡੀਆ ਤੋਂ ਆਸਟ੍ਰੇਲੀਆ ਗਏ ਨੂੰ 14 ਸਾਲ ਹੋ ਗਏ ਆ, ਤੇ ਮੈਂ ਉੱਥੇ ਐਜ਼ ਅ ਟਰੱਕ ਡਰਾਈਵਰ ਜੌਬ ਕਰਦਾ ਹਾਂ, ਤੇ ਬਾਕੀ ਮੇਰੀ ਫੈਮਿਲੀ ਪੇਰੈਂਟਸ ਇਨ ਇੰਡੀਆ ਹੀ ਨੇ, ਤੇ ਮੇਰੇ ਬੱਚੇ ਤੇ ਮੇਰੀ ਵਾਈਫ ਉਹ ਆਸਟ੍ਰੇਲੀਆ ਵਿੱਚ। ਅੱਛਾ, ਗੁਰਪੁਰਬ ਦੇ ਤੁਸੀਂ ਅਕਸਰ ਚੀਜ਼ਾਂ ਦੇਖੀਆਂ ਹੋਣਗੀਆਂ ਟੀਵੀ ਤੇ ਜਾਂ ਚੈਨਲਸ ਤੇ ਮੁxtਲਿਫ ਤਕਰੀਬਨ, ਕੀ ਐਕਸਾਈਟਮੈਂਟ ਹੈ ਕਿ ਯਾਰ ਉਹ ਹੋਣ ਜਾ ਰਿਹਾ ਹੈ ਕਿ ਉਸ ਤੋਂ ਬਾਅਦ ਜਿੱਦਾਂ ਸਾਨੂੰ ਅਸੀਂ ਜੇ ਜਾਈਏ ਮੱਕਾ ਜਾਂ ਮਦੀਨਾ ਤੇ ਸਾਨੂੰ ਉਹ ਐਕਸਾਈਟਮੈਂਟ ਹੁੰਦੀ ਕਿ ਯਾਰ ਉਸ ਤਰ੍ਹਾਂ ਤੁਹਾਡੇ ਲਈ ਤੇ ਇਹ ਜਿਹੜੀ ਸਥਾਨ ਹੈਗਾ ਹੈ, ਜਿਹੜੀ ਇਹ ਧਰਤੀ ਹੈਗੀ ਹੈ, ਉਹ ਬਿਲਕੁਲ ਇਸ ਤਰੀਕੇ ਦੀ ਫੀਲਿੰਗ, ਬਲਕਿ ਉਸ ਤੋਂ ਸ਼ਾਇਦ ਤੁਸੀਂ ਜ਼ਿਆਦਾ ਹੀ ਕਰਦੇ ਹੋ, ਤੇ ਉਹ ਫਿਰ ਤੁਹਾਨੂੰ ਉਹ ਜਿਹੜੀ ਫੀਲਿੰਗ ਜਾਂ ਐਕਸਾਈਟਮੈਂਟ ਉਹ ਕੀ ਹੈ, ਉਹਨੂੰ ਲਫ਼ਜ਼ਾਂ 'ਚ ਕਿਵੇਂ ਬਿਆਨ ਕਰੋ? ਫੀਲਿੰਗ ਤਾਂ ਬੋਲ ਕੇ ਨਹੀਂ ਦੱਸੀ ਜਾ ਸਕਦੀ, ਪਰ ਇਹ ਆ ਕਿ ਪੂਰੇ ਆਲ ਓਵਰ ਵਰਲਡ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਨੇ, ਅਸੀਂ ਰੋਜ਼ ਹੀ ਅਰਦਾਸ ਕਰਦੇ ਹਾਂ ਕਿ ਨਨਕਾਣਾ ਸਾਹਿਬ ਦੇ ਦਰਸ਼ਨ ਦਿਦਾਰੇ, ਤੇ ਜਿਹੜੇ ਵੀ ਗੁਰਦੁਆਰੇ ਇੱਧਰ ਹੈਗੇ ਨੇ ਉਹਨਾਂ ਦੇ ਦਰਸ਼ਨ ਦਿਦਾਰੇ ਬਖਸ਼ੋ, ਤੇ ਅਸੀਂ ਲੱਕੀ ਹਾਂ ਕਿ ਵਾਹਿਗੁਰੂ ਨੇ ਸਾਨੂੰ ਮੌਕਾ ਦਿੱਤਾ ਵਾ ਤੇ ਦਰਸ਼ਨ ਕਰਨ ਆਏ ਹਾਂ। ਤੇ ਗੁਰਪੁਰਬ ਤਾਂ ਅਸੀਂ ਪਿੱਛੇ ਇੰਡੀਆ 'ਚ ਵੀ ਆਸਟ੍ਰੇਲੀਆ 'ਚ ਵੀ ਮਨਾਈਦੇ ਆ, ਪਰ ਫਸਟ ਟਾਈਮ ਗੁਰੂ ਨਾਨਕ ਦੇਵ ਜੀ ਜਿੱਥੇ ਸਿੱਖੀ ਦੀ ਜੜ ਲੱਗੀ ਆ ਉੱਥੇ ਮਨਾਉਣ ਵਾਸਤੇ ਪਹਿਲੀ ਵਾਰੀ ਆਏ ਹਾਂ, ਤੇ ਵੱਖਰਾ ਹੀ ਇੱਕ ਐਕਸਾਈਟਮੈਂਟ ਆ। ਸੱਚਾ ਸੌਦਾ ਜੀ ਬਾਰੇ ਤੁਸੀਂ ਜਾਣਦੇ ਹੋਵੋਗੇ ਕਿ ਜਿਹੜੀ ਤਾਰੀਖ ਦੀ ਹਿਸਟਰੀ ਜਿਹੜੀ ਹੈ, ਬਾਬੇ ਹੋਰਾਂ ਨੇ ਜਦੋਂ ਜਿਹੜਾ ਲੰਗਰ ਹੈਗਾ ਉਹਦਾ ਇੱਕ ਨੀਂਹ ਰੱਖੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਬਿਲਾ ਕਿਸੇ ਨਸਲ ਤੋਂ, ਬਿਲਾ ਕਿਸੇ ਰੰਗ ਤੋਂ ਸਾਰੇ ਲੋਕਾਂ ਵਾਸਤੇ ਜਿਹੜਾ ਲੰਗਰ ਦਾ ਇੱਕ ਇਜਰਾ ਕੀਤਾ ਸੀ, ਉਹਦੇ ਬਾਰੇ 'ਚ ਤੁਹਾਡੇ ਕੀ ਖਿਆਲ ਆ? ਬੜੀ ਵਧੀਆ। ਉਹ ਸਟਿਲ ਜਦੋਂ ਤੋਂ ਬਾਬੇ ਨਾਨਕ ਨੇ ਉਹ 20 ਰੁਪਏ ਦਾ ਲੰਗਰ ਸ਼ੁਰੂ ਕੀਤਾ, ਉਹ ਅੱਜ ਤੱਕ ਚੱਲ ਰਿਹਾ, ਤੇ ਉਹ 20 ਰੁਪਏ ਨਹੀਂ ਮੁੱਕਣ ਡੇ ਅਜੇ, ਤੇ ਉਹਦਾ ਵਿਆਜ ਹੀ ਚੱਲੀ ਜਾ ਰਿਹਾ ਬਸ, ਅਜੇ ਉਹ 20 ਮੂਲ ਤੇ ਅਜੇ ਅਸੀਂ ਛੇੜਿਆ ਹੀ ਨਹੀਂਗਾ। ਸਾਰੇ ਵਰਲਡ 'ਚ ਜਿੱਥੇ ਵੀ ਤੁਸੀਂ ਦੇਖ ਲਓ, ਕੁਦਰਤੀ ਆਫਤ ਕੋਈ ਆਉਂਦੀ ਆ, ਕਿਤੇ ਸੈਲਾਬ ਆਉਂਦਾ, ਕੋਈ ਅਰਥਕੁਏਕ, ਕੁਛ ਵੀ ਵਾਟਐਵਰ, ਹਰ ਥਾਂ 'ਤੇ ਸਿੱਖ ਉਹ ਬਾਬੇ ਨਾਨਕ ਦਾ ਲੰਗਰ ਲੈ ਕੇ ਪਹੁੰਚ ਜਾਂਦੇ ਆ, ਤੇ ਅਜੇ ਵੀ ਚੱਲ ਰਿਹਾ ਉਹ ਸਾਰਾ ਕੁਝ ਜਿਹੜਾ ਬਾਬੇ ਨਾਨਕ ਨੇ ਨਹੀਂ ਰੱਖੀ ਸੀ, ਸਟਿਲ ਅਸੀਂ ਉਹਨੂੰ ਅੱਗੇ ਵਧਾ ਰਹੇ ਹਾਂ। ਕੀ ਮੈਸੇਜ, ਕੋਈ ਪੈਗਾਮ ਜਿਹੜੇ ਤੁਹਾਨੂੰ ਦੇਖ ਰਹੇ ਨੇ ਤੁਹਾਡੇ ਭਾਈ ਉੱਥੇ ਨੇ ਆਸਟ੍ਰੇਲੀਆ 'ਚ? ਪੈਗਾਮ ਇਹੀ ਆ ਕਿ ਜ਼ਰੂਰ ਆਓ ਇੱਕ ਵਾਰੀ ਆਪਣੀ ਲਾਈਫ ਦੇ ਵਿੱਚ। ਮੈਂ ਵੀ ਫਸਟ ਟਾਈਮ ਆਇਆ ਹਾਂ, ਤੇ ਇੱਕ ਐਕਸਾਈਟਮੈਂਟ ਸੀਗੀ ਕਿ ਪਤਾ ਨਹੀਂ ਕਿੱਦਾਂ ਦਾ ਉੱਥੇ ਜਾ ਕੇ ਹੋਏਗਾ, ਬਟ ਇੱਕ ਡਿਫਰੈਂਟ ਕਾਈਂਡ ਆਫ ਫੀਲਿੰਗ ਆ ਇੱਥੇ, ਤੇ ਜ਼ਰੂਰ ਜੇ ਟਾਈਮ ਕੱਢੋ, ਕੰਮ ਕਾਰ ਤਾਂ ਸਾਰੀ ਉਮਰ ਹੀ ਅਸੀਂ ਕਰਨੇ ਆ, ਪਰ ਇੱਕ ਵਾਰੀ ਟਾਈਮ ਜ਼ਰੂਰ ਕੱਢੋ, ਜ਼ਰੂਰ ਆ ਕੇ ਇੱਥੇ ਜਿੱਥੇ ਬਾਬੇ ਨਾਨਕ ਨੇ ਜਨਮ ਲਿਆ, ਜਿੱਥੋਂ ਸਾਡੇ ਸਿੱਖੀ ਦੀ ਨੀਂਹ ਰੱਖੀ ਗਈ ਆ, ਇੱਕ ਵਾਰੀ ਆ ਕੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਰ ਕੋਈ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ। ਅਸੀਂ ਸੱਚਾ ਸੌਦਾ ਮੌਜੂਦ ਹਾਂ। ਸਾਡੇ ਨਾਲ ਜਿਹੜੇ ਹੈਗੇ ਨੇ ਸੰਗਤਾਂ ਜਿਹੜੀਆਂ ਆਸਟ੍ਰੇਲੀਆ 'ਚੋਂ ਆਈਆਂ ਨੇ, ਉਸ ਤੋਂ ਬਾਅਦ ਦੂਸਰੀਆਂ ਵਿਦੇਸ਼ਾਂ ਕੰਟਰੀਆਂ 'ਚੋਂ ਆਈਆਂ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰਾ ਜੀ, ਕੀ ਹਾਲ ਚਾਲ ਹੈ? ਬਿਲਕੁਲ ਠੀਕ, ਤੁਸੀਂ ਸੁਣਾਓ? ਬਸ ਬਿਲਕੁਲ ਠੀਕ ਹੈ ਜੀ। ਤੁਸੀਂ ਜੀ ਕੀ ਨਾਮ ਹੈ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਹਰਦੀਪ ਵਿਰਕ ਜੀ, ਮੈਂ ਕੇਨਸ ਤੋਂ ਆਸਟ੍ਰੇਲੀਆ ਤੋਂ ਆਇਆ ਜੀ। ਅੱਛਾ, ਤੁਸੀਂ? ਮੈਂ ਸਿਡਨੀ ਤੋਂ ਆਇਆ ਜੀ, ਮੇਰਾ ਨਾਮ ਮਨੂਰ ਸਿੰਘ ਹੈ, ਅੱਛਾ, ਤੇ ਮੈਂ ਦੂਜੀ ਵਾਰੀ ਆਇਆ ਇੱਥੇ ਆਪਣੇ ਨਨਕਾਣਾ ਸਾਹਿਬ ਗੁਰੂਆਂ ਦੇ ਦਰਸ਼ਨ ਕਰਨ ਦੇ ਲਈ। ਮਨ ਦੇ ਵਿੱਚ ਸੀਗਾ, ਤੇ
ਫਿਰ ਦੂਸਰੀ ਵਾਰੀ ਰਮਨ ਭਾਜੀ ਹੁਣਾਂ ਨੇ ਵੀ ਇਹਨਾਂ ਦਾ ਪ੍ਰੋਗਰਾਮ ਦੇਖ ਕੇ ਸਾਨੂੰ ਦੂਜੀ ਵਾਰੀ ਆਉਣ ਨੂੰ ਮਨ ਕੀਤਾ। ਅੱਛਾ ਸਰ, ਸਭ ਤੋਂ ਪਹਿਲਾਂ ਤੇ ਕੀ ਵਜ੍ਹਾ ਹੈ ਕਿ ਪਾਕਿਸਤਾਨ ਦੀ ਗੱਲ ਹੋਵੇ ਜਾਂ ਇੰਡੀਆ ਦੀ ਗੱਲ ਹੋਵੇ ਤੇ ਸਾਨੂੰ ਜਿਹੜਾ ਉਹ ਦੋ ਰਵਾਇਤੀ ਹਰੀਫ ਇੱਦਾਂ ਦੇ ਲਫ਼ਜ਼ਾਂ ਦੇ ਨਾਲ, ਦੋ ਦੁਸ਼ਮਣ ਦੇਸ਼ ਇੱਦਾਂ ਦੇ ਲਫ਼ਜ਼ਾਂ ਦੇ ਨਾਲ, ਉਹ ਖੇਡ ਦਾ ਮੈਦਾਨ ਹੋਵੇ, ਉਹ ਕੋਈ ਵੀ ਮੈਦਾਨ ਹੋਵੇ, ਉਹ ਸਾਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕੀਤਾ ਜਾਂਦਾ। ਤੁਸੀਂ ਕੀ ਸਮਝਦੇ ਹੋ, ਤੁਹਾਡੇ ਬਾਰੇ ਕੀ ਵਿਚਾਰ ਨੇ? ਵੀਰ ਜੀ, ਜਦੋਂ ਸਿਆਸਤਾਂ ਇਨਸਾਨ ਉੱਤੇ ਭਾਰੀ ਹੋ ਜਾਣ ਨਾ ਔਰ ਲੋਕ ਸਿਰਫ ਆਪਣੇ ਫਾਇਦੇ ਨੁਕਸਾਨਾਂ ਵਾਸਤੇ ਦੇਖਣ, ਉਦੋਂ ਇਹ ਇਲਾਕੇ ਜਿਹੜੀ ਵੰਡ ਹੋਈ ਸੀ ਨਾ, ਇਹ ਹਿੰਦੁਸਤਾਨ ਤੇ ਪਾਕਿਸਤਾਨ ਦੀ ਨਹੀਂ ਹੋਈ ਸੀ, ਇਹ ਪੰਜਾਬ ਵੰਡਿਆ ਗਿਆ ਸੀਗਾ। ਇਹ ਇੱਕ ਤਹਿਜ਼ੀਬ ਵੰਡੀ ਗਈ ਸੀਗੀ, ਪੰਜਾਬੀਅਤ ਵੰਡੀ ਗਈ ਸੀਗੀ। ਸੋ ਇਹ ਸਿਆਸਤਾਂ ਦੀ ਭੇਟ ਅੱਗੇ ਵੀ ਚੜ੍ਹਦਾ ਆਇਆ ਔਰ ਹੁਣ ਵੀ ਇਹ ਸਿਆਸਤਾਂ ਦੀ ਭੇਟ ਚੜ੍ਹ, ਔਰ ਸਫ਼ਰ ਕੌਣ ਕਰ ਰਹੇ ਨੇ, ਇਹਦੇ ਵਿੱਚ ਨੁਕਸਾਨ ਕਿਹਨਾਂ ਦਾ ਆ? ਆਮ ਆਵਾਮ ਦਾ, ਜਿਹੜੇ ਇੱਕ ਦੂਜੇ ਨੂੰ ਸ਼ਿੱਦਤ ਤੋਂ ਮੁਹੱਬਤ ਕਰਦੇ ਨੇ, ਉਹ ਇੱਕ ਦੂਜੇ ਤੋਂ ਸਫ਼ਰ ਕਰ ਰਹੇ ਨੇ। ਸੋ ਇਸ ਜਿਹੜੀਆਂ ਸੌੜੀਆਂ ਸਿਆਸਤਾਂ ਹੈ ਨਾ, ਜਿੱਦਾਂ ਅੰਮ੍ਰਿਤਾ ਪ੍ਰੀਤਮ ਨੇ ਕਿਹਾ ਸੀ ਨਾ ਕਿ ਦੇਸ਼ ਨੂੰ ਵੰਡ ਲਿਆ, ਇਹ ਵਾਕਈ ਵੰਡ ਲਿਆ ਸੀਗਾ। ਇੱਕ ਰੋਈ ਸੀ ਤੀ ਪੰਜਾਬ ਦੀ, ਜੇ ਲਿਖ ਲਿਖ ਪਾਏ ਬਹਿਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਕਹਿਣ। ਅੱਜ ਵਾਰਿਸ ਸ਼ਾਹ ਨੇੜੇ ਹੀ ਆ, ਜੜਿਆਲਾ ਸ਼ੇਰ ਖਾਂ ਨੇੜੇ ਹੀ ਹੈ, ਇੱਥੋਂ ਵਾਰਿਸ ਸ਼ਾਹ ਦੀ ਕਬਰ, ਔਰ ਉਹਦੇ ਕੋਲ ਸਾਡੇ ਸਤਿਗੁਰਾਂ ਦਾ ਇਹ ਦਰ ਸੱਚਾ ਸੌਦਾ। ਕੀ ਕਹਿ ਸਕਦੇ ਹਾਂ? ਅਫਸੋਸ ਹੀ ਕਰ ਸਕਦੇ ਹਾਂ ਕਿ ਜੋ ਵਰਤਾਰਾ ਹੋਇਆ ਬਹੁਤ ਅਫਸੋਸਜਨਕ ਹੋ ਗਿਆ, ਉਹ ਵੰਡ ਹੋ ਗਈ ਹੈ, ਠੀਕ ਹੈ। ਹੁਣ ਅਸੀਂ ਉਹ ਤੋਂ ਮੂੰਹ ਨਹੀਂ ਮੋੜ ਸਕਦੇ। ਉਸ ਵੰਡ ਦੇ ਵਿੱਚ ਨੁਕਸਾਨ ਵੀ ਬਹੁਤ ਹੋਇਆ। ਵੀਰ ਜੀ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਆਮ ਬੰਦੇ ਦੇ ਵਿੱਚ ਮੁਹੱਬਤ ਇੱਕ ਦੂਜੇ ਨਾਲ ਹੋਣ ਦੇ ਬਾਵਜੂਦ ਵੀ ਇਹ ਜਿਹੜੇ ਡਾਇਲੋਗ ਵਾ ਜਾਂ ਇਹ ਬਰਫ਼ ਕਿਉਂ ਨਹੀਂ ਪਿਘਲ ਰਹੀ। ਪ੍ਰੋਬਲਮ ਸਿਰਫ ਸਿਆਸਤ ਦੀ ਹੈ। ਆਮ ਲੋਕ, ਅਸੀਂ ਆਸਟ੍ਰੇਲੀਆ ਵਰਗੇ ਮੁਲਕ ਵਿੱਚ ਰਹਿੰਦੇ ਹਾਂ ਔਰ ਅਸੀਂ ਕਦੀ ਵੀ ਆਪਣੇ ਆਪ ਨੂੰ ਉਹ ਪਾਕਿਸਤਾਨੀ ਆ, ਅਸੀਂ ਹਿੰਦੁਸਤਾਨੀ ਆ, ਕਦੀ ਵੀ ਇੱਦਾਂ ਰਿਪਰੈਜ਼ੈਂਟ ਨਹੀਂ ਕੀਤਾ। ਅਸੀਂ ਪੰਜਾਬੀ ਹਾਂ, ਹਮੇਸ਼ਾ ਇਕੱਠੇ ਖੜਦੇ ਰਹੇ ਹਾਂ। ਪਰ ਜਿੰਨਾ ਚਿਰ ਇਹ ਸਾਡੇ ਲੀਡਰ ਜਾਂ ਸਾਡੀਆਂ ਸਿਆਸਤਾਂ ਇਹ ਭੈੜਾਪਨ ਇਹ ਖਤਮ ਨਹੀਂ ਕਰਦੀਆਂ ਨਾ, ਉਨਾ ਚਿਰ ਮੇਰਾ ਖਿਆਲ ਨਹੀਂ ਅਮਨ ਬਹਾਲ ਹੋਊਗਾ। ਲੋਕ ਪਹਿਲਾਂ ਵੀ ਨਹੀਂ ਲੜ ਕੇ ਰਾਜੀ ਸੀਗੇ, ਲੋਕ ਹੁਣ ਵੀ ਨਹੀਂ ਲੜ ਕੇ ਰਾਜੀ। ਸਾਡੀਆਂ ਤਾਂ ਆਪਸ ਵਿੱਚ ਇੰਨੀਆਂ ਸਮੱਸਿਆਵਾਂ ਆ, ਲੋਕਾਂ ਦੀ ਆਪਣੀਆਂ ਸਮੱਸਿਆਵਾਂ, ਲੋਕਾਂ ਨੂੰ ਇਸ ਚੀਜ਼ ਤੋਂ ਵਿਹਲ ਹੀ ਨਹੀਂ ਮਿਲਦਾ। ਪਰ ਇਹ ਸਿਆਸਤਦਾਨ ਜਿਹੜੇ ਇਹਨਾਂ ਨੇ ਆਪਣੀ ਸਿਆਸਤਾਂ ਚਮਕਾਉਣ ਦੀ ਖਾਤਰ ਨਾ ਬੜੀਆਂ ਵੰਡੀਆਂ ਪਾਤੀਆਂ। ਜਿੰਨਾ ਚਿਰ ਇਹ ਨਹੀਂ ਸੰਭਲਦੇ ਉਹਨਾਂ ਚਿਰ ਸੰਭਲਣਾ ਬਹੁਤ ਮੁਸ਼ਕਲ ਹੋ। ਦੁਨੀਆ 'ਚ ਇੱਕ ਨਵਾਂ ਕਨਸੈਪਟ ਜਿਹੜਾ ਬਾਰਡਰ ਫ੍ਰੀ ਦੁਨੀਆ ਦਾ ਕਨਸੈਪਟ ਆ ਰਿਹਾ ਕਿ ਬਾਰਡਰ ਫ੍ਰੀ ਦੁਨੀਆ ਹੋਣੀ ਚਾਹੀਦੀ। ਹੁਣ ਬਹੁਤ ਚੰਗਾ ਪਿੰਕ ਸਾਲਟ ਜਿਹੜਾ ਹੈਗਾ ਪਾਕਿਸਤਾਨ 'ਚ ਬਣਦਾ ਹੈਗਾ, ਇੰਡੀਆ 'ਚ ਨਹੀਂ ਬਣਦਾ, ਠੀਕ ਹੈ। ਉਹ ਉੱਥੋਂ ਬਣਦਾ ਹੈ, ਬਣ ਕੇ ਦੁਬਈ ਜਾਂਦਾ ਹੈ, ਦੁਬਈ 'ਚ ਪੈਕ ਹੋ ਕੇ ਫਿਰ ਇੰਡੀਆ ਆਉਂਦਾ ਹੈ। ਉਹ ਥਰਡ ਕੰਟਰੀ ਜਿਹੜੀ ਹੁੰਦੀ ਹੈ ਉਹਦਾ ਫਾਇਦਾ ਲੈਂਦੀ ਹੈ। ਇੰਡੀਆ ਦੀ ਪ੍ਰੋਡਕਟ ਵੀ ਘੁੰਮ ਕੇ ਦੁਬਈ ਥਾਣੀ ਸਾਡੇ ਕੋਲ ਆਉਂਦੀ ਹੈ, ਅਸੀਂ ਉਹ ਵੀ ਯੂਜ਼ ਕਰੀਦੀ ਹੈਗੀ। ਐਂਡ ਕੰਜ਼ਿਊਮਰ ਮਰਦਾ ਹੈਗਾ, ਜਿਹੜਾ ਮੈਂ ਚੀਜ਼ ਖਰੀਦ ਰਿਹਾ ਵਾਂ ਉਹ ਅਸੀਂ ਮਰਦੇ ਹੈਗੇ, ਠੀਕ ਹੈ। ਜਨੂਬੀ ਕੋਰੀਆ, ਸ਼ਮਾਲੀ ਕੋਰੀਆ ਦਾ ਜਿਹੜੇ ਸਖਤ ਦੁਸ਼ਮਣ ਸੀ ਉਹਨਾਂ ਨੇ ਹੱਥ ਮਿਲਾ ਕੇ ਨਹੀਂ ਯਾਰ ਅਸੀਂ ਆਮ ਲੋਕ ਉਹ ਕਰਨੀ ਹੈਗੀ ਆ। ਤੁਹਾਡੇ ਜਿਹੜੇ ਬਾਬੇ ਹੁਣਾਂ ਦੇ ਦਰਬਾਰ ਨੇ ਜਾਂ ਪੰਜਾਬੀਆਂ ਦੇ ਦਰਬਾਰ ਸਾਡੇ ਕੋਲ ਨੇ ਇੱਥੇ ਪਾਕਿਸਤਾਨ 'ਚ ਹੈ। ਸਾਡੀ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਉਹ ਇੰਡੀਆ। ਅਤੇ ਇਹ ਕੀ ਤੁਸੀਂ ਨਹੀਂ ਸਮਝਦੇ ਕਿ ਸਾਨੂੰ ਕਿਸੇ ਤਰੀਕੇ ਨਾਲ ਆਮ ਲੋਕਾਂ ਦੀ ਮਦਦ ਲਈ, ਆਮ ਲੋਕਾਂ ਦੀਆਂ ਜ਼ਿੰਦਗੀਆਂ ਆਸਾਨ ਕਰਨ ਲਈ ਹੱਥ ਵੀ ਮਿਲਾਉਣਾ ਪੈਣਾ ਵਾ ਤੇ ਗਲੇ ਵੀ ਲੱਗਣਾ ਪੈਣਾ? ਬਿਲਕੁਲ। ਦੇਖੋ, ਅਗਰ ਪੂਰਬੀ ਜਰਮਨੀ ਤੇ ਪੱਛਮੀ ਜਰਮਨੀ ਇੱਕ ਹੋ ਸਕਦਾ, ਚਲੋ ਇੱਕ ਹੋਣ ਦੀ ਬਜਾਏ ਤਾਂ ਛੱਡੋ, ਅਗਰ ਯੂਰਪ ਸਾਰਾ ਇੱਕ ਆਪਣਾ ਬਾਰਡਰ ਖੋਲ੍ਹ ਕੇ ਇੱਕ ਦੂਜੇ ਦੇ ਦੇਸ਼ਾਂ ਨੂੰ ਮਦਦ ਕਰ ਸਕਦਾ ਤੇ ਸਾਡਾ ਤਾਂ ਖਿੱਤਾ ਹੀ ਇੱਕੋ ਆ। ਸਾਡੀ ਕਿਹੜਾ ਸਾਂਝ ਕੋਈ ਹੁਣ ਦੀ ਆ, ਬਰਿਆਂ ਦੀ ਸਾਂਝ ਵਾ। ਕਿਸੇ ਅੱਜ ਬਜ਼ੁਰਗ ਨੂੰ ਪੁੱਛ ਕੇ ਦੇਖੋ, ਸਾਡੇ ਨਾਲ ਕਈ ਬਜ਼ੁਰਗ ਆ, ਯਕੀਨ ਕਰਿਓ ਮੈਂ ਕਈ ਦੀ ਅੱਖਾਂ ਗਿੱਲੀਆਂ ਦੇਖੀਆਂ, ਕਿਉਂਕਿ ਉਹਨਾਂ ਨੇ ਸੁਣਿਆ। ਅਸੀਂ ਛੋਟੇ ਹੁੰਦੇ ਸੁਣਦੇ ਰਹੇ, ਸਾਡਾ ਪਿੰਡ ਬੂਰਾ ਡੱਲਾ ਹੁੰਦਾ ਸੀ ਪਾਕਿਸਤਾਨ ਦੇ ਕੋਲ, ਅਸੀਂ ਸੁਣਦੇ ਰਹੇ ਹਾਂ ਕਿ ਪਾਕਿਸਤਾਨ 'ਚ ਇੱਦਾਂ ਹੁੰਦਾ ਸੀ। ਅੱਜ ਵੀ ਕਈ ਇੱਦਾਂ ਦੇ ਬਜ਼ੁਰਗ ਹੈਗੇ ਆ ਜਿਹੜੇ ਅਜੇ ਤੱਕ ਨਹੀਂ ਯਕੀਨ ਕਰ ਪਾਉਂਦੇ ਕਿ ਦੇਸ਼ ਵੰਡਿਆ ਗਿਆ। ਉਹ ਕਹਿੰਦੇ ਨਾ ਅਸੀਂ ਪਾਕਿਸਤਾਨ ਨੂੰ ਆਏ, ਬੜੇ ਚਾਅ ਦੇ ਨਾਲ ਦੱਸਦੇ ਹਾਂ। ਜਦੋਂ ਅਸੀਂ ਇੱਥੇ ਆਈਦਾ ਤਾਂ ਸਾਨੂੰ ਕਦੀ ਮਹਿਸੂਸ ਥੋੜ੍ਹਾ ਹੋਇਆ ਕਿ ਅਸੀਂ ਪਾਕਿਸਤਾਨ ਆਏ ਹਾਂ। ਸਾਨੂੰ ਇੱਦਾਂ ਲੱਗਦਾ ਕਿ ਅਸੀਂ ਆਪਣੇ ਵਤਨ ਘੁੰਮ ਰਹੇ ਹਾਂ, ਅਸੀਂ ਆਪਣੇ ਲੋਕਾਂ ਦੇ ਵਿੱਚ ਆਪਣੇ ਭਾਈਚਾਰਕ ਸਾਂਝ ਨੂੰ ਨਿਭਾ ਰਹੇ ਹਾਂ। ਇੱਦਾਂ ਲੱਗਦਾ ਕਿ ਜਿੱਦਾਂ ਅਸੀਂ ਸਦੀਆਂ ਤੋਂ ਇੱਕ ਦੂਜੇ ਨਾਲ ਜਾਣਦੇ ਹਾਂ, ਇਕੱਠੇ ਖੇਲੇ ਆ, ਇਕੱਠੇ ਜੰਮੇ ਆ। ਇੱਦਾਂ ਦਾ ਮਹਿਸੂਸ ਹੁੰਦਾ ਕਿ ਮੈਂ ਤਕਰੀਬਨ 20-21 ਵਾਰ ਇੱਥੇ ਆ ਚੁੱਕਾ, ਠੀਕ ਹੈ ਜੀ, ਔਰ ਬੇਖੌਫ ਹੋ ਕੇ ਘੁੰਮੀ ਦਾ। ਪਰ ਇੱਥੇ ਮੈਂ ਇੱਕ ਜ਼ਰੂਰ ਥੋੜ੍ਹੀ ਸ਼ਿਕਾਇਤ ਕਰੂੰਗਾ ਤੁਹਾਡੇ ਮੀਡੀਆ, ਤੁਹਾਡਾ ਮੀਡੀਆ ਨਾ ਸੱਚ ਨਹੀਂ ਦਿਖਾਉਂਦਾ। ਸਹੀ ਹੈ।
ਪਾਕਿਸਤਾਨ ਕੀ ਆ, ਇੱਥੇ ਕਿੱਦਾਂ ਦੇ ਲੋਕ ਆ, ਕਿੰਨੀ ਮੁਹੱਬਤ ਵਾਲੇ ਆ, ਦਿਖਾਓ ਤਾਂ। ਕਮੀਆਂ ਕਿਹੜੇ ਦੇਸ਼ਾਂ ਵਿੱਚ ਨਹੀਂ ਹੁੰਦੀਆਂ, ਕਮੀਆਂ ਤੋਂ ਫਰੀ ਆ। ਤੁਸੀਂ ਆਪਣੀਆਂ ਇਕੱਲੀਆਂ ਕਮੀਆਂ ਨੂੰ ਹੀ ਉਜਾਗਰ, ਠੀਕ ਹੈ ਆਪਣੀਆਂ ਕਮੀਆਂ ਬਾਰੇ ਪਤਾ ਹੋਣਾ ਚਾਹੀਦਾ, ਪਰ ਆਪਣੀਆਂ ਖੂਬੀਆਂ ਵੀ ਦੱਸੋ, ਆਪਣੇ ਗੁਣ ਵੀ ਦੱਸੋ, ਜਿਹੜੇ ਸੇ ਲੋਕਾਂ ਵਿੱਚ ਮੁਹੱਬਤ ਵਾ, ਪਿਆਰ ਵਾ, ਸਤਿਕਾਰ ਵਾ, ਉਹਨਾਂ ਬਾਰੇ ਵੀ ਦੱਸੋ ਨਾ। ਐਵੇਂ ਮਾੜਾ ਮਾੜਾ ਨਾ ਦਿਖਾਓ। ਅਸੀਂ ਜਦੋਂ ਪਹਿਲੀ ਵਾਰ ਆਏ ਨਾ ਤੇ ਸਾਨੂੰ ਲੋਕਾਂ ਨੇ ਕਿਹਾ ਵੀ ਇੱਥੇ ਨਾ ਜਾਇਓ, ਇੱਥੇ ਤਾਂ ਬਈ ਬੜਾ ਡਰ ਦਾ ਵਪਾਰ ਵਾ। ਤੁਹਾਨੂੰ ਪਤਾ ਮੀਡੀਆ, ਵੈਸਟਰਨ ਮੀਡੀਆ, ਅਖਬਾਰਾਂ ਕਿੱਦਾਂ ਭਰੀਆਂ ਪਈਆਂ ਸੀਗੀਆਂ। ਅਸੀਂ ਲਾਹੌਰ ਗਏ ਤਾਂ ਬੜੀ ਹੈਰਾਨੀ ਹੋਈ ਕਿ ਸਵੇਰ ਨੂੰ 11 ਵਜੇ ਬਾਜ਼ਾਰ ਖੁੱਲ੍ਹ ਕੇ ਰਾਤ ਨੂੰ 12-1 ਵਜੇ ਤੱਕ ਬਾਜ਼ਾਰ ਖੁੱਲ੍ਹਦਾ। ਅਸੀਂ ਤਾਂ ਲੱਭਦੇ ਰਹੇ ਕਿੱਥੇ ਕੋ ਬੰਦੇ ਫਿਰਦੇ ਜਿਹੜੇ ਟਰੈਵਲ ਦਿੰਦੇ ਆ, ਤੇ ਲੱਭਦੇ ਰਹੇ, ਸਾਨੂੰ ਤਾਂ ਕਿਤੇ ਲੱਭੇ ਹੀ ਨਹੀਂ। ਸਾਨੂੰ ਤਾਂ ਉਹ ਲੱਭੇ ਆ ਜਿਹੜੇ ਬਾਂਹ ਫੜ ਕੇ ਕਹਿੰਦੇ ਸੀ ਵੀਰਾ ਜੀ ਘਰ ਆਓ, ਚਾਹ ਪੀ ਕੇ ਜਾਇਓ। ਸਾਨੂੰ ਤਾਂ ਲੱਭੇ ਇੱਥੋਂ ਪਿਆਰ ਮੁਹੱਬਤ ਬਹੁਤ ਵਾ। ਨਾਲੇ ਸਾਡੇ ਬਾਬੇ ਨਾਨਕ ਦੀ ਇਹ ਧਰਤੀ ਆ, ਕਿਉਂਕਿ ਬਾਬੇ ਨਾਨਕ ਦਾ ਉਪਦੇਸ਼ ਹੀ ਆ ਕਿ ਮਾਨਸ ਕੀ ਜਾਤ ਏਕੇ ਪਛਾਨਬੋ। ਸਾਰੀ ਉਸ ਪਰਮਾਤਮਾ ਦੀ ਖਲਕਤ ਵਾ ਜਿਹਦੇ ਵਿੱਚ ਕੋਈ ਬੈਰੀ ਨਹੀਂ, ਕੋਈ ਸਾਡਾ ਦੁਸ਼ਮਣ ਨਹੀਂ। ਸਾਨੂੰ ਤਾਂ ਬੜੀ ਖੁਸ਼ੀ ਆ। ਮਿੱਤਰਾ ਸਾਨੂੰ ਤਾਂ ਇੱਦਾਂ ਅਸੀਂ ਆਪਣੇ ਘਰ ਵਿੱਚ ਬੈਠ ਕੇ ਅਸੀਂ ਆਪਣੇ ਬਾਬਲ ਦੇ ਵਿਹੜੇ ਵਿੱਚ ਆ ਕੇ ਚੰਗਿਆਰੀਆਂ ਮਾਰਦੇ। ਇੱਕ ਪੈਗਾਮ ਸਟਰੋਂਗ ਜਿਹਾ ਮੈਸੇਜ ਜਿਹੜਾ ਬਾਕੀ ਜਿਹੜੀਆਂ ਸੀਰੀਅਸ ਗੁਫ਼ਤਗੂ ਕਰਨ ਦਾ ਮਕਸਦ ਹੀ ਇਹ ਹੈਗਾ ਸੀ ਕਿ ਸਾਡੇ ਜਿਹੜੇ ਉੱਧਰ ਦੇ ਲੋਕ ਹੈਗੇ ਨੇ ਉਹਨਾਂ ਦੇ ਵਿਚਾਰ ਤੇ ਸਾਡੇ ਵਿਚਾਰ ਜਿਹੜੇ ਹੈਗੇ ਉਹ ਮਿਲਦੇ ਹੈਗੇ ਨੇ, ਸਾਨੂੰ ਮਿਲਣਾ ਵੀ ਚਾਹੀਦਾ ਹੈਗਾ ਤੇ ਸੀਰੀਅਸ ਗੁਫ਼ਤਗੂ ਕਰਨ ਦਾ ਇਹੀ ਮਕਸਦ ਸੀ। ਬਾਕੀ ਅਸੀਂ ਜਿਹੜਾ ਉਹ ਪੁੱਛਣਾ ਕਿ ਇੱਥੇ ਆ ਕੇ ਕਿਵੇਂ ਦਾ ਲੱਗ, ਤੁਸੀਂ ਆਪਣੀ ਗੁਫ਼ਤਗੂ 'ਚ ਦੱਸ ਦਿੱਤਾ, ਪੈਗਾਮ ਕੀ ਕਰੋਗੇ, ਮੈਸੇਜ ਕੀ ਰਿਕਾਰਡ ਕਰੋਗੇ? ਦੇਖੋ ਮੈਂ ਇੱਕ ਗੱਲ ਕਹਿਣਾ ਕਿ ਜੇ ਅਸੀਂ ਕਿਸੇ ਚੀਜ਼ ਨੂੰ ਸਦੀਆਂ ਤੋਂ, ਕਈ ਵਰ੍ਹਿਆਂ ਤੋਂ ਗਲਤ ਕਰਦੇ ਆ ਰਹੇ ਹਾਂ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਨੂੰ ਜਾਰੀ ਰੱਖੀਏ। ਜੇਕਰ ਸਾਨੂੰ ਕੁਝ ਸਿਆਸਤਦਾਨਾਂ ਨੇ ਗੁੰਮਰਾਹ ਕੀਤਾ ਵੀ ਇੱਥੇ ਇੱਦਾਂ ਨਹੀਂ ਇੱਦਾਂ ਆ, ਮੌਕਾ ਆ ਅਸੀਂ ਸਾਰੇ ਇਕੱਠੇ ਹੋਈਏ। ਕਿਉਂਕਿ ਨਬੀ, ਵਲੀ, ਪੀਰ, ਔਲੀਏ, ਗੁਰੂ, ਪੈਗੰਬਰ ਇਹ ਸਭ ਦੇ ਸਾਂਝੇ ਹੁੰਦੇ ਆ। ਕਦੀ ਪਰਿੰਦਿਆਂ ਨੂੰ ਤੇ ਹਵਾਵਾਂ ਨੂੰ ਵੰਡ ਕੇ ਦਿਖਾ ਲਿਓ। ਜੇ ਉਹਦੀ ਕਾਇਨਾਤ ਜਿਹੜੀ ਆ ਦਰਖਤ ਵਾ, ਇਹ ਦਰਖਤ ਕਿਸੇ ਧਰਮ ਦਾ ਨਹੀਂ। ਸੋ ਮਿੱਤਰ ਪਿਆਰਿਓ, ਗੱਲ ਇਹੀ ਆ, ਇਹਨਾਂ ਸੌੜੀਆਂ ਰਾਜਨੀਤੀਆਂ ਤੋਂ ਉੱਪਰ ਉੱਠੋ ਔਰ ਗੁਰੂ ਨਾਨਕ ਦੇ ਫਲਸਫੇ ਦੇ ਨਾਲ ਸਾਨੂੰ ਸਾਰਿਆਂ ਨੂੰ ਜੋੜਨਾ ਚਾਹੀਦਾ। ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ, ਕਿਸੇ ਦੀ ਗੱਲ ਨਾ ਸੁਣੋ, ਆ ਕੇ ਦੇਖੋ, ਆ ਕੇ ਦੇਖੋ ਤੇ ਫਿਰ ਦੇਖੋ ਕਿ ਮੁਹੱਬਤ ਕਿਹਨੂੰ ਕਹਿੰਦੀ ਹੈ। ਦੇਖੋ ਚੰਗੇ ਮਾੜੇ ਹਰ ਪਾਸੇ ਹੁੰਦੇ ਆ, ਠੀਕ ਹੈ ਜੀ। ਚੰਗਿਆਂ ਦੇ ਗੁਰੂ ਸਾਹਿਬ ਨੇ ਵੀ ਕਿਹਾ ਕਿ ਗੁਣਾ ਕਾ ਹੋਵੇ ਵਾਸਲਾ ਕੱਢ ਬਾਸ ਲੀਜੇ, ਗੁਣਾਂ ਦੇ ਨਾਲ ਸਾਂਝ ਪਾਓ। ਐਬ ਤਾਂ ਆਪਣੇ ਵਿੱਚ ਬਹੁਤ ਹੁੰਦੇ ਆ, ਐਬਾਂ ਨੂੰ ਕੀ ਦੇਖਣਾ। ਸੋ ਮੈਂ ਸਾਰੇ ਦੇਸ਼ ਵਿਦੇਸ਼ਾਂ ਦੀ ਜਿੰਨੀ ਵੀ ਸੰਗਤ ਆ ਉਹਨੂੰ ਇਹ ਪੈਗਾਮ ਦਿੰਦਾ ਵੀ ਮਿੱਤਰੋ, ਬੇਖੌਫ ਹੋ ਕੇ ਆਓ, ਕੋਈ ਡਰ ਡੁੱਕਰ ਨਹੀਂ। ਇੱਥੇ ਤੁਹਾਡੇ ਆਪਣੇ ਆ, ਆਪਣੇ ਪਿਆਰੇ ਆ ਔਰ ਬਹੁਤ ਵਧੀਆ ਸਿਕਿਉਰਿਟੀ ਦਾ ਸਿਸਟਮ ਆ। ਔਰ ਇੰਨਾ ਕੁ ਜਿਹੜੇ ਗੁਰਦੁਆਰੇ ਦੇ ਮੁਲਾਜ਼ਮ ਵੀ ਆ ਜਾਂ ਜਿਹੜੇ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਮੁਲਾਜ਼ਮ ਵੀ ਆ, ਦੇਖੋ ਤੁਸੀਂ ਹੁਣ ਸਿੱਖੀ ਨਾਲ ਸੰਬੰਧਿਤ ਨਹੀਂ, ਪਰ ਫਿਰ ਵੀ ਤੁਸੀਂ ਪੂਰੇ ਰੀਤੀ ਰਿਵਾਜਾਂ ਅਨੁਸਾਰ ਸਿਰ ਢੱਕ ਕੇ ਨੰਗੇ ਪੈਰੀਂ ਉਹਨੂੰ ਸਜਦਾ ਕਰ ਰਹੇ ਹੋ, ਉੱਥੇ ਖੜੇ ਹੋ, ਇੱਕ ਦੂਜੇ ਰਿਸਪੈਕਟ ਕਰ ਰਹੇ ਹੋ। ਸੋ ਇਹੀ ਪਾਕਿਸਤਾਨ ਦੀ ਖੂਬਸੂਰਤੀ ਆ। ਆਓ, ਦਿਲ ਖੋਲ੍ਹ ਕੇ ਆਓ। ਜਿਹੜੀ ਮੀਡੀਆ ਜਾਂ ਜਿਹੜੇ ਵਿਕਾਊ ਮੀਡੀਆ ਕਹਿ ਸਕਦਾ ਆ, ਯਕੀਨ ਨਾ ਕਰੋ ਉਹਨਾਂ 'ਤੇ। ਅਸੀਂ ਆਸਟ੍ਰੇਲੀਅਨ ਵਾਂ, ਅਸੀਂ ਕੋਈ ਕਿਸੇ ਤੋਂ ਲੈਣਾ ਨਹੀਂ, ਪਰ ਇੱਕ ਬਾਬੇ ਨਾਨਕ ਦੇ ਦਰ 'ਤੇ ਆ ਕੇ ਕਹਿੰਦੇ ਆ, ਬੜਾ ਸਕੂਨ ਮਿਲਦਾ ਔਰ ਬਹੁਤ ਹੀ ਮੁਹੱਬਤ ਵਾਲੇ ਲੋਕ ਆ। ਰੱਜ ਰੱਜ ਕੇ ਆਓ। ਮੈਨੂੰ ਤਾਂ ਇੱਕ ਹੀ ਵਾਰ ਹੋ ਗਿਆ ਆਉਂਦੇ ਨੂੰ, ਅਸੀਂ ਤਾਂ ਸਮਝ ਲਓ 6 ਮਹੀਨੇ ਬਾਅਦ ਫਿਰ ਆਉਣਾ ਹੀ ਆਉਣਾ ਆ। ਤੁਸੀਂ ਤਾਂ ਪਾਕਿਸਤਾਨੀ, ਪਾਕਿਸਤਾਨ ਮੇਰਾ ਘਰ ਵਾ ਆਪਣਾ। ਮੈਂ ਤਾਂ ਕਿਹਾ ਸੀ ਕਿ ਸਾਨੂੰ ਇੱਥੇ ਘਰ ਹੀ ਲੈ ਲੈਂਦੇ, ਨੈਸ਼ਨੈਲਿਟੀ ਲੈ ਕੇ ਘਰ ਹੀ ਲੈ ਲੈਂਦੇ ਆ। ਇਹ ਤਾਂ ਆਪਣੇ ਘਰ ਵਰਗਾ ਜਾਪਦਾ। ਬਹੁਤ ਸ਼ੁਕਰੀਆ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਬਾਕੀ ਜਿੰਨੇ ਵੀ ਆਪਣੇ ਇੰਡਸ ਟੀਵੀ ਦੇ ਜਿੰਨੇ ਵੀ ਬਈ ਇੰਡਸ ਟੀਵੀ, ਥੈਂਕ ਯੂ ਵੈਰੀ ਮੱਚ ਕਿ ਤੁਸੀਂ ਕੋਈ ਵੀ ਕੰਮ ਹੋਵੇ, ਕਿਤੇ ਵੀ ਕਿਸੇ ਤਰ੍ਹਾਂ ਦੀ ਪੱਤਰਕਾਰਤਾ ਹੋਵੇ, ਤੁਸੀਂ ਨਿਰਪੱਖ ਹੋ ਕੇ ਬਹੁਤ ਹੀ ਸਾਫ਼ ਤੇ ਸੱਚੀ ਸੁੱਚੀ ਕਰਦੇ ਹੋ। ਇਹ ਬਹੁਤ ਵੱਡੀ ਗੱਲ ਵਾ ਕਿ ਜਿੱਦਾਂ ਸਾਨੂੰ ਪਤਾ ਨਾ ਕਿ ਅੱਜ ਦੇ ਜ਼ਮਾਨੇ ਵਿੱਚ ਜੇ ਸੱਚ ਬੋਲੇਗਾ ਤੇ ਫਾਂਸੀ ਲੱਗਣ ਨੂੰ ਤਿਆਰ ਹੈ। ਔਰ ਤੁਸੀਂ ਜਿਹੜੀ ਇਹ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ ਨਾ, ਵੀ ਸੱਚ ਦਿਖਾਣਾ, ਸੱਚ ਬੋਲਣਾ ਤੇ ਸੱਚ ਸੁਣਨਾ, ਇਹਦੇ ਵਾਸਤੇ ਜਿੰਨੇ ਵੀ ਇੰਡਸ ਟੀਵੀ ਦਾ ਸਟਾਫ ਵਾ ਵਧਾਈ ਦਾ ਪਾਤਰ ਵਾ। ਬਾਬੇ ਨਾਨਕ ਮੁਰੇ ਇਹੀ ਅਰਦਾਸ ਵਾ ਕਿ ਤੁਹਾਨੂੰ ਸਾਰੇ ਸਟਾਫ ਨੂੰ, ਸਾਰੇ ਤੁਹਾਡੇ ਜਿੰਨੇ ਵੀ ਵਰਕਰ ਵਾ, ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ। ਇੱਦਾਂ ਹੀ ਗੁਰੂ ਨਾਨਕ ਦੇ ਦਰਦ ਘਰ ਦਾ ਸੱਚ ਦਾ ਹੋਕਾ ਦੁਨੀਆ ਨੂੰ ਦਿਖਾਉਂਦੇ ਰਹੋ। ਸਤਿਗੁਰ ਨਾਮ
ਹਾਂਜੀ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ ਤੇ ਅਸੀਂ ਇਸ ਵੇਲੇ ਫਰੂਕਾਬਾਦ ਸੱਚੇ ਸੌਦੇ ਮੌਜੂਦ ਹਾਂ ਤੇ ਸਾਡੇ ਨਾਲ ਗੁਰਪੁਰਬ ਦੀ ਤਕਰੀਬਾਤ ਵਾਸਤੇ ਮੁਖਤਲਿਫ ਵਿਦੇਸ਼ਾਂ ਵਿੱਚੋਂ ਸਾਡੇ ਜਿਹੜੇ ਇਹ ਸਿੱਖ ਭਾਈ ਜੇ ਉਹ ਇੱਥੇ ਪਹੁੰਚੇ ਹੋਏ ਨੇ। ਅਸੀਂ ਤੁਹਾਨੂੰ ਦੱਸਿਆ ਸੀ ਕਿ ਗੁਰਪੁਰਬ ਤੇ ਨਾ ਸਿਰਫ ਇੰਡੀਆ ਤੋਂ ਬਲਕਿ ਪੂਰੇ ਪਾਕਿਸਤਾਨ ਤੋਂ ਜਿਹੜੀਆਂ ਹੈਗੀਆਂ ਉਹ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਆਉਂਦੀਆਂ ਨੇ ਤੇ ਆ ਕੇ ਇੱਥੇ ਮੱਥਾ ਟੇਕਦੀਆਂ ਨੇ ਤੇ ਪਾਕਿਸਤਾਨ ਦੇ ਲੋਕਾਂ ਨਾਲ ਮਿਲਦੇ ਜੁਲਦੇ ਨੇ ਤੇ ਇੰਝ ਹੀ ਲੱਗਦਾ ਹੈ ਕਿ ਜਨਾਬ ਸਾਡੇ ਜਿਹੜੇ ਲੋਕ ਹੈਗੇ ਨੇ ਜਿੰਨੇ ਵੀ ਉਹ ਅਸੀਂ ਸਾਂਝੇ ਹਾਂ, ਸਾਡਾ ਕਲਚਰ ਜਿਹੜਾ ਹੈਗਾ ਉਹ ਸਾਂਝਾ ਹੈ। ਹੁਣ ਸਾਡੇ ਨਾਲ ਭਾਈ ਮੌਜੂਦ ਹੈ, ਇਸ ਨੂੰ ਪੁੱਛਦੇ ਹਾਂ ਕਿੱਥੋਂ ਆਏ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਕਿਹੜੀ ਥਾਂ ਤੋਂ ਆਏ ਹੋ ਤੇ ਕਦੋਂ ਆਏ ਹੋ? ਅਸੀਂ ਜੀ ਆਸਟ੍ਰੇਲੀਆ ਸਿਡਨੀ ਤੋਂ ਆਏ ਹਾਂ ਜੀ ਤੇ ਕੱਲ 3 ਤਰੀਕ ਨੂੰ ਵਾਹਗਾ ਬਾਰਡਰ ਅਟਾਰੀ ਤੋਂ ਕ੍ਰਾਸ ਕਰਕੇ ਕੱਲ ਸ਼ਾਮ ਨੂੰ ਨਨਕਾਣਾ ਸਾਹਿਬ ਜਨਮ ਸਥਾਨ ਪਹੁੰਚੇ ਸਨ। ਤੇ ਸਿਡਨੀ 'ਚ ਤੁਸੀਂ ਕੀ ਕਰਦੇ ਹੋ ਤੇ ਸਿਡਨੀ ਕਦੋਂ ਤੁਸੀਂ ਗਏ ਹੋ? 13 ਸਾਲ ਪਹਿਲਾਂ ਜੀ 2009 ਦੇ ਵਿੱਚ ਸਿਡਨੀ ਗਏ ਸੀਗੇ ਤੇ ਵੱਖ-ਵੱਖ ਕੰਮ ਕੀਤੇ, ਫੈਕਟਰੀ ਜੌਬ ਕੀਤੀ, ਟੈਕਸੀ ਚਲਾਈ, ਬੱਸ ਚਲਾ ਰਹੇ ਹਾਂ ਜੀ ਹੁਣ ਪਰਮਾਨੈਂਟ ਜੌਬ ਤੇ ਨਾਲ ਹੀ ਕਰੈਕਸ਼ਨਲ ਸਰਵਿਸ ਜੇਲ੍ਹ ਦੇ ਵਿੱਚ ਕੈਜੂਅਲ ਕੰਮ ਕਰ ਰਹੇ ਹਾਂ ਜੀ। ਅੱਛਾ। ਤੁਹਾਡਾ ਨਾਮ ਕੀ ਹੈ ਜੀ? ਪਵਿੱਤਰ ਸਿੰਘ ਬੋਪਾਰਾਏ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਤੁਸੀਂ ਕਿੰਨੀ ਵਾਰੀ ਆਏ ਹੋ? ਪਹਿਲੀ ਵਾਰ ਆਏ ਹਾਂ ਜੀ। ਅੱਛਾ, ਪਹਿਲੀ ਵਾਰੀ। ਫਿਰ ਤਾਂ ਤੁਹਾਡੇ ਕੋਲ ਬਸ ਇਹ ਪੁੱਛਣਾ ਬਣਦਾ ਹੈ ਕਿ ਕਿਵੇਂ ਦਾ ਲੱਗਾ ਹੈ ਪਾਕਿਸਤਾਨ? ਹਾਂਜੀ, ਬਹੁਤ ਹੀ ਵਧੀਆ ਲੱਗਿਆ ਜੀ ਤੇ ਕਿਉਂਕਿ ਮੇਰੇ ਨਾਨੀ ਜੀ ਪਾਕਿਸਤਾਨ ਸਾਈਡ ਤੋਂ ਸਨ ਤੇ ਹਮੇਸ਼ਾ ਦਿਲ ਦੇ ਵਿੱਚ ਚਾਹਨਾ ਸੀਗੀ ਕਿ ਆਪਣੇ ਪੂਰਬਿਆਂ ਦਾ ਜਗ੍ਹਾ ਦੇਖੀ ਜਾਵੇ। ਦਿਲ ਵਿੱਚ ਖਿੱਚ ਸੀ, ਸਾਖੀਆਂ ਸੁਣੀਆਂ ਹਨ ਗੁਰੂ ਸਾਹਿਬਾਂ ਦੀਆਂ, ਜਿਵੇਂ ਅੱਜ ਆਪਾਂ ਚੂੜਖਾਨਾ ਵਿਖੇ ਉਸ ਵਣ ਦੇ ਥੱਲੇ ਆਪਾਂ ਖੜ੍ਹੇ ਹਾਂ ਜਿੱਥੇ ਸੱਚਾ ਸੌਦਾ ਲੰਗਰ ਛਕਾਇਆ ਗੁਰੂ ਨਾਨਕ ਦੇਵ ਜੀ ਨੇ, ਤਾਂ ਫਿਰ ਉਹ ਸਰਗੁਣ ਸਰੂਪ ਦੇ ਵਿੱਚ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋ ਰਹੇ ਹਾਂ ਜੀ ਅੱਜ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਦੇ ਵਿੱਚ ਅਕਸਰ ਇਹ ਤਾਸੁਰ ਦਿੱਤਾ ਜਾਂਦਾ ਹੈਗਾ ਕਿ ਪਾਕਿਸਤਾਨ ਜਿਹੜਾ ਹੈਗਾ ਉਹ ਜਨਾਬ ਇੱਥੇ ਬਹੁਤ ਜ਼ਿਆਦਾ ਮਸਲੇ ਮਸਾਇਲ ਨੇ, ਇੱਥੇ ਦੇ ਪਾਕਿਸਤਾਨ ਆ ਕੇ ਲੋਕਾਂ ਨੂੰ ਅਕਸਰ ਕਹਿੰਦੇ ਸਾਨੂੰ ਪ੍ਰੋਬਲਮ ਵੀ ਹੈਗੀ ਆ, ਡੇਂਜਰ ਮੁਲਕ ਹੈ ਇਹ ਉਹ, ਕੋਈ ਇਵੇਂ ਦੀ ਫੀਲਿੰਗ ਆਈ ਤੁਹਾਨੂੰ? ਨਹੀਂ ਜੀ, ਹਜੇ ਤੱਕ ਕੁਛ ਇਹੋ ਜਿਹਾ ਮਹਿਸੂਸ ਨਹੀਂ ਹੋਇਆ, ਬਲਕਿ ਸਾਰੇ ਹੀ ਜਿਵੇਂ ਉੱਧਰ ਦੇ ਪੰਜਾਬ ਦੇ ਪਿੰਡ ਹਨ ਉਸੇ ਤਰ੍ਹਾਂ ਹੀ ਮਹਿਸੂਸ ਹੋ ਰਿਹਾ ਹੈ ਕਿਉਂਕਿ ਮੈਂ ਡਿਪਲੋਮਾ ਆਪਣਾ ਫਾਜ਼ਿਲਕਾ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਕੀਤਾ ਪੰਜਾਬ ਤੋਂ ਤੇ ਉੱਧਰ ਵੀ ਬਾਰਡਰ ਬੈਲਟ ਤੇ ਸਾਰੇ ਇਸੇ ਤਰ੍ਹਾਂ ਦੇ ਹੀ ਮਾਹੌਲ, ਇਸੇ ਤਰ੍ਹਾਂ ਦਾ ਹੀ ਕਲਚਰ ਤੇ ਇਸੇ ਤਰ੍ਹਾਂ ਦੇ ਲੋਕ ਹਨ। ਹਾਂਜੀ, ਕੋਈ ਸਭ ਤੋਂ ਵਧੀਆ ਸ਼ੈ ਜਿਹੜੀ ਤੁਹਾਨੂੰ ਇੱਥੇ ਲੱਗੀ ਹੋਵੇ ਹਾਲੇ ਤੱਕ, ਹੁਣ ਤੱਕ? ਇੱਕ ਦਿਨ ਹੋਇਆ ਹਾਲੇ ਤੁਹਾਨੂੰ? ਹਾਂਜੀ, ਹੈ ਇੱਕ ਦਿਨ ਹੋਇਆ, ਪਰ ਇੱਥੋਂ ਦਾ ਜੀ ਇੱਕ ਅਲੱਗ ਜਿਹੀ ਖੁਸ਼ਬੂ ਆਉਂਦੀ ਹੈ ਜੀ ਮਿੱਟੀ 'ਚੋਂ, ਉਹ ਮੈਨੂੰ ਮਹਿਸੂਸ ਹੋ ਰਹੀ ਹੈ ਜੀ ਕੱਲ੍ਹ ਤੋਂ ਕਿ ਅਲੱਗ ਉਹਦਾ ਹੀ ਇੱਕ ਅਲੱਗ ਸਵਾਦ ਆ ਰਿਹਾ ਉਹਦਾ ਹਵਾ ਦੇ ਵਿੱਚੋਂ, ਉਹ ਮਤਲਬ ਦੇਖੀ ਨਹੀਂ ਜਾ ਸਕਦੀ ਪਰ ਮਹਿਸੂਸ ਹੋ ਰਹੀ ਹੈ ਜੀ। ਹਾਂਜੀ, ਤੇ ਜੇ ਤੁਸੀਂ ਜਾਓਗੇ ਵਾਪਸ ਆਸਟ੍ਰੇਲੀਆ ਜਾ ਕੇ ਤੇ ਉੱਥੇ ਫਿਰ ਕੀ ਵਿਚਾਰ ਤੁਹਾਡੇ ਹੋਣਗੇ? ਤੁਸੀਂ ਉਹਨਾਂ ਨੂੰ ਕੀ ਕਹੋਗੇ ਜਾ ਕੇ ਕਿ ਯਾਰ ਪਾਕਿਸਤਾਨ ਦੇ ਵਿੱਚ ਜਿਹੜਾ ਨਾ ਇਹ ਸ਼ੈਵਾਂ ਜਿਹੜੀਆਂ ਹੈਗੀਆਂ ਉਹ ਇੱਥੇ ਨਹੀਂ? ਹਾਂਜੀ, ਕਿਉਂਕਿ ਜਿਵੇਂ ਅੱਜ ਰਮਨ ਭਾਈ ਸਾਹਿਬ ਨੇ ਦੱਸਿਆ ਕਿ ਇਹ ਸਪੈਸ਼ਲੀ ਇਹ ਸਥਾਨ ਸੱਚਾ ਸੌਦਾ 1947 ਤੋਂ ਬਾਅਦ 1993 ਵਿੱਚ ਸ਼ੁਰੂ ਹੋਇਆ ਹੈ ਦੁਬਾਰਾ ਤੇ ਆਪਣੇ ਕੋਲ ਸਾਰਿਆਂ ਕੋਲ ਇੱਕ ਗੋਲਡਨ ਅਪਰਚੁਨਿਟੀ, ਇੱਕ ਮੌਕਾ ਸਪੈਸ਼ਲੀ ਵਿਦੇਸ਼ ਵਿੱਚ ਰਹਿੰਦੇ ਪ੍ਰਵਾਸੀ ਸਿੱਖਾਂ ਲਈ ਕਿ ਇਸ ਸਥਾਨ ਦੇ ਦਰਸ਼ਨ ਕਰੋ, ਸੇਵਾ ਸੰਭਾਲ ਦੇ ਵਿੱਚ ਦਾਨ ਕਰੋ ਤੇ ਸਰਗੁਣ ਸਰੂਪ ਦੇ ਵਿੱਚ ਜਿਹੜੀਆਂ ਆਪਾਂ ਸਾਖੀਆਂ ਸੁਣੀਆਂ ਹਨ ਉਹਨੂੰ ਸਰਗੁਣ ਸਰੂਪ ਦੇ ਦਰਸ਼ਨ ਕਰਕੇ ਆਪਣੇ ਬੱਚਿਆਂ ਨੂੰ ਕਲਚਰ ਨਾਲ ਜੋੜੋ, ਸਿੱਖੀ ਨਾਲ ਜੋੜੋ ਤੇ ਉਸ ਅਸਥਾਨਾਂ ਨੂੰ ਦਿਖਾਓ। ਹਾਂਜੀ, ਬਹੁਤ ਸ਼ੁਕਰੀਆ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ। ਜੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ। ਤੁਸੀਂ ਵੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ। ਨਾਜ਼ਰੀਨ, ਅਸੀਂ ਇਸ ਵੇਲੇ ਸੱਚਾ ਸੌਦਾ ਮੌਜੂਦ ਹਾਂ ਤੇ ਆਸਟ੍ਰੇਲੀਆ ਤੋਂ ਆਈ ਸੰਗਤ ਜਿਹੜੀ ਹੈ ਉਹਨਾਂ ਦੇ ਨਾਲ ਕੁਝ ਪ੍ਰਾਹੁਣੇ ਜਿਹੜੇ ਸਾਡੇ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ
ਕੋਈ ਮਜ਼ੇਦਾਰ ਜੀਆਂ ਗੱਲਾਂ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਪਾਕਿਸਤਾਨ ਆ ਕੇ ਕਿਵੇਂ ਦਾ ਲੱਗ ਰਿਹਾ ਤੇ ਉਹਨਾਂ ਦੇ ਕੁਝ ਉਹਨਾਂ ਦੀ ਜ਼ਿੰਦਗੀ ਦੇ ਬਾਰੇ 'ਚ ਉਹਨਾਂ ਦੀ ਲਾਈਫ ਐਕਸਪੀਰੀਐਂਸਿਸ ਜਿਹੜੇ ਹੈਗੇ ਵੀ ਤੁਹਾਡੇ ਨਾਲ ਸ਼ੇਅਰ ਕਰਦੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ? ਕੀ ਹਾਲ ਚਾਲ? ਠੀਕ ਹੈ ਸਾਡਾ। ਨਾਮ ਕੀ ਹੈ ਤੁਹਾਡਾ? ਨਾਮ ਹੈਗਾ ਚਰਨ ਸੰਧੂ। ਚਰਨ ਸੰਧੂ। ਤੁਸੀਂ ਇਹ ਕਿੱਥੋਂ ਆਏ ਹੋ ਆਸਟ੍ਰੇਲੀਆ ਤੋਂ ਤੇ ਕੀ ਕਰਦੇ ਹੋ? ਅਸੀਂ ਮੈਲਬਨ ਤੋਂ ਆਏ ਹਾਂ। ਅਸੀਂ ਉੱਥੇ ਨਰਸਿੰਗ ਕਰਦੇ ਹਾਂ ਤੇ 10ਵੇਂ ਮਹੀਨੇ 'ਚ ਮੈਂ ਰਿਟਾਇਰਮੈਂਟ ਲਿਆ। ਤੇ ਰਿਟਾਇਰਡ ਹੋ ਗਏ ਹੋ? ਹੁਣੇ ਹੋਇਆ ਰਿਟਾਇਰ। 35 ਸਾਲ ਕੰਮ ਕੀਤਾ ਸਾਰੇ ਹਸਪਤਾਲਾਂ 'ਚ, ਰਾਇਲ ਚਿਲਡਰਨਸ, ਰਾਇਲ ਵੂਮਨਸ ਤੇ ਬਲੱਡ ਬੈਂਕ ਜਿੱਥੇ ਡੋਨੇਟ ਕਰਦੇ ਲਓ ਉੱਥੇ ਵੀ ਕੰਮ ਕੀਤਾ 4 ਸਾਲ। ਮੇਰਾ ਬ੍ਰਦਰ 1976 ਗਿਆ ਸੀਗਾ ਆਸਟ੍ਰੇਲੀਆ ਪੜ੍ਹਨ ਵਾਸਤੇ। ਫਿਰ ਉਸ ਤੋਂ ਬਾਅਦ ਅਸੀਂ ਪਹਿਲਾਂ ਮੈਂ ਗਈ, ਫਿਰ ਮੇਰੀ ਵੱਡੀ ਭੈਣ ਆਈ ਤੇ ਫਿਰ ਮੇਰੀ ਛੋਟੀ ਭੈਣ ਉੱਥੇ PhD ਕਰਨ ਆਈ ਸੀ ਤੇ ਉਹ ਵੀ ਉੱਥੇ ਰਹਿੰਦੇ। ਸਾਡੀ ਮਾਤਾ ਜੀ ਵੀ ਰਹਿੰਦੇ ਆ ਮੈਲਬਨ 'ਚ। ਉਹਨਾਂ ਦੀ ਏਜ ਹੈਗੀ 85 ਇਅਰਸ ਓਲਡ। ਤੇ ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਕਿੰਨੀ ਵਾਰੀ ਆਏ ਹੋ? ਇਹ ਪਹਿਲੀ ਵਾਰ ਆਏ। ਅੱਛਾ। ਪਹਿਲੀ ਵਾਰ ਆਏ ਤੇ ਕੱਲ ਜਦੋਂ ਉਹ ਜਿਹੜੇ ਹਾਈਵੇ ਵੇਖੇ ਜਿੱਥੋਂ ਸਾਨੂੰ ਵਾਗਾ ਬਾਰਡਰ ਤੋਂ ਪਿਕ ਕੀਤਾ, ਹੈਰਾਨ ਹੋ ਗਏ ਕਿੰਨੇ ਸੋਹਣੇ। ਸੋ ਬਹੁਤ ਫਰਕ ਆ ਉਹਦੇ ਨਾਲੋਂ, ਪਰ ਇਹਨਾਂ ਦਾ ਐਟਮੋਸਫੀਅਰ ਵਾਸ ਵੈਰੀ ਨਾਈਸ। ਵੀ ਵਾਸ ਸੋ ਹੈਪੀ ਦੈਟ ਵੀ ਕੇਮ ਟੂ ਪਾਕਿਸਤਾਨ। ਇਟ ਵਾਸ ਅ ਜੋਏ। ਜਦੋਂ ਅਸੀਂ ਨਨਕਾਣਾ ਸਾਹਿਬ ਪਹਿਲਾਂ ਗਏ ਉਹ ਗੁਰਦੁਆਰੇ ਦੇ, ਅਸੀਂ ਆਖਿਆ ਵਾਹਿਗੁਰੂ ਨੇ ਸਾਨੂੰ ਇੱਥੇ ਪਹੁੰਚਾਤਾ। ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ। ਆਨੰਦ ਕਰੋ ਮਿਲ ਸੁੰਦਰ ਨਾਰੀ, ਆਨੰਦ ਕਰੋ ਮਿਲ ਸੁੰਦਰ ਨਾਰੀ, ਆਨੰਦ ਕਰੋ ਮਿਲ, ਆਨੰਦ ਕਰੋ ਮਿਲ, ਆਨੰਦ ਕਰੋ ਮਿਲ ਸੁੰਦਰ ਨਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰ
Oh
ਨਾ ਜਾਣਾ ਤੇਰੇ ਨਾਮ ਬਿਨਾ ਨਾਨਕ ਸਾਰ ਨਾ ਜਾਣਾ ਤੇਰੇ ਨਾਨਕ ਸਾਰ ਨਾ ਪ੍ਰੇਮ ਪਟੋਰਾ ਸਾਰ
ਹਾਂਜੀ ਜੀ, ਸਾਡੇ ਚੈਨਲ ਦਾ ਜਿਹੜਾ ਹੈੱਡ ਆਫਿਸ ਹੈ, ਜਿੱਦਾਂ ਤੁਸੀਂ ਜਾਣਦੇ ਹੋ ਕਿ ਉਹ ਬ੍ਰਿਸਬੇਨ ਦੇ ਵਿੱਚ ਹੀ ਹੈਗਾ, ਅਤੇ ਬ੍ਰਿਸਬੇਨ ਦੇ ਜਿਹੜੇ ਪ੍ਰਾਹੁਣੇ ਹੈਗੇ ਨੇ ਉਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਪਾਕਿਸਤਾਨ ਦੀ ਧਰਤੀ ਦੇ ਵਿੱਚ ਫਰੂਕਾਬਾਦ 'ਚ ਸੱਚਾ ਸੌਦਾ 'ਚ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਬਹੁਤ ਵਧੀਆ ਜੀ। ਕੀ ਨਾਂ ਹੈ ਤੁਹਾਡਾ? ਮੇਰਾ ਨਾਮ ਹਰਜੀਤ ਸਿੰਘ ਜੀ। ਅੱਛਾ, ਜਿੱਦਾਂ ਕਿ ਮੈਨੂੰ ਦੱਸਿਆ ਕਿ ਬ੍ਰਿਸਬੇਨ ਦੇ ਵਿੱਚ ਜਿਹੜੇ ਆ ਉਹ ਸਾਡੇ ਪ੍ਰਾਹੁਣੇ ਨੇ, ਸਾਡਾ ਆਫਿਸ ਵੀ ਉੱਥੇ ਹੀ ਹੈ। ਹਾਂਜੀ। ਅਤੇ ਪਾਕਿਸਤਾਨ ਤੁਸੀਂ ਪਹਿਲੀ ਵਾਰੀ ਆਏ ਹੋ? ਹਾਂਜੀ, ਮੈਂ ਪਹਿਲੀ ਵਾਰੀ ਆਇਆ ਜੀ। ਪਹਿਲੀ ਵਾਰੀ ਪਾਕਿਸਤਾਨ ਆਏ ਹੋ? ਤੁਸੀਂ ਵੀ? ਮੈਂ ਦੂਸਰੀ ਵਾਰੀ ਆਏ ਹੋ? ਅੱਛਾ, ਪਹਿਲੀ ਵਾਰੀ ਤੁਸੀਂ ਪਾਕਿਸਤਾਨ ਆਏ ਹੋ, ਇਹ ਦੱਸੋ ਕਿ ਇੱਥੇ ਆਉਂਦੇ ਹੀ ਜਿਹੜਾ ਸਾਨੂੰ ਸਭ ਤੋਂ ਪਹਿਲੀ ਜਿਹੜੀ ਫੀਲਿੰਗ ਆਈ ਹੈ ਕਿ ਯਾਰ ਇਹ ਪਾਕਿਸਤਾਨ ਦੀ ਅੱਛੀ ਚੀਜ਼ ਹੈ? ਫੀਲਿੰਗ ਇਹ ਆ ਕਿ ਆਪਣੇ ਦੇਸ਼ ਵਰਗੀ ਫੀਲਿੰਗ ਹੀ ਆਈ ਹੈ, ਕੋਈ ਇੱਥੇ ਉਪਰਾਪਨ ਨਹੀਂ ਲੱਗਿਆ। ਆਸਟ੍ਰੇਲੀਆ ਵਰਗੀ? ਆਸਟ੍ਰੇਲੀਆ ਵੀ ਕਹਿ ਸਕਦੇ ਹੋ, ਪਰ ਆਪਣਾ ਹੀ ਦੇਸ਼ ਆ, ਆਪਣੇ ਹੀ ਲੋਕ ਨੇ, ਅਤੇ ਬੜੀ ਵਧੀਆ ਫੀਲਿੰਗ ਆਈ ਹੈ। ਬਹੁਤ ਵਧੀਆ ਸਵਾਗਤ ਕੀਤਾ, ਪਹਿਲੀ ਫਸਟ ਐਂਟਰੈਂਸ 'ਤੇ ਹੀ ਬਹੁਤ ਵੈਲਕਮ, ਹਾਰਡਲੀ ਵੈਲਕਮ ਕੀਤਾ ਉਹਨਾਂ ਨੇ, ਅਤੇ ਬਹੁਤ ਵਧੀਆ ਫੀਲਿੰਗ ਆਈ ਸੀ। ਅੱਛਾ, ਥੋੜ੍ਹਾ ਮੈਨੂੰ ਤੁਸੀਂ ਆਪਣੇ ਬਾਰੇ 'ਚ ਦੱਸੋ ਕਿ ਤੁਸੀਂ ਉੱਥੇ ਕੀ ਕਰਦੇ ਹੋ ਬ੍ਰਿਸਬੇਨ 'ਚ, ਅਤੇ ਕਿੰਨੇ ਅਰਸਾ ਹੋ ਗਿਆ ਤੁਹਾਨੂੰ ਉੱਥੇ ਗਏ, ਸ਼ਿਫਟ ਹੋਏ? ਮੈਨੂੰ ਇੰਡੀਆ ਤੋਂ ਆਸਟ੍ਰੇਲੀਆ ਗਏ ਨੂੰ 14 ਸਾਲ ਹੋ ਗਏ ਆ, ਅਤੇ ਮੈਂ ਉੱਥੇ ਐਜ਼ ਅ ਟਰੱਕ ਡਰਾਈਵਰ ਜੌਬ ਕਰਦਾ ਹਾਂ, ਅਤੇ ਬਾਕੀ ਮੇਰੀ ਫੈਮਿਲੀ ਪੇਰੈਂਟਸ ਇਨ ਇੰਡੀਆ ਹੀ ਨੇ, ਅਤੇ ਮੇਰੇ ਬੱਚੇ ਅਤੇ ਮੇਰੀ ਵਾਈਫ ਉਹ ਆਸਟ੍ਰੇਲੀਆ ਵਿੱਚ। ਅੱਛਾ, ਗੁਰਪੁਰਬ ਦੇ ਤੁਸੀਂ ਅਕਸਰ ਚੀਜ਼ਾਂ ਦੇਖੀਆਂ ਹੋਣਗੀਆਂ ਟੀਵੀ 'ਤੇ ਜਾਂ ਚੈਨਲਸ 'ਤੇ, ਮੁਖਤਲਿਫ ਤਕਰੀਬਨ ਕੀ ਐਕਸਾਈਟਮੈਂਟ ਹੈ ਕਿ ਯਾਰ ਉਹ ਹੋਣ ਜਾ ਰਿਹਾ ਹੈ, ਕਿ ਉਸ ਤੋਂ ਬਾਅਦ ਜਿੱਦਾਂ ਸਾਨੂੰ ਅਸੀਂ ਜੇ ਜਾਈਏ ਮੱਕਾ ਜਾਂ ਮਦੀਨਾ, ਅਤੇ ਸਾਨੂੰ ਉਹ ਐਕਸਾਈਟਮੈਂਟ ਹੁੰਦੀ ਕਿ ਯਾਰ ਉਸ ਤਰ੍ਹਾਂ ਤੁਹਾਡੇ ਲਈ ਤਾਂ ਇਹ ਜਿਹੜੀ ਸਥਾਨ ਹੈਗਾ ਹੈ, ਜਿਹੜੀ ਇਹ ਧਰਤੀ ਹੈਗੀ ਹੈ, ਉਹ ਬਿਲਕੁਲ ਇਸ ਤਰੀਕੇ ਦੀ ਫੀਲਿੰਗ, ਬਲਕਿ ਉਸ ਤੋਂ ਸ਼ਾਇਦ ਤੁਸੀਂ ਜ਼ਿਆਦਾ ਹੀ ਕਰਦੇ ਹੋ, ਅਤੇ ਉਹ ਫਿਰ ਤੁਹਾਨੂੰ ਉਹ ਜਿਹੜੀ ਫੀਲਿੰਗ ਜਾਂ ਐਕਸਾਈਟਮੈਂਟ ਉਹ ਕੀ ਹੈ, ਉਹਨੂੰ ਲਫ਼ਜ਼ਾਂ 'ਚ ਕਿਵੇਂ ਬਿਆਨ ਕਰੋ? ਫੀਲਿੰਗ ਤਾਂ ਬੋਲ ਕੇ ਨਹੀਂ ਦੱਸੀ ਜਾ ਸਕਦੀ, ਪਰ ਇਹ ਆ ਕਿ ਪੂਰੇ ਆਲ ਓਵਰ ਵਰਲਡ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਨੇ, ਅਸੀਂ ਰੋਜ਼ ਹੀ ਅਰਦਾਸ ਕਰਦੇ ਹਾਂ ਕਿ ਨਨਕਾਣਾ ਸਾਹਿਬ ਦੇ ਦਰਸ਼ਨ ਦਿਦਾਰੇ, ਅਤੇ ਜਿਹੜੇ ਵੀ ਗੁਰਦੁਆਰੇ ਇੱਧਰ ਰਹਿ ਗਏ ਨੇ ਉਹਨਾਂ ਦੇ ਦਰਸ਼ਨ ਦਿਦਾਰੇ ਬਖਸ਼ੋ, ਅਤੇ ਅਸੀਂ ਲੱਕੀ ਹਾਂ ਕਿ ਵਾਹਿਗੁਰੂ ਨੇ ਸਾਨੂੰ ਮੌਕਾ ਦਿੱਤਾ ਵਾ ਅਤੇ ਦਰਸ਼ਨ ਕਰਨ ਆਏ ਹਾਂ। ਅਤੇ ਗੁਰਪੁਰਬ ਤਾਂ ਅਸੀਂ ਪਿੱਛੇ ਇੰਡੀਆ 'ਚ ਵੀ ਆਸਟ੍ਰੇਲੀਆ 'ਚ ਵੀ ਮਨਾਈਦੇ ਆ, ਪਰ ਫਸਟ ਟਾਈਮ ਗੁਰੂ ਨਾਨਕ ਦੇਵ ਜੀ ਜਿੱਥੇ ਸਿੱਖੀ ਦੀ ਜੜ੍ਹ ਲੱਗੀ ਆ ਉੱਥੇ ਮਨਾਉਣ ਵਾਸਤੇ ਪਹਿਲੀ ਵਾਰੀ ਆਏ ਹਾਂ, ਅਤੇ ਵੱਖਰਾ ਹੀ ਇੱਕ ਐਕਸਾਈਟਮੈਂਟ ਆ। ਸੱਚਾ ਸੌਦਾ ਜੀ ਬਾਰੇ ਤੁਸੀਂ ਜਾਣਦੇ ਹੋਵੋਗੇ ਕਿ ਜਿਹੜੀ ਤਾਰੀਖ ਦੀ ਹਿਸਟਰੀ ਜਿਹੜੀ ਹੈ, ਬਾਬੇ ਹੋਰਾਂ ਨੇ ਜਦੋਂ ਜਿਹੜਾ ਲੰਗਰ ਹੈਗਾ ਉਹਦਾ ਇੱਕ ਨੀਂਹ ਰੱਖੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਬਿਨਾਂ ਕਿਸੇ ਨਸਲ ਤੋਂ, ਬਿਨਾਂ ਕਿਸੇ ਰੰਗ ਤੋਂ ਸਾਰੇ ਲੋਕਾਂ ਵਾਸਤੇ ਜਿਹੜਾ ਲੰਗਰ ਦਾ ਇੱਕ ਇਜਰਾ ਕੀਤਾ ਸੀ, ਉਹਦੇ ਬਾਰੇ 'ਚ ਤੁਹਾਡੇ ਕੀ ਖਿਆਲ ਆ? ਬੜੀ ਵਧੀਆ। ਉਹ ਸਟਿਲ ਜਦੋਂ ਤੋਂ ਬਾਬੇ ਨਾਨਕ ਨੇ ਉਹ 20 ਰੁਪਏ ਦਾ ਲੰਗਰ ਸ਼ੁਰੂ ਕੀਤਾ, ਉਹ ਅੱਜ ਤੱਕ ਚੱਲ ਰਿਹਾ, ਅਤੇ ਉਹ 20 ਰੁਪਏ ਨਹੀਂ ਮੁੱਕਣ ਡੇ ਅਜੇ, ਅਤੇ ਉਹਦਾ ਵਿਆਜ ਹੀ ਚੱਲੀ ਜਾ ਰਿਹਾ ਬਸ, ਅਜੇ ਉਹ 20 ਮੂਲ 'ਤੇ ਅਜੇ ਅਸੀਂ ਛੇੜਿਆ ਹੀ ਨਹੀਂਗਾ। ਸਾਰੇ ਵਰਲਡ 'ਚ ਜਿੱਥੇ ਵੀ ਤੁਸੀਂ ਦੇਖ ਲਓ, ਕੁਦਰਤੀ ਆਫਤ ਕੋਈ ਆਉਂਦੀ ਆ, ਕਿਤੇ ਸੈਲਾਬ ਆਉਂਦਾ, ਕੋਈ ਅਰਥਕੁਏਕ, ਕੁਛ ਵੀ ਵਾਟਐਵਰ, ਹਰ ਥਾਂ 'ਤੇ ਸਿੱਖ ਉਹ ਬਾਬੇ ਨਾਨਕ ਦਾ ਲੰਗਰ ਲੈ ਕੇ ਪਹੁੰਚ ਜਾਂਦੇ ਆ, ਅਤੇ ਅਜੇ ਵੀ ਚੱਲ ਰਿਹਾ ਉਹ ਸਾਰਾ ਕੁਝ ਜਿਹੜਾ ਬਾਬੇ ਨਾਨਕ ਨੇ ਨਹੀਂ ਰੱਖੀ ਸੀ, ਸਟਿਲ ਅਸੀਂ ਉਹਨੂੰ ਅੱਗੇ ਵਧਾ ਰਹੇ ਹਾਂ। ਕੀ ਮੈਸੇਜ, ਕੋਈ ਪੈਗਾਮ ਜਿਹੜੇ ਤੁਹਾਨੂੰ ਦੇਖ ਰਹੇ ਨੇ ਤੁਹਾਡੇ ਭਾਈ ਉੱਥੇ ਨੇ ਆਸਟ੍ਰੇਲੀਆ 'ਚ? ਪੈਗਾਮ ਇਹੀ ਆ ਕਿ ਜ਼ਰੂਰ ਆਓ ਇੱਕ ਵਾਰੀ ਆਪਣੀ ਲਾਈਫ ਦੇ ਵਿੱਚ। ਮੈਂ ਵੀ ਫਸਟ ਟਾਈਮ ਆਇਆ ਹਾਂ, ਅਤੇ ਇੱਕ ਐਕਸਾਈਟਮੈਂਟ ਸੀਗੀ ਕਿ ਪਤਾ ਨਹੀਂ ਕਿੱਦਾਂ ਦਾ ਉੱਥੇ ਜਾ ਕੇ ਹੋਏਗਾ, ਬਟ ਇੱਕ ਡਿਫਰੈਂਟ ਕਾਈਂਡ ਆਫ ਫੀਲਿੰਗ ਆ ਇੱਥੇ, ਅਤੇ ਜ਼ਰੂਰ ਜੇ ਟਾਈਮ ਕੱਢੋ, ਕੰਮ ਕਾਰ ਤਾਂ ਸਾਰੀ ਉਮਰ ਹੀ ਅਸੀਂ ਕਰਨੇ ਆ, ਪਰ ਇੱਕ ਵਾਰੀ ਟਾਈਮ ਜ਼ਰੂਰ ਕੱਢੋ, ਜ਼ਰੂਰ ਆ ਕੇ ਇੱਥੇ ਜਿੱਥੇ ਬਾਬੇ ਨਾਨਕ ਨੇ ਜਨਮ ਲਿਆ, ਜਿੱਥੋਂ ਸਾਡੇ ਸਿੱਖੀ ਦੀ ਨੀਂਹ ਰੱਖੀ ਗਈ ਆ, ਇੱਕ ਵਾਰੀ ਆ ਕੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਰ ਕੋਈ ਨੂੰ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ। ਅਸੀਂ ਸੱਚਾ ਸੌਦਾ ਮੌਜੂਦ ਹਾਂ। ਸਾਡੇ ਨਾਲ ਜਿਹੜੇ ਹੈਗੇ ਨੇ ਸੰਗਤਾਂ ਜਿਹੜੀਆਂ ਆਸਟ੍ਰੇਲੀਆ 'ਚੋਂ ਆਈਆਂ ਨੇ, ਉਸ ਤੋਂ ਬਾਅਦ ਦੂਸਰੀਆਂ ਵਿਦੇਸ਼ਾਂ ਕੰਟਰੀਆਂ 'ਚੋਂ ਆਈਆਂ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰਾ ਜੀ, ਕੀ ਹਾਲ ਚਾਲ ਨੇ? ਬਿਲਕੁਲ ਠੀਕ, ਤੁਸੀਂ ਸੁਣਾਓ? ਬਸ ਬਿਲਕੁਲ ਠੀਕ ਹੈ ਜੀ। ਤੁਸੀਂ ਜੀ ਕੀ ਨਾਮ ਹੈ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਹਰਦੀਪ ਵਿਰਕ ਜੀ, ਮੈਂ ਕੇਨਸ ਤੋਂ ਆਸਟ੍ਰੇਲੀਆ ਤੋਂ ਆਇਆ ਜੀ। ਅੱਛਾ, ਤੁਸੀਂ? ਮੈਂ ਸਿਡਨੀ ਤੋਂ ਆਇਆ ਜੀ, ਮੇਰਾ ਨਾਮ ਮਨੂਰ ਸਿੰਘ ਹੈ, ਅੱਛਾ, ਅਤੇ ਮੈਂ ਦੂਜੀ ਵਾਰੀ ਆਇਆ ਇੱਥੇ ਆਪਣੇ ਨਨਕਾਣਾ ਸਾਹਿਬ ਗੁਰੂਆਂ ਦੇ ਦਰਸ਼ਨ ਕਰਨ ਦੇ ਲਈ। ਮਨ ਦੇ ਵਿੱਚ ਸੀਗਾ, ਅਤੇ
ਫਿਰ ਦੂਸਰੀ ਵਾਰੀ ਰਮਨ ਭਾਜੀ ਹੁਣਾਂ ਨੇ ਵੀ ਇਹਨਾਂ ਦਾ ਪ੍ਰੋਗਰਾਮ ਦੇਖ ਕੇ ਸਾਨੂੰ ਦੂਜੀ ਵਾਰੀ ਆਉਣ ਨੂੰ ਮਨ ਕੀਤਾ। ਅੱਛਾ ਸਰ, ਸਭ ਤੋਂ ਪਹਿਲਾਂ ਤੇ ਕੀ ਵਜ੍ਹਾ ਹੈ ਕਿ ਪਾਕਿਸਤਾਨ ਦੀ ਗੱਲ ਹੋਵੇ ਜਾਂ ਇੰਡੀਆ ਦੀ ਗੱਲ ਹੋਵੇ ਤੇ ਸਾਨੂੰ ਜਿਹੜਾ ਉਹ ਦੋ ਰਵਾਇਤੀ ਹਰੀਫ ਇੱਦਾਂ ਦੇ ਲਫ਼ਜ਼ਾਂ ਦੇ ਨਾਲ, ਦੋ ਦੁਸ਼ਮਣ ਦੇਸ਼ ਇੱਦਾਂ ਦੇ ਲਫ਼ਜ਼ਾਂ ਦੇ ਨਾਲ ਉਹ ਖੇਡ ਦਾ ਮੈਦਾਨ ਹੋਵੇ, ਉਹ ਕੋਈ ਵੀ ਮੈਦਾਨ ਹੋਵੇ, ਉਹ ਸਾਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕੀਤਾ ਜਾਂਦਾ। ਤੁਸੀਂ ਕੀ ਸਮਝਦੇ ਹੋ, ਤੁਹਾਡੇ ਦੇ ਬਾਰੇ ਕੀ ਵਿਚਾਰ ਨੇ? ਵੀਰ ਜੀ, ਜਦੋਂ ਸਿਆਸਤਾਂ ਇਨਸਾਨ ਉੱਤੇ ਭਾਰੀ ਹੋ ਜਾਣ ਨਾ ਔਰ ਲੋਕ ਸਿਰਫ ਆਪਣੇ ਫਾਇਦੇ ਨੁਕਸਾਨਾਂ ਵਾਸਤੇ ਦੇਖਣ, ਉਦੋਂ ਇਹ ਇਲਾਕੇ ਜਿਹੜੀ ਵੰਡ ਹੋਈ ਸੀ ਨਾ, ਇਹ ਹਿੰਦੁਸਤਾਨ ਤੇ ਪਾਕਿਸਤਾਨ ਦੀ ਨਹੀਂ ਹੋਈ ਸੀ, ਇਹ ਪੰਜਾਬ ਵੰਡਿਆ ਗਿਆ ਸੀਗਾ। ਇਹ ਇੱਕ ਤਹਿਜ਼ੀਬ ਵੰਡੀ ਗਈ ਸੀਗੀ, ਪੰਜਾਬੀਅਤ ਵੰਡੀ ਗਈ ਸੀਗੀ। ਸੋ ਇਹ ਸਿਆਸਤਾਂ ਦੀ ਭੇਟ ਅੱਗੇ ਵੀ ਚੜ੍ਹਦਾ ਆਇਆ ਔਰ ਹੁਣ ਵੀ ਇਹ ਸਿਆਸਤਾਂ ਦੀ ਭੇਟ ਚੜ੍ਹ। ਔਰ ਸਫ਼ਰ ਕੌਣ ਕਰ ਰਹੇ ਨੇ, ਇਹਦੇ ਵਿੱਚ ਨੁਕਸਾਨ ਕਿਹਨਾਂ ਦਾ ਆ? ਆਮ ਆਵਾਮ ਦਾ, ਜਿਹੜੇ ਇੱਕ ਦੂਜੇ ਨੂੰ ਸ਼ਿੱਦਤ ਤੋਂ ਮੁਹੱਬਤ ਕਰਦੇ ਨੇ, ਉਹ ਇੱਕ ਦੂਜੇ ਤੋਂ ਸਫ਼ਰ ਕਰ ਰਹੇ ਨੇ। ਸੋ ਇਸ ਜਿਹੜੀਆਂ ਸੌੜੀਆਂ ਸਿਆਸਤਾਂ ਹੈ ਨਾ, ਜਿੱਦਾਂ ਅੰਮ੍ਰਿਤਾ ਪ੍ਰੀਤਮ ਨੇ ਕਿਹਾ ਸੀ ਨਾ ਕਿ ਦੇਸ਼ ਨੂੰ ਵੰਡ ਲਿਆ, ਇਹ ਵਾਕਈ ਵੰਡ ਲਿਆ ਸੀਗਾ। ਇੱਕ ਰੋਈ ਸੀ ਤੀ ਪੰਜਾਬ ਦੀ ਤੇ ਲਿਖ ਲਿਖ ਪਾਏ ਬਹਿਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਆ ਕਹਿਣ। ਅੱਜ ਵਾਰਿਸ ਆ ਨੇੜੇ ਹੀ ਆ, ਜੜਿਆਲਾ ਸ਼ੇਰ ਖਾਂ ਨੇੜੇ ਹੀ ਆ, ਇੱਥੋਂ ਵਾਰਿਸ ਸ਼ਾਹ ਦੀ ਕਬਰ ਔਰ ਉਹਦੇ ਕੋਲ ਸਾਡੇ ਸਤਿਗੁਰਾਂ ਦਾ ਇਹ ਦਰ ਸੱਚਾ ਸੌਦਾ। ਕੀ ਕਹਿ ਸਕਦੇ ਹਾਂ, ਅਫਸੋਸ ਹੀ ਕਰ ਸਕਦੇ ਹਾਂ ਕਿ ਜੋ ਵਰਤਾਰਾ ਹੋਇਆ ਬਹੁਤ ਅਫਸੋਸਜਨਕ ਹੋ ਗਿਆ, ਉਹ ਵੰਡ ਹੋ ਗਈ ਹੈ, ਠੀਕ ਹੈ। ਹੁਣ ਅਸੀਂ ਉਹ ਤੋਂ ਮੂੰਹ ਨਹੀਂ ਮੋੜ ਸਕਦੇ। ਉਸ ਵੰਡ ਦੇ ਵਿੱਚ ਨੁਕਸਾਨ ਵੀ ਬਹੁਤ ਹੋਇਆ। ਵੀਰ ਜੀ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਆਮ ਬੰਦੇ ਦੇ ਵਿੱਚ ਮੁਹੱਬਤ ਇੱਕ ਦੂਜੇ ਨਾਲ ਹੋਣ ਦੇ ਬਾਵਜੂਦ ਵੀ ਇਹ ਜਿਹੜੇ ਡਾਇਲੌਗ ਵਾ ਜਾਂ ਇਹ ਬਰਫ਼ ਕਿਉਂ ਨਹੀਂ ਪਿਘਲ ਰਹੀ। ਪ੍ਰੋਬਲਮ ਸਿਰਫ ਸਿਆਸਤ ਦੀ ਹੈ। ਆਮ ਲੋਕ, ਅਸੀਂ ਆਸਟ੍ਰੇਲੀਆ ਵਰਗੇ ਮੁਲਕ ਵਿੱਚ ਰਹਿੰਦੇ ਹਾਂ ਔਰ ਅਸੀਂ ਕਦੀ ਵੀ ਆਪਣੇ ਆਪ ਨੂੰ ਉਹ ਪਾਕਿਸਤਾਨੀ ਆ, ਅਸੀਂ ਹਿੰਦੁਸਤਾਨੀ ਆ, ਕਦੀ ਵੀ ਇੱਦਾਂ ਰਿਪਰੈਜ਼ੈਂਟ ਨਹੀਂ ਕੀਤਾ। ਅਸੀਂ ਪੰਜਾਬੀ ਹਾਂ, ਹਮੇਸ਼ਾ ਇਕੱਠੇ ਖੜਦੇ ਰਹੇ ਹਾਂ। ਪਰ ਜਿੰਨਾ ਚਿਰ ਇਹ ਸਾਡੇ ਲੀਡਰ ਜਾਂ ਸਾਡੀਆਂ ਸਿਆਸਤਾਂ ਇਹ ਭੈੜਾਪਨ ਇਹ ਖਤਮ ਨਹੀਂ ਕਰਦੀਆਂ ਨਾ, ਉਨਾ ਚਿਰ ਮੇਰਾ ਖਿਆਲ ਨਹੀਂ ਅਮਨ ਬਹਾਲ ਹੋਊਗਾ। ਲੋਕ ਪਹਿਲਾਂ ਵੀ ਨਹੀਂ ਲੜ ਕੇ ਰਾਜੀ ਸੀਗੇ, ਲੋਕ ਹੁਣ ਵੀ ਨਹੀਂ ਲੜ ਕੇ ਰਾਜੀ। ਸਾਡੀਆਂ ਤਾਂ ਆਪਸ ਵਿੱਚ ਇੰਨੀਆਂ ਸਮੱਸਿਆਵਾਂ ਆ, ਲੋਕਾਂ ਦੀ ਆਪਣੀਆਂ ਸਮੱਸਿਆਵਾਂ, ਲੋਕਾਂ ਨੂੰ ਇਸ ਚੀਜ਼ ਤੋਂ ਵਿਹਲ ਹੀ ਨਹੀਂ ਮਿਲਦਾ। ਪਰ ਇਹ ਸਿਆਸਤਦਾਨ ਜਿਹੜੇ ਇਹਨਾਂ ਨੇ ਆਪਣੀ ਸਿਆਸਤਾਂ ਚਮਕਾਉਣ ਦੀ ਖਾਤਰ ਨਾ ਬੜੀਆਂ ਵੰਡੀਆਂ ਪਾਤੀਆਂ। ਜਿੰਨਾ ਚਿਰ ਇਹ ਨਹੀਂ ਸੰਭਲਦੇ ਉਹਨਾਂ ਚਿਰ ਸੰਭਲਣਾ ਬਹੁਤ ਮੁਸ਼ਕਲ ਹੋ। ਦੁਨੀਆ 'ਚ ਇੱਕ ਨਵਾਂ ਕਨਸੈਪਟ ਜਿਹੜਾ ਬਾਰਡਰ ਫਰੀ ਦੁਨੀਆ ਦਾ ਕਨਸੈਪਟ ਆ ਰਿਹਾ ਕਿ ਬਾਰਡਰ ਫਰੀ ਦੁਨੀਆ ਹੋਣੀ ਚਾਹੀਦੀ। ਹੁਣ ਬਹੁਤ ਚੰਗਾ ਪਿੰਕ ਸਾਲਟ ਜਿਹੜਾ ਹੈਗਾ ਉਹ ਪਾਕਿਸਤਾਨ 'ਚ ਬਣਦਾ ਹੈਗਾ, ਇੰਡੀਆ 'ਚ ਨਹੀਂ ਬਣਦਾ, ਠੀਕ ਹੈ। ਉਹ ਉੱਥੋਂ ਬਣਦਾ ਹੈ, ਬਣ ਕੇ ਦੁਬਈ ਜਾਂਦਾ ਹੈ, ਦੁਬਈ 'ਚ ਪੈਕ ਹੋ ਕੇ ਫਿਰ ਇੰਡੀਆ ਆਉਂਦਾ ਹੈ। ਉਹ ਥਰਡ ਕੰਟਰੀ ਜਿਹੜੀ ਹੁੰਦੀ ਹੈ ਉਹਦਾ ਫਾਇਦਾ ਲੈਂਦੀ ਹੈ। ਇੰਡੀਆ ਦੀ ਪ੍ਰੋਡਕਟ ਵੀ ਘੁੰਮ ਕੇ ਦੁਬਈ ਥਾਣੀ ਸਾਡੇ ਕੋਲ ਆਉਂਦੀ ਹੈ, ਅਸੀਂ ਉਹ ਵੀ ਯੂਜ਼ ਕਰੀਦੀ ਹੈਗੀ। ਐਂਡ ਕੰਜ਼ਿਊਮਰ ਮਰਦਾ ਹੈਗਾ, ਜਿਹੜਾ ਮੈਂ ਚੀਜ਼ ਖਰੀਦ ਰਿਹਾ ਵਾਂ ਉਹ ਅਸੀਂ ਮਰਦੇ ਹੈਗੇ, ਠੀਕ ਹੈ। ਜਨੂਬੀ ਕੋਰੀਆ, ਸ਼ਮਾਲੀ ਕੋਰੀਆ ਦਾ ਜਿਹੜੇ ਸਖਤ ਦੁਸ਼ਮਣ ਸੀ ਉਹਨਾਂ ਨੇ ਹੱਥ ਮਿਲਾ ਕੇ ਨਹੀਂ ਯਾਰ ਅਸੀਂ ਆਮ ਲੋਕ ਉਹ ਕਰਨੀ ਹੈਗੀ ਆ। ਤੁਹਾਡੇ ਜਿਹੜੇ ਬਾਬੇ ਹੁਣਾਂ ਦੇ ਦਰਬਾਰ ਨੇ ਜਾਂ ਪੰਜਾਬੀਆਂ ਦੇ ਦਰਬਾਰ ਸਾਡੇ ਕੋਲ ਨੇ ਇੱਥੇ ਪਾਕਿਸਤਾਨ 'ਚ, ਸਾਡੇ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਉਹ ਇੰਡੀਆ। ਅਤੇ ਇਹ ਕੀ ਤੁਸੀਂ ਨਹੀਂ ਸਮਝਦੇ ਕਿ ਸਾਨੂੰ ਕਿਸੇ ਤਰੀਕੇ ਨਾਲ ਆਮ ਲੋਕਾਂ ਦੀ ਮਦਦ ਲਈ, ਆਮ ਲੋਕਾਂ ਦੀਆਂ ਜ਼ਿੰਦਗੀਆਂ ਆਸਾਨ ਕਰਨ ਲਈ ਹੱਥ ਵੀ ਮਿਲਾਉਣਾ ਪੈਣਾ ਵਾ ਤੇ ਗਲੇ ਵੀ ਲੱਗਣਾ ਪੈਣਾ? ਬਿਲਕੁਲ। ਦੇਖੋ, ਅਗਰ ਪੂਰਬੀ ਜਰਮਨੀ ਤੇ ਪੱਛਮੀ ਜਰਮਨੀ ਇੱਕ ਹੋ ਸਕਦਾ, ਚਲੋ ਇੱਕ ਹੋਣ ਦੀ ਬਜਾਏ ਤਾਂ ਛੱਡੋ, ਅਗਰ ਯੂਰਪ ਸਾਰਾ ਇੱਕ ਆਪਣਾ ਬਾਰਡਰ ਖੋਲ੍ਹ ਕੇ ਇੱਕ ਦੂਜੇ ਦੇ ਦੇਸ਼ਾਂ ਨੂੰ ਮਦਦ ਕਰ ਸਕਦਾ ਤੇ ਸਾਡਾ ਤਾਂ ਖਿੱਤਾ ਹੀ ਇੱਕੋ ਆ। ਸਾਡੀ ਕਿਹੜਾ ਸਾਂਝ ਕੋਈ ਹੁਣ ਦੀ ਆ, ਬਰਿਆਂ ਦੀ ਸਾਂਝ ਵਾ। ਕਿਸੇ ਅੱਜ ਬਜ਼ੁਰਗ ਨੂੰ ਪੁੱਛ ਕੇ ਦੇਖੋ, ਸਾਡੇ ਨਾਲ ਕਈ ਬਜ਼ੁਰਗ ਆ, ਯਕੀਨ ਕਰਿਓ ਮੈਂ ਕਈ ਦੀ ਅੱਖਾਂ ਗਿੱਲੀਆਂ ਦੇਖੀਆਂ, ਕਿਉਂਕਿ ਉਹਨਾਂ ਨੇ ਸੁਣਿਆ। ਅਸੀਂ ਛੋਟੇ ਹੁੰਦੇ ਸੁਣਦੇ ਰਹੇ, ਸਾਡਾ ਪਿੰਡ ਬੂਰਾ ਡੱਲਾ ਹੁੰਦਾ ਸੀ ਪਾਕਿਸਤਾਨ ਦੇ ਕੋਲ, ਅਸੀਂ ਸੁਣਦੇ ਰਹੇ ਹਾਂ ਕਿ ਪਾਕਿਸਤਾਨ 'ਚ ਇੱਦਾਂ ਹੁੰਦਾ ਸੀ। ਅੱਜ ਵੀ ਕਈ ਇੱਦਾਂ ਦੇ ਬਜ਼ੁਰਗ ਹੈਗੇ ਆ ਜਿਹੜੇ ਅਜੇ ਤੱਕ ਨਹੀਂ ਯਕੀਨ ਕਰ ਪਾਉਂਦੇ ਕਿ ਦੇਸ਼ ਵੰਡਿਆ ਗਿਆ। ਉਹ ਕਹਿੰਦੇ ਨਾ ਅਸੀਂ ਪਾਕਿਸਤਾਨ ਨੂੰ ਆਏ, ਬੜੇ ਚਾਅ ਦੇ ਨਾਲ ਦੱਸਦੇ ਆ। ਜਦੋਂ ਅਸੀਂ ਇੱਥੇ ਆਈਦਾ ਤਾਂ ਸਾਨੂੰ ਕਦੀ ਮਹਿਸੂਸ ਥੋੜ੍ਹਾ ਹੋਇਆ ਕਿ ਅਸੀਂ ਪਾਕਿਸਤਾਨ ਆਏ ਹਾਂ। ਸਾਨੂੰ ਇੱਦਾਂ ਲੱਗਦਾ ਕਿ ਅਸੀਂ ਆਪਣੇ ਵਤਨ ਘੁੰਮ ਰਹੇ ਹਾਂ, ਅਸੀਂ ਆਪਣੇ ਲੋਕਾਂ ਦੇ ਵਿੱਚ ਆਪਣੇ ਭਾਈਚਾਰਕ ਸਾਂਝ ਨੂੰ ਨਿਭਾ ਰਹੇ ਹਾਂ। ਇੱਦਾਂ ਲੱਗਦਾ ਕਿ ਜਿੱਦਾਂ ਅਸੀਂ ਸਦੀਆਂ ਤੋਂ ਇੱਕ ਦੂਜੇ ਨਾਲ ਜਾਣਦੇ ਹਾਂ, ਇਕੱਠੇ ਖੇਲੇ ਆ, ਇਕੱਠੇ ਜੰਮੇ ਆ। ਇੱਦਾਂ ਦਾ ਮਹਿਸੂਸ ਹੁੰਦਾ ਕਿ ਮੈਂ ਤਕਰੀਬਨ 20-21 ਵਾਰ ਇੱਥੇ ਆ ਚੁੱਕਾ, ਠੀਕ ਹੈ ਜੀ, ਔਰ ਬੇਖੌਫ ਹੋ ਕੇ ਘੁੰਮੀ ਦਾ। ਪਰ ਇੱਥੇ ਮੈਂ ਇੱਕ ਜ਼ਰੂਰ ਥੋੜ੍ਹੀ ਸ਼ਿਕਾਇਤ ਕਰੂੰਗਾ ਤੁਹਾਡੇ ਮੀਡੀਆ, ਤੁਹਾਡਾ ਮੀਡੀਆ ਨਾ ਸੱਚ ਨਹੀਂ ਦਿਖਾਉਂਦਾ। ਸਹੀ ਹੈ।
ਪਾਕਿਸਤਾਨ ਕੀ ਆ, ਇੱਥੇ ਕਿੱਦਾਂ ਦੇ ਲੋਕ ਆ, ਕਿੰਨੀ ਮੁਹੱਬਤ ਵਾਲੇ ਆ, ਦਿਖਾਓ ਤਾਂ। ਕਮੀਆਂ ਕਿਹੜੇ ਦੇਸ਼ਾਂ ਵਿੱਚ ਨਹੀਂ ਹੁੰਦੀਆਂ, ਕਮੀਆਂ ਤੋਂ ਫਰੀ ਆ। ਤੁਸੀਂ ਆਪਣੀਆਂ ਇਕੱਲੀਆਂ ਕਮੀਆਂ ਨੂੰ ਹੀ ਉਜਾਗਰ, ਠੀਕ ਹੈ ਆਪਣੀਆਂ ਕਮੀਆਂ ਬਾਰੇ ਪਤਾ ਹੋਣਾ ਚਾਹੀਦਾ, ਪਰ ਆਪਣੀਆਂ ਖੂਬੀਆਂ ਵੀ ਦੱਸੋ, ਆਪਣੇ ਗੁਣ ਵੀ ਦੱਸੋ, ਜਿਹੜੇ ਸੇ ਲੋਕਾਂ ਵਿੱਚ ਮੁਹੱਬਤ ਵਾ, ਪਿਆਰ ਵਾ, ਸਤਿਕਾਰ ਵਾ, ਉਹਨਾਂ ਬਾਰੇ ਵੀ ਦੱਸੋ ਨਾ। ਐਵੇਂ ਮਾੜਾ ਮਾੜਾ ਨਾ ਦਿਖਾਓ। ਅਸੀਂ ਜਦੋਂ ਪਹਿਲੀ ਵਾਰ ਆਏ ਨਾ ਤੇ ਸਾਨੂੰ ਲੋਕਾਂ ਨੇ ਕਿਹਾ ਵੀ ਇੱਥੇ ਨਾ ਜਾਇਓ, ਇੱਥੇ ਤਾਂ ਬਈ ਬੜਾ ਡਰ ਦਾ ਵਪਾਰ ਵਾ। ਤੁਹਾਨੂੰ ਪਤਾ ਮੀਡੀਆ, ਵੈਸਟਰਨ ਮੀਡੀਆ, ਅਖਬਾਰਾਂ ਕਿੱਦਾਂ ਭਰੀਆਂ ਪਈਆਂ ਸੀਗੀਆਂ। ਅਸੀਂ ਲਾਹੌਰ ਗਏ ਤਾਂ ਬੜੀ ਹੈਰਾਨੀ ਹੋਈ ਕਿ ਸਵੇਰ ਨੂੰ 11 ਵਜੇ ਬਾਜ਼ਾਰ ਖੁੱਲ੍ਹ ਕੇ ਰਾਤ ਨੂੰ 12-1 ਵਜੇ ਤੱਕ ਬਾਜ਼ਾਰ ਖੁੱਲ੍ਹਦਾ। ਅਸੀਂ ਤਾਂ ਲੱਭਦੇ ਰਹੇ ਕਿੱਥੇ ਕੋ ਬੰਦੇ ਫਿਰਦੇ ਜਿਹੜੇ ਟਰੈਵਲ ਦਿੰਦੇ ਆ, ਤੇ ਲੱਭਦੇ ਰਹੇ, ਸਾਨੂੰ ਤਾਂ ਕਿਤੇ ਲੱਭੇ ਹੀ ਨਹੀਂ। ਸਾਨੂੰ ਤਾਂ ਉਹ ਲੱਭੇ ਆ ਜਿਹੜੇ ਬਾਂਹ ਫੜ ਕੇ ਕਹਿੰਦੇ ਸੀ ਵੀਰਾ ਜੀ ਘਰ ਆਓ, ਚਾਹ ਪੀ ਕੇ ਜਾਇਓ। ਸਾਨੂੰ ਤਾਂ ਲੱਭੇ ਇੱਥੋਂ ਪਿਆਰ ਮੁਹੱਬਤ ਬਹੁਤ ਵਾ। ਨਾਲੇ ਸਾਡੇ ਬਾਬੇ ਨਾਨਕ ਦੀ ਇਹ ਧਰਤੀ ਆ, ਕਿਉਂਕਿ ਬਾਬੇ ਨਾਨਕ ਦਾ ਉਪਦੇਸ਼ ਹੀ ਆ ਕਿ ਮਾਨਸ ਕੀ ਜਾਤ ਏਕੇ ਪਹਿਚਾਨ ਬੋ। ਸਾਰੀ ਉਸ ਪਰਮਾਤਮਾ ਦੀ ਖਲਕਤ ਵਾ ਜਿਹਦੇ ਵਿੱਚ ਕੋਈ ਬੈਰੀ ਨਹੀਂ, ਕੋਈ ਸਾਡਾ ਦੁਸ਼ਮਣ ਨਹੀਂ। ਸਾਨੂੰ ਤਾਂ ਬੜੀ ਖੁਸ਼ੀ ਆ ਮਿੱਤਰਾ। ਸਾਨੂੰ ਤਾਂ ਇੱਦਾਂ ਅਸੀਂ ਆਪਣੇ ਘਰ ਵਿੱਚ ਬੈਠ ਕੇ ਅਸੀਂ ਆਪਣੇ ਬਾਬਲ ਦੇ ਵਿਹੜੇ ਵਿੱਚ ਆ ਕੇ ਚੰਗਿਆਰੀਆਂ ਮਾਰਦੇ। ਇੱਕ ਪੈਗਾਮ, ਸਟਰੋਂਗ ਜਿਹਾ ਮੈਸੇਜ ਜਿਹੜਾ ਬਾਕੀ ਜਿਹੜੀਆਂ ਸੀਰੀਅਸ ਗੁਫ਼ਤਗੂ ਕਰਨ ਦਾ ਮਕਸਦ ਹੀ ਇਹ ਹੈਗਾ ਸੀ ਕਿ ਸਾਡੇ ਜਿਹੜੇ ਉੱਧਰ ਦੇ ਲੋਕ ਹੈਗੇ ਨੇ ਉਹਨਾਂ ਦੇ ਵਿਚਾਰ ਤੇ ਸਾਡੇ ਵਿਚਾਰ ਜਿਹੜੇ ਹੈਗੇ ਉਹ ਮਿਲਦੇ ਹੈਗੇ ਤੇ ਸਾਨੂੰ ਮਿਲਣਾ ਵੀ ਚਾਹੀਦਾ ਹੈਗਾ, ਤੇ ਸੀਰੀਅਸ ਗੁਫ਼ਤਗੂ ਕਰਨ ਦਾ ਇਹੀ ਮਕਸਦ ਸੀ। ਬਾਕੀ ਅਸੀਂ ਜਿਹੜਾ ਉਹ ਪੁੱਛਣਾ ਕਿ ਇੱਥੇ ਆ ਕੇ ਕਿਵੇਂ ਦਾ ਲੱਗ, ਤੁਸੀਂ ਆਪਣੀ ਗੁਫ਼ਤਗੂ 'ਚ ਦੱਸ ਦਿੱਤਾ। ਪੈਗਾਮ ਕੀ ਕਰੋਗੇ, ਮੈਸੇਜ ਕੀ ਰਿਕਾਰਡ ਕਰਾਓਗੇ? ਦੇਖੋ ਮੈਂ ਇੱਕ ਗੱਲ ਕਹਿਣਾ ਕਿ ਜੇ ਅਸੀਂ ਕਿਸੇ ਚੀਜ਼ ਨੂੰ ਸਦੀਆਂ ਤੋਂ, ਕਈ ਵਰ੍ਹਿਆਂ ਤੋਂ ਗਲਤ ਕਰਦੇ ਆ ਰਹੇ ਹਾਂ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਨੂੰ ਜਾਰੀ ਰੱਖੀਏ। ਜੇਕਰ ਸਾਨੂੰ ਕੁਝ ਸਿਆਸਤਦਾਨਾਂ ਨੇ ਗੁੰਮਰਾਹ ਕੀਤਾ ਵੀ ਇੱਥੇ ਇੱਦਾਂ ਨਹੀਂ ਇੱਦਾਂ ਆ, ਮੌਕਾ ਆ ਅਸੀਂ ਸਾਰੇ ਇਕੱਠੇ ਹੋਈਏ। ਕਿਉਂਕਿ ਨਬੀ, ਵਲੀ, ਪੀਰ, ਔਲੀਏ, ਗੁਰੂ, ਪੈਗੰਬਰ ਇਹ ਸਭ ਦੇ ਸਾਂਝੇ ਹੁੰਦੇ ਆ। ਕਦੀ ਪਰਿੰਦਿਆਂ ਨੂੰ ਤੇ ਹਵਾਵਾਂ ਨੂੰ ਵੰਡ ਕੇ ਦਿਖਾ ਲਿਓ। ਜੇ ਉਹਦੀ ਕਾਇਨਾਤ ਜਿਹੜੀ ਆ ਦਰਖਤ ਵਾ, ਇਹ ਦਰਖਤ ਕਿਸੇ ਧਰਮ ਦਾ ਨਹੀਂ। ਸੋ ਮਿੱਤਰ ਪਿਆਰਿਓ, ਗੱਲ ਇਹੀ ਆ, ਇਹਨਾਂ ਸੌੜੀਆਂ ਰਾਜਨੀਤੀਆਂ ਤੋਂ ਉੱਪਰ ਉੱਠੋ ਔਰ ਗੁਰੂ ਨਾਨਕ ਦੇ ਫਲਸਫੇ ਦੇ ਨਾਲ ਸਾਨੂੰ ਸਾਰਿਆਂ ਨੂੰ ਜੋੜਨਾ ਚਾਹੀਦਾ। ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ, ਕਿਸੇ ਦੀ ਗੱਲ ਨਾ ਸੁਣੋ, ਆ ਕੇ ਦੇਖੋ, ਆ ਕੇ ਦੇਖੋ ਤੇ ਫਿਰ ਦੇਖੋ ਕਿ ਮੁਹੱਬਤ ਕਿਹਨੂੰ ਕਹਿੰਦੀ ਹੈ। ਦੇਖੋ ਚੰਗੇ ਮਾੜੇ ਹਰ ਪਾਸੇ ਹੁੰਦੇ ਆ, ਠੀਕ ਹੈ ਜੀ। ਚੰਗਿਆਂ ਦੇ ਗੁਰੂ ਸਾਹਿਬ ਨੇ ਵੀ ਕਿਹਾ ਕਿ ਗੁਣਾ ਕਾ ਹੋਵੇ ਵਾਸਲਾ, ਕੱਢ ਬਾਸ ਲੀਜੇ, ਗੁਣਾਂ ਦੇ ਨਾਲ ਸਾਂਝ ਪਾਓ। ਐਬ ਤਾਂ ਆਪਣੇ ਵਿੱਚ ਬਹੁਤ ਹੁੰਦੇ ਆ, ਐਬਾਂ ਨੂੰ ਕੀ ਦੇਖਣਾ। ਸੋ ਮੈਂ ਸਾਰੇ ਦੇਸ਼ ਵਿਦੇਸ਼ਾਂ ਦੀ ਜਿੰਨੀ ਵੀ ਸੰਗਤ ਆ ਉਹਨੂੰ ਇਹ ਪੈਗਾਮ ਦਿੰਦਾ ਵੀ ਮਿੱਤਰੋ, ਬੇਖੌਫ ਹੋ ਕੇ ਆਓ, ਕੋਈ ਡਰ ਡੁੱਕਰ ਨਹੀਂ। ਇੱਥੇ ਤੁਹਾਡੇ ਆਪਣੇ ਆ, ਆਪਣੇ ਪਿਆਰੇ ਆ, ਔਰ ਬਹੁਤ ਵਧੀਆ ਸਿਕਿਉਰਿਟੀ ਦਾ ਸਿਸਟਮ ਆ। ਔਰ ਇੰਨਾ ਕੁ ਜਿਹੜੇ ਗੁਰਦੁਆਰੇ ਦੇ ਮੁਲਾਜ਼ਮ ਵੀ ਆ ਜਾਂ ਜਿਹੜੇ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਮੁਲਾਜ਼ਮ ਵੀ ਆ, ਦੇਖੋ ਤੁਸੀਂ ਹੁਣ ਸਿੱਖੀ ਨਾਲ ਸੰਬੰਧਿਤ ਨਹੀਂ, ਪਰ ਫਿਰ ਵੀ ਤੁਸੀਂ ਪੂਰੇ ਰੀਤੀ ਰਿਵਾਜਾਂ ਅਨੁਸਾਰ ਸਿਰ ਢੱਕ ਕੇ ਨੰਗੇ ਪੈਰੀਂ ਉਹਨੂੰ ਸਜਦਾ ਕਰ ਰਹੇ ਹੋ, ਉੱਥੇ ਖੜੇ ਹੋ, ਇੱਕ ਦੂਜੇ ਰਿਸਪੈਕਟ ਕਰ ਰਹੇ ਹੋ। ਸੋ ਇਹੀ ਪਾਕਿਸਤਾਨ ਦੀ ਖੂਬਸੂਰਤੀ ਆ। ਆਓ, ਦਿਲ ਖੋਲ੍ਹ ਕੇ ਆਓ। ਜਿਹੜੀ ਮੀਡੀਆ ਜਾਂ ਜਿਹੜੇ ਵਿਕਾਊ ਮੀਡੀਆ ਕਹਿ ਸਕਦਾ ਆ, ਯਕੀਨ ਨਾ ਕਰੋ ਉਹਨਾਂ 'ਤੇ। ਅਸੀਂ ਆਸਟ੍ਰੇਲੀਅਨ ਵਾਂ, ਅਸੀਂ ਕੋਈ ਕਿਸੇ ਤੋਂ ਲੈਣਾ ਨਹੀਂ, ਪਰ ਇੱਕ ਬਾਬੇ ਨਾਨਕ ਦੇ ਦਰ 'ਤੇ ਆ ਕੇ ਕਹਿੰਦੇ ਆ, ਬੜਾ ਸਕੂਨ ਮਿਲਦਾ ਔਰ ਬਹੁਤ ਹੀ ਮੁਹੱਬਤ ਵਾਲੇ ਲੋਕ ਆ। ਰੱਜ ਰੱਜ ਕੇ ਆਓ। ਮੈਨੂੰ ਤਾਂ ਇੱਕ ਹੀ ਵਾਰ ਹੋ ਗਿਆ ਆਉਂਦੇ ਨੂੰ, ਅਸੀਂ ਤਾਂ ਸਮਝ ਲਓ 6 ਮਹੀਨੇ ਬਾਅਦ ਫਿਰ ਆਉਣਾ ਹੀ ਆਉਣਾ ਆ। ਤੁਸੀਂ ਤਾਂ ਪਾਕਿਸਤਾਨੀ, ਪਾਕਿਸਤਾਨ ਮੇਰਾ ਘਰ ਵਾ ਆਪਣਾ। ਮੈਂ ਤਾਂ ਕਿਹਾ ਸੀ ਕਿ ਸਾਨੂੰ ਇੱਥੇ ਘਰ ਹੀ ਲੈ ਲੈਂਦੇ ਆ, ਨੈਸ਼ਨੈਲਿਟੀ ਲੈ ਕੇ ਘਰ ਹੀ ਲੈ ਲੈਂਦੇ ਆ। ਇਹ ਤਾਂ ਆਪਣੇ ਘਰ ਵਰਗਾ ਜਾਪਦਾ। ਬਹੁਤ ਸ਼ੁਕਰੀਆ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਬਾਕੀ ਜਿੰਨੇ ਵੀ ਆਪਣੇ ਇੰਡਸ ਟੀਵੀ ਦੇ ਜਿੰਨੇ ਵੀ ਬਈ ਇੰਡਸ ਟੀਵੀ, ਥੈਂਕ ਯੂ ਵੈਰੀ ਮੱਚ ਕਿ ਤੁਸੀਂ ਕੋਈ ਵੀ ਕੰਮ ਹੋਵੇ, ਕਿਤੇ ਵੀ ਕਿਸੇ ਤਰ੍ਹਾਂ ਦੀ ਪੱਤਰਕਾਰਤਾ ਹੋਵੇ, ਤੁਸੀਂ ਨਿਰਪੱਖ ਹੋ ਕੇ ਬਹੁਤ ਹੀ ਸਾਫ਼ ਤੇ ਸੱਚੀ ਸੁੱਚੀ ਕਰਦੇ ਹੋ। ਇਹ ਬਹੁਤ ਵੱਡੀ ਗੱਲ ਵਾ ਕਿ ਜਿੱਦਾਂ ਸਾਨੂੰ ਪਤਾ ਨਾ ਕਿ ਅੱਜ ਦੇ ਜ਼ਮਾਨੇ ਵਿੱਚ ਜੇ ਸੱਚ ਬੋਲੇਗਾ ਤੇ ਫਾਂਸੀ ਲੱਗਣ ਨੂੰ ਤਿਆਰ ਹੈ। ਔਰ ਤੁਸੀਂ ਜਿਹੜੀ ਇਹ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ ਨਾ, ਵੀ ਸੱਚ ਦਿਖਾਣਾ, ਸੱਚ ਬੋਲਣਾ ਤੇ ਸੱਚ ਸੁਣਨਾ, ਇਹਦੇ ਵਾਸਤੇ ਜਿੰਨੇ ਵੀ ਇੰਡਸ ਟੀਵੀ ਦਾ ਸਟਾਫ ਵਾ ਵਧਾਈ ਦਾ ਪਾਤਰ ਵਾ। ਬਾਬੇ ਨਾਨਕ ਮੂਹਰੇ ਇਹੀ ਅਰਦਾਸ ਵਾ ਕਿ ਤੁਹਾਨੂੰ ਸਾਰੇ ਸਟਾਫ ਨੂੰ, ਸਾਰੇ ਤੁਹਾਡੇ ਜਿੰਨੇ ਵੀ ਵਰਕਰ ਵਾ, ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ। ਇੱਦਾਂ ਹੀ ਗੁਰੂ ਨਾਨਕ ਦੇ ਦਰਦ ਘਰ ਦਾ ਸੱਚ ਦਾ ਹੋਕਾ ਦੁਨੀਆ ਨੂੰ ਦਿਖਾਉਂਦੇ ਰਹੋ। ਸਤਿਗੁਰ ਨਾਮ
ਹਾਂਜੀ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ ਤੇ ਅਸੀਂ ਇਸ ਵੇਲੇ ਫਰੂਕਾਬਾਦ ਸੱਚੇ ਸੌਦੇ ਮੌਜੂਦ ਹਾਂ ਤੇ ਸਾਡੇ ਨਾਲ ਗੁਰਪੁਰਬ ਦੀ ਤਕਰੀਬਾਤ ਵਾਸਤੇ ਇਹ ਮੁਖਤਲਿਫ ਵਿਦੇਸ਼ਾਂ ਵਿੱਚੋਂ ਸਾਡੇ ਜਿਹੜੇ ਇਹ ਸਿੱਖ ਭਾਈ ਜੇ ਉਹ ਇੱਥੇ ਪਹੁੰਚੇ ਹੋਏ ਨੇ। ਅਸੀਂ ਤੁਹਾਨੂੰ ਦੱਸਿਆ ਸੀ ਕਿ ਗੁਰਪੁਰਬ ਤੇ ਨਾ ਸਿਰਫ ਇੰਡੀਆ ਤੋਂ ਬਲਕਿ ਪੂਰੇ ਪਾਕਿਸਤਾਨ ਤੋਂ ਜਿਹੜੀਆਂ ਹੈਗੀਆਂ ਉਹ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਆਉਂਦੀਆਂ ਨੇ ਤੇ ਆ ਕੇ ਇੱਥੇ ਮੱਥਾ ਟੇਕਦੀਆਂ ਨੇ ਤੇ ਪਾਕਿਸਤਾਨ ਦੇ ਲੋਕਾਂ ਨਾਲ ਮਿਲਦੇ ਜੁਲਦੇ ਨੇ ਤੇ ਇੰਝ ਹੀ ਲੱਗਦਾ ਹੈ ਕਿ ਜਨਾਬ ਸਾਡੇ ਜਿਹੜੇ ਲੋਕ ਹੈਗੇ ਨੇ ਜਿੰਨੇ ਵੀ ਉਹ ਅਸੀਂ ਸਾਂਝੇ ਹਾਂ, ਸਾਡਾ ਕਲਚਰ ਜਿਹੜਾ ਹੈਗਾ ਉਹ ਸਾਂਝਾ ਹੈ। ਹੁਣ ਸਾਡੇ ਨਾਲ ਭਾਈ ਮੌਜੂਦ ਹੈ, ਇਸ ਨੂੰ ਪੁੱਛਦੇ ਹਾਂ ਕਿੱਥੋਂ ਆਏ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਕਿਹੜੀ ਥਾਂ ਤੋਂ ਆਏ ਹੋ ਤੇ ਕਦੋਂ ਆਏ ਹੋ? ਅਸੀਂ ਜੀ ਆਸਟ੍ਰੇਲੀਆ ਸਿਡਨੀ ਤੋਂ ਆਏ ਹਾਂ ਜੀ ਤੇ ਕੱਲ 3 ਤਰੀਕ ਨੂੰ ਵਾਹਗਾ ਬਾਰਡਰ ਅਟਾਰੀ ਤੋਂ ਕ੍ਰਾਸ ਕਰਕੇ ਕੱਲ ਸ਼ਾਮ ਨੂੰ ਨਨਕਾਣਾ ਸਾਹਿਬ ਜਨਮ ਸਥਾਨ ਪਹੁੰਚੇ ਸਨ। ਤੇ ਸਿਡਨੀ 'ਚ ਤੁਸੀਂ ਕੀ ਕਰਦੇ ਹੋ ਤੇ ਸਿਡਨੀ ਕਦੋਂ ਤੁਸੀਂ ਗਏ ਹੋ? 13 ਸਾਲ ਪਹਿਲਾਂ ਜੀ 2009 ਦੇ ਵਿੱਚ ਸਿਡਨੀ ਗਏ ਸੀਗੇ ਤੇ ਵੱਖ-ਵੱਖ ਕੰਮ ਕੀਤੇ, ਫੈਕਟਰੀ ਜੌਬ ਕੀਤੀ, ਟੈਕਸੀ ਚਲਾਈ, ਬੱਸ ਚਲਾ ਰਹੇ ਹਾਂ ਜੀ ਹੁਣ ਪਰਮਾਨੈਂਟ ਜੌਬ ਤੇ ਨਾਲ ਹੀ ਕਰੈਕਸ਼ਨਲ ਸਰਵਿਸ ਜੇਲ੍ਹ ਦੇ ਵਿੱਚ ਕੈਜੂਅਲ ਕੰਮ ਕਰ ਰਹੇ ਹਾਂ ਜੀ। ਅੱਛਾ। ਤੁਹਾਡਾ ਨਾਮ ਕੀ ਹੈ ਜੀ? ਪਵਿੱਤਰ ਸਿੰਘ ਬੋਪਾ ਰਾਏ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਤੁਸੀਂ ਕਿੰਨੀ ਵਾਰੀ ਆਏ ਹੋ? ਪਹਿਲੀ ਵਾਰ ਆਏ ਹਾਂ ਜੀ। ਅੱਛਾ, ਪਹਿਲੀ ਵਾਰੀ। ਫਿਰ ਤਾਂ ਤੁਹਾਡੇ ਕੋਲ ਇਹ ਪੁੱਛਣਾ ਬਣਦਾ ਹੈ ਕਿ ਕਿਵੇਂ ਦਾ ਲੱਗਾ ਹੈ ਪਾਕਿਸਤਾਨ? ਹਾਂਜੀ, ਬਹੁਤ ਹੀ ਵਧੀਆ ਲੱਗਿਆ ਜੀ ਤੇ ਕਿਉਂਕਿ ਮੇਰੇ ਨਾਨੀ ਜੀ ਪਾਕਿਸਤਾਨ ਸਾਈਡ ਤੋਂ ਸਨ ਤੇ ਹਮੇਸ਼ਾ ਦਿਲ ਦੇ ਵਿੱਚ ਚਾਹਨਾ ਸੀਗੀ ਕਿ ਆਪਣੇ ਪੂਰਵਿਆਂ ਦਾ ਜਗ੍ਹਾ ਦੇਖੀ ਜਾਵੇ। ਦਿਲ ਵਿੱਚ ਖਿੱਚ ਸੀ, ਸਾਖੀਆਂ ਸੁਣੀਆਂ ਹਨ ਗੁਰੂ ਸਾਹਿਬਾਂ ਦੀਆਂ, ਜਿਵੇਂ ਅੱਜ ਆਪਾਂ ਚੂੜਖਾਨਾ ਵਿਖੇ ਉਸ ਵਣ ਦੇ ਥੱਲੇ ਆਪਾਂ ਖੜ੍ਹੇ ਹਾਂ ਜਿੱਥੇ ਸੱਚਾ ਸੌਦਾ ਲੰਗਰ ਛਕਾਇਆ ਗੁਰੂ ਨਾਨਕ ਦੇਵ ਜੀ ਨੇ, ਤਾਂ ਫਿਰ ਉਹ ਸਰਗੁਣ ਸਰੂਪ ਦੇ ਵਿੱਚ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋ ਰਹੇ ਹਾਂ ਜੀ ਅੱਜ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਦੇ ਵਿੱਚ ਅਕਸਰ ਇਹ ਤਾਸੁਰ ਦਿੱਤਾ ਜਾਂਦਾ ਹੈਗਾ ਕਿ ਪਾਕਿਸਤਾਨ ਜਿਹੜਾ ਹੈਗਾ ਉਹ ਜਨਾਬ ਇੱਥੇ ਬਹੁਤ ਜ਼ਿਆਦਾ ਮਸਲੇ ਮਸਾਇਲ ਨੇ, ਇੱਥੇ ਦੇ ਪਾਕਿਸਤਾਨ ਆ ਕੇ ਲੋਕਾਂ ਨੂੰ ਅਕਸਰ ਕਹਿੰਦੇ ਸਾਨੂੰ ਪ੍ਰੋਬਲਮ ਵੀ ਹੈਗੀ ਆ, ਡੇਂਜਰ ਮੁਲਕ ਹੈ ਇਹ ਉਹ, ਕੋਈ ਇਵੇਂ ਦੀ ਫੀਲਿੰਗ ਆਈ ਤੁਹਾਨੂੰ? ਨਹੀਂ ਜੀ, ਹਜੇ ਤੱਕ ਕੁਛ ਇਹੋ ਜਿਹਾ ਮਹਿਸੂਸ ਨਹੀਂ ਹੋਇਆ, ਬਲਕਿ ਸਾਰੇ ਹੀ ਜਿਵੇਂ ਉੱਧਰ ਦੇ ਪੰਜਾਬ ਦੇ ਪਿੰਡ ਹਨ ਉਸੇ ਤਰ੍ਹਾਂ ਹੀ ਮਹਿਸੂਸ ਹੋ ਰਿਹਾ ਹੈ ਕਿਉਂਕਿ ਮੈਂ ਡਿਪਲੋਮਾ ਆਪਣਾ ਫਾਜ਼ਿਲਕਾ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਕੀਤਾ ਪੰਜਾਬ ਤੋਂ ਤੇ ਉਧਰ ਵੀ ਬਾਰਡਰ ਬੈਲਟ ਤੇ ਸਾਰੇ ਇਸੇ ਤਰ੍ਹਾਂ ਦੇ ਹੀ ਮਾਹੌਲ, ਇਸੇ ਤਰ੍ਹਾਂ ਦਾ ਹੀ ਕਲਚਰ ਤੇ ਇਸੇ ਤਰ੍ਹਾਂ ਦੇ ਲੋਕ ਹਨ। ਹਾਂਜੀ, ਕੋਈ ਸਭ ਤੋਂ ਵਧੀਆ ਸ਼ੈ ਜਿਹੜੀ ਤੁਹਾਨੂੰ ਇੱਥੇ ਲੱਗੀ ਹੋਵੇ ਹਾਲੇ ਤੱਕ, ਹੁਣ ਤੱਕ? ਇੱਕ ਦਿਨ ਹੋਇਆ ਹਾਲੇ ਤੁਹਾਨੂੰ? ਹਾਂਜੀ, ਹੈ ਇੱਕ ਦਿਨ ਹੋਇਆ, ਪਰ ਇੱਥੋਂ ਦਾ ਜੀ ਕੁਛ ਇੱਕ ਅਲੱਗ ਜਿਹੀ ਖੁਸ਼ਬੂ ਆਉਂਦੀ ਹੈ ਜੀ ਮਿੱਟੀ 'ਚੋਂ, ਉਹ ਮੈਨੂੰ ਮਹਿਸੂਸ ਹੋ ਰਹੀ ਹੈ ਜੀ ਕੱਲ੍ਹ ਤੋਂ ਕਿ ਅਲੱਗ ਉਹਦਾ ਹੀ ਇੱਕ ਅਲੱਗ ਸਵਾਦ ਆ ਰਿਹਾ ਉਹਦਾ ਹਵਾ ਦੇ ਵਿੱਚੋਂ, ਉਹ ਮਤਲਬ ਦੇਖੀ ਨਹੀਂ ਜਾ ਸਕਦੀ ਪਰ ਮਹਿਸੂਸ ਹੋ ਰਹੀ ਹੈ ਜੀ। ਹਾਂਜੀ, ਤੇ ਜੇ ਤੁਸੀਂ ਜਾਓਗੇ ਵਾਪਸ ਆਸਟ੍ਰੇਲੀਆ ਜਾ ਕੇ ਤੇ ਉੱਥੇ ਫਿਰ ਕੀ ਵਿਚਾਰ ਤੁਹਾਡੇ ਹੋਣਗੇ? ਤੁਸੀਂ ਉਹਨਾਂ ਨੂੰ ਕੀ ਕਹੋਗੇ ਜਾ ਕੇ ਕਿ ਯਾਰ ਪਾਕਿਸਤਾਨ ਦੇ ਵਿੱਚ ਜਿਹੜਾ ਨਾ ਇਹ ਸ਼ੈਵਾਂ ਜਿਹੜੀਆਂ ਹੈਗੀਆਂ ਉਹ ਇੱਥੇ ਨਹੀਂ? ਹਾਂਜੀ, ਕਿਉਂਕਿ ਜਿਵੇਂ ਅੱਜ ਰਮਨ ਭਾਈ ਸਾਹਿਬ ਨੇ ਦੱਸਿਆ ਕਿ ਇਹ ਸਪੈਸ਼ਲੀ ਇਹ ਸਥਾਨ ਸੱਚਾ ਸੌਦਾ 1947 ਤੋਂ ਬਾਅਦ 1993 ਵਿੱਚ ਸ਼ੁਰੂ ਹੋਇਆ ਹੈ ਦੁਬਾਰਾ ਤੇ ਆਪਣੇ ਕੋਲ ਸਾਰਿਆਂ ਕੋਲ ਇੱਕ ਗੋਲਡਨ ਅਪਰਚੂਨਿਟੀ, ਇੱਕ ਮੌਕਾ ਸਪੈਸ਼ਲੀ ਵਿਦੇਸ਼ ਵਿੱਚ ਰਹਿੰਦੇ ਪ੍ਰਵਾਸੀ ਸਿੱਖਾਂ ਲਈ ਕਿ ਇਸ ਸਥਾਨ ਦੇ ਦਰਸ਼ਨ ਕਰੋ, ਸੇਵਾ ਸੰਭਾਲ ਦੇ ਵਿੱਚ ਦਾਨ ਕਰੋ ਤੇ ਸਰਗੁਣ ਸਰੂਪ ਦੇ ਵਿੱਚ ਜਿਹੜੀਆਂ ਆਪਾਂ ਸਾਖੀਆਂ ਸੁਣੀਆਂ ਹਨ ਉਹਨੂੰ ਸਰਗੁਣ ਸਰੂਪ ਦੇ ਦਰਸ਼ਨ ਕਰਕੇ ਆਪਣੇ ਬੱਚਿਆਂ ਨੂੰ ਕਲਚਰ ਨਾਲ ਜੋੜੋ, ਸਿੱਖੀ ਨਾਲ ਜੋੜੋ ਤੇ ਉਸ ਅਸਥਾਨਾਂ ਨੂੰ ਦਿਖਾਓ। ਹਾਂਜੀ, ਬਹੁਤ ਸ਼ੁਕਰੀਆ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ। ਜੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ। ਤੁਸੀਂ ਵੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ। ਨਾਜ਼ਰੀਨ, ਅਸੀਂ ਇਸ ਵੇਲੇ ਸੱਚਾ ਸੌਦਾ ਮੌਜੂਦ ਹਾਂ ਤੇ ਆਸਟ੍ਰੇਲੀਆ ਤੋਂ ਆਈ ਸੰਗਤ ਜਿਹੜੀ ਹੈ ਉਹਨਾਂ ਦੇ ਨਾਲ ਕੁਝ ਪ੍ਰਾਹੁਣੇ ਜਿਹੜੇ ਸਾਡੇ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ
ਕੋਈ ਮਜ਼ੇਦਾਰ ਜੀਆਂ ਗੱਲਾਂ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਪਾਕਿਸਤਾਨ ਆ ਕੇ ਕਿਵੇਂ ਦਾ ਲੱਗ ਰਿਹਾ ਤੇ ਉਹਨਾਂ ਦੇ ਕੁਝ ਉਹਨਾਂ ਦੀ ਜ਼ਿੰਦਗੀ ਦੇ ਬਾਰੇ 'ਚ ਉਹਨਾਂ ਦੀ ਲਾਈਫ ਐਕਸਪੀਰੀਐਂਸਿਸ ਜਿਹੜੇ ਹੈਗੇ ਵੀ ਤੁਹਾਡੇ ਨਾਲ ਸ਼ੇਅਰ ਕਰਦੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ? ਕੀ ਹਾਲ ਚਾਲ? ਠੀਕ ਹੈ ਸਾਡਾ। ਨਾਮ ਕੀ ਹੈ ਤੁਹਾਡਾ? ਨਾਮ ਹੈਗਾ ਚਰਨ ਸੰਧੂ। ਚਰਨ ਸੰਧੂ। ਤੁਸੀਂ ਇਹ ਕਿੱਥੋਂ ਆਏ ਹੋ ਆਸਟ੍ਰੇਲੀਆ ਤੋਂ ਤੇ ਕੀ ਕਰਦੇ ਹੋ? ਅਸੀਂ ਮੈਲਬਨ ਤੋਂ ਆਏ ਹਾਂ। ਅਸੀਂ ਉੱਥੇ ਨਰਸਿੰਗ ਕਰਦੇ ਹਾਂ ਤੇ 10ਵੇਂ ਮਹੀਨੇ 'ਚ ਮੈਂ ਰਿਟਾਇਰਮੈਂਟ ਲਿਆ। ਤੇ ਰਿਟਾਇਰਡ ਹੋ ਗਏ ਹੋ? ਹੁਣੇ ਹੋਇਆ ਰਿਟਾਇਰ। 35 ਸਾਲ ਕੰਮ ਕੀਤਾ ਸਾਰੇ ਹਸਪਤਾਲਾਂ 'ਚ, ਰਾਇਲ ਚਿਲਡਰਨਸ, ਰਾਇਲ ਵੂਮਨਸ ਤੇ ਬਲੱਡ ਬੈਂਕ ਜਿੱਥੇ ਡੋਨੇਟ ਕਰਦੇ ਲਓ ਉੱਥੇ ਵੀ ਕੰਮ ਕੀਤਾ 4 ਸਾਲ। ਮੇਰਾ ਬ੍ਰਦਰ 1976 ਗਿਆ ਸੀਗਾ ਆਸਟ੍ਰੇਲੀਆ ਪੜ੍ਹਨ ਵਾਸਤੇ। ਫਿਰ ਉਸ ਤੋਂ ਬਾਅਦ ਅਸੀਂ ਪਹਿਲਾਂ ਮੈਂ ਗਈ, ਫਿਰ ਮੇਰੀ ਵੱਡੀ ਭੈਣ ਆਈ ਤੇ ਫਿਰ ਮੇਰੀ ਛੋਟੀ ਭੈਣ ਉੱਥੇ PhD ਕਰਨ ਆਈ ਸੀ ਤੇ ਉਹ ਵੀ ਉੱਥੇ ਰਹਿੰਦੇ। ਸਾਡੀ ਮਾਤਾ ਜੀ ਵੀ ਰਹਿੰਦੇ ਆ ਮੈਲਬਨ 'ਚ। ਉਹਨਾਂ ਦੀ ਏਜ ਹੈਗੀ 85 ਇਅਰਸ ਤੇ ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਕਿੰਨੀ ਵਾਰੀ ਆਏ ਹੋ? ਇਹ ਪਹਿਲੀ ਵਾਰ ਆਏ। ਅੱਛਾ। ਪਹਿਲੀ ਵਾਰ ਆਏ ਤੇ ਕੱਲ ਜਦੋਂ ਉਹ ਜਿਹੜੇ ਹਾਈਵੇ ਵੇਖੇ ਜਿੱਥੋਂ ਸਾਨੂੰ ਵਾਗਾ ਬਾਰਡਰ ਤੋਂ ਪਿਕ ਕੀਤਾ, ਹੈਰਾਨ ਹੋ ਗਏ ਕਿੰਨੇ ਸੋਹਣੇ। ਸੋ ਬਹੁਤ ਫਰਕ ਆ ਉਹਦੇ ਨਾਲੋਂ, ਪਰ ਇਹਨਾਂ ਦਾ ਐਟਮੋਸਫੀਅਰ ਵਾਸ ਵੈਰੀ ਨਾਈਸ। ਵੀ ਵਾਸ ਸੋ ਹੈਪੀ ਦੈਟ ਵੀ ਕੇਮ ਟੂ ਪਾਕਿਸਤਾਨ। ਇਟ ਵਾਸ ਅ ਜੋਏ। ਜਦੋਂ ਅਸੀਂ ਨਨਕਾਣਾ ਸਾਹਿਬ ਪਹਿਲਾਂ ਗਏ ਉਹ ਗੁਰਦੁਆਰੇ ਦੇ, ਅਸੀਂ ਆਖਿਆ ਵਾਹਿਗੁਰੂ ਨੇ ਸਾਨੂੰ ਇੱਥੇ ਪਹੁੰਚਾਤਾ। ਸ੍ਰੀ ਵਾਹਿਗੁਰੂ। ਆਨੰਦ ਕਰੋ ਮਿਲ ਸੁੰਦਰ ਨਾਰੀ। ਆਨੰਦ ਕਰੋ ਮਿਲ ਸੁੰਦਰ ਨਾਰੀ। ਆਨੰਦ ਕਰੋ ਮਿਲ, ਆਨੰਦ ਕਰੋ ਮਿਲ, ਆਨੰਦ ਕਰੋ ਮਿਲ ਸੁੰਦਰ ਨਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ। ਆਨੰਦ ਕਰੋ ਮਿਲ ਸੁੰਦਰ ਨਾਰੀ। ਆਨੰਦ ਕਰੋ ਮਿਲ ਸੁੰਦਰ ਨਾਰੀ। ਆਨੰਦ ਕਰੋ ਮਿਲ ਸੁੰਦਰ ਨਾਰੀ।
बिना हर सिमरत किल विख सब नाशे ताप पाप सरताप विनाशे ताप पाप सरताप विनाशे हर सिमरत किल विख सब नाशे हर सिमरत किल विख सब नाशे आनंद करो मिल आनंद करो मिल आनंद करो मिल सुंदर नारी आनंद करो मिल सुंदर नारी आनंद करो मिल सुंदर नारी कोई नानक मेरे बैठ सवारी कोई नानक मेरे बैठ सवारी गुरु नानक मेरे गुरु नानक मेरे गुरु नानक मेरे बैठ सवारी आनंद करो मिल सुंदर नारी आनंद करो मिल सुंदर नारी आनंद करो मिल आनंद करो मिल आनंद करो मिल सुंदर नारी गुरु नानक मेरी पैर सवारी कुर्बान तेरे नाम नो कुर्बान तेरे नाम नो हमारे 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 कुर्बान तेरे नाम नो कुर्बान तेरे नाम नो हमारे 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 तेरे नाम नो कुर्बान तेरे नाम नो तेरा
ਤੁਧ ਸੰਸਾਰ ਉਪਾਇਆ ਸਿਰ ਸਿਰ ਨਾ ਨਾ ਜਾਣਾ ਤੇਰੇ ਨਾਨਕ ਸਾਰ ਨਾ ਜਾਣਾ ਤੇਰੇ ਨਾਨਕ ਸਾਰ ਨਾ ਪ੍ਰੇਮ ਪਟੋਇਆ ਧਨ ਨਾਨਕ ਤੇਰੀ ਵੱਡੀ ਕਮਾਈ ਧਨ ਨਾਨਕ ਤੇ ਵੱਡੀ ਕਮਾਈ ਧਨ ਨਾਨਕ ਤੇ ਵੱਡੀ ਕਮਾਈ
ਹਾਂਜੀ ਜੀ, ਸਾਡੇ ਚੈਨਲ ਦਾ ਜਿਹੜਾ ਹੈੱਡ ਆਫਿਸ ਹੈ ਜਿੱਦਾਂ ਤੁਸੀਂ ਜਾਣਦੇ ਹੋ ਕਿ ਉਹ ਬ੍ਰਿਸਬੇਨ ਦੇ ਵਿੱਚ ਹੀ ਹੈਗਾ ਤੇ ਬ੍ਰਿਸਬੇਨ ਦੇ ਜਿਹੜੇ ਪ੍ਰਾਹੁਣੇ ਹੈਗੇ ਨੇ ਉਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਪਾਕਿਸਤਾਨ ਦੀ ਧਰਤੀ ਦੇ ਵਿੱਚ ਫਰੂਕਾਬਾਦ 'ਚ ਸੱਚਾ ਸੌਦਾ 'ਚ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਬਹੁਤ ਵਧੀਆ ਜੀ। ਕੀ ਨਾਂ ਹੈ ਤੁਹਾਡਾ? ਮੇਰਾ ਨਾਮ ਹਰਜੀਤ ਸਿੰਘ ਜੀ। ਅੱਛਾ, ਜਿੱਦਾਂ ਕਿ ਮੈਨੂੰ ਦੱਸਿਆ ਕਿ ਬ੍ਰਿਸਬੇਨ ਦੇ ਵਿੱਚ ਜਿਹੜੇ ਆ ਉਹ ਸਾਡੇ ਪ੍ਰਾਹੁਣੇ ਨੇ, ਸਾਡਾ ਆਫਿਸ ਵੀ ਉੱਥੇ ਹੀ ਹੈ ਹਾਂਜੀ। ਤੇ ਪਾਕਿਸਤਾਨ ਤੁਸੀਂ ਪਹਿਲੀ ਵਾਰੀ ਆਏ ਹੋ? ਹਾਂਜੀ, ਮੈਂ ਪਹਿਲੀ ਵਾਰੀ ਆਇਆ। ਪਹਿਲੀ ਵਾਰੀ ਪਾਕਿਸਤਾਨ ਆਏ ਹੋ? ਤੁਸੀਂ ਵੀ? ਮੈਂ ਦੂਸਰੀ ਵਾਰੀ ਆਏ। ਅੱਛਾ, ਪਹਿਲੀ ਵਾਰੀ ਤੁਸੀਂ ਪਾਕਿਸਤਾਨ ਆਏ ਹੋ, ਇਹ ਦੱਸੋ ਕਿ ਇੱਥੇ ਆਂਦੇ ਹੀ ਜਿਹੜਾ ਸਾਨੂੰ ਸਭ ਤੋਂ ਪਹਿਲੀ ਜਿਹੜੀ ਫੀਲਿੰਗ ਆਈ ਹੈ ਕਿ ਯਾਰ ਇਹ ਪਾਕਿਸਤਾਨ ਦੀ ਅੱਛੀ ਚੀਜ਼ ਹੈ? ਫੀਲਿੰਗ ਇਹ ਆ ਕਿ ਆਪਣੇ ਦੇਸ਼ ਵਰਗੀ ਫੀਲਿੰਗ ਹੀ ਆਈ ਹੈ। ਕੋਈ ਇੱਥੇ ਉਪਰਾਪਨ ਨਹੀਂ ਲੱਗਿਆ। ਆਸਟ੍ਰੇਲੀਆ ਵਰਗੀ? ਆਸਟ੍ਰੇਲੀਆ ਵੀ ਕਹਿ ਸਕਦੇ ਹੋ, ਪਰ ਆਪਣਾ ਹੀ ਦੇਸ਼ ਆ, ਆਪਣੇ ਹੀ ਲੋਕ ਨੇ ਤੇ ਬੜੀ ਵਧੀਆ ਫੀਲਿੰਗ ਆਈ ਹੈ। ਬਹੁਤ ਵਧੀਆ ਸਵਾਗਤ ਕੀਤਾ। ਪਹਿਲੀ ਫਸਟ ਐਂਟਰੈਂਸ ਤੇ ਬਹੁਤ ਵੈਲਕਮ, ਹਾਰਡਲੀ ਵੈਲਕਮ ਕੀਤਾ ਉਹਨਾਂ ਨੇ ਤੇ ਬਹੁਤ ਵਧੀਆ ਫੀਲਿੰਗ ਆਈ ਸੀ। ਅੱਛਾ, ਥੋੜ੍ਹਾ ਮੈਨੂੰ ਤੁਸੀਂ ਆਪਣੇ ਬਾਰੇ 'ਚ ਦੱਸੋ ਕਿ ਤੁਸੀਂ ਉੱਥੇ ਕੀ ਕਰਦੇ ਹੋ ਬ੍ਰਿਸਬੇਨ 'ਚ ਤੇ ਕਿੰਨੇ ਅਰਸਾ ਹੋ ਗਿਆ ਤੁਹਾਨੂੰ ਉੱਥੇ ਗਏ, ਸ਼ਿਫਟ ਹੋਏ? ਮੈਨੂੰ ਇੰਡੀਆ ਤੋਂ ਆਸਟ੍ਰੇਲੀਆ ਗਏ ਨੂੰ 14 ਸਾਲ ਹੋ ਗਏ ਆ ਤੇ ਮੈਂ ਉੱਥੇ ਐਜ਼ ਅ ਟਰੱਕ ਡਰਾਈਵਰ ਜੌਬ ਕਰਦਾ ਤੇ ਬਾਕੀ ਮੇਰੀ ਫੈਮਿਲੀ ਪੇਰੈਂਟਸ ਇਨ ਇੰਡੀਆ ਹੀ ਨੇ ਤੇ ਮੇਰੇ ਬੱਚੇ ਤੇ ਮੇਰੀ ਵਾਈਫ ਆਸਟ੍ਰੇਲੀਆ ਵਿੱਚ। ਅੱਛਾ, ਗੁਰਪੁਰਬ ਦੇ ਤੁਸੀਂ ਅਕਸਰ ਚੀਜ਼ਾਂ ਦੇਖੀਆਂ ਹੋਣਗੀਆਂ ਟੀਵੀ ਤੇ ਜਾਂ ਚੈਨਲਸ ਤੇ ਮੁxtਲਿਫ ਤਕਰੀਬਨ, ਕੀ ਐਕਸਾਈਟਮੈਂਟ ਹੈ ਕਿ ਯਾਰ ਉਹ ਹੋਣ ਜਾ ਰਿਹਾ ਹੈ ਕਿ ਉਸ ਤੋਂ ਬਾਅਦ ਜਿੱਦਾਂ ਸਾਨੂੰ ਅਸੀਂ ਜੇ ਜਾਈਏ ਮੱਕਾ ਜਾਂ ਮਦੀਨਾ ਤੇ ਸਾਨੂੰ ਐਕਸਾਈਟਮੈਂਟ ਹੁੰਦੀ ਕਿ ਯਾਰ ਉਸ ਤਰ੍ਹਾਂ ਤੁਹਾਡੇ ਲਈ ਤੇ ਇਹ ਜਿਹੜੀ ਸਥਾਨ ਹੈਗਾ ਹੈ, ਜਿਹੜੀ ਇਹ ਧਰਤੀ ਹੈਗੀ ਹੈ, ਉਹ ਬਿਲਕੁਲ ਇਸ ਤਰੀਕੇ ਦੀ ਫਿਲਮ ਕਿ ਉਸ ਤੋਂ ਸ਼ਾਇਦ ਤੁਸੀਂ ਜ਼ਿਆਦਾ ਹੀ ਕਰਦੇ ਹੋ ਤੇ ਉਹ ਫਿਰ ਤੁਹਾਨੂੰ ਉਹਦੀ ਫੀਲਿੰਗ ਜਾਂ ਐਕਸਾਈਟਮੈਂਟ ਉਹ ਕੀ ਉਹਨੂੰ ਲਫ਼ਜ਼ਾਂ 'ਚ ਕਿਵੇਂ ਬਿਆਨ ਕਰੋ? ਫੀਲਿੰਗ ਤਾਂ ਬੋਲ ਕੇ ਨਹੀਂ ਦੱਸੀ ਜਾ ਸਕਦੀ, ਪਰ ਇਹ ਆ ਕਿ ਪੂਰੇ ਆਲ ਓਵਰ ਵਰਲਡ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਨੇ ਅਸੀਂ ਰੋਜ਼ ਹੀ ਅਰਦਾਸ ਕਰਦੇ ਹਾਂ ਕਿ ਨਨਕਾਣਾ ਸਾਹਿਬ ਦੇ ਦਰਸ਼ਨ ਦਿਦਾਰੇ ਤੇ ਜਿਹੜੇ ਵੀ ਗੁਰਦੁਆਰੇ ਇੱਧਰ ਰਹਿ ਗਏ ਨੇ ਉਹਨਾਂ ਦੇ ਦਰਸ਼ਨ ਦਿਦਾਰੇ ਬਖਸ਼ੋ ਤੇ ਅਸੀਂ ਲੱਕੀ ਹਾਂ ਕਿ ਵਾਹਿਗੁਰੂ ਨੇ ਸਾਨੂੰ ਮੌਕਾ ਦਿੱਤਾ ਵਾ ਤੇ ਦਰਸ਼ਨ ਕਰਨ ਆਏ ਹਾਂ। ਤੇ ਗੁਰਪੁਰਬ ਤਾਂ ਅਸੀਂ ਪਿੱਛੇ ਇੰਡੀਆ 'ਚ ਵੀ ਆਸਟ੍ਰੇਲੀਆ 'ਚ ਵੀ ਮਨਾਈਦੇ ਆ, ਪਰ ਫਸਟ ਟਾਈਮ ਗੁਰੂ ਨਾਨਕ ਦੇਵ ਜੀ ਜਿੱਥੇ ਸਿੱਖੀ ਦੀ ਜੜ ਲੱਗੀ ਆ ਉੱਥੇ ਮਨਾਉਣ ਵਾਸਤੇ ਪਹਿਲੀ ਵਾਰੀ ਆਏ ਆ ਤੇ ਵੱਖਰਾ ਹੀ ਇੱਕ ਐਕਸਾਈਟਮੈਂਟ ਆ। ਸੱਚਾ ਸੌਦਾ ਜੀ ਬਾਰੇ ਤੁਸੀਂ ਜਾਣਦੇ ਹੋਵੋਗੇ ਕਿ ਜਿਹੜੀ ਤਾਰੀਖ ਦੀ ਹਿਸਟਰੀ ਜਿਹੜੀ ਹੈ, ਬਾਬੇ ਹੋਰਾਂ ਨੇ ਜਦੋਂ ਜਿਹੜਾ ਲੰਗਰ ਹੈਗਾ ਉਹਦਾ ਇੱਕ ਨੀਂਹ ਰੱਖੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਬਿਨਾਂ ਕਿਸੇ ਨਸਲ ਤੋਂ ਬਿਨਾਂ ਕਿਸੇ ਰੰਗ ਤੋਂ ਸਾਰੇ ਲੋਕਾਂ ਵਾਸਤੇ ਜਿਹੜਾ ਲੰਗਰ ਦਾ ਇੱਕ ਇਜਰਾ ਕੀਤਾ ਸੀ, ਉਹਦੇ ਬਾਰੇ 'ਚ ਤੁਹਾਡੇ ਕੀ ਖਿਆਲਾਤ ਨੇ? ਬੜੀ ਵਧੀਆ। ਉਹ ਸਟਿਲ ਜਦੋਂ ਤੋਂ ਬਾਬੇ ਨਾਨਕ ਨੇ ਉਹ 20 ਰੁਪਏ ਦਾ ਲੰਗਰ ਸ਼ੁਰੂ ਕੀਤਾ ਉਹ ਅੱਜ ਤੱਕ ਚੱਲ ਰਿਹਾ ਤੇ ਉਹ 20 ਰੁਪਏ ਨਹੀਂ ਮੁੱਕਣ ਡੇ ਅਜੇ, ਤੇ ਉਹਦਾ ਵਿਆਜ ਹੀ ਚੱਲੀ ਜਾ ਰਿਹਾ ਬਸ। ਅਜੇ ਉਹ 20 ਮੂਲ ਤੇ ਅਜੇ ਅਸੀਂ ਛੇੜਿਆ ਹੀ ਨਹੀਂਗਾ। ਸਾਰੇ ਵਰਲਡ 'ਚ ਜਿੱਥੇ ਵੀ ਤੁਸੀਂ ਦੇਖ ਲਓ ਕੁਦਰਤੀ ਆਫਤ ਕੋਈ ਆਉਂਦੀ ਆ, ਕਿਤੇ ਸੈਲਾਬ ਆਉਂਦਾ, ਕੋਈ ਅਰਥਕੁਏਕ, ਕੁਛ ਵੀ ਵਾਟਐਵਰ, ਹਰ ਥਾਂ ਤੇ ਸਿੱਖ ਉਹ ਬਾਬੇ ਨਾਨਕ ਦਾ ਲੰਗਰ ਲੈ ਕੇ ਪਹੁੰਚ ਜਾਂਦੇ ਆ ਤੇ ਅਜੇ ਵੀ ਚੱਲ ਰਿਹਾ ਉਹ ਸਾਰਾ ਕੁਝ ਜਿਹੜਾ ਬਾਬੇ ਨਾਨਕ ਨੇ ਨਹੀਂ ਰੱਖੀ ਸੀ। ਸਟਿਲ ਅਸੀਂ ਉਹਨੂੰ ਅੱਗੇ ਵਧਾ ਰਹੇ ਹਾਂ। ਕੀ ਮੈਸੇਜ, ਕੋਈ ਪੈਗਾਮ ਜਿਹੜੇ ਤੁਹਾਨੂੰ ਦੇਖ ਰਹੇ ਨੇ ਤੁਹਾਡੇ ਭਾਈ ਉੱਥੇ ਨੇ ਆਸਟ੍ਰੇਲੀਆ 'ਚ? ਪੈਗਾਮ ਇਹੀ ਆ ਕਿ ਜ਼ਰੂਰ ਆਓ ਇੱਕ ਵਾਰੀ ਆਪਣੀ ਲਾਈਫ ਦੇ ਵਿੱਚ। ਮੈਂ ਵੀ ਫਸਟ ਟਾਈਮ ਆਇਆ ਹਾਂ ਤੇ ਇੱਕ ਐਕਸਾਈਟਮੈਂਟ ਸੀਗੀ ਕਿ ਪਤਾ ਨਹੀਂ ਕਿੱਦਾਂ ਦਾ ਉੱਥੇ ਜਾ ਕੇ ਹੋਏਗਾ, ਬਟ ਇੱਕ ਡਿਫਰੈਂਟ ਕਾਈਂਡ ਆਫ ਫੀਲਿੰਗ ਆ ਇੱਥੇ। ਤੇ ਜ਼ਰੂਰ ਜੇ ਟਾਈਮ ਕੱਢੋ, ਕੰਮ ਕਾਰ ਤਾਂ ਸਾਰੀ ਉਮਰ ਹੀ ਅਸੀਂ ਕਰਨੇ ਆ, ਪਰ ਇੱਕ ਵਾਰੀ ਟਾਈਮ ਜ਼ਰੂਰ ਕੱਢੋ, ਜ਼ਰੂਰ ਆ ਕੇ ਇੱਥੇ ਜਿੱਥੇ ਬਾਬੇ ਨਾਨਕ ਨੇ ਜਨਮ ਲਿਆ, ਜਿੱਥੋਂ ਸਾਡੇ ਸਿੱਖੀ ਦੀ ਨੀਂਹ ਰੱਖੀ ਗਈ ਆ, ਇੱਕ ਵਾਰੀ ਆ ਕੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਰ ਕੋਈ ਨੂੰ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈ। ਅਸੀਂ ਸੱਚਾ ਸੌਦਾ ਮੌਜੂਦ ਹਾਂ। ਸਾਡੇ ਨਾਲ ਜਿਹੜੇ ਹੈਗੇ ਨੇ ਸੰਗਤਾਂ ਜਿਹੜੀਆਂ ਆਸਟ੍ਰੇਲੀਆ 'ਚੋਂ ਆਈਆਂ ਨੇ, ਉਸ ਤੋਂ ਬਾਅਦ ਦੂਸਰੀਆਂ ਵਿਦੇਸ਼ਾਂ ਕੰਟਰੀਆਂ 'ਚੋਂ ਆਈਆਂ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰਾ ਜੀ, ਕੀ ਹਾਲ ਚਾਲ ਨੇ? ਬਿਲਕੁਲ ਠੀਕ, ਤੁਸੀਂ ਸੁਣਾਓ? ਬਸ ਬਿਲਕੁਲ ਠੀਕ ਹੈ ਜੀ। ਤੁਸੀਂ ਜੀ ਕੀ ਨਾਮ ਹੈ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਹਰਦੀਪ ਵਿਰਕ ਜੀ, ਮੈਂ ਕੇਨਸ ਤੋਂ ਆਸਟ੍ਰੇਲੀਆ ਤੋਂ ਆਇਆ ਜੀ। ਅੱਛਾ, ਤੁਸੀਂ? ਮੈਂ ਸਿਡਨੀ ਤੋਂ ਆਇਆ ਜੀ, ਮੇਰਾ ਨਾਮ ਮਨੂਰ ਸਿੰਘ ਹੈ ਅੱਛਾ, ਤੇ ਮੈਂ ਦੂਜੀ ਵਾਰੀ ਆਇਆ ਇੱਥੇ ਆਪਣੇ ਨਨਕਾਣਾ ਸਾਹਿਬ ਗੁਰੂਆਂ ਦੇ ਦਰਸ਼ਨ ਕਰਨ ਦੇ ਲਈ। ਮਨ ਦੇ ਵਿੱਚ ਸੀਗਾ ਤੇ
ਫਿਰ ਦੂਸਰੀ ਵਾਰੀ ਰਮਨ ਭਾਜੀ ਹੁਣਾਂ ਨੇ ਵੀ ਇਹਨਾਂ ਦਾ ਪ੍ਰੋਗਰਾਮ ਦੇਖ ਕੇ ਸਾਨੂੰ ਦੂਜੀ ਵਾਰੀ ਆਉਣ ਨੂੰ ਮਨ ਕੀਤਾ। ਅੱਛਾ ਸਰ, ਸਭ ਤੋਂ ਪਹਿਲਾਂ ਤੇ ਕੀ ਵਜ੍ਹਾ ਹੈ ਕਿ ਪਾਕਿਸਤਾਨ ਦੀ ਗੱਲ ਹੋਵੇ ਜਾਂ ਇੰਡੀਆ ਦੀ ਗੱਲ ਹੋਵੇ ਤੇ ਸਾਨੂੰ ਜਿਹੜਾ ਉਹ ਦੋ ਰਵਾਇਤੀ ਹਰੀਫ ਇੱਦਾਂ ਦੇ ਲਫ਼ਜ਼ਾਂ ਦੇ ਨਾਲ, ਦੋ ਦੁਸ਼ਮਣ ਦੇਸ਼ ਇੱਦਾਂ ਦੇ ਲਫ਼ਜ਼ਾਂ ਦੇ ਨਾਲ, ਉਹ ਖੇਡ ਦਾ ਮੈਦਾਨ ਹੋਵੇ, ਉਹ ਕੋਈ ਵੀ ਮੈਦਾਨ ਹੋਵੇ, ਉਹ ਸਾਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕੀਤਾ ਜਾਂਦਾ। ਤੁਸੀਂ ਕੀ ਸਮਝਦੇ ਹੋ, ਤੁਹਾਡੇ ਦੇ ਬਾਰੇ ਕੀ ਵਿਚਾਰ ਨੇ? ਵੀਰ ਜੀ, ਜਦੋਂ ਸਿਆਸਤਾਂ ਇਨਸਾਨ ਉੱਤੇ ਭਾਰੀ ਹੋ ਜਾਣ ਨਾ ਔਰ ਲੋਕ ਸਿਰਫ ਆਪਣੇ ਫਾਇਦੇ ਨੁਕਸਾਨਾਂ ਵਾਸਤੇ ਦੇਖਣ, ਉਦੋਂ ਇਹ ਇਲਾਕੇ ਜਿਹੜੀ ਵੰਡ ਹੋਈ ਸੀ ਨਾ, ਇਹ ਹਿੰਦੁਸਤਾਨ ਤੇ ਪਾਕਿਸਤਾਨ ਦੀ ਨਹੀਂ ਹੋਈ ਸੀ, ਇਹ ਪੰਜਾਬ ਵੰਡਿਆ ਗਿਆ ਸੀਗਾ। ਇਹ ਇੱਕ ਤਹਿਜ਼ੀਬ ਵੰਡੀ ਗਈ ਸੀਗੀ, ਪੰਜਾਬੀਅਤ ਵੰਡੀ ਗਈ ਸੀਗੀ। ਸੋ ਇਹ ਸਿਆਸਤਾਂ ਦੀ ਭੇਟ ਅੱਗੇ ਵੀ ਚੜ੍ਹਦਾ ਆਇਆ ਔਰ ਹੁਣ ਵੀ ਇਹ ਸਿਆਸਤਾਂ ਦੀ ਭੇਟ ਚੜ੍ਹ। ਔਰ ਸਫ਼ਰ ਕੌਣ ਕਰ ਰਹੇ ਨੇ, ਇਹਦੇ ਵਿੱਚ ਨੁਕਸਾਨ ਕਿਹਨਾਂ ਦਾ ਆ? ਆਮ ਆਵਾਮ ਦਾ, ਜਿਹੜੀ ਇੱਕ ਦੂਜੇ ਨੂੰ ਸ਼ਿੱਦਤ ਤੋਂ ਮੁਹੱਬਤ ਕਰਦੇ ਨੇ, ਉਹ ਇੱਕ ਦੂਜੇ ਤੋਂ ਸਫ਼ਰ ਕਰ ਰਹੇ ਨੇ। ਸੋ ਇਸ ਜਿਹੜੀਆਂ ਸੌੜੀਆਂ ਸਿਆਸਤਾਂ ਹੈ ਨਾ, ਜਿੱਦਾਂ ਅੰਮ੍ਰਿਤਾ ਪ੍ਰੀਤਮ ਨੇ ਕਿਹਾ ਸੀ ਨਾ ਕਿ ਦੇਸ਼ ਨੂੰ ਵੰਡ ਲਿਆ, ਇਹ ਵਾਕਈ ਵੰਡ ਲਿਆ ਸੀਗਾ। ਇੱਕ ਰੋਈ ਸੀ ਤੀ ਪੰਜਾਬ ਦੀ, ਜੇ ਲਿਖ ਲਿਖ ਪਾਏ ਬਹਿਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਕਹਿਣ। ਅੱਜ ਵਾਰਿਸ ਸ਼ਾਹ ਨੇੜੇ ਹੀ ਆ, ਜੜਿਆਲਾ ਸ਼ੇਰ ਖਾਂ ਨੇੜੇ ਹੀ ਆ, ਇੱਥੋਂ ਵਾਰਿਸ ਸ਼ਾਹ ਦੀ ਕਬਰ, ਔਰ ਉਹਦੇ ਕੋਲ ਸਾਡੇ ਸਤਿਗੁਰਾਂ ਦਾ ਇਹ ਦਰ ਸੱਚਾ ਸੌਦਾ। ਕੀ ਕਹਿ ਸਕਦੇ ਹਾਂ, ਅਫਸੋਸ ਹੀ ਕਰ ਸਕਦੇ ਹਾਂ ਕਿ ਜੋ ਵਰਤਾਰਾ ਹੋਇਆ ਬਹੁਤ ਅਫਸੋਸਜਨਕ ਹੋ ਗਿਆ, ਉਹ ਵੰਡ ਹੋ ਗਈ ਹੈ, ਠੀਕ ਹੈ। ਹੁਣ ਅਸੀਂ ਉਹ ਤੋਂ ਮੂੰਹ ਨਹੀਂ ਮੋੜ ਸਕਦੇ। ਉਸ ਵੰਡ ਦੇ ਵਿੱਚ ਨੁਕਸਾਨ ਵੀ ਬਹੁਤ ਹੋਇਆ। ਵੀਰ ਜੀ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਆਮ ਬੰਦੇ ਦੇ ਵਿੱਚ ਮੁਹੱਬਤ ਇੱਕ ਦੂਜੇ ਨਾਲ ਹੋਣ ਦੇ ਬਾਵਜੂਦ ਵੀ ਇਹ ਜਿਹੜੇ ਡਾਇਲੋਗ ਵਾ ਜਾਂ ਇਹ ਬਰਫ਼ ਕਿਉਂ ਨਹੀਂ ਪਿਘਲ ਰਹੀ। ਪ੍ਰੋਬਲਮ ਸਿਰਫ ਸਿਆਸਤ ਦੀ ਹੈ। ਆਮ ਲੋਕ, ਅਸੀਂ ਆਸਟ੍ਰੇਲੀਆ ਵਰਗੇ ਮੁਲਕ ਵਿੱਚ ਰਹਿੰਦੇ ਹਾਂ ਔਰ ਅਸੀਂ ਕਦੀ ਵੀ ਆਪਣੇ ਆਪ ਨੂੰ ਉਹ ਪਾਕਿਸਤਾਨੀ ਆ, ਅਸੀਂ ਹਿੰਦੁਸਤਾਨੀ ਆ, ਕਦੀ ਵੀ ਇੱਦਾਂ ਰਿਪਰੈਜ਼ੈਂਟ ਨਹੀਂ ਕੀਤਾ। ਅਸੀਂ ਪੰਜਾਬੀ ਹਾਂ, ਹਮੇਸ਼ਾ ਇਕੱਠੇ ਖੜ੍ਹਦੇ ਰਹੇ ਹਾਂ। ਪਰ ਜਿੰਨਾ ਚਿਰ ਇਹ ਸਾਡੇ ਲੀਡਰ ਜਾਂ ਸਾਡੀਆਂ ਸਿਆਸਤਾਂ ਇਹ ਭੈੜਾਪਨ ਇਹ ਖਤਮ ਨਹੀਂ ਕਰਦੀਆਂ ਨਾ, ਉਨਾ ਚਿਰ ਮੇਰਾ ਖਿਆਲ ਨਹੀਂ ਅਮਨ ਬਹਾਲ ਹੋਊਗਾ। ਲੋਕ ਪਹਿਲਾਂ ਵੀ ਨਹੀਂ ਲੜ ਕੇ ਰਾਜੀ ਸੀਗੇ, ਲੋਕ ਹੁਣ ਵੀ ਨਹੀਂ ਲੜ ਕੇ ਰਾਜੀ। ਸਾਡੀਆਂ ਤਾਂ ਆਪਸ ਵਿੱਚ ਇੰਨੀਆਂ ਸਮੱਸਿਆਵਾਂ ਆ, ਲੋਕਾਂ ਦੀ ਆਪਣੀਆਂ ਸਮੱਸਿਆਵਾਂ, ਲੋਕਾਂ ਨੂੰ ਇਸ ਚੀਜ਼ ਤੋਂ ਵਿਹਲੇ ਨਹੀਂ ਮਿਲਦਾ। ਪਰ ਇਹ ਸਿਆਸਤਦਾਨ ਜਿਹੜੇ ਇਹਨਾਂ ਨੇ ਆਪਣੀ ਸਿਆਸਤਾਂ ਚਮਕਾਉਣ ਦੀ ਖਾਤਰ ਨਾ ਬੜੀਆਂ ਵੰਡੀਆਂ ਪਾਤੀਆਂ। ਜਿੰਨਾ ਚਿਰ ਇਹ ਨਹੀਂ ਸੰਭਲਦੇ ਉਹਨਾਂ ਚਿਰ ਸੰਭਲਣਾ ਬਹੁਤ ਮੁਸ਼ਕਲ ਹੋ। ਦੁਨੀਆ 'ਚ ਇੱਕ ਨਵਾਂ ਕਨਸੈਪਟ ਜਿਹੜਾ ਬਾਰਡਰ ਫ੍ਰੀ ਦੁਨੀਆ ਦਾ ਕਨਸੈਪਟ ਆ ਰਿਹਾ ਕਿ ਬਾਰਡਰ ਫ੍ਰੀ ਦੁਨੀਆ ਹੋਣੀ ਚਾਹੀਦੀ। ਹੁਣ ਬਹੁਤ ਚੰਗਾ ਪਿੰਕ ਸਾਲਟ ਜਿਹੜਾ ਹੈਗਾ ਉਹ ਪਾਕਿਸਤਾਨ 'ਚ ਬਣਦਾ ਹੈਗਾ, ਇੰਡੀਆ 'ਚ ਨਹੀਂ ਬਣਦਾ, ਠੀਕ ਹੈ। ਉਹ ਉੱਥੋਂ ਬਣਦਾ ਹੈ, ਬਣ ਕੇ ਦੁਬਈ ਜਾਂਦਾ ਹੈ, ਦੁਬਈ 'ਚ ਪੈਕ ਹੋ ਕੇ ਫਿਰ ਇੰਡੀਆ ਆਉਂਦਾ ਹੈ। ਉਹ ਥਰਡ ਕੰਟਰੀ ਜਿਹੜੀ ਹੁੰਦੀ ਹੈ ਉਹਦਾ ਫਾਇਦਾ ਲੈਂਦੀ ਹੈ। ਇੰਡੀਆ ਦੀ ਪ੍ਰੋਡਕਟ ਵੀ ਘੁੰਮ ਕੇ ਦੁਬਈ ਥਾਣੀ ਸਾਡੇ ਕੋਲ ਆਉਂਦੀ ਹੈ, ਅਸੀਂ ਉਹ ਵੀ ਯੂਜ਼ ਕਰੀਦੀ ਹੈਗੀ। ਐਂਡ ਕੰਜ਼ਿਊਮਰ ਮਰਦਾ ਹੈਗਾ, ਜਿਹੜਾ ਮੈਂ ਚੀਜ਼ ਖਰੀਦ ਰਿਹਾ ਵਾਂ ਉਹ ਅਸੀਂ ਮਰਦੇ ਹੈਗੇ, ਠੀਕ ਹੈ। ਜਨੂਬੀ ਕੋਰੀਆ, ਸ਼ਮਾਲੀ ਕੋਰੀਆ ਦਾ ਜਿਹੜੇ ਸਖਤ ਦੁਸ਼ਮਣ ਸੀ ਉਹਨਾਂ ਨੇ ਹੱਥ ਮਿਲਾ ਕੇ ਨਹੀਂ ਯਾਰ ਅਸੀਂ ਆਮ ਲੋਕ ਉਹ ਕਰਨੀ ਹੈਗੀ ਆ। ਤੁਹਾਡੇ ਜਿਹੜੇ ਬਾਬੇ ਹੁਣਾਂ ਦੇ ਦਰਬਾਰ ਨੇ ਜਾਂ ਪੰਜਾਬੀਆਂ ਦੇ ਦਰਬਾਰ ਸਾਡੇ ਕੋਲ ਨੇ ਇੱਥੇ ਪਾਕਿਸਤਾਨ 'ਚ, ਸਾਡੀ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਉਹ ਇੰਡੀਆ। ਅਤੇ ਇਹ ਕੀ ਤੁਸੀਂ ਨਹੀਂ ਸਮਝਦੇ ਕਿ ਸਾਨੂੰ ਕਿਸੇ ਤਰੀਕੇ ਨਾਲ ਆਮ ਲੋਕਾਂ ਦੀ ਮਦਦ ਲਈ, ਆਮ ਲੋਕਾਂ ਦੀਆਂ ਜ਼ਿੰਦਗੀਆਂ ਆਸਾਨ ਕਰਨ ਲਈ ਹੱਥ ਵੀ ਮਿਲਾਉਣਾ ਪੈਣਾ ਵਾ ਤੇ ਗਲੇ ਵੀ ਲੱਗਣਾ ਪੈਣਾ? ਬਿਲਕੁਲ। ਦੇਖੋ, ਅਗਰ ਪੂਰਬੀ ਜਰਮਨੀ ਤੇ ਪੱਛਮੀ ਜਰਮਨੀ ਇੱਕ ਹੋ ਸਕਦਾ, ਚਲੋ ਇੱਕ ਹੋਣ ਦੀ ਬਜਾਏ ਤਾਂ ਛੱਡੋ, ਅਗਰ ਯੂਰਪ ਸਾਰਾ ਇੱਕ ਆਪਣਾ ਬਾਰਡਰ ਖੋਲ੍ਹ ਕੇ ਇੱਕ ਦੂਜੇ ਦੇ ਦੇਸ਼ਾਂ ਨੂੰ ਮਦਦ ਕਰ ਸਕਦਾ ਤੇ ਸਾਡਾ ਤਾਂ ਖਿੱਤਾ ਹੀ ਇੱਕੋ ਆ। ਸਾਡੀ ਕਿਹੜਾ ਸਾਂਝ ਕੋਈ ਹੁਣ ਦੀ ਆ, ਬਰਿਆਂ ਦੀ ਸਾਂਝ ਵਾ। ਕਿਸੇ ਅੱਜ ਬਜ਼ੁਰਗ ਨੂੰ ਪੁੱਛ ਕੇ ਦੇਖੋ, ਸਾਡੇ ਨਾਲ ਕਈ ਬਜ਼ੁਰਗ ਆ, ਯਕੀਨ ਕਰਿਓ ਮੈਂ ਕਈ ਦੀਆਂ ਅੱਖਾਂ ਗਿੱਲੀਆਂ ਦੇਖੀਆਂ, ਕਿਉਂਕਿ ਉਹਨਾਂ ਨੇ ਸੁਣਿਆ। ਅਸੀਂ ਛੋਟੇ ਹੁੰਦੇ ਸੁਣਦੇ ਰਹੇ, ਸਾਡਾ ਪਿੰਡ ਬੂਰਾ ਡੱਲਾ ਹੁੰਦਾ ਸੀ ਪਾਕਿਸਤਾਨ ਦੇ ਕੋਲ, ਅਸੀਂ ਸੁਣਦੇ ਰਹੇ ਹਾਂ ਕਿ ਪਾਕਿਸਤਾਨ 'ਚ ਇੱਦਾਂ ਹੁੰਦਾ ਸੀ। ਅੱਜ ਵੀ ਕਈ ਇੱਦਾਂ ਦੇ ਬਜ਼ੁਰਗ ਹੈਗੇ ਆ ਜਿਹੜੇ ਅਜੇ ਤੱਕ ਨਹੀਂ ਯਕੀਨ ਕਰ ਪਾਉਂਦੇ ਕਿ ਦੇਸ਼ ਵੰਡਿਆ ਗਿਆ। ਉਹ ਕਹਿੰਦੇ ਨਾ ਅਸੀਂ ਪਾਕਿਸਤਾਨ ਨੂੰ ਆਏ, ਬੜੇ ਚਾਅ ਦੇ ਨਾਲ ਦੱਸਦੇ ਹਾਂ। ਜਦੋਂ ਅਸੀਂ ਇੱਥੇ ਆਈਦਾ ਤਾਂ ਸਾਨੂੰ ਕਦੀ ਮਹਿਸੂਸ ਥੋੜ੍ਹਾ ਹੋਇਆ ਕਿ ਅਸੀਂ ਪਾਕਿਸਤਾਨ ਆਏ ਹਾਂ। ਸਾਨੂੰ ਇੱਦਾਂ ਲੱਗਦਾ ਕਿ ਅਸੀਂ ਆਪਣੇ ਵਤਨ ਘੁੰਮ ਰਹੇ ਹਾਂ, ਅਸੀਂ ਆਪਣੇ ਲੋਕਾਂ ਦੇ ਵਿੱਚ ਆਪਣੇ ਭਾਈਚਾਰਕ ਸਾਂਝ ਨੂੰ ਨਿਭਾ ਰਹੇ ਹਾਂ। ਇੱਦਾਂ ਲੱਗਦਾ ਕਿ ਜਿੱਦਾਂ ਅਸੀਂ ਸਦੀਆਂ ਤੋਂ ਇੱਕ ਦੂਜੇ ਨਾਲ ਜਾਣਦੇ ਹਾਂ, ਇਕੱਠੇ ਖੇਲੇ ਆ, ਇਕੱਠੇ ਜੰਮੇ ਆ। ਇੱਦਾਂ ਦਾ ਮਹਿਸੂਸ ਹੁੰਦਾ ਕਿ ਮੈਂ ਤਕਰੀਬਨ 20-21 ਵਾਰ ਇੱਥੇ ਆ ਚੁੱਕਾ, ਠੀਕ ਹੈ ਜੀ, ਔਰ ਬੇਖੌਫ ਹੋ ਕੇ ਘੁੰਮੀ ਦਾ। ਪਰ ਇੱਥੇ ਮੈਂ ਇੱਕ ਜ਼ਰੂਰ ਥੋੜ੍ਹੀ ਸ਼ਿਕਾਇਤ ਕਰੂੰਗਾ ਤੁਹਾਡੇ ਮੀਡੀਆ, ਤੁਹਾਡਾ ਮੀਡੀਆ ਨਾ ਸੱਚ ਨਹੀਂ ਦਿਖਾਉਂਦਾ। ਸਹੀ ਹੈ।
ਪਾਕਿਸਤਾਨ ਕੀ ਆ, ਇੱਥੇ ਕਿੱਦਾਂ ਦੇ ਲੋਕ ਆ, ਕਿੰਨੀ ਮੁਹੱਬਤ ਵਾਲੇ ਆ, ਦਿਖਾਓ ਤਾਂ। ਕਮੀਆਂ ਕਿਹੜੇ ਦੇਸ਼ਾਂ ਵਿੱਚ ਨਹੀਂ ਹੁੰਦੀਆਂ, ਕਮੀਆਂ ਤੋਂ ਫਰੀ ਆ। ਤੁਸੀਂ ਆਪਣੀਆਂ ਇਕੱਲੀਆਂ ਕਮੀਆਂ ਨੂੰ ਹੀ ਉਜਾਗਰ, ਠੀਕ ਹੈ ਆਪਣੀਆਂ ਕਮੀਆਂ ਬਾਰੇ ਪਤਾ ਹੋਣਾ ਚਾਹੀਦਾ, ਪਰ ਆਪਣੀਆਂ ਖੂਬੀਆਂ ਵੀ ਦੱਸੋ, ਆਪਣੇ ਗੁਣ ਵੀ ਦੱਸੋ, ਜਿਹੜੇ ਸੇ ਲੋਕਾਂ ਵਿੱਚ ਮੁਹੱਬਤ ਵਾ, ਪਿਆਰ ਵਾ, ਸਤਿਕਾਰ ਵਾ, ਉਹਨਾਂ ਬਾਰੇ ਵੀ ਦੱਸੋ ਨਾ। ਐਵੇਂ ਮਾੜਾ ਨਾ ਦਿਖਾਓ। ਅਸੀਂ ਜਦੋਂ ਪਹਿਲੀ ਵਾਰ ਆਏ ਨਾ ਤੇ ਸਾਨੂੰ ਲੋਕਾਂ ਨੇ ਕਿਹਾ ਵੀ ਇੱਥੇ ਨਾ ਜਾਇਓ, ਇੱਥੇ ਤਾਂ ਬਈ ਬੜਾ ਡਰ ਦਾ ਵਪਾਰ ਵਾ। ਤੁਹਾਨੂੰ ਪਤਾ ਮੀਡੀਆ, ਵੈਸਟਰਨ ਮੀਡੀਆ, ਅਖਬਾਰਾਂ ਕਿੱਦਾਂ ਭਰੀਆਂ ਪਈਆਂ ਸੀਗੀਆਂ। ਅਸੀਂ ਲਾਹੌਰ ਗਏ ਤਾਂ ਬੜੀ ਹੈਰਾਨੀ ਹੋਈ ਕਿ ਸਵੇਰ ਨੂੰ 11 ਵਜੇ ਬਾਜ਼ਾਰ ਖੁੱਲ੍ਹ ਕੇ ਰਾਤ ਨੂੰ 12-1 ਵਜੇ ਤੱਕ ਬਾਜ਼ਾਰ ਖੁੱਲ੍ਹਦਾ। ਅਸੀਂ ਤਾਂ ਲੱਭਦੇ ਰਹੇ ਕਿੱਥੇ ਕੋ ਬੰਦੇ ਫਿਰਦੇ ਜਿਹੜੇ ਟਰੈਵਲ ਦਿੰਦੇ ਆ, ਤੇ ਲੱਭਦੇ ਰਹੇ, ਸਾਨੂੰ ਤਾਂ ਕਿਤੇ ਲੱਭੇ ਹੀ ਨਹੀਂ। ਸਾਨੂੰ ਤਾਂ ਉਹ ਲੱਭੇ ਆ ਜਿਹੜੇ ਬਾਂਹ ਫੜ ਕੇ ਕਹਿੰਦੇ ਸੀ ਵੀਰਾ ਜੀ ਘਰ ਆਓ, ਚਾਹ ਪੀ ਕੇ ਜਾਇਓ। ਸਾਨੂੰ ਤਾਂ ਲੱਭੇ ਇੱਥੋਂ ਪਿਆਰ ਮੁਹੱਬਤ ਬਹੁਤ ਵਾ। ਨਾਲੇ ਸਾਡੇ ਬਾਬੇ ਨਾਨਕ ਦੀ ਇਹ ਧਰਤੀ ਆ, ਕਿਉਂਕਿ ਬਾਬੇ ਨਾਨਕ ਦਾ ਉਪਦੇਸ਼ ਹੀ ਆ ਕਿ ਮਾਨਸ ਕੀ ਜਾਤ ਏਕੇ ਪਹਿਚਾਨ ਬੋ। ਸਾਰੀ ਉਸ ਪਰਮਾਤਮਾ ਦੀ ਖਲਕਤ ਵਾ ਜਿਹਦੇ ਵਿੱਚ ਕੋਈ ਬੈਰੀ ਨਹੀਂ, ਕੋਈ ਸਾਡਾ ਦੁਸ਼ਮਣ ਨਹੀਂ। ਸਾਨੂੰ ਤਾਂ ਬੜੀ ਖੁਸ਼ੀ ਆ। ਮਿੱਤਰਾ ਸਾਨੂੰ ਤਾਂ ਇੱਦਾਂ ਅਸੀਂ ਆਪਣੇ ਘਰ ਵਿੱਚ ਬੈਠ ਕੇ ਅਸੀਂ ਆਪਣੇ ਬਾਬਲ ਦੇ ਵਿਹੜੇ ਵਿੱਚ ਆ ਕੇ ਚੰਗਿਆਰੀਆਂ ਮਾਰਦੇ। ਇੱਕ ਪੈਗਾਮ, ਸਟਰੋਂਗ ਜਿਹਾ ਮੈਸੇਜ ਜਿਹੜਾ ਬਾਕੀ ਜਿਹੜੀਆਂ ਸੀਰੀਅਸ ਗੁਫ਼ਤਗੂ ਕਰਨ ਦਾ ਮਕਸਦ ਹੀ ਇਹ ਹੈਗਾ ਸੀ ਕਿ ਸਾਡੇ ਜਿਹੜੇ ਉੱਧਰ ਦੇ ਲੋਕ ਹੈਗੇ ਨੇ ਉਹਨਾਂ ਦੇ ਵਿਚਾਰ ਤੇ ਸਾਡੇ ਵਿਚਾਰ ਜਿਹੜੇ ਹੈਗੇ ਉਹ ਮਿਲਦੇ ਹੈਗੇ ਨੇ, ਸਾਨੂੰ ਮਿਲਣਾ ਵੀ ਚਾਹੀਦਾ ਹੈਗਾ, ਤੇ ਸੀਰੀਅਸ ਗੁਫ਼ਤਗੂ ਕਰਨ ਦਾ ਇਹੀ ਮਕਸਦ ਸੀ। ਬਾਕੀ ਅਸੀਂ ਜਿਹੜਾ ਉਹ ਪੁੱਛਣਾ ਕਿ ਇੱਥੇ ਆ ਕੇ ਕਿਵੇਂ ਦਾ ਲੱਗਦਾ, ਤੁਸੀਂ ਆਪਣੀ ਗੁਫ਼ਤਗੂ 'ਚ ਦੱਸ ਦਿੱਤਾ। ਪੈਗਾਮ ਕੀ ਕਰੋਗੇ, ਮੈਸੇਜ ਕੀ ਰਿਕਾਰਡ ਕਰਾਓਗੇ? ਦੇਖੋ ਮੈਂ ਇੱਕ ਗੱਲ ਕਹਿਣਾ ਕਿ ਜੇ ਅਸੀਂ ਕਿਸੇ ਚੀਜ਼ ਨੂੰ ਸਦੀਆਂ ਤੋਂ, ਕਈ ਵਰ੍ਹਿਆਂ ਤੋਂ ਗਲਤ ਕਰਦੇ ਆ ਰਹੇ ਹਾਂ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਨੂੰ ਜਾਰੀ ਰੱਖੀਏ। ਜੇਕਰ ਸਾਨੂੰ ਕੁਝ ਸਿਆਸਤਦਾਨਾਂ ਨੇ ਗੁੰਮਰਾਹ ਕੀਤਾ ਵੀ ਇੱਥੇ ਇੱਦਾਂ ਨਹੀਂ ਇੱਦਾਂ ਆ, ਮੌਕਾ ਆ ਅਸੀਂ ਸਾਰੇ ਇਕੱਠੇ ਹੋਈਏ। ਕਿਉਂਕਿ ਨਬੀ, ਵਲੀ, ਪੀਰ, ਔਲੀਏ, ਗੁਰੂ, ਪੈਗੰਬਰ ਇਹ ਸਭ ਦੇ ਸਾਂਝੇ ਹੁੰਦੇ ਆ। ਕਦੀ ਪਰਿੰਦਿਆਂ ਨੂੰ ਤੇ ਹਵਾਵਾਂ ਨੂੰ ਵੰਡ ਕੇ ਦਿਖਾ ਲਿਓ। ਜੇ ਉਹਦੀ ਕਾਇਨਾਤ ਜਿਹੜੀ ਆ ਦਰਖਤ ਵਾ, ਇਹ ਦਰਖਤ ਕਿਸੇ ਧਰਮ ਦਾ ਨਹੀਂ। ਸੋ ਮਿੱਤਰ ਪਿਆਰਿਓ, ਗੱਲ ਇਹੀ ਆ, ਇਹਨਾਂ ਸੌੜੀਆਂ ਰਾਜਨੀਤੀਆਂ ਤੋਂ ਉੱਪਰ ਉੱਠੋ ਔਰ ਗੁਰੂ ਨਾਨਕ ਦੇ ਫਲਸਫੇ ਦੇ ਨਾਲ ਸਾਨੂੰ ਸਾਰਿਆਂ ਨੂੰ ਜੋੜਨਾ ਚਾਹੀਦਾ। ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ, ਕਿਸੇ ਦੀ ਗੱਲ ਨਾ ਸੁਣੋ, ਆ ਕੇ ਦੇਖੋ, ਆ ਕੇ ਦੇਖੋ ਤੇ ਫਿਰ ਦੇਖੋ ਕਿ ਮੁਹੱਬਤ ਕਿਹਨੂੰ ਕਹਿੰਦੀ ਹੈ। ਦੇਖੋ ਚੰਗੇ ਮਾੜੇ ਹਰ ਪਾਸੇ ਹੁੰਦੇ ਆ, ਠੀਕ ਹੈ ਜੀ। ਚੰਗਿਆਂ ਦੇ ਗੁਰੂ ਸਾਹਿਬ ਨੇ ਵੀ ਕਿਹਾ ਕਿ ਗੁਣਾ ਕਾ ਹੋਵੇ ਵਾਸਲਾ ਕੱਢ ਬਾਸ ਲੀਜੇ, ਗੁਣਾਂ ਦੇ ਨਾਲ ਸਾਂਝ ਪਾਓ। ਐਬ ਤਾਂ ਆਪਣੇ ਵਿੱਚ ਬਹੁਤ ਹੁੰਦੇ ਆ, ਐਬਾਂ ਨੂੰ ਕੀ ਦੇਖਣਾ। ਸੋ ਮੈਂ ਸਾਰੇ ਦੇਸ਼ ਵਿਦੇਸ਼ਾਂ ਦੀ ਜਿੰਨੀ ਵੀ ਸੰਗਤ ਆ ਉਹਨੂੰ ਇਹ ਪੈਗਾਮ ਦਿੰਦਾ ਵੀ ਮਿੱਤਰੋ, ਬੇਖੌਫ ਹੋ ਕੇ ਆਓ, ਕੋਈ ਡਰ ਡੁੱਕਰ ਨਹੀਂ। ਇੱਥੇ ਤੁਹਾਡੇ ਆਪਣੇ ਆ, ਆਪਣੇ ਪਿਆਰੇ ਆ, ਔਰ ਬਹੁਤ ਵਧੀਆ ਸਿਕਿਉਰਿਟੀ ਦਾ ਸਿਸਟਮ ਆ। ਔਰ ਇੰਨਾ ਕੁ ਜਿਹੜੇ ਗੁਰਦੁਆਰੇ ਦੇ ਮੁਲਾਜ਼ਮ ਵੀ ਆ ਜਾਂ ਜਿਹੜੇ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਮੁਲਾਜ਼ਮ ਵੀ ਆ, ਦੇਖੋ ਤੁਸੀਂ ਹੁਣ ਸਿੱਖੀ ਨਾਲ ਸੰਬੰਧਿਤ ਨਹੀਂ, ਪਰ ਫਿਰ ਵੀ ਤੁਸੀਂ ਪੂਰੇ ਰੀਤੀ ਰਿਵਾਜਾਂ ਅਨੁਸਾਰ ਸਿਰ ਢੱਕ ਕੇ ਨੰਗੇ ਪੈਰੀਂ ਉਹਨੂੰ ਸਜਦਾ ਕਰ ਰਹੇ ਹੋ, ਉੱਥੇ ਖੜੇ ਹੋ, ਇੱਕ ਦੂਜੇ ਰਿਸਪੈਕਟ ਕਰ ਰਹੇ ਹੋ। ਸੋ ਇਹੀ ਪਾਕਿਸਤਾਨ ਦੀ ਖੂਬਸੂਰਤੀ ਆ। ਆਓ, ਦਿਲ ਖੋਲ੍ਹ ਕੇ ਆਓ। ਜਿਹੜੀ ਮੀਡੀਆ ਜਾਂ ਜਿਹੜੇ ਵਿਕਾਊ ਮੀਡੀਆ ਕਹਿ ਸਕਦਾ ਆ, ਯਕੀਨ ਨਾ ਕਰੋ ਉਹਨਾਂ 'ਤੇ। ਅਸੀਂ ਆਸਟ੍ਰੇਲੀਅਨ ਵਾਂ, ਅਸੀਂ ਕੋਈ ਕਿਸੇ ਤੋਂ ਲੈਣਾ ਨਹੀਂ, ਪਰ ਇੱਕ ਬਾਬੇ ਨਾਨਕ ਦੇ ਦਰ 'ਤੇ ਆ ਕੇ ਕਹਿੰਦੇ ਆ, ਬੜਾ ਸਕੂਨ ਮਿਲਦਾ ਔਰ ਬਹੁਤ ਹੀ ਮੁਹੱਬਤ ਵਾਲੇ ਲੋਕ ਆ। ਰੱਜ ਰੱਜ ਕੇ ਆਓ। ਮੈਨੂੰ ਤਾਂ ਇੱਕ ਹੀ ਵਾਰ ਹੋ ਗਿਆ ਆਉਂਦੇ ਨੂੰ, ਅਸੀਂ ਤਾਂ ਸਮਝ ਲਓ 6 ਮਹੀਨੇ ਬਾਅਦ ਫਿਰ ਆਉਣਾ ਹੀ ਆਉਣਾ ਆ। ਤੁਸੀਂ ਤਾਂ ਪਾਕਿਸਤਾਨੀ, ਪਾਕਿਸਤਾਨ ਮੇਰਾ ਘਰ ਵਾ ਆਪਣਾ। ਮੈਂ ਤਾਂ ਕਿਹਾ ਸੀ ਕਿ ਸਾਨੂੰ ਇੱਥੇ ਘਰ ਹੀ ਲੈ ਲੈਂਦੇ ਆ, ਨੈਸ਼ਨੈਲਿਟੀ ਲੈ ਕੇ ਘਰ ਹੀ ਲੈ ਲੈਂਦੇ ਆ। ਇਹ ਤਾਂ ਆਪਣੇ ਘਰ ਵਰਗਾ ਜਾਪਦਾ। ਬਹੁਤ ਸ਼ੁਕਰੀਆ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਬਾਕੀ ਜਿੰਨੇ ਵੀ ਆਪਣੇ ਇੰਡਸਟਰੀ ਵਿੱਚ ਜਿੰਨੇ ਵੀ ਬਈ ਇੰਡਸਟਰੀ ਵੀ ਥੈਂਕ ਯੂ ਵੈਰੀ ਮੱਚ ਕਿ ਤੁਸੀਂ ਕੋਈ ਵੀ ਕੰਮ ਹੋਵੇ, ਕਿਤੇ ਵੀ ਕਿਸੇ ਤਰ੍ਹਾਂ ਦੀ ਪੱਤਰਕਾਰਤਾ ਹੋਵੇ, ਤੁਸੀਂ ਨਿਰਪੱਖ ਹੋ ਕੇ ਬਹੁਤ ਹੀ ਸਾਫ਼ ਤੇ ਸੱਚੀ ਸੁੱਚੀ ਕਰਦੇ ਹੋ। ਇਹ ਬਹੁਤ ਵੱਡੀ ਗੱਲ ਵਾ ਕਿ ਜਿੱਦਾਂ ਸਾਨੂੰ ਪਤਾ ਨਾ ਕਿ ਅੱਜ ਦੇ ਜ਼ਮਾਨੇ ਵਿੱਚ ਜੇ ਸੱਚ ਬੋਲੇਗਾ ਤੇ ਫਾਂਸੀ ਲੱਗਣ ਨੂੰ ਤਿਆਰ ਹੈ। ਔਰ ਤੁਸੀਂ ਜਿਹੜੀ ਇਹ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ ਨਾ, ਵੀ ਸੱਚ ਦਿਖਾਣਾ, ਸੱਚ ਬੋਲਣਾ ਤੇ ਸੱਚ ਸੁਣਨਾ, ਇਹਦੇ ਵਾਸਤੇ ਜਿੰਨੇ ਵੀ ਇੰਡਸਟਰੀ ਦਾ ਸਟਾਫ ਵਾ ਵਧਾਈ ਦਾ ਪਾਤਰ ਵਾ। ਬਾਬੇ ਨਾਨਕ ਮੂਹਰੇ ਇਹੀ ਅਰਦਾਸ ਵਾ ਕਿ ਤੁਹਾਨੂੰ ਸਾਰੇ ਸਟਾਫ ਨੂੰ, ਸਾਰੇ ਤੁਹਾਡੇ ਜਿੰਨੇ ਵੀ ਵਰਕਰ ਵਾ, ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ। ਇੱਦਾਂ ਹੀ ਗੁਰੂ ਨਾਨਕ ਦੇ ਦਰਦ ਘਰ ਦਾ ਸੱਚ ਦਾ ਹੋਕਾ ਦੁਨੀਆ ਨੂੰ ਦਿਖਾਉਂਦੇ ਰਹੋ। ਸਤਿਗੁਰ ਨਾਮ
ਸਤਿਗੁਰ ਨਾਨਕ ਪ੍ਰਗਟਿਆ ਸਤਿਗੁਰ ਨਾਨਕ ਪ੍ਰਗਟਿਆ ਜਿੱਥੇ ਬਾਬਾ ਪੈਸਰੇ ਪੂਜਾ ਸੰਸਥਾਪਨ ਸੋਆ ਜਿੱਥੇ ਬਾਬਾ ਪੈਸਰੇ ਪੂਜਾ ਸੰਸਥਾਪਨ ਸੋਆ ਪੂਜਾ ਸੰਸਥਾਪਨ ਸੋਆ ਸਿੱਧ ਆਸਣ ਸਭ ਜਗਤ ਦੇ ਨਾਨਕ ਆਦ ਮਤੇ ਜੇ ਕੋਆ ਨਾਨਕ ਆਦ ਮਤੇ ਜੇ ਕੋਆ ਸਤਿਗੁਰ ਨਾਨਕ ਪ੍ਰਗਟਿਆ ਸਤਿਗੁਰ ਨਾਨਕ ਪ੍ਰਗਟਿਆ ਹਾਂਜੀ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ ਤੇ ਅਸੀਂ ਇਸ ਵੇਲੇ ਫਰੂਕਾਬਾਦ ਸੱਚੇ ਸੌਦੇ ਮੌਜੂਦ ਹਾਂ ਤੇ ਸਾਡੇ ਨਾਲ ਗੁਰਪੁਰਬ ਦੀ ਤਕਰੀਬਾਤ ਵਾਸਤੇ ਮੁਖਤਲਿਫ ਵਿਦੇਸ਼ਾਂ ਵਿੱਚੋਂ ਸਾਡੇ ਜਿਹੜੇ ਇਹ ਸਿੱਖ ਭਾਈ ਜੇ ਉਹ ਇੱਥੇ ਪਹੁੰਚੇ ਹੋਏ ਨੇ। ਅਸੀਂ ਤੁਹਾਨੂੰ ਦੱਸਿਆ ਸੀ ਕਿ ਗੁਰਪੁਰਬ ਤੇ ਨਾ ਸਿਰਫ ਇੰਡੀਆ ਤੋਂ ਬਲਕਿ ਪੂਰੇ ਪਾਕਿਸਤਾਨ ਤੋਂ ਜਿਹੜੀਆਂ ਹੈਗੀਆਂ ਉਹ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਆਉਂਦੀਆਂ ਨੇ ਤੇ ਆ ਕੇ ਇੱਥੇ ਮੱਥਾ ਟੇਕਦੀਆਂ ਨੇ ਤੇ ਪਾਕਿਸਤਾਨ ਦੇ ਲੋਕਾਂ ਨਾਲ ਮਿਲਦੇ ਜੁਲਦੇ ਨੇ ਤੇ ਇੰਝ ਹੀ ਲੱਗਦਾ ਹੈ ਕਿ ਜਨਾਬ ਸਾਡੇ ਜਿਹੜੇ ਲੋਕ ਹੈਗੇ ਨੇ ਜਿੰਨੇ ਵੀ ਉਹ ਅਸੀਂ ਸਾਂਝੇ ਹਾਂ, ਸਾਡਾ ਕਲਚਰ ਜਿਹੜਾ ਹੈਗਾ ਉਹ ਸਾਂਝਾ ਹੈ। ਹੁਣ ਸਾਡੇ ਨਾਲ ਭਾਈ ਮੌਜੂਦ ਹੈ, ਇਸ ਨੂੰ ਪੁੱਛਦੇ ਹਾਂ ਕਿੱਥੋਂ ਆਏ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਕਿਹੜੀ ਥਾਂ ਤੋਂ ਆਏ ਹੋ ਤੇ ਕਦੋਂ ਆਏ ਹੋ? ਅਸੀਂ ਜੀ ਆਸਟ੍ਰੇਲੀਆ ਸਿਡਨੀ ਤੋਂ ਆਏ ਹਾਂ ਜੀ ਤੇ ਕੱਲ 3 ਤਰੀਕ ਨੂੰ ਵਾਹਗਾ ਬਾਰਡਰ ਅਟਾਰੀ ਤੋਂ ਕ੍ਰਾਸ ਕਰਕੇ ਕੱਲ ਸ਼ਾਮ ਨੂੰ ਨਨਕਾਣਾ ਸਾਹਿਬ ਜਨਮ ਸਥਾਨ ਪਹੁੰਚੇ ਸਨ। ਤੇ ਸਿਡਨੀ 'ਚ ਤੁਸੀਂ ਕੀ ਕਰਦੇ ਹੋ ਤੇ ਸਿਡਨੀ ਕਦੋਂ ਤੁਸੀਂ ਗਏ ਹੋ? 13 ਸਾਲ ਪਹਿਲਾਂ ਜੀ 2009 ਦੇ ਵਿੱਚ ਸਿਡਨੀ ਗਏ ਸੀਗੇ ਤੇ ਵੱਖ-ਵੱਖ ਕੰਮ ਕੀਤੇ, ਫੈਕਟਰੀ ਜੌਬ ਕੀਤੀ, ਟੈਕਸੀ ਚਲਾਈ, ਬੱਸ ਚਲਾ ਰਹੇ ਹਾਂ ਜੀ ਹੁਣ ਪਰਮਾਨੈਂਟ ਜੌਬ ਤੇ ਨਾਲ ਹੀ ਕਰੈਕਸ਼ਨਲ ਸਰਵਿਸ ਜੇਲ੍ਹ ਦੇ ਵਿੱਚ ਕੈਜੂਅਲ ਕੰਮ ਕਰ ਰਹੇ ਹਾਂ ਜੀ। ਅੱਛਾ ਅੱਛਾ ਅੱਛਾ, ਤੁਹਾਡਾ ਨਾਮ ਕੀ ਹੈ ਜੀ? ਪਵਿੱਤਰ ਸਿੰਘ ਬੋਪਾ ਰਾਏ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਤੁਸੀਂ ਕਿੰਨੀ ਵਾਰੀ ਆਏ ਹੋ? ਪਹਿਲੀ ਵਾਰ ਆਇਆ ਜੀ। ਅੱਛਾ, ਪਹਿਲੀ ਵਾਰੀ। ਫਿਰ ਤਾਂ ਤੁਹਾਡੇ ਕੋਲ ਇਹ ਪੁੱਛਣਾ ਬਣਦਾ ਹੈ ਕਿ ਕਿਵੇਂ ਦਾ ਲੱਗਾ ਹੈ ਪਾਕਿਸਤਾਨ? ਹਾਂਜੀ, ਬਹੁਤ ਹੀ ਵਧੀਆ ਲੱਗਿਆ ਜੀ ਤੇ ਕਿਉਂਕਿ ਮੇਰੇ ਨਾਨੀ ਜੀ ਪਾਕਿਸਤਾਨ ਸਾਈਡ ਤੋਂ ਸਨ ਤੇ ਹਮੇਸ਼ਾ ਦਿਲ ਦੇ ਵਿੱਚ ਚਾਹਨਾ ਸੀਗੀ ਕਿ ਆਪਣੇ ਪੂਰਬਿਆਂ ਦਾ ਜਗ੍ਹਾ ਦੇਖੀ ਜਾਵੇ। ਦਿਲ ਵਿੱਚ ਖਿੱਚ ਸੀ, ਸਾਖੀਆਂ ਸੁਣੀਆਂ ਹਨ ਗੁਰੂ ਸਾਹਿਬਾਂ ਦੀਆਂ, ਜਿਵੇਂ ਅੱਜ ਆਪਾਂ ਚੂੜਖਾਨਾ ਵਿਖੇ ਉਸ ਵਣ ਦੇ ਥੱਲੇ ਆਪਾਂ ਖੜ੍ਹੇ ਹਾਂ ਜਿੱਥੇ ਸੱਚਾ ਸੌਦਾ ਲੰਗਰ ਛਕਾਇਆ ਗੁਰੂ ਨਾਨਕ ਦੇਵ ਜੀ ਨੇ। ਤਾਂ ਫਿਰ ਉਹ ਸਰਗੁਣ ਸਰੂਪ ਦੇ ਵਿੱਚ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋ ਰਹੇ ਹਾਂ ਜੀ ਅੱਜ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਦੇ ਵਿੱਚ ਅਕਸਰ ਇਹ ਤਾਸੁਰ ਦਿੱਤਾ ਜਾਂਦਾ ਹੈਗਾ ਕਿ ਪਾਕਿਸਤਾਨ ਜਿਹੜਾ ਹੈਗਾ ਉਹ ਜਨਾਬ ਇੱਥੇ ਬਹੁਤ ਜ਼ਿਆਦਾ ਮਸਲੇ ਮਸਾਇਲ ਨੇ, ਇੱਥੇ ਦੇ ਪਾਕਿਸਤਾਨ ਆ ਕੇ ਲੋਕਾਂ ਨੂੰ ਅਕਸਰ ਕਹਿੰਦੇ ਸਾਨੂੰ ਪ੍ਰੋਬਲਮ ਵੀ ਹੈਗੀ ਆ, ਡੇਂਜਰ ਮੁੱਲ ਹੈ ਕਿ ਇਹ ਉਹ, ਕੋਈ ਇਵੇਂ ਦੀ ਫੀਲਿੰਗ ਆਈ ਤੁਹਾਨੂੰ? ਨਹੀਂ ਜੀ, ਹਜੇ ਤੱਕ ਕੁਛ ਇਹੋ ਜਿਹਾ ਮਹਿਸੂਸ ਨਹੀਂ ਹੋਇਆ, ਬਲਕਿ ਸਾਰੇ ਹੀ ਜਿਵੇਂ ਉੱਧਰ ਦੇ ਪੰਜਾਬ ਦੇ ਪਿੰਡ ਹਨ ਉਸੇ ਤਰ੍ਹਾਂ ਹੀ ਮਹਿਸੂਸ ਹੋ ਰਿਹਾ ਹੈ ਕਿਉਂਕਿ ਮੈਂ ਡਿਪਲੋਮਾ ਆਪਣਾ ਫਾਜ਼ਿਲਕਾ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਕੀਤਾ ਪੰਜਾਬ ਤੋਂ ਤੇ ਉਧਰ ਵੀ ਬਾਰਡਰ ਬੈਲਟ ਤੇ ਸਾਰੇ ਇਸੇ ਤਰ੍ਹਾਂ ਦੇ ਹੀ ਮਾਹੌਲ, ਇਸੇ ਤਰ੍ਹਾਂ ਦਾ ਹੀ ਕਲਚਰ ਤੇ ਇਸੇ ਤਰ੍ਹਾਂ ਦੇ ਲੋਕ ਹਨ। ਹਾਂਜੀ, ਕੋਈ ਸਭ ਤੋਂ ਵਧੀਆ ਸ਼ੈ ਜਿਹੜੀ ਤੁਹਾਨੂੰ ਇੱਥੇ ਲੱਗੀ ਹੋਵੇ ਹਾਲੇ ਤੱਕ, ਹੁਣ ਤੱਕ? ਇੱਕ ਦਿਨ ਹੋਇਆ ਹਾਲੇ ਤੁਹਾਨੂੰ? ਹਾਂਜੀ, ਹੈ ਇੱਕ ਦਿਨ ਹੋਇਆ, ਪਰ ਇੱਥੋਂ ਦਾ ਜੀ ਕੁਛ ਇੱਕ ਅਲੱਗ ਜਿਹੀ ਖੁਸ਼ਬੂ ਆਉਂਦੀ ਹੈ ਜੀ ਮਿੱਟੀ 'ਚੋਂ, ਉਹ ਮੈਨੂੰ ਮਹਿਸੂਸ ਹੋ ਰਹੀ ਹੈ ਜੀ ਕੱਲ੍ਹ ਤੋਂ ਕਿ ਅਲੱਗ ਉਹਦਾ ਹੀ ਇੱਕ ਅਲੱਗ ਸਵਾਦ ਆ ਰਿਹਾ ਉਹਦਾ ਹਵਾ ਦੇ ਵਿੱਚੋਂ।
ਉਹ ਮਤਲਬ ਦੇਖੀ ਨਹੀਂ ਜਾ ਸਕਦੀ ਪਰ ਮਹਿਸੂਸ ਹੋ ਰਹੀ ਹੈ ਜੀ। ਹਾਂਜੀ। ਤੇ ਜੇ ਤੁਸੀਂ ਜਾਓਗੇ ਵਾਪਸ ਆਸਟ੍ਰੇਲੀਆ ਜਾ ਕੇ ਤੇ ਉੱਥੇ ਫਿਰ ਕੀ ਵਿਚਾਰ ਤੁਹਾਡੇ ਹੋਣਗੇ? ਤੁਸੀਂ ਉਹਨਾਂ ਨੂੰ ਕੀ ਕਹੋਗੇ ਜਾ ਕੇ ਕਿ ਯਾਰ ਪਾਕਿਸਤਾਨ ਦੇ ਵਿੱਚ ਜਿਹੜਾ ਨਾ ਇਹ ਸ਼ੈਵਾਂ ਜਿਹੜੀਆਂ ਹੈਗੀਆਂ ਉਹ ਇੱਥੇ ਨਹੀਂ? ਹਾਂਜੀ, ਕਿਉਂਕਿ ਜਿਵੇਂ ਅੱਜ ਰਮਨ ਭਾਈ ਸਾਹਿਬ ਨੇ ਦੱਸਿਆ ਕਿ ਇਹ ਸਪੈਸ਼ਲੀ ਇਹ ਸਥਾਨ ਸੱਚਾ ਸੌਦਾ 1947 ਤੋਂ ਬਾਅਦ 1993 ਵਿੱਚ ਸ਼ੁਰੂ ਹੋਇਆ ਹੈ ਦੁਬਾਰਾ ਤੇ ਆਪਣੇ ਕੋ ਸਾਰਿਆਂ ਕੋ ਇੱਕ ਗੋਲਡਨ ਅਪਰਚੂਨਿਟੀ, ਇੱਕ ਮੌਕਾ ਸਪੈਸ਼ਲੀ ਵਿਦੇਸ਼ ਵਿੱਚ ਰਹਿੰਦੇ ਪ੍ਰਵਾਸੀ ਸਿੱਖਾਂ ਲਈ ਕਿ ਇਸ ਸਥਾਨ ਦੇ ਦਰਸ਼ਨ ਕਰੋ, ਸੇਵਾ ਸੰਭਾਲ ਦੇ ਵਿੱਚ ਦਾਨ ਕਰੋ ਤੇ ਸਰਗੁਣ ਸਰੂਪ ਦੇ ਵਿੱਚ ਜਿਹੜੀਆਂ ਆਪਾਂ ਸਾਖੀਆਂ ਸੁਣੀਆਂ ਹਨ ਉਹਨੂੰ ਸਰਗੁਣ ਸਰੂਪ ਦੇ ਦਰਸ਼ਨ ਕਰਕੇ ਆਪਣੇ ਬੱਚਿਆਂ ਨੂੰ ਕਲਚਰ ਨਾਲ ਜੋੜੋ, ਸਿੱਖੀ ਨਾਲ ਜੋੜੋ ਤੇ ਉਸ ਸਥਾਨਾਂ ਨੂੰ ਦਿਖਾਓ। ਹਾਂਜੀ, ਬਹੁਤ ਸ਼ੁਕਰੀਆ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ। ਗਾਵੋ ਸੁਣੋ ਪੜੋ ਨਿਤ ਪਾਈ, ਗਾਵੋ ਸੁਣੋ ਪੜੋ ਨਿਤ ਪਾਈ, ਗਾਵੋ ਸੁਣੋ ਪੜੋ ਨਿਤ ਪਾਈ, ਗਾਵੋ ਸੁਣੋ ਪੜੋ ਨਿਤ ਪਾਈ। ਪ੍ਰਭ ਬਾਣੀ ਸ਼ਬਦ ਸੁਭਾ ਕੇ ਗਾਵੋ ਸੁਨੋ ਪੜੋ ਨਿਤ ਪਾਈ। ਜੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ। ਤੁਸੀਂ ਵੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ। ਨਾਜ਼ਰੀਨ, ਅਸੀਂ ਇਸ ਵੇਲੇ ਸੱਚਾ ਸੌਦਾ ਮੌਜੂਦ ਹਾਂ ਤੇ ਆਸਟ੍ਰੇਲੀਆ ਤੋਂ ਆਈ ਸੰਗਤ ਜਿਹੜੀ ਹੈ ਉਹਨਾਂ ਦੇ ਨਾਲ ਕੁਝ ਪ੍ਰਾਹੁਣੇ ਜਿਹੜੇ ਸਾਡੇ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਕੋਈ ਮਜ਼ੇਦਾਰ ਜੀਆਂ ਗੱਲਾਂ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਪਾਕਿਸਤਾਨ ਆ ਕੇ ਕਿਵੇਂ ਦਾ ਲੱਗ ਰਿਹਾ ਤੇ ਉਹਨਾਂ ਦੇ ਕੁਝ ਉਹਨਾਂ ਦੀ ਜ਼ਿੰਦਗੀ ਦੇ ਬਾਰੇ 'ਚ ਉਹਨਾਂ ਦੀ ਲਾਈਫ ਐਕਸਪੀਰੀਐਂਸਿਸ ਜਿਹੜੇ ਹੈਗੇ ਵੀ ਤੁਹਾਡੇ ਨਾਲ ਸ਼ੇਅਰ ਕਰਦੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ? ਕੀ ਹਾਲ ਚਾਲ? ਠੀਕ ਹੈ। ਸਾਡਾ ਨਾਮ ਕੀ ਹੈ ਤੁਹਾਡਾ? ਨਾਮ ਹੈਗਾ ਚਰਨ ਸੰਧੂ। ਚਰਨ ਸੰਧੂ। ਤੁਸੀਂ ਇਹ ਕਿੱਥੋਂ ਆਏ ਹੋ ਆਸਟ੍ਰੇਲੀਆ ਤੋਂ ਤੇ ਕੀ ਕਰਦੇ ਹੋ? ਅਸੀਂ ਮੈਲਬਨ ਤੋਂ ਆਏ ਹਾਂ। ਅਸੀਂ ਉੱਥੇ ਨਰਸਿੰਗ ਕਰਦੇ ਹਾਂ ਤੇ 10ਵੇਂ ਮਹੀਨੇ 'ਚ ਮੈਂ ਰਿਟਾਇਰਮੈਂਟ ਲਿਆ। ਤੇ ਰਿਟਾਇਰਡ ਹੋ ਗਏ ਹੋ? ਹੁਣੇ ਹੋਇਆ ਰਿਟਾਇਰ। 35 ਸਾਲ ਕੰਮ ਕੀਤਾ ਸਾਰੇ ਹਸਪਤਾਲਾਂ 'ਚ, ਰਾਇਲ ਚਿਲਡਰਨਸ, ਰਾਇਲ ਵੂਮਨਸ ਤੇ ਬਲੱਡ ਬੈਂਕ ਜਿੱਥੇ ਡੋਨੇਟ ਕਰਦੇ ਲਓ ਉੱਥੇ ਵੀ ਕੰਮ ਕੀਤਾ 4 ਸਾਲ। ਮੇਰਾ ਬ੍ਰਦਰ 1976 ਗਿਆ ਸੀਗਾ ਆਸਟ੍ਰੇਲੀਆ ਪੜ੍ਹਨ ਵਾਸਤੇ। ਫਿਰ ਉਸ ਤੋਂ ਬਾਅਦ ਅਸੀਂ ਪਹਿਲਾਂ ਮੈਂ ਗਈ, ਫਿਰ ਮੇਰੀ ਵੱਡੀ ਭੈਣ ਆਈ ਤੇ ਫਿਰ ਮੇਰੀ ਛੋਟੀ ਭੈਣ ਉੱਥੇ PhD ਕਰਨ ਆਈ ਸੀ ਤੇ ਉਹ ਵੀ ਉੱਥੇ ਰਹਿੰਦੇ। ਸਾਡੀ ਮਾਤਾ ਜੀ ਵੀ ਰਹਿੰਦੇ ਆ ਮੈਲਬਨ 'ਚ। ਉਹਨਾਂ ਦੀ ਏਜ ਹੈਗੀ ਹੈ 85 ਇਅਰਸ ਓਲਡ। ਤੇ ਮੈਨੂੰ ਤੁਸੀਂ ਇਹ ਦੱਸੋ ਕਿ ਪਾਕਿਸਤਾਨ ਕਿੰਨੀ ਵਾਰੀ ਆਏ ਹੋ? ਇਹ ਪਹਿਲੀ ਵਾਰ ਆਏ। ਅੱਛਾ, ਪਹਿਲੀ ਵਾਰ ਆਏ ਤੇ ਕੱਲ ਜਦੋਂ ਉਹ ਜਿਹੜੇ ਹਾਈਵੇ ਵੇਖੇ ਜਿੱਥੋਂ ਸਾਨੂੰ ਵਾਗਾ ਬਾਰਡਰ ਤੋਂ ਪਿਕ ਕੀਤਾ, ਹੈਰਾਨ ਹੋ ਗਏ ਕਿੰਨੇ ਸੋਹਣੇ। ਸੋ ਬਹੁਤ ਫਰਕ ਆ ਉਹਦੇ ਨਾਲੋਂ, ਪਰ ਇਹਨਾਂ ਦਾ ਐਟਮੋਸਫੀਅਰ ਵਾਸ ਵੈਰੀ ਨਾਈਸ। ਵੀ ਵਾਸ ਸੋ ਹੈਪੀ ਦੈਟ ਵੀ ਕੇਮ ਟੂ ਪਾਕਿਸਤਾਨ। ਇਟ ਵਾਸ ਅ ਜੋਏ। ਜਦੋਂ ਅਸੀਂ ਨਨਕਾਣਾ ਸਾਹਿਬ ਪਹਿਲਾਂ ਗਏ ਉਹ ਗੁਰਦੁਆਰੇ ਦੇ, ਅਸੀਂ ਆਖਿਆ ਵਾਹਿਗੁਰੂ ਨੇ ਸਾਨੂੰ ਇੱਥੇ ਪਹੁੰਚਾਤਾ। ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ। ਆਨੰਦ ਕਰੋ ਮਿਲ ਸੁੰਦਰ ਨਾਰੀ, ਆਨੰਦ ਕਰੋ ਮਿਲ ਸੁੰਦਰ ਨਾਰੀ, ਆਨੰਦ ਕਰੋ ਮਿਲ, ਆਨੰਦ ਕਰੋ ਮਿਲ, ਆਨੰਦ ਕਰੋ ਮਿਲ ਸੁੰਦਰ ਨਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ, ਆਨੰਦ
ਨਾਨਕ ਸਾਰ ਨਾ ਜਾਣਾ ਤੇਰੇ
ਹਾਂਜੀ ਜੀ, ਸਾਡੇ ਚੈਨਲ ਦਾ ਜਿਹੜਾ ਹੈੱਡ ਆਫਿਸ ਹੈ, ਜਿੱਦਾਂ ਤੁਸੀਂ ਜਾਣਦੇ ਹੋ ਕਿ ਉਹ ਬ੍ਰਿਸਬੇਨ ਦੇ ਵਿੱਚ ਹੀ ਹੈਗਾ, ਤੇ ਬ੍ਰਿਸਬੇਨ ਦੇ ਜਿਹੜੇ ਪ੍ਰਾਹੁਣੇ ਹੈਗੇ ਨੇ ਉਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਪਾਕਿਸਤਾਨ ਦੀ ਧਰਤੀ ਦੇ ਵਿੱਚ ਫਰੂਕਾਬਾਦ 'ਚ ਸੱਚਾ ਸੌਦਾ 'ਚ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਬਹੁਤ ਵਧੀਆ ਜੀ। ਕੀ ਨਾਂ ਹੈ ਤੁਹਾਡਾ? ਮੇਰਾ ਨਾਮ ਹਰਜੀਤ ਸਿੰਘ ਜੀ। ਅੱਛਾ, ਜਿੱਦਾਂ ਕਿ ਮੈਨੂੰ ਦੱਸਿਆ ਕਿ ਬ੍ਰਿਸਬੇਨ ਦੇ ਵਿੱਚ ਜਿਹੜੇ ਆ ਉਹ ਸਾਡੇ ਪ੍ਰਾਹੁਣੇ ਨੇ, ਸਾਡਾ ਆਫਿਸ ਵੀ ਉੱਥੇ ਹੀ ਹੈ। ਹਾਂਜੀ। ਤੇ ਪਾਕਿਸਤਾਨ ਤੁਸੀਂ ਪਹਿਲੀ ਵਾਰੀ ਆਏ ਹੋ? ਹਾਂਜੀ, ਮੈਂ ਪਹਿਲੀ ਵਾਰੀ ਆਇਆ ਜੀ। ਪਹਿਲੀ ਵਾਰੀ ਪਾਕਿਸਤਾਨ ਆਏ ਹੋ? ਤੁਸੀਂ ਵੀ? ਮੈਂ ਦੂਸਰੀ ਵਾਰੀ ਆਏ। ਅੱਛਾ, ਪਹਿਲੀ ਵਾਰੀ ਤੁਸੀਂ ਪਾਕਿਸਤਾਨ ਆਏ ਹੋ, ਇਹ ਦੱਸੋ ਕਿ ਇੱਥੇ ਆਂਦੇ ਹੀ ਜਿਹੜਾ ਸਾਨੂੰ ਸਭ ਤੋਂ ਪਹਿਲੀ ਜਿਹੜੀ ਫੀਲਿੰਗ ਆਈ ਹੈ ਕਿ ਯਾਰ ਇਹ ਪਾਕਿਸਤਾਨ ਦੀ ਅੱਛੀ ਚੀਜ਼ ਹੈ? ਫੀਲਿੰਗ ਇਹ ਆ ਕਿ ਆਪਣੇ ਦੇਸ਼ ਵਰਗੀ ਫੀਲਿੰਗ ਹੀ ਆਈ ਹੈ, ਕੋਈ ਇੱਥੇ ਉਪਰਾਪਨ ਨਹੀਂ ਲੱਗਿਆ। ਆਸਟ੍ਰੇਲੀਆ ਵਰਗੀ? ਆਸਟ੍ਰੇਲੀਆ ਵੀ ਕਹਿ ਸਕਦੇ ਹੋ, ਪਰ ਆਪਣਾ ਹੀ ਦੇਸ਼ ਆ, ਆਪਣੇ ਹੀ ਲੋਕ ਨੇ, ਤੇ ਬੜੀ ਵਧੀਆ ਫੀਲਿੰਗ ਆਈ ਹੈ। ਬਹੁਤ ਵਧੀਆ ਸਵਾਗਤ ਕੀਤਾ, ਪਹਿਲੀ ਫਸਟ ਐਂਟਰੈਂਸ 'ਤੇ ਬਹੁਤ ਵੈਲਕਮ, ਹਾਰਡਲੀ ਵੈਲਕਮ ਕੀਤਾ ਉਹਨਾਂ ਨੇ, ਤੇ ਬਹੁਤ ਵਧੀਆ ਫੀਲਿੰਗ ਆਈ ਸੀ। ਅੱਛਾ, ਥੋੜ੍ਹਾ ਮੈਨੂੰ ਤੁਸੀਂ ਆਪਣੇ ਬਾਰੇ 'ਚ ਦੱਸੋ ਕਿ ਤੁਸੀਂ ਉੱਥੇ ਕੀ ਕਰਦੇ ਹੋ ਬ੍ਰਿਸਬੇਨ 'ਚ, ਤੇ ਕਿੰਨੇ ਅਰਸਾ ਹੋ ਗਿਆ ਤੁਹਾਨੂੰ ਉੱਥੇ ਗਏ, ਸ਼ਿਫਟ ਹੋਏ? ਮੈਨੂੰ ਇੰਡੀਆ ਤੋਂ ਆਸਟ੍ਰੇਲੀਆ ਗਏ ਨੂੰ 14 ਸਾਲ ਹੋ ਗਏ ਆ, ਤੇ ਮੈਂ ਉੱਥੇ ਐਜ਼ ਅ ਟਰੱਕ ਡਰਾਈਵਰ ਜੌਬ ਕਰਦਾ ਹਾਂ, ਤੇ ਬਾਕੀ ਮੇਰੀ ਫੈਮਿਲੀ, ਪੇਰੈਂਟਸ ਇੰਡੀਆ ਹੀ ਨੇ, ਤੇ ਮੇਰੇ ਬੱਚੇ ਤੇ ਮੇਰੀ ਵਾਈਫ ਉਹ ਆਸਟ੍ਰੇਲੀਆ ਵਿੱਚ। ਅੱਛਾ, ਗੁਰਪੁਰਬ ਦੇ ਤੁਸੀਂ ਅਕਸਰ ਚੀਜ਼ਾਂ ਦੇਖੀਆਂ ਹੋਣਗੀਆਂ ਟੀਵੀ ਤੇ ਜਾਂ ਚੈਨਲਸ ਤੇ, ਮੁxtਲਿਫ ਤਕਰੀਬਨ ਕੀ ਐਕਸਾਈਟਮੈਂਟ ਹੈ ਕਿ ਯਾਰ ਉਹ ਹੋਣ ਜਾ ਰਿਹਾ ਹੈ, ਕਿ ਉਸ ਤੋਂ ਬਾਅਦ ਜਿੱਦਾਂ ਸਾਨੂੰ ਅਸੀਂ ਜੇ ਜਾਈਏ ਮੱਕਾ ਜਾਂ ਮਦੀਨਾ ਤੇ ਸਾਨੂੰ ਉਹ ਐਕਸਾਈਟਮੈਂਟ ਹੁੰਦੀ ਕਿ ਯਾਰ ਉਸ ਤਰ੍ਹਾਂ ਤੁਹਾਡੇ ਲਈ ਤੇ ਇਹ ਜਿਹੜੀ ਸਥਾਨ ਹੈਗਾ ਹੈ, ਜਿਹੜੀ ਇਹ ਧਰਤੀ ਹੈਗੀ ਹੈ, ਉਹ ਬਿਲਕੁਲ ਇਸ ਤਰੀਕੇ ਦੀ ਫੀਲਿੰਗ, ਕਿ ਉਸ ਤੋਂ ਸ਼ਾਇਦ ਤੁਸੀਂ ਜ਼ਿਆਦਾ ਹੀ ਕਰਦੇ ਹੋ, ਤੇ ਉਹ ਫਿਰ ਤੁਹਾਨੂੰ ਉਹਦੀ ਫੀਲਿੰਗ ਜਾਂ ਐਕਸਾਈਟਮੈਂਟ ਉਹ ਕੀ ਉਹਨੂੰ ਲਫ਼ਜ਼ਾਂ 'ਚ ਕਿਵੇਂ ਬਿਆਨ ਕਰੋਗੇ? ਫੀਲਿੰਗ ਤਾਂ ਬੋਲ ਕੇ ਨਹੀਂ ਦੱਸੀ ਜਾ ਸਕਦੀ, ਪਰ ਇਹ ਆ ਕਿ ਪੂਰੇ ਆਲ ਓਵਰ ਵਰਲਡ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਨੇ, ਅਸੀਂ ਰੋਜ਼ ਹੀ ਅਰਦਾਸ ਕਰਦੇ ਹਾਂ ਕਿ ਨਨਕਾਣਾ ਸਾਹਿਬ ਦੇ ਦਰਸ਼ਨ ਦਿਦਾਰੇ, ਤੇ ਜਿਹੜੇ ਵੀ ਗੁਰਦੁਆਰੇ ਇੱਧਰ ਰਹਿ ਗਏ ਨੇ ਉਹਨਾਂ ਦੇ ਦਰਸ਼ਨ ਦਿਦਾਰੇ ਬਖਸ਼ੋ, ਤੇ ਅਸੀਂ ਲੱਕੀ ਹਾਂ ਕਿ ਵਾਹਿਗੁਰੂ ਨੇ ਸਾਨੂੰ ਮੌਕਾ ਦਿੱਤਾ ਵਾ ਤੇ ਦਰਸ਼ਨ ਕਰਨ ਆਏ ਹਾਂ। ਤੇ ਗੁਰਪੁਰਬ ਤਾਂ ਅਸੀਂ ਪਿੱਛੇ ਇੰਡੀਆ 'ਚ ਵੀ ਆਸਟ੍ਰੇਲੀਆ 'ਚ ਵੀ ਮਨਾਈਦੇ ਆ, ਪਰ ਫਸਟ ਟਾਈਮ ਗੁਰੂ ਨਾਨਕ ਦੇਵ ਜੀ ਜਿੱਥੇ ਸਿੱਖੀ ਦੀ ਜੜ ਲੱਗੀ ਆ ਉੱਥੇ ਮਨਾਉਣ ਵਾਸਤੇ ਪਹਿਲੀ ਵਾਰੀ ਆਏ ਹਾਂ, ਤੇ ਵੱਖਰਾ ਹੀ ਇੱਕ ਐਕਸਾਈਟਮੈਂਟ ਆ। ਸੱਚਾ ਸੌਦਾ ਜੀ ਬਾਰੇ ਤੁਸੀਂ ਜਾਣਦੇ ਹੋਵੋਗੇ ਕਿ ਜਿਹੜੀ ਤਾਰੀਖ ਦੀ ਹਿਸਟਰੀ ਜਿਹੜੀ ਹੈ, ਬਾਬੇ ਹੋਰਾਂ ਨੇ ਜਦੋਂ ਜਿਹੜਾ ਲੰਗਰ ਹੈਗਾ ਉਹਦਾ ਇੱਕ ਨੀਂਹ ਰੱਖੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਬਿਨਾਂ ਕਿਸੇ ਨਸਲ ਤੋਂ, ਬਿਨਾਂ ਕਿਸੇ ਰੰਗ ਤੋਂ ਸਾਰੇ ਲੋਕਾਂ ਵਾਸਤੇ ਜਿਹੜਾ ਲੰਗਰ ਦਾ ਇੱਕ ਇਜਰਾ ਕੀਤਾ ਸੀ, ਉਹਦੇ ਬਾਰੇ 'ਚ ਤੁਹਾਡੇ ਕੀ ਖਿਆਲਾਤ ਨੇ? ਬੜੀ ਵਧੀਆ। ਉਹ ਸਟਿਲ ਜਦੋਂ ਤੋਂ ਬਾਬੇ ਨਾਨਕ ਨੇ ਉਹ 20 ਰੁਪਏ ਦਾ ਲੰਗਰ ਸ਼ੁਰੂ ਕੀਤਾ, ਉਹ ਅੱਜ ਤੱਕ ਚੱਲ ਰਿਹਾ, ਤੇ ਉਹ 20 ਰੁਪਏ ਨਹੀਂ ਮੁੱਕਣ ਡੇ ਅਜੇ, ਤੇ ਉਹਦਾ ਵਿਆਜ ਹੀ ਚੱਲੀ ਜਾ ਰਿਹਾ ਬਸ, ਅਜੇ ਉਹ 20 ਮੂਲ ਤੇ ਅਜੇ ਅਸੀਂ ਛੇੜਿਆ ਹੀ ਨਹੀਂਗਾ। ਸਾਰੇ ਵਰਲਡ 'ਚ ਜਿੱਥੇ ਵੀ ਤੁਸੀਂ ਦੇਖ ਲਓ, ਕੁਦਰਤੀ ਆਫਤ ਕੋਈ ਆਉਂਦੀ ਆ, ਕਿਤੇ ਸੈਲਾਬ ਆਉਂਦਾ, ਕੋਈ ਅਰਥਕੁਏਕ, ਕੁਛ ਵੀ ਵਾਟਐਵਰ, ਹਰ ਥਾਂ 'ਤੇ ਸਿੱਖ ਉਹ ਬਾਬੇ ਨਾਨਕ ਦਾ ਲੰਗਰ ਲੈ ਕੇ ਪਹੁੰਚ ਜਾਂਦੇ ਆ, ਤੇ ਅਜੇ ਵੀ ਚੱਲ ਰਿਹਾ ਉਹ ਸਾਰਾ ਕੁਝ ਜਿਹੜਾ ਬਾਬੇ ਨਾਨਕ ਨੇ ਨਹੀਂ ਰੱਖੀ ਸੀ, ਸਟਿਲ ਅਸੀਂ ਉਹਨੂੰ ਅੱਗੇ ਵਧਾ ਰਹੇ ਹਾਂ। ਕੀ ਮੈਸੇਜ, ਕੋਈ ਪੈਗਾਮ ਜਿਹੜੇ ਤੁਹਾਨੂੰ ਦੇਖ ਰਹੇ ਨੇ ਤੁਹਾਡੇ ਭਾਈ ਉੱਥੇ ਨੇ ਆਸਟ੍ਰੇਲੀਆ 'ਚ? ਪੈਗਾਮ ਇਹੀ ਆ ਕਿ ਜ਼ਰੂਰ ਆਓ ਇੱਕ ਵਾਰੀ ਆਪਣੀ ਲਾਈਫ ਦੇ ਵਿੱਚ। ਮੈਂ ਵੀ ਫਸਟ ਟਾਈਮ ਆਇਆ ਹਾਂ, ਤੇ ਇੱਕ ਐਕਸਾਈਟਮੈਂਟ ਸੀਗੀ ਕਿ ਪਤਾ ਨਹੀਂ ਕਿੱਦਾਂ ਦਾ ਉੱਥੇ ਜਾ ਕੇ ਹੋਏਗਾ, ਬਟ ਇੱਕ ਡਿਫਰੈਂਟ ਕਾਈਂਡ ਆਫ ਫੀਲਿੰਗ ਆ ਇੱਥੇ, ਤੇ ਜ਼ਰੂਰ ਜੇ ਟਾਈਮ ਕੱਢੋ, ਕੰਮ ਕਾਰ ਤਾਂ ਸਾਰੀ ਉਮਰ ਹੀ ਅਸੀਂ ਕਰਨੇ ਆ, ਪਰ ਇੱਕ ਵਾਰੀ ਟਾਈਮ ਜ਼ਰੂਰ ਕੱਢੋ, ਜ਼ਰੂਰ ਆ ਕੇ ਇੱਥੇ ਜਿੱਥੇ ਬਾਬੇ ਨਾਨਕ ਨੇ ਜਨਮ ਲਿਆ, ਜਿੱਥੋਂ ਸਾਡੇ ਸਿੱਖੀ ਦੀ ਨੀਂਹ ਰੱਖੀ ਗਈ ਆ, ਇੱਕ ਵਾਰੀ ਆ ਕੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਰ ਇੱਕ ਨੂੰ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ। ਅਸੀਂ ਸੱਚਾ ਸੌਦਾ ਮੌਜੂਦ ਹਾਂ। ਸਾਡੇ ਨਾਲ ਜਿਹੜੇ ਹੈਗੇ ਨੇ ਸੰਗਤਾਂ ਜਿਹੜੀਆਂ ਆਸਟ੍ਰੇਲੀਆ 'ਚੋਂ ਆਈਆਂ ਨੇ, ਉਸ ਤੋਂ ਬਾਅਦ ਦੂਸਰੀਆਂ ਵਿਦੇਸ਼ਾਂ ਕੰਟਰੀਆਂ 'ਚੋਂ ਆਈਆਂ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰਾ ਜੀ, ਕੀ ਹਾਲ ਚਾਲ ਨੇ? ਬਿਲਕੁਲ ਠੀਕ, ਤੁਸੀਂ ਸੁਣਾਓ? ਬਸ ਬਿਲਕੁਲ ਠੀਕ ਹੈ ਜੀ। ਤੁਸੀਂ ਜੀ ਕੀ ਨਾਮ ਹੈ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਹਰਦੀਪ ਵਿਰਕ ਜੀ, ਮੈਂ ਕੇਨਸ ਤੋਂ ਆਸਟ੍ਰੇਲੀਆ ਤੋਂ ਆਇਆ ਜੀ। ਅੱਛਾ, ਤੁਸੀਂ? ਮੈਂ ਸਿਡਨੀ ਤੋਂ ਆਇਆ ਜੀ, ਮੇਰਾ ਨਾਮ ਮਨੂਰ ਸਿੰਘ ਹੈ, ਅੱਛਾ, ਤੇ ਮੈਂ ਦੂਜੀ ਵਾਰੀ ਆਇਆ ਇੱਥੇ ਆਪਣੇ ਨਨਕਾਣਾ ਸਾਹਿਬ ਗੁਰੂਆਂ ਦੇ ਦਰਸ਼ਨ ਕਰਨ ਦੇ ਲਈ। ਮਨ ਦੇ ਵਿੱਚ ਸੀਗਾ, ਤੇ
ਫਿਰ ਦੂਸਰੀ ਵਾਰੀ ਰਮਨ ਭਾਜੀ ਹੁਣਾਂ ਨੇ ਵੀ ਇਹਨਾਂ ਦਾ ਪ੍ਰੋਗਰਾਮ ਦੇਖ ਕੇ ਸਾਨੂੰ ਦੂਜੀ ਵਾਰੀ ਆਉਣ ਨੂੰ ਮਨ ਕੀਤਾ। ਅੱਛਾ ਸਰ, ਸਭ ਤੋਂ ਪਹਿਲਾਂ ਤੇ ਕੀ ਵਜ੍ਹਾ ਹੈ ਕਿ ਪਾਕਿਸਤਾਨ ਦੀ ਗੱਲ ਹੋਵੇ ਜਾਂ ਇੰਡੀਆ ਦੀ ਗੱਲ ਹੋਵੇ ਤੇ ਸਾਨੂੰ ਜਿਹੜਾ ਉਹ ਦੋ ਰਵਾਇਤੀ ਹਰੀਫ ਇਦਾਂ ਦੇ ਲਫ਼ਜ਼ਾਂ ਦੇ ਨਾਲ, ਦੋ ਦੁਸ਼ਮਣ ਦੇਸ਼ ਇਦਾਂ ਦੇ ਲਫ਼ਜ਼ਾਂ ਦੇ ਨਾਲ ਉਹ ਖੇਡ ਦਾ ਮੈਦਾਨ ਹੋਵੇ, ਉਹ ਕੋਈ ਵੀ ਮੈਦਾਨ ਹੋਵੇ, ਉਹ ਸਾਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕੀਤਾ ਜਾਂਦਾ। ਤੁਸੀਂ ਕੀ ਸਮਝਦੇ ਹੋ, ਤੁਹਾਡੇ ਦੇ ਬਾਰੇ ਕੀ ਵਿਚਾਰ ਨੇ? ਵੀਰ ਜੀ, ਜਦੋਂ ਸਿਆਸਤਾਂ ਇਨਸਾਨ ਉੱਤੇ ਭਾਰੀ ਹੋ ਜਾਣ ਨਾ ਔਰ ਲੋਕ ਸਿਰਫ ਆਪਣੇ ਫਾਇਦੇ ਨੁਕਸਾਨਾਂ ਵਾਸਤੇ ਦੇਖਣ, ਉਦੋਂ ਇਹ ਇਲਾਕੇ ਜਿਹੜੀ ਵੰਡ ਹੋਈ ਸੀ ਨਾ, ਇਹ ਹਿੰਦੁਸਤਾਨ ਤੇ ਪਾਕਿਸਤਾਨ ਦੀ ਨਹੀਂ ਹੋਈ ਸੀ, ਇਹ ਪੰਜਾਬ ਵੰਡਿਆ ਗਿਆ ਸੀਗਾ। ਇਹ ਇੱਕ ਤਹਿਜ਼ੀਬ ਵੰਡੀ ਗਈ ਸੀਗੀ, ਪੰਜਾਬੀਅਤ ਵੰਡੀ ਗਈ ਸੀਗੀ। ਸੋ ਇਹ ਸਿਆਸਤਾਂ ਦੀ ਭੇਟ ਅੱਗੇ ਵੀ ਚੜ੍ਹਦਾ ਆਇਆ ਔਰ ਹੁਣ ਵੀ ਇਹ ਸਿਆਸਤਾਂ ਦੀ ਭੇਟ ਚੜ੍ਹ। ਔਰ ਸਫ਼ਰ ਕੌਣ ਕਰ ਰਹੇ ਨੇ, ਇਹਦੇ ਵਿੱਚ ਨੁਕਸਾਨ ਕਿਹਨਾਂ ਦਾ ਆ? ਆਮ ਆਵਾਮ ਦਾ, ਜਿਹੜੇ ਇੱਕ ਦੂਜੇ ਨੂੰ ਸ਼ਿੱਦਤ ਤੋਂ ਮੁਹੱਬਤ ਕਰਦੇ ਨੇ, ਉਹ ਇੱਕ ਦੂਜੇ ਤੋਂ ਸਫ਼ਰ ਕਰ ਰਹੇ ਨੇ। ਸੋ ਇਸ ਜਿਹੜੀਆਂ ਸੌੜੀਆਂ ਸਿਆਸਤਾਂ ਹੈ ਨਾ, ਜਿੱਦਾਂ ਅੰਮ੍ਰਿਤਾ ਪ੍ਰੀਤਮ ਨੇ ਕਿਹਾ ਸੀ ਨਾ ਕਿ ਦੇਸ਼ ਨੂੰ ਵੰਡ ਲਿਆ, ਇਹ ਵਾਕਈ ਵੰਡ ਲਿਆ ਸੀਗਾ। ਇੱਕ ਰੋਈ ਸੀ ਤੀ ਪੰਜਾਬ ਦੀ, ਜੇ ਲਿਖ ਲਿਖ ਪਾਏ ਬਹਿਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਕਹਿਣ। ਅੱਜ ਵਾਰਿਸ ਸ਼ਾਹ ਨੇੜੇ ਹੀ ਆ, ਜੜਿਆਲਾ ਸ਼ੇਰ ਖਾਂ ਨੇੜੇ ਹੀ ਆ, ਇੱਥੋਂ ਵਾਰਿਸ ਸ਼ਾਹ ਦੀ ਕਬਰ, ਔਰ ਉਹਦੇ ਕੋਲ ਸਾਡੇ ਸਤਿਗੁਰਾਂ ਦਾ ਇਹ ਦਰ ਸੱਚਾ ਸੌਦਾ। ਕੀ ਕਹਿ ਸਕਦੇ ਹਾਂ, ਅਫਸੋਸ ਹੀ ਕਰ ਸਕਦੇ ਹਾਂ ਕਿ ਜੋ ਵਰਤਾਰਾ ਹੋਇਆ ਬਹੁਤ ਅਫਸੋਸਜਨਕ ਹੋ ਗਿਆ, ਉਹ ਵੰਡ ਹੋ ਗਈ ਹੈ, ਠੀਕ ਹੈ। ਹੁਣ ਅਸੀਂ ਉਹ ਤੋਂ ਮੂੰਹ ਨਹੀਂ ਮੋੜ ਸਕਦੇ। ਉਸ ਵੰਡ ਦੇ ਵਿੱਚ ਨੁਕਸਾਨ ਵੀ ਬਹੁਤ ਹੋਇਆ। ਵੀਰ ਜੀ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਆਮ ਬੰਦੇ ਦੇ ਵਿੱਚ ਮੁਹੱਬਤ ਇੱਕ ਦੂਜੇ ਨਾਲ ਹੋਣ ਦੇ ਬਾਵਜੂਦ ਵੀ ਇਹ ਜਿਹੜੇ ਡਾਇਲੋਗ ਵਾ ਜਾਂ ਇਹ ਬਰਫ਼ ਕਿਉਂ ਨਹੀਂ ਪਿਘਲ ਰਹੀ। ਪ੍ਰੋਬਲਮ ਸਿਰਫ ਸਿਆਸਤ ਦੀ ਹੈ। ਆਮ ਲੋਕ, ਅਸੀਂ ਆਸਟ੍ਰੇਲੀਆ ਵਰਗੇ ਮੁਲਕ ਵਿੱਚ ਰਹਿੰਦੇ ਹਾਂ ਔਰ ਅਸੀਂ ਕਦੀ ਵੀ ਆਪਣੇ ਆਪ ਨੂੰ ਉਹ ਪਾਕਿਸਤਾਨੀ ਆ, ਅਸੀਂ ਹਿੰਦੁਸਤਾਨੀ ਆ, ਕਦੀ ਵੀ ਇੱਦਾਂ ਰਿਪਰੈਜ਼ੈਂਟ ਨਹੀਂ ਕੀਤਾ। ਅਸੀਂ ਪੰਜਾਬੀ ਹਾਂ, ਹਮੇਸ਼ਾ ਇਕੱਠੇ ਖੜਦੇ ਰਹੇ ਹਾਂ। ਪਰ ਜਿੰਨਾ ਚਿਰ ਇਹ ਸਾਡੇ ਲੀਡਰ ਜਾਂ ਸਾਡੀਆਂ ਸਿਆਸਤਾਂ ਇਹ ਭੈੜਾਪਨ ਇਹ ਖਤਮ ਨਹੀਂ ਕਰਦੀਆਂ ਨਾ, ਉਨਾ ਚਿਰ ਮੇਰਾ ਖਿਆਲ ਨਹੀਂ ਅਮਨ ਬਹਾਲ ਹੋਊਗਾ। ਲੋਕ ਪਹਿਲਾਂ ਵੀ ਨਹੀਂ ਲੜ ਕੇ ਰਾਜੀ ਸੀਗੇ, ਲੋਕ ਹੁਣ ਵੀ ਨਹੀਂ ਲੜ ਕੇ ਰਾਜੀ। ਸਾਡੀਆਂ ਤਾਂ ਆਪਸ ਵਿੱਚ ਇੰਨੀਆਂ ਸਮੱਸਿਆਵਾਂ ਆ, ਲੋਕਾਂ ਦੀ ਆਪਣੀਆਂ ਸਮੱਸਿਆਵਾਂ, ਲੋਕਾਂ ਨੂੰ ਇਸ ਚੀਜ਼ ਤੋਂ ਵਿਹਲ ਹੀ ਨਹੀਂ ਮਿਲਦਾ। ਪਰ ਇਹ ਸਿਆਸਤਦਾਨ ਜਿਹੜੇ ਇਹਨਾਂ ਨੇ ਆਪਣੀ ਸਿਆਸਤਾਂ ਚਮਕਾਉਣ ਦੀ ਖਾਤਰ ਨਾ ਬੜੀਆਂ ਵੰਡੀਆਂ ਪਾਤੀਆਂ। ਜਿੰਨਾ ਚਿਰ ਇਹ ਨਹੀਂ ਸੰਭਲਦੇ ਉਹਨਾਂ ਚਿਰ ਸੰਭਲਣਾ ਬਹੁਤ ਮੁਸ਼ਕਲ ਹੋ। ਦੁਨੀਆ 'ਚ ਇੱਕ ਨਵਾਂ ਕਨਸੈਪਟ ਜਿਹੜਾ ਬਾਰਡਰ ਫਰੀ ਦੁਨੀਆ ਦਾ ਕਨਸੈਪਟ ਆ ਰਿਹਾ ਕਿ ਬਾਰਡਰ ਫਰੀ ਦੁਨੀਆ ਹੋਣੀ ਚਾਹੀਦੀ। ਹੁਣ ਬਹੁਤ ਚੰਗਾ ਪਿੰਕ ਸਾਲਟ ਜਿਹੜਾ ਹੈਗਾ ਪਾਕਿਸਤਾਨ 'ਚ ਬਣਦਾ ਹੈਗਾ, ਇੰਡੀਆ 'ਚ ਨਹੀਂ ਬਣਦਾ, ਠੀਕ ਹੈ। ਉਹ ਉੱਥੋਂ ਬਣਦਾ ਹੈ, ਬਣ ਕੇ ਦੁਬਈ ਜਾਂਦਾ ਹੈ, ਦੁਬਈ 'ਚ ਪੈਕ ਹੋ ਕੇ ਫਿਰ ਇੰਡੀਆ ਆਉਂਦਾ ਹੈ। ਉਹ ਥਰਡ ਕੰਟਰੀ ਜਿਹੜੀ ਹੁੰਦੀ ਹੈ ਉਹਦਾ ਫਾਇਦਾ ਲੈਂਦੀ ਹੈ। ਇੰਡੀਆ ਦੀ ਪ੍ਰੋਡਕਟ ਵੀ ਘੁੰਮ ਕੇ ਦੁਬਈ ਥਾਣੀ ਸਾਡੇ ਕੋਲ ਆਉਂਦੀ ਹੈ, ਅਸੀਂ ਉਹ ਵੀ ਯੂਜ਼ ਕਰੀਦੀ ਹੈਗੀ। ਐਂਡ ਕੰਜ਼ਿਊਮਰ ਮਰਦਾ ਹੈਗਾ, ਜਿਹੜਾ ਮੈਂ ਚੀਜ਼ ਖਰੀਦ ਰਿਹਾ ਵਾਂ ਉਹ ਅਸੀਂ ਮਰਦੇ ਹੈਗੇ, ਠੀਕ ਹੈ। ਜਨੂਬੀ ਕੋਰੀਆ, ਸ਼ਮਾਲੀ ਕੋਰੀਆ ਦਾ ਜਿਹੜੇ ਸਖਤ ਦੁਸ਼ਮਣ ਸੀ ਉਹਨਾਂ ਨੇ ਹੱਥ ਮਿਲਾ ਕੇ ਨਹੀਂ ਯਾਰ ਅਸੀਂ ਆਮ ਲੋਕ ਉਹ ਕਰਨੀ ਹੈਗੀ ਆ। ਤੁਹਾਡੇ ਜਿਹੜੇ ਬਾਬੇ ਹੁਣਾਂ ਦੇ ਦਰਬਾਰ ਨੇ ਜਾਂ ਪੰਜਾਬੀਆਂ ਦੇ ਦਰਬਾਰ ਸਾਡੇ ਕੋਲ ਨੇ ਇੱਥੇ ਪਾਕਿਸਤਾਨ 'ਚ, ਸਾਡੀ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਉਹ ਇੰਡੀਆ। ਅਤੇ ਇਹ ਕੀ ਤੁਸੀਂ ਨਹੀਂ ਸਮਝਦੇ ਕਿ ਸਾਨੂੰ ਕਿਸੇ ਤਰੀਕੇ ਨਾਲ ਆਮ ਲੋਕਾਂ ਦੀ ਮਦਦ ਲਈ, ਆਮ ਲੋਕਾਂ ਦੀਆਂ ਜ਼ਿੰਦਗੀਆਂ ਆਸਾਨ ਕਰਨ ਲਈ ਹੱਥ ਵੀ ਮਿਲਾਉਣਾ ਪੈਣਾ ਵਾ ਤੇ ਗਲੇ ਵੀ ਲੱਗਣਾ ਪੈਣਾ? ਬਿਲਕੁਲ। ਦੇਖੋ, ਅਗਰ ਪੂਰਬੀ ਜਰਮਨੀ ਤੇ ਪੱਛਮੀ ਜਰਮਨੀ ਇੱਕ ਹੋ ਸਕਦਾ, ਚਲੋ ਇੱਕ ਹੋਣ ਦੀ ਬਜਾਏ ਤਾਂ ਛੱਡੋ, ਅਗਰ ਯੂਰਪ ਸਾਰਾ ਇੱਕ ਆਪਣਾ ਬਾਰਡਰ ਖੋਲ੍ਹ ਕੇ ਇੱਕ ਦੂਜੇ ਦੇ ਦੇਸ਼ਾਂ ਨੂੰ ਮਦਦ ਕਰ ਸਕਦਾ ਤੇ ਸਾਡਾ ਤਾਂ ਖਿੱਤਾ ਹੀ ਇੱਕੋ ਆ। ਸਾਡੀ ਕਿਹੜਾ ਸਾਂਝ ਕੋਈ ਹੁਣ ਦੀ ਆ, ਬਰਿਆਂ ਦੀ ਸਾਂਝ ਵਾ। ਕਿਸੇ ਅੱਜ ਬਜ਼ੁਰਗ ਨੂੰ ਪੁੱਛ ਕੇ ਦੇਖੋ, ਸਾਡੇ ਨਾਲ ਕਈ ਬਜ਼ੁਰਗ ਆ, ਯਕੀਨ ਕਰਿਓ ਮੈਂ ਕਈ ਦੀ ਅੱਖਾਂ ਗਿੱਲੀਆਂ ਦੇਖੀਆਂ, ਕਿਉਂਕਿ ਉਹਨਾਂ ਨੇ ਸੁਣਿਆ। ਅਸੀਂ ਛੋਟੇ ਹੁੰਦੇ ਸੁਣਦੇ ਰਹੇ, ਸਾਡਾ ਪਿੰਡ ਬੂਰਾ ਡੱਲਾ ਹੁੰਦਾ ਸੀ ਪਾਕਿਸਤਾਨ ਦੇ ਕੋਲ, ਅਸੀਂ ਸੁਣਦੇ ਰਹੇ ਹਾਂ ਕਿ ਪਾਕਿਸਤਾਨ 'ਚ ਇੱਦਾਂ ਹੁੰਦਾ ਸੀ। ਅੱਜ ਵੀ ਕਈ ਇੱਦਾਂ ਦੇ ਬਜ਼ੁਰਗ ਹੈਗੇ ਆ ਜਿਹੜੇ ਅਜੇ ਤੱਕ ਨਹੀਂ ਯਕੀਨ ਕਰ ਪਾਉਂਦੇ ਕਿ ਦੇਸ਼ ਵੰਡਿਆ ਗਿਆ। ਉਹ ਕਹਿੰਦੇ ਨਾ ਅਸੀਂ ਪਾਕਿਸਤਾਨ ਨੂੰ ਆਏ, ਬੜੇ ਚਾਅ ਦੇ ਨਾਲ ਦੱਸਦੇ ਹਾਂ। ਜਦੋਂ ਅਸੀਂ ਇੱਥੇ ਆਈਦਾ ਤਾਂ ਸਾਨੂੰ ਕਦੀ ਮਹਿਸੂਸ ਥੋੜ੍ਹਾ ਹੋਇਆ ਕਿ ਅਸੀਂ ਪਾਕਿਸਤਾਨ ਆਏ ਹਾਂ। ਸਾਨੂੰ ਇੱਦਾਂ ਲੱਗਦਾ ਕਿ ਅਸੀਂ ਆਪਣੇ ਵਤਨ ਘੁੰਮ ਰਹੇ ਹਾਂ, ਅਸੀਂ ਆਪਣੇ ਲੋਕਾਂ ਦੇ ਵਿੱਚ ਆਪਣੇ ਭਾਈਚਾਰਕ ਸਾਂਝ ਨੂੰ ਨਿਭਾ ਰਹੇ ਹਾਂ। ਇੱਦਾਂ ਲੱਗਦਾ ਕਿ ਜਿੱਦਾਂ ਅਸੀਂ ਸਦੀਆਂ ਤੋਂ ਇੱਕ ਦੂਜੇ ਨਾਲ ਜਾਣਦੇ ਹਾਂ, ਇਕੱਠੇ ਖੇਲੇ ਆ, ਇਕੱਠੇ ਜੰਮੇ ਆ। ਇੱਦਾਂ ਦਾ ਮਹਿਸੂਸ ਹੁੰਦਾ ਕਿ ਮੈਂ ਤਕਰੀਬਨ 20-21 ਵਾਰ ਇੱਥੇ ਆ ਚੁੱਕਾ, ਠੀਕ ਹੈ ਜੀ, ਔਰ ਬੇਖੌਫ ਹੋ ਕੇ ਘੁੰਮੀ ਦਾ। ਪਰ ਇੱਥੇ ਮੈਂ ਇੱਕ ਜ਼ਰੂਰ ਥੋੜ੍ਹੀ ਸ਼ਿਕਾਇਤ ਕਰੂੰਗਾ ਤੁਹਾਡੇ ਮੀਡੀਆ ਦੀ। ਤੁਹਾਡਾ ਮੀਡੀਆ ਨਾ ਸੱਚ ਨਹੀਂ ਦਿਖਾਉਂਦਾ। ਸਹੀ ਹੈ।
ਪਾਕਿਸਤਾਨ ਕੀ ਆ, ਇੱਥੇ ਕਿੱਦਾਂ ਦੇ ਲੋਕ ਆ, ਕਿੰਨੀ ਮੁਹੱਬਤ ਵਾਲੇ ਆ, ਦਿਖਾਓ ਤਾਂ। ਕਮੀਆਂ ਕਿਹੜੇ ਦੇਸ਼ਾਂ ਵਿੱਚ ਨਹੀਂ ਹੁੰਦੀਆਂ, ਕਮੀਆਂ ਤੋਂ ਫਰੀ ਆ। ਤੁਸੀਂ ਆਪਣੀਆਂ ਇਕੱਲੀਆਂ ਕਮੀਆਂ ਨੂੰ ਹੀ ਉਜਾਗਰ, ਠੀਕ ਹੈ ਆਪਣੀਆਂ ਕਮੀਆਂ ਬਾਰੇ ਪਤਾ ਹੋਣਾ ਚਾਹੀਦਾ, ਪਰ ਆਪਣੀਆਂ ਖੂਬੀਆਂ ਵੀ ਦੱਸੋ, ਆਪਣੇ ਗੁਣ ਵੀ ਦੱਸੋ, ਜਿਹੜੇ ਸੇ ਲੋਕਾਂ ਵਿੱਚ ਮੁਹੱਬਤ ਵਾ, ਪਿਆਰ ਵਾ, ਸਤਿਕਾਰ ਵਾ, ਉਹਨਾਂ ਬਾਰੇ ਵੀ ਦੱਸੋ ਨਾ। ਐਵੇਂ ਮਾੜਾ ਮਾੜਾ ਨਾ ਦਿਖਾਓ। ਅਸੀਂ ਜਦੋਂ ਪਹਿਲੀ ਵਾਰ ਆਏ ਨਾ ਤੇ ਸਾਨੂੰ ਲੋਕਾਂ ਨੇ ਕਿਹਾ ਵੀ ਇੱਥੇ ਨਾ ਜਾਇਓ, ਇੱਥੇ ਤਾਂ ਬਈ ਬੜਾ ਡਰ ਦਾ ਵਪਾਰ ਵਾ। ਤੁਹਾਨੂੰ ਪਤਾ ਮੀਡੀਆ, ਵੈਸਟਰਨ ਮੀਡੀਆ, ਅਖਬਾਰਾਂ ਕਿੱਦਾਂ ਭਰੀਆਂ ਪਈਆਂ ਸੀਗੀਆਂ। ਅਸੀਂ ਲਾਹੌਰ ਗਏ ਤਾਂ ਬੜੀ ਹੈਰਾਨੀ ਹੋਈ ਕਿ ਸਵੇਰ ਨੂੰ 11 ਵਜੇ ਬਾਜ਼ਾਰ ਖੁੱਲ੍ਹ ਕੇ ਰਾਤ ਨੂੰ 12-1 ਵਜੇ ਤੱਕ ਬਾਜ਼ਾਰ ਖੁੱਲ੍ਹਦਾ। ਅਸੀਂ ਤਾਂ ਲੱਭਦੇ ਰਹੇ ਕਿੱਥੇ ਕੋ ਬੰਦੇ ਫਿਰਦੇ ਜਿਹੜੇ ਟਰੈਵਲ ਦਿੰਦੇ ਆ, ਤੇ ਲੱਭਦੇ ਰਹੇ, ਸਾਨੂੰ ਤਾਂ ਕਿਤੇ ਲੱਭੇ ਹੀ ਨਹੀਂ। ਸਾਨੂੰ ਤਾਂ ਉਹ ਲੱਭੇ ਆ ਜਿਹੜੇ ਬਾਂਹ ਫੜ ਕੇ ਕਹਿੰਦੇ ਸੀ ਵੀਰਾ ਜੀ ਘਰ ਆਓ ਚਾਹ ਪੀ ਕੇ ਜਾਇਓ। ਸਾਨੂੰ ਤਾਂ ਲੱਭੇ ਇੱਥੋਂ ਪਿਆਰ ਮੁਹੱਬਤ ਬਹੁਤ ਵਾ। ਨਾਲੇ ਸਾਡੇ ਬਾਬੇ ਨਾਨਕ ਦੀ ਇਹ ਧਰਤੀ ਆ, ਕਿਉਂਕਿ ਬਾਬੇ ਨਾਨਕ ਦਾ ਉਪਦੇਸ਼ ਹੀ ਆ ਕਿ ਮਾਨਸ ਕੀ ਜਾਤ ਏਕੇ ਪਹਿਚਾਨ ਬੋ। ਸਾਰੀ ਉਸ ਪਰਮਾਤਮਾ ਦੀ ਖਲਕਤ ਵਾ ਜਿਹਦੇ ਵਿੱਚ ਕੋਈ ਬੈਰੀ ਨਹੀਂ, ਕੋਈ ਸਾਡਾ ਦੁਸ਼ਮਣ ਨਹੀਂ। ਸਾਨੂੰ ਤਾਂ ਬੜੀ ਖੁਸ਼ੀ ਆ। ਮਿੱਤਰਾ ਸਾਨੂੰ ਤਾਂ ਇੱਦਾਂ ਅਸੀਂ ਆਪਣੇ ਘਰ ਵਿੱਚ ਬੈਠ ਕੇ ਅਸੀਂ ਆਪਣੇ ਬਾਬਲ ਦੇ ਵਿਹੜੇ ਵਿੱਚ ਆ ਕੇ ਚੰਗਿਆਰੀਆਂ ਮਾਰਦੇ। ਇੱਕ ਪੈਗਾਮ ਸਟਰੋਂਗ ਜਿਹਾ ਮੈਸੇਜ ਜਿਹੜਾ ਬਾਕੀ ਜਿਹੜੀਆਂ ਸੀਰੀਅਸ ਗੁਫ਼ਤਗੂ ਕਰਨ ਦਾ ਮਕਸਦ ਹੀ ਇਹ ਹੈਗਾ ਸੀ ਕਿ ਸਾਡੇ ਜਿਹੜੇ ਉੱਧਰ ਦੇ ਲੋਕ ਹੈਗੇ ਨੇ ਉਹਨਾਂ ਦੇ ਵਿਚਾਰ ਤੇ ਸਾਡੇ ਵਿਚਾਰ ਜਿਹੜੇ ਹੈਗੇ ਉਹ ਮਿਲਦੇ ਹੈਗੇ, ਸਾਨੂੰ ਮਿਲਣਾ ਵੀ ਚਾਹੀਦਾ ਹੈਗਾ, ਤੇ ਸੀਰੀਅਸ ਗੁਫ਼ਤਗੂ ਕਰਨ ਦਾ ਇਹੀ ਮਕਸਦ ਸੀ। ਬਾਕੀ ਅਸੀਂ ਜਿਹੜਾ ਉਹ ਪੁੱਛਣਾ ਕਿ ਇੱਥੇ ਆ ਕੇ ਕਿਵੇਂ ਦਾ ਲੱਗ, ਤੁਸੀਂ ਆਪਣੀ ਗੁਫ਼ਤਗੂ 'ਚ ਦੱਸ ਦਿੱਤਾ, ਪੈਗਾਮ ਕੀ ਕਰੋਗੇ, ਮੈਸੇਜ ਕੀ ਰਿਕਾਰਡ ਕਰਾਓਗੇ? ਦੇਖੋ ਮੈਂ ਇੱਕ ਗੱਲ ਕਹਿਣਾ ਕਿ ਜੇ ਅਸੀਂ ਕਿਸੇ ਚੀਜ਼ ਨੂੰ ਸਦੀਆਂ ਤੋਂ, ਕਈ ਵਰ੍ਹਿਆਂ ਤੋਂ ਗਲਤ ਕਰਦੇ ਆ ਰਹੇ ਹਾਂ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਨੂੰ ਜਾਰੀ ਰੱਖੀਏ। ਜੇਕਰ ਸਾਨੂੰ ਕੁਝ ਸਿਆਸਤਦਾਨਾਂ ਨੇ ਗੁੰਮਰਾਹ ਕੀਤਾ ਵੀ ਇੱਥੇ ਇੱਦਾਂ ਨਹੀਂ ਇੱਦਾਂ ਆ, ਮੌਕਾ ਆ ਅਸੀਂ ਸਾਰੇ ਇਕੱਠੇ ਹੋਈਏ, ਕਿਉਂਕਿ ਨਬੀ, ਵਲੀ, ਪੀਰ, ਔਲੀਏ, ਗੁਰੂ, ਪੈਗੰਬਰ ਇਹ ਸਭ ਦੇ ਸਾਂਝੇ ਹੁੰਦੇ ਆ। ਕਦੀ ਪਰਿੰਦਿਆਂ ਨੂੰ ਤੇ ਹਵਾਵਾਂ ਨੂੰ ਵੰਡ ਕੇ ਦਿਖਾ ਲਿਓ। ਜੇ ਉਹਦੀ ਕਾਇਨਾਤ ਜਿਹੜੀ ਆ ਦਰਖਤ ਵਾ, ਇਹ ਦਰਖਤ ਕਿਸੇ ਧਰਮ ਦਾ ਨਹੀਂ। ਸੋ ਮਿੱਤਰ ਪਿਆਰਿਓ, ਗੱਲ ਇਹੀ ਆ, ਇਹਨਾਂ ਸੌੜੀਆਂ ਰਾਜਨੀਤੀਆਂ ਤੋਂ ਉੱਪਰ ਉੱਠੋ ਔਰ ਗੁਰੂ ਨਾਨਕ ਦੇ ਫਲਸਫੇ ਦੇ ਨਾਲ ਸਾਨੂੰ ਸਾਰਿਆਂ ਨੂੰ ਜੋੜਨਾ ਚਾਹੀਦਾ। ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ, ਕਿਸੇ ਦੀ ਗੱਲ ਨਾ ਸੁਣੋ, ਆ ਕੇ ਦੇਖੋ, ਆ ਕੇ ਦੇਖੋ ਤੇ ਫਿਰ ਦੇਖੋ ਕਿ ਮੁਹੱਬਤ ਕਿਹਨੂੰ ਕਹਿੰਦੀ ਹੈ। ਦੇਖੋ ਚੰਗੇ ਮਾੜੇ ਹਰ ਪਾਸੇ ਹੁੰਦੇ ਆ, ਠੀਕ ਹੈ ਜੀ। ਚੰਗਿਆਂ ਦੇ ਗੁਰੂ ਸਾਹਿਬ ਨੇ ਵੀ ਕਿਹਾ ਕਿ ਗੁਣਾ ਕਾ ਹੋਵੇ ਵਾਸਲਾ ਕੱਢ ਬਾਸ ਲੀਜੇ, ਗੁਣਾਂ ਦੇ ਨਾਲ ਸਾਂਝ ਪਾਓ। ਐਬ ਤਾਂ ਆਪਣੇ ਵਿੱਚ ਬਹੁਤ ਹੁੰਦੇ ਆ, ਐਬਾਂ ਨੂੰ ਕੀ ਦੇਖਣਾ। ਸੋ ਮੈਂ ਸਾਰੇ ਦੇਸ਼ ਵਿਦੇਸ਼ਾਂ ਦੀ ਜਿੰਨੀ ਵੀ ਸੰਗਤ ਆ ਉਹਨੂੰ ਇਹ ਪੈਗਾਮ ਦਿੰਦਾ ਵੀ ਮਿੱਤਰੋ, ਬੇਖੌਫ ਹੋ ਕੇ ਆਓ, ਕੋਈ ਡਰ ਡੁੱਕਰ ਨਹੀਂ। ਇੱਥੇ ਤੁਹਾਡੇ ਆਪਣੇ ਆ, ਆਪਣੇ ਪਿਆਰੇ ਆ, ਔਰ ਬਹੁਤ ਵਧੀਆ ਸਿਕਿਉਰਿਟੀ ਦਾ ਸਿਸਟਮ ਆ। ਔਰ ਇੰਨਾ ਕੁ ਜਿਹੜੇ ਗੁਰਦੁਆਰੇ ਦੇ ਮੁਲਾਜ਼ਮ ਵੀ ਆ ਜਾਂ ਜਿਹੜੇ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਮੁਲਾਜ਼ਮ ਵੀ ਆ, ਦੇਖੋ ਤੁਸੀਂ ਹੁਣ ਸਿੱਖੀ ਨਾਲ ਸੰਬੰਧਿਤ ਨਹੀਂ, ਪਰ ਫਿਰ ਵੀ ਤੁਸੀਂ ਪੂਰੇ ਰੀਤੀ ਰਿਵਾਜਾਂ ਅਨੁਸਾਰ ਸਿਰ ਢੱਕ ਕੇ ਨੰਗੇ ਪੈਰੀਂ ਉਹਨੂੰ ਸਜਦਾ ਕਰ ਰਹੇ ਹੋ, ਉੱਥੇ ਖੜੇ ਹੋ, ਇੱਕ ਦੂਜੇ ਰਿਸਪੈਕਟ ਕਰ ਰਹੇ ਹੋ। ਸੋ ਇਹੀ ਪਾਕਿਸਤਾਨ ਦੀ ਖੂਬਸੂਰਤੀ ਆ। ਆਓ, ਦਿਲ ਖੋਲ੍ਹ ਕੇ ਆਓ। ਜਿਹੜੀ ਮੀਡੀਆ ਜਾਂ ਜਿਹੜੇ ਵਿਕਾਊ ਮੀਡੀਆ ਕਹਿ ਸਕਦਾ ਆ, ਯਕੀਨ ਨਾ ਕਰੋ ਉਹਨਾਂ 'ਤੇ। ਅਸੀਂ ਆਸਟ੍ਰੇਲੀਅਨ ਵਾਂ, ਅਸੀਂ ਕੋਈ ਕਿਸੇ ਤੋਂ ਲੈਣਾ ਨਹੀਂ, ਪਰ ਇੱਕ ਬਾਬੇ ਨਾਨਕ ਦੇ ਦਰ 'ਤੇ ਆ ਕੇ ਕਹਿੰਦੇ ਆ, ਬੜਾ ਸਕੂਨ ਮਿਲਦਾ ਔਰ ਬਹੁਤ ਹੀ ਮੁਹੱਬਤ ਵਾਲੇ ਲੋਕ ਆ। ਰੱਜ ਰੱਜ ਕੇ ਆਓ। ਮੈਨੂੰ ਤਾਂ ਇੱਕ ਹੀ ਵਾਰ ਹੋ ਗਿਆ ਆਉਂਦੇ ਨੂੰ, ਅਸੀਂ ਤਾਂ ਸਮਝ ਲਓ 6 ਮਹੀਨੇ ਬਾਅਦ ਫਿਰ ਆਉਣਾ ਹੀ ਆਉਣਾ ਆ। ਤੁਸੀਂ ਤਾਂ ਪਾਕਿਸਤਾਨੀ, ਪਾਕਿਸਤਾਨ ਮੇਰਾ ਘਰ ਵਾ ਆਪਣਾ। ਮੈਂ ਤਾਂ ਕਿਹਾ ਸੀ ਕਿ ਸਾਨੂੰ ਇੱਥੇ ਘਰ ਹੀ ਲੈ ਲੈਂਦੇ ਆ, ਨੈਸ਼ਨੈਲਿਟੀ ਲੈ ਕੇ ਘਰ ਹੀ ਲੈ ਲੈਂਦੇ ਆ। ਇਹ ਤਾਂ ਆਪਣੇ ਘਰ ਵਰਗਾ ਜਾਪਦਾ। ਬਹੁਤ ਸ਼ੁਕਰੀਆ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਬਾਕੀ ਜਿੰਨੇ ਵੀ ਆਪਣੇ ਇੰਡਸਟਰੀ ਦੇ ਜਿੰਨੇ ਵੀ ਬਈ ਇੰਡਸਟਰੀ ਵੀ ਥੈਂਕ ਯੂ ਵੈਰੀ ਮੱਚ ਕਿ ਤੁਸੀਂ ਕੋਈ ਵੀ ਕੰਮ ਹੋਵੇ